ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਪਤਾ ਹੈ ਅੱਜ 7 ਤਰੀਕ ਹੋ ਗਈ ਹੈ, 1 ਮਹੀਨਾ ਪੂਰਾ ਹੋ ਗਿਆ। 1 ਮਹੀਨੇ ਤੋਂ ਲਗਾਤਾਰ ਗੁਰੂ ਸਾਹਿਬ ਦੀ ਰਹਿਮਤ ਮਿਹਰ ਦੇ ਨਾਲ ਮੋਰਚਾ ਚੜ੍ਹਦੀ ਕਲਾ ਦੇ ਵਿੱਚ ਹੈ ਤੇ ਅੱਜ ਦੂਸਰਾ ਜਥਾ CM ਦੀ ਕੋਠੀ ਵੱਲ ਰਵਾਨਾ ਹੋ ਰਿਹਾ ਹੈ। ਭਾਈ ਅਮਰਤਪਾਲ ਸਿੰਘ ਜੀ ਵਾਰਿਸ ਪੰਜਾਬ ਦੀ ਜਥੇਬੰਦੀ, ਉਹਨਾਂ ਵੱਲੋਂ ਸਾਰੀਆਂ ਫੌਜਾਂ CM ਦੀ ਕੋਠੀ ਵੱਲ ਕੂਚ ਕਰਨਗੀਆਂ ਤੇ ਜਿੱਥੇ ਜਿਵੇਂ ਜਿਵੇਂ ਕੰਮ ਚੱਲਦਾ ਇਸੇ ਤਰ੍ਹਾਂ ਇਹ ਚੱਲਦਾ ਰਹੂਗਾ। ਸਰਕਾਰ ਕਿੱਥੇ ਰੋਕਦੀ ਆ, ਕੀ ਕਰਦੀ ਆ, ਗ੍ਰਿਫਤਾਰੀਆਂ ਕਰਦੀ ਆ, ਉਹਨਾਂ ਦਾ ਕੰਮ ਹੈ। ਤੇ ਮੈਂ ਸਾਰੇ ਜਥੇ ਨੂੰ ਬੇਨਤੀ ਕਰੂੰਗਾ, ਭਾਈ ਕੁਲਵਿੰਦਰ ਸਿੰਘ ਜੀ ਖਾਲਿਸਤਾਨੀ, ਇਹਨਾਂ ਨੂੰ ਖਾਲਿਸਤਾਨੀ ਕਹਿੰਦੇ ਨੇ, ਇਹਨਾਂ ਦੀ ਗਵਾਹੀ ਹੈ। ਜਿੰਨੇ ਜਥੇ ਦੇ ਸਿੰਘ ਨੇ, ਮੈਂ ਆਪ ਸਾਰਿਆਂ ਨੂੰ ਬੇਨਤੀ ਕਰਦਾ, ਇਹਨਾਂ ਦਾ ਜੋ ਹੁਕਮ ਹੈ, ਜੋ ਇਹ ਕਹਿਣ ਉਹ ਤੁਸੀਂ ਮੰਨਣੀ ਹੈ। ਇਹ ਜਥੇਦਾਰ ਨੇ ਇਸ ਜਥੇ ਦੇ, ਦੂਸਰੇ ਜਥੇ ਦੇ, ਇਹਨਾਂ ਦੀ ਕਮਾਂਡ ਦੇ ਵਿੱਚ ਇਹ ਜਥਾ ਜਾ ਰਿਹਾ। ਤੇ ਚਲੋ ਆਪਾਂ ਜਕਾਰਾ ਛੱਡੀਏ, ਹੁਣ ਰਵਾਨਗੀ ਪਾਈਏ। ਜਕਾਰੇ ਗਜਾਵੇ ਫਤਿਹ ਪਾਵੇ, ਕਲਗੀਧਰ ਪਾਤਸ਼ਾਹ ਨੂੰ ਪਾਵੇ, ਚੜ੍ਹਦੀ ਕਲਾ ਹੋ ਜਾਵੇ। ਸਤਿ ਸ੍ਰੀ ਅਕਾਲ। ਅਸੀਂ ਸਾਰੇ ਜਥੇ ਦਾ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਵਾਹਿਗੁਰੂ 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 ਵਾਹਿਗੁਰੂ
ਸਾਧ। ਵਾਹਿਗੁਰੂ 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 ਇੱਕ ਮਿੰਟ ਹੈਲੋ ਵਾਹਿਗੁਰੂ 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 ਦਊਂਗਾ ਤਾਂ ਹੀ ਹੈ ਹੋਰ ਫਿੱਟ ਕਰਦੇ ਦੋ ਤਿੰਨ ਫਿੱਟ ਕਰਦੇ ਹੋ। ਜੁਗ ਜੁਗ ਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਵਿਤ ਗੋਚ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਰੂਪ ਸਾਧ ਸੰਗਤ ਜੀ ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਇਸ ਮੋਰਚੇ ਦੇ ਵਿੱਚ ਇਕੱਤਰ ਹੋਏ ਹਾਂ ਕਿਉਂਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਇਹ ਅਪਾਰ ਬਖਸ਼ਿਸ਼ ਕੀਤੀ ਹੈ ਜਿਹੜਾ ਕਿ ਲੰਮੇ ਸਮੇਂ ਤੋਂ ਆਪਾਂ ਕਹਿ ਰਹੇ ਸੀ ਪੰਥ ਇਕੱਠਾ ਨਹੀਂ ਹੋ ਰਿਹਾ, ਪੰਥ ਇਕੱਠਾ ਨਹੀਂ ਹੋ ਰਿਹਾ, ਪਰ ਅੱਜ ਸਤਿਗੁਰਾਂ ਨੇ ਕਿਰਪਾ ਕਰਕੇ ਸਾਰੇ ਇੱਥੇ ਆਪਣੇ ਚਰਨਾਂ ਦੇ ਵਿੱਚ ਇਕੱਠੇ ਕਰ ਲਏ। ਸਾਰੀਆਂ ਜਥੇਬੰਦੀਆਂ ਸੰਪਰਦਾਵਾਂ ਸਾਰੀਆਂ ਜਿਹੜੀਆਂ ਇੱਥੇ ਪਹੁੰਚ ਰਹੀਆਂ ਹੈਗੀਆਂ।
ਸੋ ਇਸ ਗੱਲ ਦੀ ਬਹੁਤ ਖੁਸ਼ੀ ਹੈ ਤੇ ਆਪਾਂ ਇੱਕ ਜੈਕਾਰਾ ਲਾਈਏ ਤੇ ਉਸ ਤੋਂ ਬਾਅਦ ਅਗਲੀ ਕਾਰਵਾਈ ਕਰੀਏ। ਬੋਲੇ ਸੋ ਨਿਹਾਲ। 2 ਮਿੰਟ ਆਪਾਂ ਗੁਰਮੰਤਰ ਦਾ ਸਿਮਰਨ ਉਹ ਕਰਕੇ ਤੇ ਉਸ ਤੋਂ ਬਾਅਦ ਫਿਰ ਜੋ ਅੱਜ ਦੀਆਂ ਵਿਚਾਰਾਂ ਹੈ ਉਹ ਸ਼ੁਰੂ ਕਰਾਂਗੇ। ਤੇ ਜਿਹੜੇ ਜਥੇਬੰਦੀਆਂ ਬਾਹਰੋਂ ਚੱਲ ਕੇ ਇੱਥੇ ਆਈਆਂ ਜਾਂ ਬੁਲਾਰੇ ਹਨ, ਪੰਥਕ ਬੁਲਾਰੇ ਹੈ, ਉਹਨਾਂ ਨੂੰ ਬੇਨਤੀ ਹੈ ਕਿ ਆਪਣੇ ਨਾਂ ਲਿਖਾਉਣ ਦੀ ਕਿਰਪਾਲਤਾ ਕਰਨ। ਜਿਹੜੇ ਕੋਈ ਕੱਲ੍ਹ ਰਹਿ ਵੀ ਗਏ ਸੀਗੇ ਉਹ ਵੀ ਆਪਣੇ ਨਾਂ ਲਿਖਾਉਣ ਦੀ ਕਿਰਪਾਲਤਾ ਕਰਨ ਤਾਂ ਕਿ ਉਹਨਾਂ ਨੂੰ ਜਿਹੜਾ ਸਮਾਂ ਦਿੱਤਾ ਜਾ ਸਕੇ। ਤੇ ਜਿਹੜੀਆਂ ਸੰਗਤਾਂ ਇੱਧਰ ਉੱਧਰ ਘੁੰਮ ਰਹੀਆਂ ਹਨ ਉਹਨਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਆਓ ਆਪਾਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਬੈਠ ਕੇ 2 ਮਿੰਟ ਸਿਮਰਨ ਕਰੀਏ, ਕਿਉਂਕਿ ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਸਤਿਗੁਰੂ ਜੀ ਕਹਿੰਦੇ ਅਵਰ ਕਾਤਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕੇਵਲ ਨਾਮ ਮਹਾਰਾਜ ਨੇ ਕਿਹਾ ਸਾਨੂੰ ਜਪਣ ਵਾਸਤੇ। ਸੋ ਆਪਾਂ ਨਾਮ ਜਪੀਏ ਅਤੇ ਸਤਿਗੁਰਾਂ ਦੀਆਂ ਬਖਸ਼ਾਂ ਪ੍ਰਾਪਤ ਕਰੀਏ ਤਾਂ ਕਿ ਜਿਹੜਾ ਇਹ ਜਥੇਦਾਰ ਹਵਾਰਾ ਜੀ, ਜਗਤਾਰ ਸਿੰਘ ਹਵਾਰਾ ਜੀ ਦੇ ਹੁਕਮ ਅਨੁਸਾਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਖਸ਼ਿਸ਼ ਸਦਕਾ ਇਹ ਸਰੂਪਾ ਜਿਹੜਾ ਇਹ ਮੋਰਚਾ ਲੱਗਿਆ ਹੈ ਉਹ ਸਫਲਤਾ ਵੱਲ ਜਾਵੇ। ਵਾਹਿਗੁਰੂ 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 ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਡੇ ਕੋਲ ਭਾਈ ਸ਼ੇਰ ਸਿੰਘ ਜੀ ਬਿਜਨੌਰ ਯੂਪੀ ਤੋਂ ਪਹੁੰਚੇ ਹਨ। ਉਹ ਆਪ ਜੀ ਨੂੰ 5 ਮਿੰਟਾਂ ਲਈ ਆਪਣੇ ਗੁਰਮਤਿ ਵਿਚਾਰ ਸਰਵਣ ਕਰਾਉਣਗੇ ਤੇ ਸਾਰੇ ਬੁਲਾਰਿਆਂ ਦੇ ਚਰਨਾਂ 'ਚ ਬੇਨਤੀ ਹੈ ਕਿ ਜਿਹੜੇ ਆਪਣੇ 4 ਮੁੱਦੇ ਹੈਗੇ ਆਪਾਂ ਕੇਵਲ ਤੇ ਕੇਵਲ ਉਹਨਾਂ 'ਤੇ ਹੀ ਕੇਂਦਰਿਤ ਰਹਿਣਾ ਹੈ ਤੇ ਦੱਸਣਾ ਕਿ ਇਸ ਮੋਰਚੇ ਨੂੰ ਆਪਾਂ ਕਿਸ ਤਰ੍ਹਾਂ ਸਫਲ ਕਰ ਸਕੀਏ। ਤੇ ਹੁਣ ਆਓ ਭਾਈ ਸ਼ੇਰ ਸਿੰਘ ਬਿਜਨੌਰ ਉਹਨਾਂ ਪਾਸੋਂ
ਆਪਾਂ ਵਿਚਾਰ ਸਰਵਣ ਕਰੀਏ ਜੀ। ਆਓ ਜੀ। ਸ਼ੇਰ ਸਿੰਘ ਬਨੌਰ ਜੀ ਹੁਣ ਇਹਦੇ ਤੇ ਬੈਠੇ ਜੀ। ਸ਼ੇਰ ਸਿੰਘ ਬਨੌਰ ਜੀ ਜਿੱਥੇ ਵੀ ਹੋਣ ਜਲਦੀ ਆਉਣ ਸਟੇਜ ਤੇ। ਕੀ ਨਾਮ ਤੇ ਹੁਣ ਤੁਹਾਡੇ ਸਾਹਮਣੇ ਭਾਈ ਹਰਪ੍ਰੀਤ ਸਿੰਘ ਜੀ ਕਾਲਕਾ ਉਹ 5 ਮਿੰਟ ਲਈ ਆਪਣੇ ਵਿਚਾਰ ਸਰਵਣ ਕਰਨਗੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਜਿਹੜੀਆਂ ਇੱਧਰ ਉੱਧਰ ਘੁੰਮ ਰਹੀਆਂ ਉਹ ਪੰਡਾਲ ਦੇ ਵਿੱਚ ਆ ਜਾਣ, ਅਤੇ ਜਿਹੜੇ ਬੁਲਾਰੇ ਇੱਥੇ ਸਟੇਜ 'ਤੇ ਆਏ ਹਨ ਉਹਨਾਂ ਨੂੰ ਬੇਨਤੀ ਹੈ ਕਿ ਆਪਣੇ ਨਾਂ ਲਿਖਾਉਣ ਦੀ ਕਿਰਪਾਲਤਾ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। ਜੁਗ ਜੁਗ ਅਟਲ, ਚੌਂ ਤਖਤ ਦੇ ਮਾਲਿਕ, ਕਲਯੁਗ ਦੇ ਅਵਤਾਰ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਨਿੱਘੀ ਗੋਦ ਵਿੱਚ ਵਿਰਾਜ ਰਹੇ ਗੁਰੂ ਕੀ ਸੰਗਤ, ਗੁਰੂ ਦੇ ਆਪਣੇ ਪੁੱਤਰ, ਆਓ ਸਭ ਮਿਲ ਕੇ ਗੁਰਾਂ ਦੀ ਪਵਿੱਤਰ ਬਖਸ਼ਿਸ਼ ਫਤਿਹ ਗੱਜ ਵੱਜ ਕੇ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, गुरु साहब का फरमान कि ना कहूँ अब की ना कहूँ तब की, अगर ना होते गुरु गोबिंद सिंह सुन्नत होती सब की। जब तो 1469 ईस्वी तो गुरु महाराज ने एक क्रांतिकारी कदम चुकिया, बाबर नूं जाबर कहा। गुरु अर्जन देव पातशाह दा विला सीगा ते जहांगीर ने भी पूरी हद की। गुरु तेग बहादुर साहब का समा आया, गुरु गोबिंद सिंह महाराज समा आया, औरंगजेब ने पूरी हद की। पर सिक्ख्या किहड़ी सी? सिक्ख्या सानू धुरों मिली आ कि जुल्म जबर नहीं सहना। ਜਦੋਂ ਔਰੰਗਜ਼ੇਬ ਦਾ ਵੇਲਾ ਸੀਗਾ, ਸਾਡਾ ਕੋਈ ਵੱਟ ਦਾ ਰੋਲਾ ਥੋੜੀ ਸੀ, ਸਾਡਾ ਕੋਈ ਨਿੱਜੀ ਉਹਦੇ ਨਾਲ ਕੋਈ ਦੁਸ਼ਮਣੀ ਥੋੜੀ ਸਾਡੀ ਸੀਗੀ। ਦੁਸ਼ਮਣੀ ਕਿੱਥੇ ਸੀਗੀ ਕਿ ਉਹ ਗਲਤ ਕਰ ਰਿਹਾ ਸੀ, ਜੋ ਰਿਆਇਆ ਸੀ ਧੱਕੇ ਨਾਲ ਉਹਦਾ ਪਰਿਵਰਤਨ ਕਰ ਰਿਹਾ ਸੀ ਕਿ ਮੈਂ ਸਭ ਨੂੰ एक राष्ट्र में लैके आना। गुरु गोबिंद सिंह पातशाह कि नहीं, ये तो नहीं होना। साडा कोई अपना जमीन का जड़ का जोरू का कोई इहो जिहा कोई भी साडा मसला नहीं सी। मसला सिर्फ आही सी कि तू जुल्म कर रहे हैं, गलत कर रहे हैं, ये नहीं होना। तो साडी साडे साडी जिहड़े लहू है, साडा खून है, साडी नसां इहदे विच गुरु साहब ने भरिया होया है। 1699 ईस्वी ਵਿੱਚ ਜਦੋਂ ਵਿਸਾਖੀ ਹੋਈ, ਗੁਰੂ ਸਾਹਿਬ ਨੇ ਸੱਦਿਆ ਕਿ ਆਓ ਭਾਈ ਹੁਣ ਇੱਕ ਐਸੀ ਫੌਜ ਤਿਆਰ ਕਰ ਦਈਏ ਕਿ ਮੈਂ ਸਰੀਰ ਰੂਪ ਵਿੱਚ ਰਵਾਂ ਨਾ ਰਵਾਂ, ਪਰ ਉਹ ਜੋ ਅੱਜ ਅਸੀਂ ਸਰੀਰ ਰੂਪ ਵਿੱਚ ਰਹਿ ਕੇ ਕਰ ਰਹੇ ਹਾਂ, ਸਾਡੇ ਨਾ ਹੁੰਦਿਆਂ ਵੀ ਉਹ ਹੁੰਦਾ ਰਵੇ। ਉਸ ਤੋਂ ਪਹਿਲਾਂ ਤੁਸੀਂ ਕੋਈ ਧਰਮ ਕਹਿ ਲਓ, ਉਹ ਹੈਗਾ ਸੀਗਾ, ਸਨਾਤਨੀ ਕਹਿ ਲਓ, ਕੋਈ ਕਹਿ ਲਵੋ, पर गुरु साहब ने जब 1699 विसाखी सद्या, काल की कि आओ सारे जबर जुर्म दी रक्षा करने लई एक ऐसी फौज तैयार करिए जिहड़ी कि सदीवी चलती रहे। तो उस वेले भाई साहिब सिंह जी, भाई मोहकम चंद जी ते पंज प्यारे भाई दयाराम जी सारे ਉਹ ਨਿੱਤਰੇ ਹੋਣਾ ਚੋ ਕਿ ਠੀਕ ਹੈ ਜੀ, ਅਸੀਂ ਤਿਆਰ ਹੈ, ਅਸੀਂ ਸਿਰ ਵਾਰਨ ਨੂੰ ਤਿਆਰ ਹੈ, ਆਪਣਾ ਅਸੀਂ ਦੇਵਾਂਗੇ ਸਿਰ। ਤੇ ਉਹਨਾਂ ਕੀ ਕੀਤਾ ਜੀ,
ਉਹਨਾਂ ਨੇ ਦਇਆ ਰਾਮ ਤੋਂ ਦਇਆ ਸਿੰਘ ਬਣ ਗਏ, ਸਾਹਿਬ ਦਾਸ ਤੋਂ ਸਾਹਿਬ ਸਿੰਘ ਬਣ ਗਏ, ਮੋਹਕਮ ਚੰਦ ਤੋਂ ਮੋਹਕਮ ਸਿੰਘ ਬਣ ਗਏ। ਗੋਬਿੰਦ ਰਾਏ, ਉਹ ਤੋਂ ਪਹਿਲਾਂ ਗੋਬਿੰਦ ਰਾਏ ਕਹਾਉਂਦੇ ਸੀ ਆਪਣੇ ਆਪ ਨੂੰ। ਤਾਂ ਗੋਬਿੰਦ ਰਾਏ ਤੋਂ ਬਾਅਦ ਜਦੋਂ ਅੰਮ੍ਰਿਤ ਦੀ ਦਾਤ ਲੱਤੀ ਤਾਂ ਗੋਬਿੰਦ ਸਿੰਘ ਕਹਾਇਆ ਆਪਣੇ ਆਪ ਨੂੰ। ਤੇ ਸਾਧ ਸੰਗਤ ਜੀਓ, ਝਾਤ ਮਾਰੀਏ ਕਿ ਅੱਜ ਅਸੀਂ ਕਿੰਨੇ ਕੁ ਸਿੰਘ, ਜਿਹੜੇ 99% ਜਿਹੜੇ ਸਿੰਘ ਹੈਗੇ ਆ, ਅਸੀਂ ਆਪਣੇ ਨਾਮ ਅਗਰ ਸਿੰਘ ਤਾਂ ਲਾਉਂਦੇ ਆ, ਪਰ ਅੰਮ੍ਰਿਤ ਦੀ ਦਾਤ ਹਜੇ ਤੱਕ ਅਸੀਂ ਨਹੀਂ ਲਿੱਤੀ। ਪਤਾ ਨਹੀਂ ਕਿਸ ਗੱਲੋਂ ਡਰਦੇ ਆ ਅਸੀਂ ਆਮ ਜੇ ਕਹਿ ਦਿੰਦੇ ਆ ਹਜੇ ਯਾਰ 36 ਕੰਮ ਕਰਨ ਵਾਲੇ ਘਰ ਦੇ, ਅਸੀਂ 36 ਕੰਮ ਕਰਨ ਵਾਲੇ ਆ, ਉਹ ਕੰਮ ਨਿਬੜ ਜੂਗੇ ਫਿਰ ਅੰਮ੍ਰਿਤ ਦੀ ਦਾਤ ਲਵਾਂਗੇ। ਇਹ ਤੋਂ ਅਸੀਂ ਆਪ ਹੀ ਸਿੱਧ ਕਰ ਦਿੰਦੇ ਆ ਕਿ ਜੋ ਅਸੀਂ ਕੰਮਕਾਰ ਕਰ ਰਹੇ ਆ ਇਹਦਾ ਮਤਲਬ ਉਹ ਸਹੀ ਨਹੀਂ ਹੈਗੇ। ਅੰਮ੍ਰਿਤ ਦੀ ਦਾਤ ਲੈਣਾ ਉਹ ਇੱਕ ਸਹੀ ਚੀਜ਼ ਹੈ, ਪਵਿੱਤਰ ਚੀਜ਼ ਹੈ। ਤੇ ਅਸੀਂ ਕਹਿੰਦੇ ਆ ਕਿ ਨਹੀਂ ਹਜੇ ਮੈਂ 36 ਕੰਮ ਕਰਨੇ ਆ, ਮੇਰੇ ਕਾਰ ਵਿਹਾਰ ਘਰ ਦੇ ਸਾਰੇ ਕਰਨੇ ਆ, ਉਹ ਕਰ ਲਵਾਂ ਫਿਰ ਮੈਂ ਅੰਮ੍ਰਿਤ ਦਾਤ ਲਵਾਂਗਾ। ਇੱਥੋਂ ਅਸੀਂ ਆਪ ਹੀ ਸਿੱਧਾ ਇਹ ਪ੍ਰੂਵ ਕਰਤਾ, ਸਿੱਧ ਕਰਤਾ ਕਿ ਜਿਹੜੇ ਮੈਂ ਕੰਮ ਕਰ ਰਿਹਾ ਉਹ ਸਹੀ ਨਹੀਂ ਹੈ। ਜਿਹੜੀ ਅੰਮ੍ਰਿਤ ਦੀ ਦਾਤ ਲੈਣਾ ਪਵਿੱਤਰ ਚੀਜ਼ ਹੈ, ਤੇ ਉਹ ਲੈਣ ਲਈ ਮੈਨੂੰ ਸਾਫ ਸੁਥਰਾ ਬਣਨਾ ਪਊਗਾ, ਪਵਿੱਤਰ ਬਣਨਾ ਪਊਗਾ। ਪਰ ਸਾਧ ਸੰਗਤ ਜੀ ਨਹੀਂ, ਤੁਸੀਂ ਇੱਕ ਵਾਰੀ ਕਲਾਸ ਤਾਂ ਆਓ ਨਾ, ਪਹਿਲੇ ਦਿਨ ਹੀ ਆ ਕੇ ਤੁਸੀਂ BA ਦੀ ਡਿਗਰੀ ਤਾਂ ਨਹੀਂ ਲੈ ਸਕਦੇ ਨਾ। ਹੋ ਸਕਦਾ ਸਾਡੇ ਸਾਥੋਂ ਕੋਈ ਉਕਾਈਆਂ ਵੀ ਹੋਣ, ਸਾਡੇ ਨਿਤਨੇਮ ਵਿੱਚ ਕੋਈ ਢਿੱਲ ਵੀ ਹੋਵੇ, ਪਰ ਤੁਸੀਂ ਆਓ ਤਾਂ ਸਹੀ ਇੱਕ ਵਾਰੀ, ਇਸ ਪਾਸੇ ਨੂੰ ਪੈਰ ਤਾਂ ਕਰੋ। ਚਰਨ ਸ਼ਰਨ ਗੁਰ ਇੱਕ ਪੈਂਡਾ, ਜਾਏ ਚੱਲ ਸਤਿਗੁਰ ਕੋਟ ਪੈਂਡਾ, ਆਗੇ ਹੋਏ ਲੇਤ ਹੈ। ਉਹ ਤਾਂ ਤੁਹਾਨੂੰ ਆਪੇ ਲਾਉਣ ਵਾਲਾ ਹੈ। ਸੋ ਸਾਧ ਸੰਗਤ ਜੀ, ਐਸੀ ਲਾਡਲੀਆਂ ਫੌਜਾਂ ਦੀ ਤਿਆਰ ਕੀਤੀ 1699 ਇਸ ਵਿੱਚ ਧੰਨ ਧੰਨ ਗੁਰੂ ਪਿਤਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ। ਤੇ ਉਸ ਤੋਂ ਬਾਅਦ ਅੱਜ ਤੱਕ ਨਾਦਰ ਸ਼ਾਹ, ਅਬਦਾਲੀ, ਮੱਸਾ ਰੰਗੜ ਬਥੇਰਿਆਂ ਨੇ ਅਟੈਕ ਕੀਤੇ। ਉਹਨਾਂ ਨਾਲ ਕੋਈ ਹੋਰ ਰੌਲਾ ਨਹੀਂ ਆ, ਰੌਲਾ ਸਿਰਫ ਆਹੀ ਆ ਕਿ ਉਹ ਰਾਜ ਕਰ ਰਹੇ ਆ, ਉਹ ਰਾਜ ਕਰ ਰਹੇ ਆ, ਉਹ ਗਲਤ ਰਾਜ ਕਰ ਰਹੇ ਆ। ਤੇ ਅਸੀਂ ਉਹਨਾਂ ਨੂੰ ਕਹਿੰਦੇ ਕਿ ਨਹੀਂ ਭਾਈ, ਧਰਮ ਦਾ ਰਾਜ ਕਰੋ, ਸਹੀ ਗੱਲ ਕਰੋ। ਅੱਜ ਭਾਰਤ ਦੀ ਗੱਲ ਕਰੀਏ, ਅੱਜ ਆਪਣੇ ਦੇਸ਼ ਦੀ ਗੱਲ ਕਰੀਏ, ਹੁਣੇ 26 ਜਨਵਰੀ ਨੂੰ ਸੰਵਿਧਾਨ ਦਿਵਸ ਜਿਹੜਾ ਉਹ ਨਿਕਲਿਆ, ਤੇ ਕਿਹੜੇ ਸੰਵਿਧਾਨ ਦੀ ਗੱਲਾਂ ਪਏ ਕਰਦੇ ਆ, ਕਿਹੜੇ ਸੰਵਿਧਾਨ ਦੀ ਗੱਲਾਂ ਪਏ ਕਰਦੇ ਆ। ਸੰਵਿਧਾਨ ਇਹ ਕਹਿੰਦਾ ਕਿ ਇੱਕ ਨੂੰ ਹੋਰ ਤੇ ਦੂਏ ਨੂੰ ਹੋਰ ਦੇਵੋ। ਤੁਸੀਂ ਇੱਕ ਇਨਸਾਨ ਜਿਹਦੇ ਉੱਪਰ ਬਲਾਤਕਾਰ ਦੇ ਜ਼ੁਲਮ ਸਾਬਤ ਹੋਏ ਨੇ, ਜਿਹਦੇ ਉੱਪਰ ਕਤਲ ਦੇ ਜ਼ੁਲਮ ਸਾਬਤ ਹੋ ਚੁੱਕੇ ਨੇ, ਤੁਸੀਂ ਉਹਨੂੰ ਜਦੋਂ ਜੀ ਕਰਦਾ ਉਹ ਅੰਦਰ, ਜਦੋਂ ਜੀ ਕਰਦਾ ਬਾਹਰ। ਤੇ ਸਾਡੇ ਭਰਾ, ਸਾਡੇ ਵੱਡੇ ਭਰਾ, ਛੋਟੇ ਭਰਾ, ਸਾਡੇ ਬੇਟੇ, ਸਾਡੇ ਉਹਨਾਂ ਨੇ ਆਪਣੇ ਕੋਈ ਜੁਰਮ ਹੀ ਨਹੀਂ ਵੱਡੇ ਕੀਤੇ ਸੀਗੇ। ਤੁਸੀਂ ਧੱਕਾ ਕਰਦੇ ਸੀ, ਉਹਦੇ ਰੋਕਿਆ ਸੀਗਾ, ਤੁਸੀਂ ਹੁਣ ਧੱਕੇ ਨਾਲ ਚੱਕ ਕੇ ਅੰਦਰ ਕੀਤਾ, ਸਾਡਾ ਜੁਰਮ ਹੋ ਗਿਆ। ਉਹ ਅਸੀਂ ਤੁਹਾਡੀ ਦਿੱਤੀਆਂ ਸਜ਼ਾਵਾਂ ਵੀ ਪੂਰੀਆਂ ਕਰ ਲਈਆਂ, ਤੁਸੀਂ ਫੇਰ ਵੀ ਛੱਡਦੇ ਨਹੀਂ। ਫਿਰ ਕੀ ਸਮਝੀਏ ਅਸੀਂ ਇਸ ਨੂੰ? ਸਾਡੇ ਪੁਰਖਾਂ ਨੇ ਤਾਂ ਉਹਨਾਂ ਨੂੰ ਰਾਜ ਦਿੱਤੇ ਆ, ਉਹਨਾਂ ਨੂੰ ਰਾਜ ਦਿਵਾਏ ਆ। ਗੁਰੂ ਸਾਹਿਬ ਕਹਿੰਦੇ ਜਿਨਕੀ ਜਾਤ ਗੋਤ ਕੁਲ ਮਾਹੀ, ਸਰਦਾਰੀ ਨਾ ਭਈ ਕਦਾਹੀ, ਤਿਨਹੇ ਕੋ ਸਰਦਾਰ ਸਜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਉਹ ਤੋਂ ਪਹਿਲੇ ਜਿਹੜਾ ਵਰਤਾਰਾ ਚੱਲ ਰਿਹਾ ਸੀ ਨਾ, ਕਹਿੰਦੇ ਸੀ ਜਿਨਕੀ ਕਹਿੰਦੇ ਕਿ ਹਮ ਰੁਲਦੇ ਫਿਰਤੇ, ਸਾਡੀ ਗੱਲ ਸੁਣਨ ਵਾਲਾ ਕੋਈ ਨਹੀਂ ਹੈ। ਜੋ ਦਿਲ ਕਰਦਾ ਕਿਸੇ ਦਾ, ਉਹ ਸਾਡੀ ਧੀਆਂ ਭੈਣ ਨੂੰ ਲੈ ਜਾਂਦਾ, ਉਹਦੀ ਪੱਤ ਰੋਲਦਾ, ਜੋ ਕਹਿੰਦਾ ਕਰਦਾ ਸੀਗਾ। ਉਹ ਮੈਨੂੰ ਤਾਂ ਚੇਤੇ ਨਹੀਂ ਆ ਰਹੀ, ਉਹ ਤੋਂ ਪਹਿਲੇ ਜੋ ਹਾਲਾਤ ਸੀਗੇ ਦੇਸ਼ ਦੇ, ਕਿ ਅਸੀਂ ਰੁਲਦੇ ਫਿਰਦੇ ਹਾਂ, ਸਾਡੀ ਬਾਂਹ ਫੜਨ ਦਾ ਕੋਈ ਨਹੀਂ ਹੈ। ਤਾਂ ਗੁਰੂ ਪਿਤਾ ਜੀ ਨੇ ਕਿਹਾ ਸੀਗਾ, ਉਹ ਕਹਿੰਦੇ ਹਮ ਤੋਂ ਤੋਲਣ ਜਾਣਾ ਤਕੜੀ ਹੈ ਜੀ। ਉਸ ਵੇਲੇ ਜਿਹੜੀ ਰਹਿ ਸੀ ਨਾ ਜੀ, ਉਹ ਕਹਿੰਦੇ ਕਿ ਹਮ ਤੋਂ ਤੋਲਣ ਜਾਣਾ ਤਕੜੀ, ਨੰਗੀ ਕਰਦ ਕਬੂ ਨਹੀਂ ਪਕੜੀ। ਇਹ ਸਾਡਾ ਕੰਮ ਹੈ ਨਹੀਂਗਾ, ਇੰਨੇ ਡਰਪੋਕ ਕੌਮ ਸੀਗੀ ਇਹ। ਹਮ ਤੋਂ ਤੋਲਣ ਜਾਣਾ ਤਕੜੀ, ਨੰਗੀ ਕਰਦ ਕਬੂ ਨਹੀਂ ਪਕੜੀ, चिड़ी उड़े डर से मर जाएं, मुगलों से कैसे लड़ पाएं। ये उस वेले दी रियाया दी आवाज़ सीगी। फिर गुरु पिता ने कहा कि मैं शरीर रूप सदा ही नहीं रहना इस संसार विच, मैं अपने वर्गे सारे ਇਹੋ ਜਿਹੇ खड़े कर देवांगा जो सजीवी चलते रहूगे,
जिनकी जात गोत कुल माही सरदारी ना पई कदाही तिन्हें को सरदार सजाऊं तबे गोबिंद ਸਿੰਘ ਨਾਮ ਕਹਾऊं। ਤੇ ਉਹਨਾਂ ਨੇ ਪੂਰਾ ਕੀਤਾ, ਸਾਨੂੰ ਸਰਦਾਰੀਆਂ ਬਖਸ਼ੀਆਂ। ਇਹ ਪੱਗਾਂ ਸਾਡੇ ਸਿਰ ਤੇ ਐਵੇਂ ਨਹੀਂ ਆ ਗਈਆਂ, ਇਹਨੂੰ ਸਿਰ ਤੇ ਰੱਖਣ ਦਾ ਹੱਕ ਕਿਸੇ ਨੂੰ ਨਹੀਂ ਸੀਗਾ। ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ। ਅਸੀਂ ਅੱਜ ਜੋ ਅੱਜ ਸੱਤਾਧਾਰੀ ਹੈਗੇ, ਜੋ ਅੱਜ ਮੰਤਰੀ ਸੰਤਰੀ ਖਾਂਦੇ ਆ, ਅਗਰ ਉਹਨਾਂ ਦੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨ ਦਾ, ਉਹਨਾਂ ਨੂੰ ਕੁਐਸਚਨ ਕਰਨ ਦੇ ਸਾਡੇ ਬਲ ਆਇਆ, ਬੁੱਧੀ ਆਈ ਆ ਗੁਰੂ ਪਿਤਾ ਨੇ ਸਾਨੂੰ ਬਖਸ਼ੀ ਆ। ਨਹੀਂ ਤਾਂ ਅੱਜ ਵੀ ਅਸੀਂ ਰੁਲਦੇ ਹੋਣਾ ਸੀਗਾ। ਤੇ ਅਸੀਂ ਇਸ ਕੌਮ ਨੇ, ਇਸ ਸਿੱਖ ਕੌਮ ਨੇ, ਖਾਲਸਾ ਕੌਮ ਨੇ ਜਦੋਂ ਮੰਦਰ ਢਾਂਦੇ ਸੀਗੇ ਉਹਨਾਂ ਨੂੰ ਵਸਾਏ ਜਾ ਕੇ। ਤੇ ਇਹ ਤਾਂ ਆਪਣੇ ਘਰ ਦੀ ਗੱਲ ਹੈ ਭਾਈ, ਸਾਡੇ ਤੇ ਤੁਸੀਂ ਕਿਵੇਂ ਐਵੇਂ ਤਸੀਹੇ ਕਰ ਲਓਗੇ। ਪੰਜਾਬ ਸਰਕਾਰ ਨੂੰ ਵੀ ਚਾਹੀਦਾ ਭਾਈ, ਤੇ ਤੂੰ ਪੰਜਾਬ ਦਾ ਮਿਨਿਸਟਰ ਹੈਗਾ, ਮੁੱਖ ਬੰਦਾ ਤੂੰ ਇੱਥੇ ਦਾ ਹੈਗਾ, ਹੁਣ ਤੇਰੇ ਆਪਣੇ ਘਰ 'ਚ ਕੀ ਰੌਲਾ ਪਿਆ, ਕੌਣ ਜ਼ਿੰਮੇਵਾਰ ਲਊਗਾ ਇਹਦੀ? ਇਹਨਾਂ ਲੋਕਾਂ ਨੇ ਤੈਨੂੰ ਚੁਣਿਆ ਸਵੰਨਿਆ ਅੱਗੇ। ਇਹ ਜਿਹੜੇ ਲੋਕ ਹੈ, ਇਹਨਾਂ ਨੇ ਇੱਕ ਲੋਕਾਂ ਨੇ ਤੈਨੂੰ ਚੁਣਿਆ ਕਿ ਤੂੰ ਪੰਜਾਬ ਦੀ ਦੇਖ ਰੇਖ ਕਰੇਂਗਾ, ਪਰ ਨਹੀਂ, ਤੂੰ ਅੱਜ ਹੋਰ ਬਸ ਹੋਇਆ ਪਿਆ। ਤੈਨੂੰ ਚਾਹੀਦਾ ਕਿ ਬਈ ਇਹ ਤੋਂ ਪਹਿਲਾਂ ਕਿ ਹਾਲਾਤ ਬਹੁਤ ਵਿਗੜ ਜਾਣ, ਇਸ ਚੀਜ਼ ਨੂੰ ਸੰਭਾਲੋ, ਇਸ ਚੀਜ਼ ਨੂੰ ਸੰਭਾਲੋ। ਤੇ ਇਹ ਜੋ ਹੈ ਇੱਥੇ ਬਹਿ ਕੇ ਇਕੱਠ ਕਰੋ, ਔਰ ਜਿਹੜੀਆਂ ਸੇਵਾਵਾਂ ਸਾਡੀਆਂ ਪੂਰੀਆਂ ਕਰ ਚੁੱਕੇ ਆ ਸੰਵਿਧਾਨ ਦੇ ਮੁਤਾਬਕ, ਉਹਨਾਂ ਨੂੰ ਜਲਦੀ ਜਲਦੀ ਰਿਹਾ ਕਰੋ, ਤਾਂ ਜੋ ਸਮਾਜ ਜਿਹੜਾ ਹੈ, ਸਾਡਾ ਪੰਜਾਬ ਜਿਹੜਾ ਹੈ, ਇਹ ਸ਼ਾਂਤੀ ਬਣੀ ਰਹੇ। ਸਾਧ ਸੰਗਤ ਜੀ, ਮੇਰੀ ਇਹੀਓ ਬੇਨਤੀ ਚਰਨਾਂ 'ਚ ਹੈ ਕਿ ਅਸੀਂ ਬਹੁਤ ਮਤਲਬ ਕਿ ਪਰਮਾਤਮਾ ਦੀ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਬੜੇ ਸੋਹਣੇ ਢੰਗ ਨਾਲ ਅਸੀਂ ਸਾਰੇ ਇਕੱਠੇ ਬੈਠੇ ਹਾਂ, ਜੁੜੇ ਬੈਠੇ ਹਾਂ। ਜਿਵੇਂ ਕਿਸਾਨੀ ਮੋਰਚਾ ਫਤਿਹ ਕੀਤਾ ਸੀਗਾ, ਉਵੇਂ ਇਹ ਫਤਿਹ ਤਾਂ ਹੋਣਾ ਹੀ ਆ। ਗੁਰੂ ਸਾਹਿਬ ਦਾ ਕਹਿੰਦਾ ਕਿ देश शिवावर मोह है शुभ कर्मन ते कमू ना डरो ना डरो अरसों जब जाए लरो निश्चय कर अपनी जीत करो। जित तो होनी है, जैसे पैर चक्या इतों मुड़न वाले तो है नहीं गे। ये सरकारां भी जानदियां, पर सरकार नूं ये आ कि जिन्नी जल्दी करोगे थोड़ी अपनी इज्जत बचूगी कि तुसी पहल की है, तुसी अगे आए हो। हालांकि तुसी बहुत लेट होंगे, फिर भी अज भी जो तुसी आंदे हो साडे मुहरे तां भी तुसी बहुत लेट हो गए इस गल नूं करन विच। सो मैं सरकार नूं यही कहना कि वो ਅੱਗੇ ਆ ਕੇ ਇਸ ਸਾਡੇ ਨਾਲ ਬਹਿ ਕੇ ਜਲਦ ਤੋਂ ਜਲਦ ਇਸ ਨੂੰ ਨਿਬੇੜੇ। ਸਾਡੇ ਜੋ ਭਰਾ ਰੋਜ਼ ਦੇ ਰੋਜ਼ ਜਾ ਰਹੇ ਆ, ਆਪਣੀਆਂ ਗ੍ਰਿਫਤਾਰੀਆਂ ਦੇ ਰਹੇ ਆ, ਉਹ ਤੋਂ ਬਚ ਕੇ ਆਪਣੇ ਜੋ ਸਾਡਾ ਮੋਰਚਾ ਹੈ ਇਹਨੂੰ ਫਤਿਹ ਕਰੀਏ ਅਸੀਂ। ਸਾਧ ਸੰਗਤ ਜੀ, ਇੰਨੇ ਕੁ ਸ਼ਬਦ ਮੈਂ ਆਪ ਜੀ ਅੱਗੇ ਰੱਖੇ ਆ। ਬੋਲਦਿਆਂ ਚੱਲਦਿਆਂ ਕੋਈ ਗਲਤ ਸ਼ਬਦ ਬੋਲਿਆ ਗਿਆ ਹੋਵੇ ਤਾਂ ਉਸ ਦੀ ਮਾਫੀ ਮੰਗਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਹਰਜੀਤ ਸਿੰਘ ਕਾਲਕਾ, ਜਿਨ੍ਹਾਂ ਨੇ ਆਪਣੇ ਵਿਚਾਰ ਤੁਹਾਡੇ ਸਾਹਮਣੇ ਰੱਖੇ। ਤੇ ਮੈਂ ਹੁਣ ਬੇਨਤੀ ਕਰਾਂਗਾ ਭਾਈ ਗੁਰਦੀਪ ਸਿੰਘ ਜੀ ਬਠਿੰਡਾ, ਯੂਨਾਈਟਿਡ ਅਕਾਲੀ ਦਲ, ਉਹ ਆਪ ਜੀ ਨੂੰ 5 ਮਿੰਟ ਲਈ ਆਪਣੇ ਗੁਰਮਤਿ ਵਿਚਾਰਾਂ ਸਰਵਿਸ ਕਰਾਉਣਗੇ, ਕਿਉਂਕਿ ਇਹ ਪਹਿਲੇ ਦਿਨ ਤੋਂ ਹੀ ਮੋਰਚੇ ਦੇ ਨਾਲ ਜੁੜੇ ਹੋਏ ਹੈ ਤੇ ਪੂਰੀਆਂ ਸੇਵਾਵਾਂ ਨਿਭਾ ਰਹੇ ਹੈਗੇ ਤੇ ਸਾਰਿਆਂ ਨੂੰ ਯੋਗ ਅਗਵਾਈ ਦੇ ਕੇ ਇਹ ਮੋਰਚੇ ਨੂੰ ਅੱਗੇ ਚਲਾ ਰਹੇ ਹੈ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਸੋ ਇਹ ਆਪ ਜੀ ਨੂੰ ਗੁਰੂ ਵਿਚਾਰਾਂ ਦੁਆਰਾ ਕਿ ਆਪਾਂ ਮੋਰਚੇ ਨੂੰ ਕਿਵੇਂ ਅਗਾਂਹ ਲੈ ਕੇ ਜਾਣਾ ਹੈ ਸਰਵਣ ਕਰਾਉਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਇਕੱਤਰ ਸਮੂਹ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਬੁਲਾਰੇ ਤੇ ਜਿਹੜੀ ਸੰਗਤ ਇੱਥੇ ਆਈ ਹੋਈ ਹੈ, ਉਹ ਸਾਡੀਆਂ ਮੰਗਾਂ ਕਹਿਣਾ ਤਾਂ ਸਾਨੂੰ ਬਹੁਤ ਔਖਾ ਲੱਗਦਾ ਹੈ। ਜੋ ਬੇਇਨਸਾਫੀ ਹੋ ਰਹੀ ਹੈ ਉਹਦੇ ਸੰਬੰਧ 'ਚ ਜਾਣੂ ਆ। ਜੇ ਅਸੀਂ ਇਹਦੇ ਪਿਛੋਕੜ ਵੱਲ ਨਿਗਾਹ ਮਾਰੀਏ ਤੇ ਇਹਦੇ ਹੱਲ ਵੱਲ ਵੀ ਨਿਗਾਹ ਮਾਰੀਏ ਤਾਂ ਇਹਦਾ ਪਿਛੋਕੜ ਅਗਸਤ 1947 ਆ, ਜਦੋਂ ਖਾਲਸਾ ਜੀ ਆਪਾਂ ਆਪਣੀ ਕਿਸਮਤ ਇਸ ਦੇਸ਼ ਨਾਲ ਜੋੜੀ। ਉਹ ਕਿਸਮਤ ਕੋਈ ਥੋੜ੍ਹੀ ਕੀਮਤ ਦੇ ਕੇ ਨਹੀਂ ਜੋੜੀ। ਉਸ ਵੰਡ ਨੂੰ, ਜਿਹਨੂੰ ਆਪਾਂ ਰੌਲੇ ਵਾਲਾ ਸਾਲ ਕਹਿੰਦੇ ਹਾਂ, 10 ਲੱਖ ਲੋਕਾਂ ਦਾ ਕਤਲੇਆਮ ਹੋਇਆ, ਸਾਡੇ ਗੁਰਧਾਮ, ਸਾਡੀਆਂ ਧੀਆਂ ਭੈਣਾਂ ਦੀ ਬੇਅਦਬੀ, ਜਾਇਦਾਦਾਂ ਦੀ ਤਬਾਹੀ, ਉਹ ਅਸੀਂ ਝੱਲ ਕੇ ਇੱਕ ਆਸ ਨਾਲ ਇਸ ਦੇਸ਼ 'ਚ ਆਏ ਕਿ ਹੁਣ ਅਸੀਂ ਆਜ਼ਾਦੀ ਦਾ ਨਿੱਘ ਮਾਣਾਂਗੇ।
ਉਹ ਆਜ਼ਾਦੀ ਜੋ ਮਿਲੀ ਆ ਕਿਤੇ ਦਰਬਾਰ ਸਾਹਿਬ ਦੇ ਹਮਲੇ ਦੇ ਰੂਪ 'ਚ, ਕਦੇ ਨਵੰਬਰ 84 'ਚ ਸਮੂਹਕ ਕਤਲੇਆਮ ਤੇ ਨਸਲਕੁਸ਼ੀ ਦੇ ਰੂਪ 'ਚ, 1947 ਦੇ ਵਿੱਚ ਵੀ ਜਿਹੜੀ ਸੁਣੀਦਾ ਹੈ ਕਿ ਉਦੋਂ ਨਹਿਰਾਂ ਸੂਆਂ ਦੇ ਪੁਲ ਪਾਣੀ ਇੰਨੀਆਂ ਲਾਸ਼ਾਂ ਨਾਲ ਭਰ ਗਏ ਸੀ ਕਿ ਪੁਲ ਟੁੱਟ ਗਏ ਸੀ, ਨਹਿਰਾਂ ਟੁੱਟ ਗਈਆਂ ਸੀ। ਅਤੇ ਹੁਣ ਫਿਰ ਜਦੋਂ ਕਿਤੇ ਰਾਜਸਥਾਨ ਦੇ ਵਿੱਚ ਨਹਿਰ ਸੁੱਕਦੀ ਹੈ ਅਤੇ ਉੱਥੇ ਉਹ ਦੱਸਦੇ ਵੀ ਇੰਨੇ ਸੌ ਸੈਂਕੜੇ ਸਾਨੂੰ ਪਿੰਜਰ ਮਿਲੇ। ਇਸ ਹਾਲਾਤ 'ਚ ਅਸੀਂ ਲੰਘ ਰਹੇ ਹਾਂ। ਅੱਜ ਦੀ ਜਿਹੜੀ ਹਾਲਾਤ ਹੈ, ਅੱਜ ਦੇ ਜਿਨ੍ਹਾਂ 'ਤੇ ਮੋਰਚਾ ਲੱਗਿਆ ਗਿਆ ਹੈ, ਇਹ ਗੱਲ ਤਾਂ ਸਰਕਾਰ ਨੂੰ ਬਹੁਤ ਪਹਿਲਾਂ ਅਤੇ ਉਹ ਵੀ ਮਾਫੀ ਮੰਗ ਕੇ ਅਤੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ, ਭਾਈ ਜਗਤਾਰ ਸਿੰਘ ਹਵਾਰਾ, ਭਾਈ ਜਗਤਾਰ ਸਿੰਘ ਤਾਰਾ, ਭਾਈ ਭਿਓਰਾ ਜੀ, ਹੋਰ ਵੀ ਸੈਂਕੜੇ ਸਿੰਘ ਜਿਹੜੇ ਬਿਨਾਂ ਮੁਕੱਦਮੇ ਚਲਾਇਆਂ ਤੋਂ ਅੰਦਰ ਬੈਠੇ ਹਨ, ਉਹਨੂੰ ਰਿਹਾ ਵੀ ਕਰ ਦੇਣਾ ਚਾਹੀਦਾ ਸੀ ਅਤੇ ਨਾਲ ਮੁਆਵਜ਼ੇ ਵੀ ਦੇਣੇ ਚਾਹੀਦੇ। ਤੀਜੀ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਸੀ ਕੌਮ ਤੋਂ ਆ ਕੇ। ਜੇ ਗੱਲ ਕਰੀਏ ਦੂਜੀਆਂ ਦੋ ਮੰਗਾਂ ਦੀ, ਬੇਅਦਬੀ ਦੀ, ਜੇ ਗੁਰਸਿੱਖਾਂ ਦੀ ਧਰਤੀ ਦੇ ਉੱਤੇ ਜਿੱਥੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਗੁਰਬਾਣੀ ਦਾ ਉਚਾਰਨ ਹੋਇਆ, ਧੁਰਕੀ ਬਾਣੀ ਆਈ, ਇਹ ਬਾਣੀ ਖਾਲਸਾ ਜੀ ਸਾਨੂੰ ਇੱਕ ਗੱਲ ਸਮਝ ਲੈਣੀ ਚਾਹੀਦੀ ਹੈ, ਮਨਾਂ 'ਚ ਬਿਠਾ ਲੈਣੀ ਚਾਹੀਦੀ ਹੈ। ਜਿਹੜੇ ਇੱਥੇ ਗੁਰਸਿੱਖ ਬੈਠੇ ਆ, ਅਸੀਂ ਸਾਰੇ ਇਸ ਗੱਲ ਤੋਂ ਸਮਝਦੇ ਹਾਂ, ਸਾਨੂੰ ਅੱਗੇ ਵੀ ਪ੍ਰਚਾਰ ਕਰਨਾ ਚਾਹੀਦਾ ਹੈ। ਇਹ ਬਾਣੀ ਧੁਰਕੀ ਬਾਣੀ ਹੈ, ਉਹ ਨਿਰੰਕਾਰ ਦੀ ਬਾਣੀ ਹੈ, ਨਿਰੰਕਾਰ ਦਾ ਸਰੂਪ ਹੈ। ਇਹ ਗੁਰਬਾਣੀ ਸਰਗਮ ਸਰੂਪ ਹੈ ਅਤੇ ਉਹ ਨਿਰੰਕਾਰ ਇਸ ਕਿਸੇ ਵੀ ਖਿੱਤੇ ਦੇ ਉੱਤੇ, ਸੰਸਾਰ ਦੇ ਅਤੇ ਬ੍ਰਹਿਮੰਡ ਦੇ ਕਿਸੇ ਖਿੱਤੇ ਦੇ ਵਿੱਚ ਵੀ ਉਹ ਵਸੋਂ ਕਰਕੇ ਉਹ ਬਾਣੀ ਉਚਾਰ ਸਕਦਾ ਸੀ। ਇਹ ਧਰਤੀ ਬੜੀ ਕਿਸਮਤ ਵਾਲੀ ਹੈ, ਭਾਗਾਂ ਭਰੀ ਹੈ, ਜਿੱਥੇ ਨਿਰੰਕਾਰੀ ਜੋਤ 10 ਗੁਰੂ ਸਾਹਿਬਾਨ ਨੇ ਚਰਨ ਪਾਏ, ਜਿੱਥੇ ਨਿਰੰਕਾਰੀ ਬਾਣੀ ਇੱਥੇ ਸਾਡੇ ਸਦਾ ਲਈ ਮਨੁੱਖਤਾ ਦੀ ਸਿਹਤ ਲਈ ਦਿੱਤੀ। ਇਹ ਕੇਵਲ ਸਿੱਖਾਂ ਲਈ ਨਹੀਂ, ਇਹ ਸਮੁੱਚੇ ਬ੍ਰਹਿਮੰਡ ਦੀ ਸ਼ਾਂਤੀ ਲਈ ਹੈ। ਉੱਥੇ ਅੱਜ ਉਸ ਗੁਰਬਾਣੀ ਦੇ ਅੰਗ ਖਿਲਾਰੇ ਜਾ ਰਹੇ ਹਨ ਅਤੇ ਕਹਿਣ ਵਾਲੇ ਇਹ ਕਹਿ ਰਹੇ ਹਨ ਕਿ ਅਸੀਂ ਖਿਲਾਰੇ ਆ, ਜੋ ਕੁਛ ਕਰਨਾ ਕਰ ਲਓ। ਅਤੇ ਪੰਥ ਦੇ ਨਾਂ ਦੇ ਉੱਤੇ ਬਣੀ ਹੋਈ ਸਰਕਾਰ ਇਨਸਾਫ ਮੰਗਣ ਵਾਲਿਆਂ 'ਤੇ ਗੋਲੀ ਚਲਾ ਰਹੀ ਹੈ। ਅਸੀਂ ਜਾਈਏ ਕਿੱਧਰ? ਇਹ ਸਵਾਲ ਸਾਡੇ ਲਈ ਬੜਾ ਔਖਾ ਹੈ ਅਤੇ ਇਹਦਾ ਹੱਲ ਵੀ ਹੈ ਖਾਲਸਾ ਜੀ। ਜਿਵੇਂ ਤੁਸੀਂ ਚੱਲ ਕੇ ਆਏ ਹੋ, ਜੇ ਘਰ ਘਰ ਚੱਲ ਕੇ ਆਪਾਂ ਇੱਕ ਦਿਨ ਲਈ ਵੀ ਇੱਕ ਦਿਨ ਵੀ ਖੜ੍ਹੇ ਹੋ ਜਾਈਏ, ਆਪਣੇ ਘਰਾਂ ਦੇ ਅੱਗੇ ਹੀ ਖੜ੍ਹੇ ਹੋ ਜਾਈਏ। ਜੇ ਅਸੀਂ ਰਾਤ ਦੇ 12 ਵਜੇ ਸੁਪਰੀਮ ਕੋਰਟ ਦਾ ਫੈਸਲਾ ਭਾਈ ਰਾਜੋਆਣੇ ਲਈ ਬਦਲਵਾ ਸਕਦੇ ਹਾਂ, ਜਿਹੜੇ ਨੇ ਕਹਿੰਦੇ ਮੈਂ ਤਾਂ ਬੇਅੰਤ ਸਿੰਘ ਨੂੰ ਮਾਰਿਆ ਅਤੇ ਜਾਇਜ਼ ਮਾਰਿਆ, ਮੈਂ ਕੋਈ ਅਪੀਲ ਨਹੀਂ ਕਰਨੀ। ਜਦੋਂ ਸਾਰਾ ਪੰਜਾਬ ਇੱਕ ਦਿਨ ਲਈ ਬਾਹਰ ਸੜਕਾਂ 'ਤੇ ਆ ਕੇ ਆਪਦੇ ਘਰਾਂ 'ਤੇ ਹੀ ਖੜ੍ਹ ਗਿਆ ਸੀ, ਝੰਡੇ ਚਲਾਏ ਸੀ, ਕੋਈ ਅਸੀਂ ਇੱਟ ਨਹੀਂ ਚਲਾਇਆ, ਕੋਈ ਡਲਾ ਨਹੀਂ ਚਲਾਇਆ, ਅਤੇ ਰਾਤ 12 ਵਜੇ ਉਹਨਾਂ ਨੂੰ ਫੈਸਲਾ ਕਰਨਾ ਪਿਆ ਅਤੇ ਉਹਦੀ ਫਾਂਸੀ ਜਿਹੜੀ ਰੱਦ ਕਰਨੀ ਪਈ। ਅੱਜ ਉਮਰ ਕੈਦ ਦੀ ਭੁਗਤ ਰਹੇ ਹਨ। ਭਾਵੇਂ ਸੁਪਰੀਮ ਕੋਰਟ ਦੇ ਹੁਕਮਾਂ ਦੇ ਬਾਵਜੂਦ ਵੀ ਉਹ ਕੇਸ ਲਟਕਾਇਆ ਜਾ ਰਿਹਾ ਹੈ। ਮੈਂ ਬਹੁਤਾ ਸਮਾਂ ਨਾ ਲੈਂਦਾ ਹੋਇਆ ਜਿਹੜੀ ਸਾਧ ਸੰਗਤ ਆਈ ਹੈ, ਬਹੁਤ ਪੰਥ ਦੇ ਭਵਿੱਖ ਲਈ, ਪੰਜਾਬ ਦੇ ਭਵਿੱਖ ਲਈ ਚਿੰਤਾ ਤੁਰ ਵੀ ਹੈ। ਪਰ ਇੱਕ ਬੇਨਤੀ ਮੈਂ ਜ਼ਰੂਰ ਕਰੂੰਗਾ ਤੁਹਾਡੇ ਸਾਰਿਆਂ ਦੇ ਚਰਨਾਂ 'ਚ, ਉਹ ਬੇਨਤੀ ਹੈ ਕਿ ਜੇ ਸਾਨੂੰ ਬੁਖਾਰ ਹੋ ਜੇ, ਅਸੀਂ ਦਵਾਈ ਕਹੀ ਚੱਲੀਏ, ਜੇ ਸਾਨੂੰ ਭੁੱਖ ਲੱਗੀ ਹੋਵੇ ਅਸੀਂ ਰੋਟੀ ਕਹੀ ਚੱਲੀਏ, ਉਹਦੇ ਨਾਲ ਭੁੱਖ ਨਹੀਂ ਮਿਟਣੀ। ਸਾਨੂੰ ਕੁਛ ਕਰਨਾ ਪੈਣਾ। ਕਰਨਾ ਕੀ ਪੈਣਾ ਉਹ ਸਮਾਂ ਦੱਸੇਗਾ। ਜੋ ਇੱਥੇ ਮੋਰਚਾ ਚਲਾ ਰਹੇ ਹਨ ਉਹ ਪ੍ਰਬੰਧਕ ਦੱਸਣਗੇ ਕਿ ਆਪਾਂ ਕੀ ਕਰਨਾ। ਜੇ ਆਪਾਂ ਸਾਰੇ ਇੱਕ ਦਿਨ ਲਈ, ਇੱਕ ਘੰਟੇ ਲਈ ਵੀ ਆਪਣੇ ਘਰਾਂ ਦੇ ਅੱਗੇ ਬਾਹਰ ਕੋਈ ਟਾਈਮ ਮਿੱਥ ਕੇ ਖੜ੍ਹ ਜਾਈਏ ਤਾਂ ਕੋਈ ਦੁਨੀਆ ਦੀ ਤਾਕਤ ਸਾਡੇ 'ਤੇ ਲਾਠੀ ਚਾਰਜ ਨਹੀਂ ਕਰ ਸਕਦੀ। ਗੋਲੀ ਤਾਂ ਦੂਰ ਹੈ, ਵੱਡੀਆਂ ਹਕੂਮਤਾਂ ਦੇ ਤਖਤੇ ਪਲਟ ਸਕਦੇ ਹਨ ਅਤੇ ਹੁਣ ਵੀ ਪਲਟਣਗੇ ਜੇ ਸਰਕਾਰ ਨੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਨਾ ਸਮਝਿਆ। ਮੈਂ ਇੱਕ ਬੇਨਤੀ ਕਰਦਾ ਹੋਇਆ, ਇੱਕ ਪ੍ਰਧਾਨ ਮੰਤਰੀ ਦੇ ਮੈਂ ਇੱਕ ਬਿਆਨ ਪੜ੍ਹ ਰਿਹਾ ਸੀ। ਉਸ ਸਮੇਂ ਮੈਂ ਜੇਲ੍ਹ ਸੀ 1984 'ਚ, ਜਦੋਂ ਕਾਰ ਸੇਵਾ ਹੋ ਰਹੀ ਸੀ ਦਰਬਾਰ ਸਾਹਿਬ ਵਿੱਚੋਂ ਲਾਸ਼ਾਂ ਨਿਕਲ ਰਹੀਆਂ ਸੀ, ਖੂਨ ਨਿਕਲ ਰਹੀਆਂ ਸੀ। ਉਦੋਂ ਚੰਦਰ ਸ਼ੇਖਰ ਜੀ ਉੱਥੇ ਕਾਰ ਸੇਵਾ ਕਰਨ ਆਏ 3 ਦਿਨ। ਉਹਨੇ ਕਿਹਾ, ਉੱਥੇ ਇੱਕ ਬਿਆਨ ਲੱਗਿਆ, ਮੈਂ ਪੰਜਾਬੀ ਟ੍ਰਿਬਿਊਨ 'ਚ ਉਹਦਾ ਬਿਆਨ ਮੇਰੇ ਅੱਜ ਵੀ ਯਾਦ ਹੈ। ਉਹਨੇ ਕਿਹਾ ਕਿ ਜਿਹੜੀ ਸਰਕਾਰ ਚਿੱਟੀਆਂ ਦਾੜ੍ਹੀਆਂ ਦੇ ਉੱਤੇ ਹੰਝੂਆਂ ਦੀ ਭਾਸ਼ਾ ਨਹੀਂ ਸਮਝ ਸਕਦੀ, ਉਹਨੂੰ ਰਾਜ ਕਰਨ ਦਾ ਕੋਈ ਅਧਿਕਾਰ ਨਹੀਂ। ਅੱਜ ਵੀ ਉਸ ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਕਿ ਉਹ ਭਾਸ਼ਾ, ਉਹ ਹੰਝੂਆਂ ਦੀ ਭਾਸ਼ਾ ਜਿਹੜੇ ਸਿੱਖ ਰੋ ਰਹੇ ਹਨ, ਭਾਵੇਂ ਅਸੀਂ ਬਾਹਰੋਂ ਸ਼ਾਂਤ ਆ ਪਰ ਅਸੀਂ ਲਹੂ ਦੇ ਅਥਰੂ ਰੋ ਰਹੇ ਹਨ। ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਇੱਥੇ ਪੱਤਰੇ ਖਿਲਾਰੇ ਜਾਣ, ਬੇਦੋਸ਼ੇ ਸਿੰਘਾਂ ਨੂੰ ਸਜ਼ਾਵਾਂ ਤੋਂ ਬਾਅਦ ਜੇਲ੍ਹਾਂ 'ਚ ਰੱਖਿਆ ਜਾਵੇ, ਇਨਸਾਫ ਮੰਗਣ ਵਾਲਿਆਂ 'ਤੇ ਗੋਲੀ ਚੱਲੇ, ਤਾਂ ਉਹ ਕਿਹੜਾ ਰਸਤਾ ਜਿਹੜਾ ਅਸੀਂ ਇਖਤਿਆਰ ਕਰੀਏ? ਉਹ ਕਿਸੇ ਨੂੰ ਭੁਲੇਖਾ ਨਹੀਂ, ਨਾ ਸਰਕਾਰਾਂ ਨੂੰ, ਨਾ ਸਾਨੂੰ। ਸਾਡੀ ਜਿੱਤ ਬੜੀ ਪੱਕੀ ਹੈ ਅਤੇ ਵਸ਼ ਹੈ, ਕਿਉਂਕਿ ਸਾਡੇ ਉੱਤੇ ਗੁਰੂ ਦਾ ਹੱਥ ਹੈ। ਇਹ ਸਾਡਾ ਮੋਰਚੇ ਦੇ ਉੱਤੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੁਰਬਾਣੀ ਲਈ
ਉਹਨਾਂ ਦਾ ਹੀ ਹੱਥ ਹੈ, ਸ਼ਹੀਦਾਂ ਦਾ ਪਹਿਰਾ ਹੈ, ਸ਼ਹੀਦਾਂ ਦੀ ਇੱਥੇ ਜਿਹੜੀ ਸਾਡੀ ਕੌਮ ਦੇ ਉੱਤੇ ਗੁਰੂ ਸਾਹਿਬ ਦਾ ਹੱਥ ਹੈ। ਦੁਨਿਆਵੀ ਸ਼ਕਤੀਆਂ ਕਦੇ ਕੁਝ ਵਿਗਾੜ ਨਹੀਂ ਸਕਦੀਆਂ। ਇਹਨਾਂ ਲਫ਼ਜ਼ਾਂ ਨਾਲ ਮੈਂ ਫਿਰ ਸਾਰਿਆਂ ਦਾ ਬਹੁਤ ਸਤਿਕਾਰ ਨਾਲ ਧੰਨਵਾਦ ਕਰਦਾ ਹੋਇਆ ਖਿਮਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਭਾਈ ਗੁਰਦੀਪ ਸਿੰਘ ਪਾਸੋਂ, ਬਠਿੰਡਾ ਪਾਸੋਂ ਵਿਚਾਰਾਂ ਸਰਵਣ ਕੀਤੀਆਂ ਕਿ ਜਿਹੜਾ ਇਹ ਮੋਰਚਾ ਹੈਗਾ ਸਤਿਗੁਰਾਂ ਦਾ ਹੈਗਾ ਅਤੇ ਪੰਥ ਦਾ ਮੋਰਚਾ ਹੈ। ਇਹ ਹਮੇਸ਼ਾ ਜਿਹੜਾ ਕਾਮਯਾਬੀ ਵੱਲ ਜਾ ਰਿਹਾ ਹੈ ਅਤੇ ਹਮੇਸ਼ਾ ਆਪਾਂ ਇੱਥੇ ਜਿੱਤ ਕੇ ਹੀ ਜਾਣਾ ਹੈਗਾ। ਸੋ ਆਪਾਂ ਇੱਕ ਜੈਕਾਰਾ ਲਾਈਏ, ਬੋਲੇ ਸੋ ਨਿਹਾਲ। ਦੇਗ ਤੇਗ, ਦੇਗ ਤੇਗ, पंथ की राज करेगा, राज करेगा। बंदी सिंह रिहा करो, बंदी सिंह रिहा करो। श्री गुरु ग्रंथ साहिब दे दोषियां नूं सजा दिओ, श्री गुरु ग्रंथ साहिब दे दोषियां नूं सजा दिओ। बंदी सिंह रिहा करो। वाहिगुरू जी का खालसा, वाहिगुरू जी की फतेह। ते पिंड अलूणा उत्थों संगत जिहड़ी आई है, बीबी बलविंदर कौर संगतां नूं लैके आए हन ते उन्हां दे नाल भाई हरजिंदर सिंह जी पल्ला लुधियाणे वाले वो भी आए हन। सो उन्हां नूं बेनती है कि वो थोड़े समय ਲਈ ਆਪਣੇ ਗੁਰੂ ਵਿਚਾਰਾਂ ਦੁਆਰਾ ਨਿਹਾਲ ਕਰਨ ਅਤੇ ਇਹ ਨਾਲ ਦੀ ਨਾਲ ਜਿੱਥੇ ਆਪ ਸੰਗਤਾਂ ਨੂੰ ਲੈ ਕੇ ਆਏਂਗੇ ਤੇ ਰਿਫਾਈਨਡ ਸਰੋਂ ਦਾ ਤੇਲ, ਪਾਣੀ, ਬਹੁਤ ਸੰਗਤਾਂ ਜਿਹੜੀਆਂ ਇਸ ਤਰ੍ਹਾਂ ਸੇਵਾਵਾਂ ਕਰ ਰਹੀਆਂ ਹਨ। ਸੋ ਇਹ ਵੀ ਸੇਵਾ ਲੈ ਕੇ ਆਏ ਹਨ। ਇਹਨਾਂ ਦਾ ਪਹੁੰਚਣ 'ਤੇ ਬਹੁਤ ਬਹੁਤ ਧੰਨਵਾਦ। ਭਾਈ ਹਰਜਿੰਦਰ ਸਿੰਘ ਜੀ ਪੱਲਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਬੈਠੀ ਸਾਧ ਸੰਗਤ ਜੀ, ਦਸਮ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੀ ਬਖਸ਼ਿਸ਼ ਦੁਹਰਾਓ, ਪਿਆਰ ਨਾਲ ਫਤਿਹ ਬੁਲਾਓ, ਕੋਈ ਵੀ ਰਸਨਾ ਬਾਂਝੀ ਨਾ ਰਵੇ ਜੀ। ਇੱਕ ਵਾਰੀ ਸਾਰੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਇੱਕ ਸਕਿੰਟ ਲਈ ਤੁਹਾਡੀ ਆਪਾਂ ਸਾਂਝ ਦੱਸ ਦਈਏ ਕਿ ਸਾਡੀ ਸਿੱਖ ਸੰਘਰਸ਼ ਦੇ ਵਿੱਚ ਕਿਉਂ ਪਿੱਛੇ ਤੋਂ ਹੀ ਸਾਂਝ ਆ। ਮੇਰਾ ਭਰਾ ਕੁਲਵਿੰਦਰ ਸਿੰਘ ਕਿੰਦਾ, ਜਿਹੜਾ ਉਸ ਸਮੇਂ ਉਹਦਾ ਨਾਂ ਅਖਬਾਰ ਦੇ ਵਿੱਚ ਕੁਲਵਿੰਦਰ ਸਿੰਘ ਕਿੰਦਾ ਉਰਫ ਫੱਟੇ ਚੱਕ ਨਾਮ ਆਉਂਦਾ ਹੁੰਦਾ ਸੀ, ਸੰਘਰਸ਼ ਦੇ ਵਿੱਚ ਸ਼ਹੀਦ ਹੋਇਆ। ਔਰ ਮੈਂ ਉਹ ਡਿਟੇਲ 'ਚ ਨਹੀਂ ਜਾਵਾਂਗੀ ਕਿ ਮੇਰੇ ਨਾਲ ਕੀ ਕੀ ਹੋਇਆ। ਅੱਜ ਆਪਾਂ ਅੱਜ ਦੇ ਮੁੱਦੇ 'ਤੇ ਹੀ ਗੱਲ ਕਰਾਂਗੇ। ਅੱਜ ਜਿਹੜਾ ਸਾਡਾ ਮੁੱਦਾ, ਸਭ ਤੋਂ ਵੱਡਾ ਮੁੱਦਾ ਮੈਂ ਕਹੂੰ ਬਈ ਸਾਡੀ ਸਿੱਖ ਕੌਮ ਦੇ ਲਈ ਜਦੋਂ ਸਾਡਾ ਦੇਸ਼ ਆਜ਼ਾਦ ਹੋਇਆ, ਜਿਸ ਤਰ੍ਹਾਂ ਕਿ ਪਹਿਲਾਂ ਕਾਲਕਾ ਸਾਹਿਬ ਨੇ ਬੜੀ ਡਿਟੇਲ 'ਚ ਦੱਸਿਆ, ਉਸੇ ਤਰ੍ਹਾਂ ਅੱਜ ਤੱਕ ਸਾਡੇ ਨਾਲ ਧੱਕਾ ਹੁੰਦਾ ਆਇਆ। 84 ਦਾ ਅਟੈਕ ਲਾ ਲਓ, ਕੋਈ ਵੀ ਲਾ ਲਓ। ਦੇਸ਼ ਦੀ ਆਜ਼ਾਦੀ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਸਾਡੀ ਕੌਮ ਨੇ 117 ਬੰਦਿਆਂ ਨੂੰ ਫਾਂਸੀ ਲੱਗੀ ਸੀ ਜਦੋਂ ਅੰਗਰੇਜ਼ਾਂ ਤੋਂ ਆਪਾਂ ਨੇ ਭਾਰਤ ਨੂੰ ਆਜ਼ਾਦ ਕਰਾਇਆ। 117 ਦੇ ਵਿੱਚੋਂ 93 ਇਕੱਲੇ ਸਿੱਖ ਸਨ। ਵਿੱਚੇ ਇੰਡੀਆ, ਵਿੱਚੇ ਪਾਕਿਸਤਾਨ ਪਾ ਕੇ ਤੁਸੀਂ ਦੇਖ ਲਓ ਵੀ ਕੁੱਲ ਆਬਾਦੀ 'ਚੋਂ ਸਾਡਾ ਪਿਛੋਕੜ ਕਿੱਡਾ ਵੱਡਾ ਕੁਰਬਾਨੀਆਂ ਵਾਲਾ। ਮੈਂ ਅਕਸਰ ਹੀ ਸਟੇਜ 'ਤੇ ਕਹਿਣਾ ਹੁੰਦਾ ਕਿ ਨਾਮ ਪੰਜਾਬੀਆਂ ਦਾ ਨੰਬਰ 1 ਆਉਂਦਾ ਜਦੋਂ ਚੱਲਦੀ ਗੱਲ ਕੁਰਬਾਨੀਆਂ ਦੀ। ਊਧਮ ਸਿੰਘ ਦਾ ਨਾਮ ਸੁਣ ਕੇ ਰਾਣੀ ਕੰਬ ਜਾਂਦੀ ਬਰਤਾਨੀਆਂ ਦੀ। ਸਾਡੇ ਸਿੱਖ ਕੌਮ ਦੇ ਮਹਾਨ ਯੋਧੇ, ਸੂਰਵੀਰ, ਜੁਝਾਰੂ ਜਿਹੜੇ ਕਿ ਅੱਜ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹਨਾਂ ਦੇ ਲਈ ਆਪਾਂ ਸਾਰੇ ਇੱਥੇ ਇਕੱਤਰ ਹੋਏ ਹਾਂ। ਔਰ ਮੈਂ ਪ੍ਰਮਾਤਮਾ ਅੱਗੇ ਵੀ ਦੁਆ ਕਰਦਾ, ਅਰਦਾਸ ਕਰਦਾ, ਬੇਨਤੀ ਕਰਦਾ ਕਿ ਸੱਚੇ ਪਾਤਸ਼ਾਹ, ਜਿਸ ਤਰ੍ਹਾਂ ਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਨੂੰ ਸੇਧ ਦਿੰਦੇ ਆ, ਬਿਨ ਬੋਲਿਆਂ ਸਭ ਕੁਛ ਜਾਣਦਾ, ਇਹਨਾਂ ਜ਼ਾਲਮਾਂ ਨੂੰ ਅਜਿਹੀ ਸਜ਼ਾ ਮਿਲਣੀ ਆ ਜਿਸ ਦੀ ਮੈਂ ਇੱਕ ਉਦਾਹਰਨ ਦੇਵਾਂਗਾ, ਕਿਉਂਕਿ ਸਮਝਦਾਰ ਆਦਮੀ ਨੂੰ ਇਸ਼ਾਰਾ ਹੀ ਬਹੁਤ ਹੁੰਦਾ। ਤੁਸੀਂ ਸਾਰੇ ਸਮਝਦਾਰ ਹੋ, ਕਿਉਂਕਿ ਮੈਨੂੰ ਪਹਿਲਾਂ ਹੀ ਕਹਿਤਾ ਸਟੇਜ ਸਕੱਤਰ ਸਾਹਿਬ ਨੇ ਕਿ ਟਾਈਮ ਘੱਟ ਆ, ਕਿ ਮੈਂ ਟਾਈਮ ਵੱਧ ਲਾਉਣਾ ਵੀ ਨਹੀਂ, ਕਿਉਂਕਿ ਸਾਡੇ ਸਾਰੇ ਸਤਿਕਾਰਯੋਗ ਮੇਰੇ ਤੋਂ ਸੀਨੀਅਰ ਵਿਦਵਾਨ ਕਿਸਮ ਦੇ ਇੱਥੇ ਬੁਲਾਰੇ ਬੈਠੇ ਆ।
ਉਹ ਇੱਕ ਉਦਾਹਰਨ ਇਹ ਆ ਵੀ ਕਿਸੇ ਰਾਜੇ ਦੇ ਸਮੇਂ ਨਾਲ ਕਾਲ ਪੈ ਗਿਆ ਸੀ, ਮਤਲਬ ਮੀਂਹ ਨਹੀਂ ਸੀ ਪੈ ਰਿਹਾ, ਤੇ ਉਹਨੇ ਕੀ ਕੀਤਾ, ਰਾਜੇ ਨੇ ਆਪਣੇ ਵਜ਼ੀਰ ਨੂੰ ਬਣਾਇਆ। ਹੁਣ ਤੁਸੀਂ ਨਾਲ ਦੀ ਨਾਲ ਅਟੈਚਮੈਂਟ ਕਰੀ ਜਾਇਓ, ਇੱਕ ਪਾਸੇ ਨਰਿੰਦਰ ਮੋਦੀ, ਦੂਸਰੇ ਪਾਸੇ ਉਹਦਾ ਵਜ਼ੀਰ ਅਮਿਤ ਸ਼ਾਹ, ਵੀ ਕੀ ਸਾਡੇ ਨਾਲ ਅੰਦਰ ਚਾਲਾਂ ਹੋ ਰਹੀਆਂ ਨੇ। ਰਾਜਾ ਉਹਨੂੰ ਸਮਝ ਲਿਓ ਤੇ ਵਜ਼ੀਰ ਅਮਿਤ ਸ਼ਾਹ ਨੂੰ ਸਮਝ ਲਿਓ। ਉਸ ਸਮੇਂ ਉਹ ਰਾਜੇ ਨੇ ਜਦੋਂ ਕਾਲ ਪੈ ਗਿਆ, ਮੀਂਹ ਨਹੀਂ ਸੀ ਪੈ ਰਿਹਾ, ਤਾਂ ਉਹ ਰਾਜੇ ਨੂੰ ਕਹਿਣ ਲੱਗੇ, ਕਹਿੰਦੇ ਨਜੂਮੀ, ਜਿਹਨੂੰ ਆਪਾਂ ਜੋਤਸ਼ੀ ਵੀ ਕਹਿ ਦਿੰਦੇ ਆ, ਵੀ ਉਹਨੂੰ ਬੁਲਾਓ ਕਿਸੇ ਨੂੰ ਵੀ, ਬਈ ਕੀ ਕਾਰਨ ਆ ਵੀ ਮੀਂਹ ਕਿਉਂ ਨਹੀਂ ਪੈ ਰਿਹਾ, ਇੱਕਣ ਤਾਂ ਪਰਜਾ ਆਪਣੀ ਮਰ ਜਾਊਗੀ। ਤਾਂ ਵਜ਼ੀਰ ਨੇ ਉਹ ਨਜੂਮੀ, ਉਹ ਜੋਤਸ਼ੀ ਲੈ ਕੇ ਆਂਦਾ ਰਾਜੇ ਕੋਲੇ। ਉਹ ਕਹਿੰਦਾ ਵੀ ਕੋਈ ਲੱਛਣ ਹੈ ਮੀਂਹ ਪਾਉਣ ਦਾ? ਉਹ ਕਹਿੰਦਾ ਵੀ ਹੈ, ਵੀ ਮੀਂਹ ਪੈ ਸਕਦਾ, ਲੇਕਿਨ ਜੇਕਰ ਮੀਂਹ ਪੈ ਗਿਆ ਤਾਂ ਜਿਹੜੀ ਸਾਰੀ ਪਰਜਾ ਉਹ ਪਾਗਲ ਹੋ ਜਾਊਗੀ, ਤੁਹਾਨੂੰ ਸ਼ਰਤ ਮਨਜ਼ੂਰ ਆ? ਤੇ ਉਹ ਰਾਜਾ ਕਹਿੰਦਾ ਵੀ ਸਾਨੂੰ ਸੋਚਣ ਲਈ ਟਾਈਮ ਦੇ। ਰਾਜੇ ਨੇ ਆਪਣੇ ਵਜ਼ੀਰ ਨੂੰ ਸੱਦ ਲਿਆ, ਸੱਦ ਕੇ ਉਹਨੂੰ ਪੁੱਛਣ ਲੱਗਿਆ, ਕਹਿੰਦਾ ਵੀ ਦੱਸ ਕਿਵੇਂ ਕਰੀਏ ਹੁਣ, ਵੀ ਪਰਜਾ ਪਾਗਲ ਹੋ ਜੂਗੀ। ਹੁਣ ਤੁਹਾਨੂੰ ਪਤਾ ਵਜ਼ੀਰ ਵੀ ਬੜੇ ਸਿਆਣੇ ਹੁੰਦੇ ਆ ਆਪਦੇ ਜਾਣੇ, ਤੇ ਉਹ ਵਜ਼ੀਰ ਕਹਿਣ ਲੱਗਿਆ ਵੀ ਐਂ ਕਰਦੇ ਆ ਆਪਾਂ, ਵੀ ਪਾਣੀ ਕੋਈ ਗੱਲ ਨਹੀਂ, ਜੇ ਮੀਂਹ ਪੈ ਜੂਗਾ ਪਰ ਪਾਣੀ ਪਰਜਾ ਪੀ ਲੂਗੀ, ਆਪਾਂ ਦੋਵੇਂ ਨਹੀਂ ਪੀਵਾਂਗੇ, ਵੀ ਆਪਾਂ ਸਾਰੇ ਹੀ ਜ਼ਮੀਨ ਜਾਇਦਾਦ ਦੇ ਮਾਲਕ ਬਣ ਜਾਵਾਂਗੇ, ਆਪਾਂ ਪਾਣੀ ਨਹੀਂ ਪੀਂਦੇ। ਤਾਂ ਉਹੀ ਗੱਲ ਹੋਈ, ਮੀਂਹ ਆ ਗਿਆ ਤੇ ਲੋਕ ਕਾਲ ਪਿਆ ਹੋਇਆ ਸੀ, ਪਾਣੀ ਪੀ ਲਿਆ। ਇਹ ਇੱਕ ਉਦਾਹਰਨ ਆ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰੀ ਦੇ ਵਿੱਚ ਮੈਂ ਗੱਲ ਕਹਿਣਾ, ਸਿਰਫ ਤੇ ਸਿਰਫ ਉਦਾਹਰਨ ਹੈ, ਇਹ ਨਹੀਂ ਹੈ ਵੀ ਕੋਈ ਚਮਤਕਾਰ ਹੋ ਗਿਆ ਜਾਂ ਕੋਈ ਹੋ ਗਿਆ। ਇਹ ਸਿਰਫ ਅੱਜ ਦੀ ਜਿਹੜੀ ਸਾਡੇ ਸਿਰ ਤੇ ਬੈਠੀ ਆ ਹਕੂਮਤ ਜਮਾਤ, ਉਹਨੂੰ ਇੱਕ ਸੇਧ ਦੇਣ ਲਈ ਇੱਕ ਗੱਲ ਹੈ ਇਹ। ਉਹ ਕਾਲ ਪਿਆ ਹੋਇਆ ਤੇ ਉਸ ਤੋਂ ਬਾਅਦ ਸਾਰੀ ਜਿਹੜੀ ਪਰਜਾ ਸੀ ਪਾਗਲ ਹੋ ਗਈ, ਪਾਣੀ ਪੀ ਲਿਆ, ਪਿਆਸੇ ਸੀਗੇ। ਜਦੋਂ ਪਾਗਲ ਹੋ ਗਏ, ਹੁਣ ਪਾਗਲਾਂ ਨੂੰ ਉਹ ਰਾਜੇ ਔਰ ਵਜ਼ੀਰ ਦੀ ਗੱਲ ਨਾ ਸਮਝ ਲੱਗੇ, ਰਾਜੇ ਔਰ ਵਜ਼ੀਰ ਨੂੰ ਉਹਨਾਂ ਦੀ ਗੱਲ ਨਾ ਸਮਝ ਲੱਗੇ। ਉਹ ਜਿਹੜੇ ਹੁਣ ਬਹੁ ਗਿਣਤੀ ਖਿੱਚ ਕੇ ਲੈ ਜਾਂਦੀ ਹੈ, ਜਦੋਂ ਪਾਗਲ ਹੋਏ ਉਹ ਕਹਿੰਦੇ ਵੀ ਇਹ ਪਾਗਲ ਨੇ, ਵਜ਼ੀਰ ਔਰ ਰਾਜਾ, ਉਹ ਆਪਦੀ ਬੋਲੀ ਜਾਣ, ਉਹ ਆਪਦੀ ਬੋਲੀ ਜਾਣ। ਹੁਣ ਜਿਹੜੇ ਪਾਗਲ ਹੋਈ ਸੀਗੀ ਪਰਜਾ, ਉਹ ਸਾਰੀ ਇੱਕ ਹੋ ਗਈ, ਇੱਕ ਹੋ ਕੇ ਉਹ ਕਹਿੰਦੇ ਵੀ ਇਹ ਪਾਗਲ, ਇਹਨਾਂ ਨੂੰ ਕੱਢੋ ਬਾਹਰ, ਇਹ ਕਿੱਥੋਂ ਆ ਗਏ, ਕਹਿੰਦੇ ਨਾ ਸਾਡੀ ਇਹਦੀ ਬੋਲੀ ਸਮਝ ਲੱਗਦੀ ਆ। ਉਹ ਦੋਹਾਂ ਦੇ ਮਗਰ ਪੈ ਗਏ, ਉਹ ਮੂਹਰੇ ਉਹ ਮਗਰ। ਰਾਜਾ ਵਜ਼ੀਰ ਨੂੰ ਕਹਿੰਦਾ ਵੀ ਹੁਣ ਕੀ ਕਰੀਏ, ਕਹਿੰਦਾ ਪਾਣੀ ਪੀ ਲਾ, ਹੁਣ ਹੋਰ ਕੋਈ ਰਾਹ ਨਹੀਂ ਹੈਗਾ, ਇਹਨਾਂ ਵਰਗਾ ਹੀ ਹੋ ਜਾ। ਇਹ ਜਦੋਂ ਸਾਡੀ ਕੌਮ ਨੇ ਇੱਕ ਮੁੱਠ ਹੋ ਜਾਣਾ, ਇੱਕ ਜੁਟਤਾ ਨਾਲ, ਜਿੱਦਾਂ ਕਿ ਅਸੀਂ ਦਿੱਲੀ ਮੋਰਚਾ ਜਿੱਤਿਆ ਕਿਸਾਨ ਯੂਨੀਅਨ ਵਾਲਾ, ਤਾਂ ਇਹਨਾਂ ਨੇ ਐਂ ਭੱਜਣਾ ਆਪਾਂ ਨੂੰ, ਜਦੋਂ ਸਾਰਿਆਂ ਦੀ ਆਪਣੀ ਸੋਚ ਇੱਕ ਹੋ ਜਾਣਾ। ਮੇਰਾ ਮਤਲਬ ਪਾਗਲ ਹੋਣ ਤੋਂ ਨਹੀਂ ਹੈ, ਮੇਰਾ ਮਤਲਬ ਇੱਕ ਸੋਚ ਹੋਣ ਤੋਂ ਆ। ਜਿਵੇਂ ਇੱਕ ਜੁਟਤਾ ਤੋਂ ਪਹਿਲਾਂ ਮੇਰਾ ਵੀਰ ਕਹਿ ਕੇ ਗਿਆ ਸੀਗਾ ਨਾ, ਵੀ ਇੱਕ ਜੁਟਤਾ ਦਿਖਾਓ। ਜਦੋਂ ਆਪਾਂ ਇੱਕ ਜੁਟਤਾ ਇਸ ਤਰ੍ਹਾਂ ਦਿਖਾਈ, ਤਾਂ ਫਿਰ ਇਹ ਇਕੱਲੇ ਹੀ ਦੋ ਰਹਿ ਜਾਣੇ ਨੇ। ਸੋ ਇਹਨਾਂ ਨੇ ਮੂਹਰੇ ਹੋਣਾ, ਆਪਾਂ ਨੇ ਮਗਰ ਹੋਣਾ। ਇਹਨਾਂ ਨੇ ਕਹਿਣਾ ਇਹਨਾਂ ਦੀ ਬੋਲੀ ਨਹੀਂ ਸਮਝ ਲੱਗਣੀ, ਫਿਰ ਸਿੰਘਾਸਣ ਤੇ ਆਪਣੇ ਵਾਲਿਆਂ ਨੇ ਬੈਠਣਾ। ਕਹਿਣ ਨੂੰ ਮੇਰੇ ਕੋਲੇ ਹੋਰ ਬਹੁਤ ਕੁਛ ਆ, ਅੰਤ ਦੇ ਵਿੱਚ ਮੈਂ ਇੱਕ ਦੋ ਲਾਈਨਾਂ ਕਿਸੇ ਲਿਖਾਰੀ ਨੇ ਲਿਖੀਆਂ ਨੇ, ਜਿਹੜਾ ਕਿ ਇੱਥੇ ਮਾਹੌਲ ਬਣਿਆ ਹੋਇਆ, ਉਹ ਮੈਂ ਕਹਿਣ ਲੱਗਿਆ ਕਿ ਹੁੰਦੀ ਧਮਕ ਨਗਾਰੇ ਦੀ ਬਹੁਤ ਚੰਗੀ, ਹੁੰਦੀ ਧਮਕ ਨਗਾਰੇ ਦੀ ਬਹੁਤ ਚੰਗੀ, ਐਪਰ ਸੁਰ ਸਹਿਨਾਈ ਦਾ ਹੋਰ ਹੁੰਦਾ, ਠੰਡ ਠੁੰਡ ਤਾਂ ਕੰਬਲ ਵੀ ਲਾ ਦਿੰਦਾ, ਐਪਰ ਨਿੱਘਰ ਜਾਈ ਦਾ ਹੋਰ ਹੁੰਦਾ, ਜਦੋਂ ਖਿੜਿਆ ਹੋਵੇ ਸ਼ਬਦਾਂ ਦਾ ਬ੍ਰਹਿਮੰਡ, ਰਸ ਸ਼ਬਦ ਮਲਾਈ ਦਾ ਹੋਰ ਹੁੰਦਾ, ਰਸ ਸ਼ਬਦ ਮਲਾਈ ਦਾ ਹੋਰ ਹੁੰਦਾ। ਸੋ ਇੰਨਾ ਕੁਛ ਕਹਿੰਦਾ ਹੋਇਆ, ਮੈਂ ਬਹੁਤ ਹੀ ਮੇਰੀ ਸਤਿਕਾਰਯੋਗ ਭੈਣ ਬੀਬੀ ਬਲਵਿੰਦਰ ਕੌਰ ਜੀ ਜੀਰਕਪੁਰ ਵਾਲੇ, ਜਿਨ੍ਹਾਂ ਨੇ ਤੁਹਾਡੇ ਮੈਨੂੰ ਰੂਬਰੂ ਕਰਾਇਆ, ਸਾਰਿਆਂ ਦਾ ਹੀ ਇੱਥੋਂ ਦੀ ਪ੍ਰਬੰਧਕ ਕਮੇਟੀ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਇਹ ਸਨ ਭਾਈ ਹਰਜਿੰਦਰ ਸਿੰਘ ਜੀ ਪੱਲਾ, ਇਹਨਾਂ ਪਾਸੋਂ ਆਪਾਂ ਨੇ ਵਿਚਾਰ ਸਰਵਣ ਕੀਤੇ। ਅਤੇ ਸਾਡੇ ਕੋਲ ਦਸ਼ਮੇਸ਼ ਗੁਰਮਤਿ ਪ੍ਰਚਾਰ ਫਤਿਹਗੜ੍ਹ ਪੰਜਤੂਰ ਮੋਗਾ ਤੋਂ ਇੱਥੋਂ ਪਹੁੰਚੇ ਆ ਸਿੰਘ ਸਾਹਿਬਾਨ ਸੰਗਤਾਂ ਲੈ ਕੇ। ਇਹ ਭਾਈ ਹਰਜਿੰਦਰ ਸਿੰਘ ਜੀ ਫੌਜੀ, ਉਹ 2 ਮਿੰਟ ਲਈ ਆਪ ਦੇ ਵਿਚਾਰ ਤੁਹਾਡੇ ਸਾਹਮਣੇ ਰੱਖਣਗੇ। ਅਤੇ ਸਾਡੇ ਕੋਲ ਨਗਰ ਸਾਰੋਂ ਜ਼ਿਲ੍ਹਾ ਸੰਗਰੂਰ ਤੋਂ
ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਪਹੁੰਚੀਆਂ। ਉਹਨਾਂ ਦੇ ਇੱਥੇ ਪਹੁੰਚਣ 'ਤੇ ਜੀ ਆਇਆਂ, ਧੰਨਵਾਦ। ਤੇ ਪਿੰਡ ਪੰਨੂਆ, ਜ਼ਿਲ੍ਹਾ ਤਰਨਤਾਰਨ ਤੋਂ ਸੰਗਤ ਆਈ ਹੈਗੀ। ਜਿਹੜੇ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਡਰਾਈਵਰ ਸੀਗੇ ਪੰਨੂਆ ਤੋਂ, ਉਸ ਪਿੰਡ ਤੋਂ ਜਿਹੜੀ ਸੰਗਤ ਸੁਭਾਸ਼ ਸਿੰਘ ਜੀ ਲੈ ਕੇ ਆਏ ਹੈ, ਸੋ ਉਹਨਾਂ ਦਾ ਵੀ ਇੱਥੇ ਪਹੁੰਚਣ 'ਤੇ ਧੰਨਵਾਦ ਜੀ। ਤੇ ਇੱਕ ਸੰਗਤ ਹੋ ਰਹੀ ਹੈ ਬੋਝ ਢਿਲਵਾਂ, ਇਹ 50 ਬੰਦਿਆਂ ਦਾ ਜਥਾ ਲੈ ਕੇ ਆਏ ਹੈਗੇ। ਸੰਤ ਬਾਬਾ ਹਰੀਦਾਸ ਜੀ ਗਮਦੂਰ ਸਿੰਘ, ਭਾਈ ਗਮਦੂਰ ਸਿੰਘ, ਉਹ ਸੰਗਤਾਂ ਨੂੰ ਲੈ ਕੇ ਆਏ ਹੈ, ਸੋ ਉਹਨਾਂ ਦਾ ਵੀ ਭਾਈ ਇੱਥੇ ਪਹੁੰਚਣ 'ਤੇ ਬਹੁਤ ਬਹੁਤ ਧੰਨਵਾਦ ਜੀ। ਆਓ ਹੁਣ ਆਪਾਂ ਭਾਈ ਗੁਰਦੀਪ ਸਿੰਘ ਜੀ ਬਠਿੰਡਾ, ਦਸ਼ਮੇਸ਼ ਭਾਈ ਹਰਜਿੰਦਰ ਸਿੰਘ ਜੀ ਫੌਜੀ, ਉਹਨਾਂ ਪਾਸੋਂ ਵਿਚਾਰਾਂ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤਾ, ਪੁਰਜਾ ਪੁਰਜਾ ਕੱਟ ਮਰੈ ਕਬੂ ਨ ਛਾੜੈ ਖੇਤ। ਸ਼ੇਰਾਂ ਦੀ ਕੌਮ ਗੁਰੂ ਪੰਥ ਖਾਲਸਾ, ਆਓ ਸਭ ਤੋਂ ਪਹਿਲਾਂ ਗੱਜ ਵੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਾਜ਼ਰਾ ਹਜ਼ੂਰੀ ਵਿੱਚ ਸਜੀ ਬੰਦੀ ਸਿੰਘ ਹਰਿਆਈ ਮੋਰਚੇ ਦੀ ਸਾਰੀ ਸੰਗਤ ਜੀਓ, ਬਹੁਤ ਹੀ ਕਟਾਨ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਾ, ਜਿਨ੍ਹਾਂ ਨੇ ਖਾਲਸਾ ਪੰਥ ਦੇ ਹਿਰਦਿਆਂ ਦੇ ਵਿੱਚ ਇਹ ਗੁਰਮੁਖ ਪਿਆਰੋ ਹਲੂਣਾ ਮਾਰ ਕੇ, ਜੋ ਕਿ ਆਪਣੀ ਜੋ ਸੈਂਟਰ ਦੀ ਸਰਕਾਰ ਆਪਾਂ ਕਹਿੰਦੇ ਆ ਵੀ ਕਾਫੀ ਸਮੇਂ ਤੋਂ, ਜਦੋਂ ਤੋਂ 84 ਤੋਂ ਸਾਡੇ ਨਾਲ ਪਹਿਲਾਂ ਸਾਨੂੰ ਸਾਡੇ ਸਮਰੋਲ ਜਗ੍ਹਾ ਦੇ ਉੱਤੇ ਅਟੈਕ ਕਰਕੇ ਸਾਡਾ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੀ ਧਰਤੀ ਨੂੰ ਇਹਨਾਂ ਨੇ ਖੂਨ ਦੇ ਨਾਲ ਰੰਗਿਆ। ਉਸ ਤੋਂ ਬਾਅਦ ਇਹਨਾਂ ਨੇ ਲਗਾਤਾਰ ਹੀ ਇਸ ਪੰਜਾਬ ਦੀ ਧਰਤੀ ਤੇ ਦਿਨ ਪੁਰ ਰਾਤ ਸਰਕਾਰ ਨੇ ਤੇ ਸਰਕਾਰ ਦੇ ਨੁਮਾਇੰਦਿਆਂ ਨੇ ਰਲ ਕੇ ਐਡਾ ਬਹੁਤ ਜ਼ਿਆਦਾ ਜ਼ੁਲਮ ਕੀਤਾ, ਜੋ ਕਿ ਆਪਣੇ ਸਿੰਘਾਂ ਨੇ ਸਮੇਂ ਸਿਰ ਇਹਨਾਂ ਨੂੰ ਚਾਟੇ ਛਕਾਏ, ਇਹਨਾਂ ਨੂੰ ਗੱਡੀ ਚੜਾਇਆ ਤੇ ਫਿਰ ਉਹ ਸਾਡੇ ਸਿੰਘਾਂ ਨੂੰ ਇਹਨਾਂ ਨੇ ਕੈਦ ਵਿੱਚ ਪਾਇਆ। ਪਰ ਦੇਖੋ 47 ਵੇਰੇ ਜਿਵੇਂ ਵੀਰ ਕਹਿ ਕੇ ਗਏ ਨੇ ਕਿ ਉਸ ਟਾਈਮ ਸਾਨੂੰ ਸਾਂਝ ਪਾਉਣੀ ਪਈ ਵੀ ਚਲੋ ਅਸੀਂ ਇਹਨਾਂ ਦੇ ਨਾਲ ਰਲ ਕੇ ਚੱਲਾਂਗੇ। ਪਰ ਇਹਨਾਂ ਨੇ ਸਾਡਾ ਜੋ ਗੁਰੂ ਸਾਹਿਬ ਦਾ ਸਿਧਾਂਤ ਸੀ ਇੱਕ ਓੰਕਾਰ ਤੋਂ, ਇਹਨਾਂ ਨੂੰ ਬੜੀ ਤਕਲੀਫ ਹੋਈ ਵੀ ਜੇ ਇਹ ਸਾਰੇ ਇੱਕ ਹੋਣ ਲੱਗ ਪਏ ਤੇ ਅਸੀਂ ਭਾਈ ਕਿਵੇਂ ਇਹਨਾਂ ਦੇ ਉੱਤੇ ਰਾਜ, ਕਿਵੇਂ ਇਹਨਾਂ ਨੂੰ ਆਪਣੇ ਤਰੀਕੇ ਦੇ ਨਾਲ ਚਲਾਵਾਂਗੇ। ਇਹਨਾਂ ਨੇ ਸਮੇਂ ਸਿਰ ਤੇ ਆਪਣੇ ਉੱਪਰ ਬਹੁਤ ਜ਼ੁਲਮ ਢਾਏ ਨੇ, ਜਿਹੜੇ ਕਿ ਆਪਾਂ ਸਾਰੇ ਤਕਰੀਬਨ ਜਿਨ੍ਹਾਂ ਦੀ ਉਮਰ 50-55 ਸਾਲ ਹੈ, ਸਾਰਿਆਂ ਨੂੰ ਪਤਾ ਹੈ ਕਿ 84 ਤੋਂ ਲੈ ਕੇ ਹੁਣ ਤੱਕ ਕੀ ਹੋ ਰਿਹਾ ਹੈ। ਇਹ ਆਪਣੀ ਸਰਕਾਰ ਦਾ ਤੇ ਖਾਲਸਾ ਪੰਥ ਦਾ ਕਹਿਣਾ ਕਿਉਂ ਨਹੀਂ ਕਾਨੂੰਨ ਦੇ ਵਿੱਚ ਲਿਆਉਂਦੇ। ਸਿਆਣਿਆਂ ਦਾ ਕਹਿਣਾ ਹੈ ਸ਼ੇਰ ਨੂੰ ਛੱਡ ਦਈਏ ਤੇ ਭੱਜਾਂਗੇ ਕਿੱਧਰ ਨੂੰ। ਇਹਨਾਂ ਦਾ ਇਹ ਹੈ ਕਿ ਵੀ ਜਿਹੜੇ ਸ਼ੇਰ ਨੇ ਅਸੀਂ ਪਿੰਜਰੇ 'ਚ ਬੰਦ, ਜੇਲ੍ਹਾਂ 'ਚ ਬੰਦ ਕੀਤੇ ਨੇ, ਜੇ ਅਸੀਂ ਛੱਡ ਦਿੱਤਾ ਤੇ ਸ਼ਾਇਦ ਹੋ ਸਕਦਾ ਵੀ ਸਾਡੀ ਸੰਗੀ ਨੂੰ ਘੁੱਟ ਲੈਣ। ਇਸ ਕਰਕੇ ਆਪਾਂ ਸਾਰੀ ਕੌਮ ਨੂੰ ਜਿਸ ਤਰੀਕੇ ਦੇ ਨਾਲ ਕਿਸਾਨੀ ਮੋਰਚਾ, ਆਪਾਂ ਸਾਰਾ ਖਾਲਸਾ ਪੰਥ ਹੈ, ਸਭ ਏਕਤਾ ਦੇ ਵਿੱਚ ਹੁਣ ਗੁਰੂ ਦੀ ਕਿਰਪਾ ਸਦਕਾ ਇਕੱਤਰ ਹੋ ਰਿਹਾ ਹੈ। ਜਿਹਨੂੰ ਵੀ ਆਵਾਜ਼ ਸੁਣਦੀ ਹੈ, ਜੋ ਵੀ ਪੰਜਾਬ ਦੇ ਵਿੱਚ ਵੀਡੀਓ ਸੁਣਦਾ ਵੀ ਚੰਡੀਗੜ੍ਹ ਸਿੰਘਾਂ ਦੀ ਰਿਹਾਈ ਵਾਸਤੇ ਮੋਰਚਾ ਲੱਗਾ ਹੈ, ਉਹ ਕੋਸ਼ਿਸ਼ ਕਰਦਾ ਹੈ, ਕਿਉਂਕਿ ਇੱਕ ਸਾਡੀ ਛੋਟੀ ਜੀ ਜਥੇਬੰਦੀ ਹੈ ਇਲਾਕਾ ਫਤਿਹਗੜ੍ਹ ਪੰਤੌਰ, ਜ਼ਿਲ੍ਹਾ ਮੋਗਾ ਦੇ ਵਿੱਚ ਦਸ਼ਮੇਸ਼ ਗੁਰਮਤਿ ਪ੍ਰਚਾਰ ਲਹਿਰ। ਅਸੀਂ ਤਕਰੀਬਨ ਹੀ ਨਗਰਾਂ 'ਚ ਜਾਂਦੇ ਹੀ ਰਹਿੰਦੇ ਹਾਂ ਤੇ ਉਹ ਸਾਰੇ ਹੀ ਪੁੱਛਦੇ ਰਹਿੰਦੇ ਨੇ ਕਿ ਭਾਈ ਕਦੋਂ ਮੋਰਚੇ 'ਤੇ ਜਾਣਾ ਹੈ। ਸਾਡੀ ਕੌਮ ਦੇ ਵਿੱਚ ਸਪਰਿੰਟ ਬੜੀ ਹੈ, ਨਹੀਂ ਤਾਂ ਮੋਰਚੇ 'ਤੇ ਦੇਖ ਲਈਏ ਇੱਕੋ ਹੀ ਸਾਡਾ ਭਾਈ ਦੀਪ ਸਿੰਘ ਸੰਧੂ, ਜਿਹੜਾ ਭਾਈ ਜਿੱਥੇ ਕਿ ਆਪਣੇ ਵੱਡੇ ਵਰਸਾਏ ਹੋਏ
ਖਾਲਸਾ ਪੰਥ ਦੇ ਵੱਡੇ ਮਹਾਨ ਜਰਨੈਲ ਜਿਨ੍ਹਾਂ ਨੇ ਕਈ ਵਾਰ ਲਾਲ ਕਿਲ੍ਹੇ ਤੇ ਝੰਡਾ ਚੜ੍ਹਾਇਆ ਤੇ ਜਿੱਤ ਕੇ ਦਿੱਤਾ ਇਹਨਾਂ ਨੂੰ, ਤੇ ਉਸ ਲਾਲ ਕਿਲ੍ਹੇ ਦੇ ਉੱਤੇ ਜਾ ਕੇ ਝੰਡਾ ਚੜ੍ਹਾ ਦਿੱਤਾ। ਆਪਣੀ ਕੌਮ ਐਡੀ ਮਹਾਨ ਹੈ। ਹੁਣ ਵੀ ਗੁਰੂ ਦੀ ਪਿਆਰੀ ਸਾਧ ਸੰਗਤ ਜੀਓ, ਆਪਾਂ ਸਾਰਿਆਂ ਦਾ ਇਕੱਠ ਤਾਂ ਹੀ ਸਫਲ ਹੈ ਜੇ ਆਪਾਂ ਸਾਰੇ ਰਲ ਮਿਲ ਕੇ ਇਹ ਸਰਕਾਰਾਂ ਦੇ ਗੁੱਟਰਿਆਂ 'ਚ ਦਮ ਲਿਆ ਦਈਏ ਵੀ ਭਾਈ ਸਾਡੇ ਸਿੰਘਾਂ ਨੂੰ ਛੱਡਣਾ ਪੈਣਾ ਹੈ, ਨਹੀਂ ਤੇ ਅਸੀਂ ਤੁਹਾਡੇ ਨਾਲ ਉਹੋ ਜਿਹੀ ਕਾਰਵਾਈ ਕਰਾਂਗੇ ਜਿਹਦੇ ਨਾਲ ਤੁਹਾਨੂੰ ਫਿਰ ਇਹ ਸਰਕਾਰ ਚਲਾਉਣੀ ਵੀ ਮੁਸ਼ਕਲ ਹੋ ਜਾਏਗੀ। ਇਹ ਸਰਕਾਰ ਡਰੀ ਹੋਈ ਹੈ, ਪਰ ਡਰਦੀ ਉਦੋਂ ਹੈ ਜਦੋਂ ਇਹਨਾਂ ਦੀ ਕੋਈ ਸੰਗੀ ਨੂੰ ਫੜਦਾ ਹੈ, ਵਰਨਾ ਨਹੀਂ ਡਰਦੇ ਇਹ। ਵਰਨਾ ਤਾਂ ਕਹਿੰਦੇ ਵੀ ਅਸੀਂ ਜਿਵੇਂ ਅੰਗਰੇਜ਼ਾਂ ਦਾ ਆਪਣੇ ਦੇਸ਼ ਦੇ ਵਿੱਚ ਚੱਲਿਆ ਸੀ, ਪਾੜੋ ਤੇ ਰਾਜ ਕਰੋ ਦੀ ਨੀਤੀ ਅਪਣਾ ਲਈ ਉਹਨਾਂ ਨੇ, ਤੇ ਆਪਣੇ ਤੇ ਤਕਰੀਬਨ 100 ਸਾਲ ਹੀ ਰਾਜ ਕਰ ਗਏ ਨੇ। ਇਸੇ ਤਰੀਕੇ ਦੇ ਨਾਲ ਚਾਹੁੰਦੇ ਨੇ ਕਿ ਜੇ ਖਾਲਸਾ ਪੰਥ ਗੁਰੂ ਪਰਮਾਤਮਾ ਪਰਮੇਸ਼ਰ ਦੀ ਇਹ ਫੌਜ ਹੈ, ਜੇ ਸਾਡੇ ਵੱਲ ਨੂੰ ਹੋ ਗਏ ਇਹਨਾਂ ਨੇ ਸਾਡੀਆਂ ਰਾਜ ਗੱਦੀਆਂ ਖੋਹ ਲੈਣੀਆਂ, ਤੇ ਤਾਂ ਕਰਕੇ ਇਹ ਕਾਨੂੰਨ ਦੀਆਂ ਧਵੱਜੀਆਂ ਡਾਉਂਦੇ ਨੇ। ਕਾਨੂੰਨ ਤੇ ਸਾਰੀਆਂ ਸਟੇਟਾਂ ਵਾਸਤੇ ਇੱਕੋ ਰਾਈਟ ਹੈ, ਤੇ ਆਪਣੇ ਸਿਰਫ ਇੱਕ ਪੰਜਾਬ ਵਾਸਤੇ ਰਾਈਟ ਨਹੀਂ ਹੈ ਕਿ ਉਹ ਆਪਣੀ ਹਕੂਮਤ ਜਿਹੜੀ ਹੈ ਜ਼ਾਲਮ ਹਕੂਮਤ ਉਹ ਆਪਣੀਆਂ ਮਨਮਰਜ਼ੀਆਂ ਕਰਦੀ ਤਾਂ ਹੈ ਕਿ ਆਪਣੇ ਪੰਜਾਬ ਦੀ ਜਿੰਨੀ ਸਰਕਾਰ ਬਣਦੀ ਹੈ ਸੈਂਟਰ ਦੀ ਹੇਠ ਮਈ ਬਣਦੀ ਹੈ। ਉਹ ਤਕਰੀਬਨ ਸੈਂਟਰ ਤੋਂ ਹੀ ਚੁਣੇ ਜਾਂਦੇ ਨੇ, ਸੈਂਟਰ ਹੀ ਚੁਣਦਾ ਹੈ। ਉਹਨਾਂ ਨੂੰ ਪਤਾ ਹੈ ਅਸੀਂ ਸਰਕਾਰ ਬਣਾਉਣੀ ਹੈ, ਅਸੀਂ ਇਹਨਾਂ ਨੂੰ ਲੁੱਟਣਾ, ਇਹਨਾਂ ਨੂੰ ਪੁੱਟਣਾ, ਇਹਨਾਂ ਨੂੰ ਕੁੱਟਣਾ, ਇਹ ਸਾਰਾ ਕੁਛ। ਤੇ ਆਪਾਂ ਵੀ ਦੇਖ ਲਓ ਸਨ 84 ਦੇ ਵਿੱਚ ਜਦੋਂ ਅਟੈਕ ਹੋਇਆ ਸੀ ਦਾਸ ਦੀ, ਉਦੋਂ 12 ਸਾਲ ਉਮਰ ਸੀ, ਤੇ 86 ਦੇ ਵਿੱਚ ਇਲੈਕਸ਼ਨ ਹੋਏ, ਤੇ ਉੱਥੋਂ ਦੇ ਅੰਮ੍ਰਿਤਸਰ ਦੀਆਂ ਤਕਰੀਬਨ ਤਿੰਨ ਜਿਹੜੀਆਂ ਸਮਰੋਲ ਜਾਣੀ ਕਿ ਉੱਥੋਂ ਦੇ ਵਿਧਾਨ ਸਭਾ ਹਲਕੇ ਦੇ ਵਿੱਚੋਂ 3 ਫਿਰ ਕਾਂਗਰਸ ਨੂੰ ਸੀ ਉਹਨਾਂ ਨੂੰ ਵਿਧਾਇਕ ਦੇ ਦਿੱਤੇ ਸੀ। ਸਾਡੀ ਕੌਮ ਇੰਨੀ ਜਾਗ ਪੈਂਦੀ ਹੈ, ਤੇ ਜਿਨ੍ਹਾਂ ਨੇ ਇਹ ਸਰਕਾਰ ਨੇ ਇਹ ਕੀਤਾ, ਤੇ ਆਪਾਂ ਨੂੰ ਵੀ ਹੁਣ ਚਾਹੀਦਾ ਭਾਈ ਅਗਲੇ ਬੰਨੇ ਕੀ ਹੋ ਰਿਹਾ ਹੈ 2024 ਦੇ ਵਿੱਚ ਆਪਾਂ ਜੇ ਉਹਨਾਂ ਨੇ ਤਾਂ ਆਪਣਾ ਇਹ ਜਿਹੜਾ ਸਟੰਟ ਹੈ ਉਹਨਾਂ ਨੇ ਕਿਸੇ ਤਰੀਕੇ ਦੇ ਨਾਲ ਦਾ ਹੱਲ ਕਰ ਲੈਣਾ ਹੈ, ਪਰ ਸਾਨੂੰ ਖਾਲਸਾ ਪੰਥ ਨੂੰ ਭਾਈ ਆਪਣਾ ਪੰਜਾਬ ਆਪਣੀ ਪੰਜਾਬੀਅਤ ਹੁਣ ਜਦੋਂ ਨਾ ਦਾਸ ਇਸ ਚੀਜ਼ਾਂ ਦੇ ਨਾਲ ਸਹਿਮਤ ਨਹੀਂ ਹੁੰਦਾ, ਆਪਾਂ ਮੈਰਿਜ ਪੈਲਸਾਂ ਦੇ ਵਿੱਚ ਜਾਂਦੇ ਹਾਂ। ਪਹਿਲਾਂ ਕੀ ਹੁੰਦਾ ਸੀ ਸਰਦਾਰ ਦੀ ਪੱਗ ਤੇ ਸਰਦਾਰ ਦੀ ਜਿਹੜੀ ਪਤਨੀ ਹੈ ਉਹਦੀ ਚੁੰਨੀ ਇੱਕ ਇੱਜ਼ਤ ਮੰਨਿਆ ਜਾਂਦਾ ਸੀ। ਇਹ ਚੁੰਨੀ ਹੌਲੀ ਹੌਲੀ ਪਹਿਲਾਂ ਸਿਰ ਤੋਂ ਲੈ ਗਈ, ਲੈਣ ਤੋਂ ਬਾਅਦ ਚ ਗਲ 'ਚ ਆ ਗਈ, ਗਲ ਤੋਂ ਬਾਅਦ ਲੈ ਗਈ, ਲੈ ਕੇ ਤੇ ਹੁਣ ਤੇ ਵਾਲ ਹੀ ਖਿਲਰ ਗਏ ਨੇ। ਤੁਸੀਂ ਸਾਰੇ ਜਾਂਦੇ ਹੋਣੇ ਮੈਰਿਜ ਪੈਲਸਾਂ ਦੇ ਵਿੱਚ, ਉੱਥੇ ਦੇਖਦੇ ਆ ਕਿ ਸਾਡੀ ਸਿੱਖੀ ਕਿਤੇ ਝਲਕਦੀ ਹੈ। ਇਸ ਕਰਕੇ ਸਾਨੂੰ ਇਹ ਵੀ ਨਾਲ ਭਾਈ ਇਹ ਜਿਹੜਾ ਸਾਨੂੰ ਸਾਡੇ ਖਾਲਸਾ ਪੰਥ ਨੂੰ ਸਿੱਖ ਨੂੰ ਰਹਿਤ ਮਰਜ਼ਾਦਾ ਦਿੱਤੀ ਹੈ, ਉਹਦੇ ਤੇ ਗੌਰ ਕਰਕੇ ਆਪਣੇ ਆਪ ਨੂੰ ਰਹਿਤ ਮਰਜ਼ਾਦਾ ਦੇ ਹਵਾਲੇ ਕਰਕੇ ਆਪਣਾ ਜੀਵਨ ਸੋਹਣਾ ਬਣਾ ਲਈਏ। ਇਹ ਮੋਰਚੇ ਖਾਲਸਾ ਪੰਥ ਨੇ ਇਕੱਤਰ ਹੋ ਕੇ ਲਾਇਆ ਹੈ, ਇਹ ਜਿੱਤੇਗਾ ਜ਼ਰੂਰ। ਸਤਿਗੁਰ ਸੱਚੇ ਪਾਤਸ਼ਾਹ ਦੀ ਰਹਿਨਮਾਈ ਹੇਠ ਜਿਹੜਾ ਖਾਲਸਾ ਪੰਥ ਦਾ ਮੋਰਚਾ ਲੱਗਾ ਹੈ ਇਹ ਜਿੱਤਣਾ ਜ਼ਰੂਰ ਹੈ। ਤੇ ਪਰ ਜੇ ਆਪਾਂ ਸਾਰੇ ਇਕੱਤਰ ਹੋ ਗਏ, ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਜਕਾਰੇ ਦਾ ਜਵਾਬ ਜਗਾਰੇ 'ਚ ਦੇਣਾ। ਬੰਦੀ ਸਿੰਘਾਂ ਨੂੰ ਰਿਹਾ ਕਰੋ, ਬੰਦੀ ਸਿੰਘਾਂ ਨੂੰ ਰਿਹਾ ਕਰੋ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਬੇਦੋਸ਼ੀਆਂ ਨੂੰ ਸਜ਼ਾਵਾਂ ਦਿਓ, ਦੋਸ਼ੀਆਂ ਨੂੰ ਸਜ਼ਾਵਾਂ ਦਿਓ। ਖਾਲਸਾ ਪੰਥ ਦਾ ਕਹਿਣਾ ਮੰਨੋ, ਖਾਲਸਾ ਪੰਥ ਦਾ ਕਹਿਣਾ ਮੰਨੋ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਦਾਸ ਖਿਮਾਂ ਦਾ ਜਾਚਕ ਹੈ, ਕੋਈ ਵੱਧ ਘੱਟ ਕਿਹਾ ਗਿਆ ਹੋਵੇ ਗੁਰੂ ਦੀ ਸੰਗ ਤੇ ਸਤਿਗੁਰੂ ਸੱਚੇ ਪਾਤਸ਼ਾਹ ਮਾਵਜੋਗ ਨੇ ਖਿਮਾਂ ਦੇ ਜਾਚਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਹਰਜਿੰਦਰ ਸਿੰਘ ਜੀ ਫੌਜੀ, ਜਿਨ੍ਹਾਂ ਨੇ ਆਪਾਂ ਨੂੰ ਕਿਹਾ ਵੀ ਭਾਈ ਇਕੱਠੇ ਹੋਣਾ ਬਹੁਤ ਜ਼ਰੂਰੀ ਹੈਗਾ, ਕਿਉਂਕਿ ਜਦ ਤੱਕ ਆਪਾਂ ਇਕੱਠੇ ਨਹੀਂ ਹੁੰਦੇ ਉਦੋਂ ਤੱਕ ਸਰਕਾਰਾਂ ਜਿਹੜੀਆਂ ਉਹ ਗੂੰਗੀਆਂ ਬੋਲੀਆਂ ਹੁੰਦੀਆਂ, ਉਹਨਾਂ ਨੂੰ ਸਮਝ ਨਹੀਂ ਲੱਗਦੀ। ਐਸੇ ਕਰਕੇ ਹੀ ਮੋਰਚੇ ਵੱਲੋਂ ਜਿਹੜਾ ਹੈ ਹਰ ਰੋਜ਼ 31 ਸਿੰਘਾਂ ਦਾ ਜਥਾ ਜਿਹੜਾ ਹੈ ਉਹ ਭਗਵੰਤ ਮਾਨ ਦੀ ਕੋਠੀ 'ਤੇ ਭੇਜਿਆ ਜਾ ਰਿਹਾ ਹੈਗਾ ਹਰ ਰੋਜ਼। ਕੱਲ੍ਹ ਗਿਆ ਸੀ 31 ਦਾ ਅਤੇ ਉਹਨਾਂ ਨੇ ਉੱਥੇ ਰੈਸਟ ਕਰ ਲਿਆ। ਉਸ ਤੋਂ ਬਾਅਦ ਜਦੋਂ ਇੱਥੇ ਪਤਾ ਲੱਗਿਆ ਕਹਿੰਦੇ ਉਹਨਾਂ ਦੇ ਪਰਚੇ ਪਾਣੇ ਹੈਗੇ, ਪਰ ਜਦੋਂ ਇੱਥੇ ਮੋਰਚੇ ਪਤਾ ਲੱਗਿਆ ਬਾਪੂ ਗੁਰਚਰਨ ਸਿੰਘ ਨੇ ਇੱਥੇ ਅਨਾਉਂਸਮੈਂਟ ਕੀਤਾ ਕਿ ਜੇ ਉਹਨਾਂ 'ਤੇ ਇੱਕ ਵੀ ਪਰਚਾ ਪਾਤਾ ਕਿਸੇ ਤੇ ਜੇਲ੍ਹ ਪਰ ਅੰਦੋਲਨ ਅਸੀਂ ਸ਼ੁਰੂ ਕਰ ਦੇਣਾ ਹੈਗਾ। ਅਤੇ ਜਦੋਂ ਹੀ 10 ਮਿੰਟ ਬਾਅਦ ਖਬਰ ਆ ਗਈ ਕਿ ਉਹ ਰਿਹਾ ਕਰ ਦਿੱਤੇ। ਸਤਿ ਸ੍ਰੀ ਅਕਾਲ। ਸੋ ਅੱਜ ਫੇਰ ਦੁਬਾਰੇ ਜਿਹੜਾ ਹੈ 31 ਸਿੰਘਾਂ ਦਾ ਜਥਾ ਜਿਹੜਾ ਹੈ ਭਗਵੰਤ ਮਾਨ ਦੀ ਮੁੱਖ ਮੰਤਰੀ ਪੰਜਾਬ ਉਹਦੀ ਕੋਠੀ 'ਤੇ ਗਿਆ ਹੈ ਅਤੇ ਉੱਥੇ ਸ਼ਾਂਤਮਈ ਜਾਣਾ ਉਹਨਾਂ ਨੇ ਅਤੇ ਉੱਥੇ ਬੈਠ ਕੇ ਸਿਮਰਨ ਕਰਨਾ ਹੈਗਾ, ਤਾਂ ਕਿ ਉਹਨੂੰ ਵੀ ਮਾੜੀ ਮੋਟੀ ਅਕਲ ਆ ਜਾਵੇ। ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜਦੋਂ ਵੀ ਗਏ ਹੈਗੇ ਅਤੇ ਉਹਨਾਂ ਨੇ ਜਾ ਕੇ ਜਿਵੇਂ ਕੌਡੇ ਰਾਖਸ਼ ਦੇ ਕੋਲ ਗਏ ਹੈ, ਵਲੀ ਕੰਧਾਰੀ ਕੋਲ ਗਏ ਹੈ, ਸੱਜਣ ਠੱਗ ਕੋਲ ਗਏ ਹੈਗੇ, ਉਹਨਾਂ ਨੂੰ ਸਤਿਨਾਮ ਪੜ੍ਹ ਮੰਤਰ ਸੁਣਾਇਆ। ਕਹਿੰਦੇ ਉਹ ਮੰਤਰ ਹੈ ਇਹਨਾਂ ਨੂੰ ਸੁਣਾ ਦਈਏ ਅਤੇ ਇਹ ਵੀ ਇਹਨਾਂ ਦੇ ਵੀ ਕੋਈ ਅਕਲ ਆ ਜਾਵੇ, ਕਿਉਂਕਿ ਜੇ ਇਹਨਾਂ ਨੂੰ ਅਕਲ ਅਜੇ ਵੀ ਨਹੀਂ ਆਉਂਦੀ ਤਾਂ ਇਹਦਾ ਮਤਲਬ ਉਸ ਤੋਂ ਵੀ ਗਾਹਾਂ ਲੰਘੇ ਹੋਏ ਹੈਗੇ, ਕੌਡੇ ਰਾਖਸ਼ ਤੋਂ ਵੀ ਗਾਹਾਂ ਲੰਘੇ ਹੋਏ ਹੈਗੇ ਇਹ, ਜੇ ਸਿੱਖਾਂ ਦੀ ਇੰਨੀ ਗੱਲ ਵੀ ਨਹੀਂ ਮੰਨਦੇ। ਸੋ ਇਸ ਕਰਕੇ ਇਹ ਪਲਾਨਿੰਗ ਕਰੀ ਹੈਗੀ ਵੀ ਜਿਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਨੇ ਸਤਿਨਾਮ ਦਾ ਜਾਪ ਕਰਦੇ ਹੋਏ ਉਹਨਾਂ ਨੂੰ ਸੋਝੀ ਬਖਸ਼ੀ ਹੈਗੀ, ਉਹਨਾਂ ਹਰਲਾਕਸ਼ ਵਰਗਿਆਂ ਨੂੰ, ਅਤੇ ਇੱਥੇ ਇਹਨਾਂ ਨੂੰ ਵੀ ਕੋਈ ਮਾੜੀ ਮੋਟੀ ਅਕਲ ਆ ਜਾਵੇ। ਹੋ ਸਕਦਾ ਇਹ ਸ਼ਾਂਤੀ ਦੇ ਨਾਲ ਸਾਡੇ ਬੰਦੀ ਸਿੰਘ ਰਿਹਾ ਕਰ ਦੇਣ। ਗੁਰੂ ਗ੍ਰੰਥ ਸਾਹਿਬ ਦੇ ਜੋ ਬੇਅਦਬੀਆਂ ਹੋਈਆਂ ਜਿਨ੍ਹਾਂ ਨੇ ਕੀਤੀਆਂ ਉਹਨਾਂ ਨੂੰ ਜੇਲ੍ਹਾਂ ਵਿੱਚ ਡੱਕਣ, ਅਤੇ ਜਿਹੜੇ ਸਾਡੇ ਜੇਲ੍ਹਾਂ 'ਚ ਬੈਠੇ ਸਜ਼ਾ ਪੂਰੀਆਂ ਕਰ ਚੁੱਕੇ ਹੈਗੇ ਅਤੇ ਉਹਨਾਂ ਨੂੰ ਰਿਹਾ ਕਰਨ। ਸੋ ਇਸ ਕਰਕੇ ਜਿਹੜਾ ਹੈ ਇਹ ਜੋ ਪ੍ਰਬੰਧਕ ਹੈ ਉਹ ਸਮੇਂ ਅਨੁਸਾਰ ਇਹ ਮੋਰਚੇ ਦੇ ਵਿੱਚ ਜਿਹੜੇ ਸਰਗਰਮੀਆਂ ਲਿਆ ਰਹੇ ਹੈਗੇ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਆਪਣੇ ਨਾਂ ਲਿਖਾਉਣ ਬਾਹਰ, ਕਿ ਜਿਨ੍ਹਾਂ ਨੇ ਕੱਲ੍ਹ ਨੂੰ ਮੋਰਚੇ ਦੇ ਵੀ ਜਾਣਾ ਹੈ, ਅਗਾਂਹ ਜਾਣਾ ਹੈਗਾ, ਜਿਸ ਡੇਟ ਨੂੰ ਵੀ ਤੁਸੀਂ ਜਾਣਾ ਹੈਗਾ ਉਹ ਲਿਖਾਉਣ। ਸਵੇਰੇ ਜਾਣਾ ਹੈ ਅਤੇ ਉਸ ਤੋਂ ਬਾਅਦ 2 ਘੰਟੇ ਉੱਥੇ ਜਾਪ ਕਰਕੇ ਫਿਰ ਵਾਪਸ ਆ ਜਾਣਾ ਹੈਗਾ। ਅਤੇ ਮੈਂ ਧੰਨਵਾਦ ਕਰਦਾ ਸੰਗਤ ਜਿਹੜੀ ਹੈ ਪਿੰਡ ਚੱਕ ਸਕੂਰ ਭੋਗਪੁਰ ਜ਼ਿਲ੍ਹਾ ਜਲੰਧਰ ਤੋਂ ਰਾਸ਼ਨ ਪਾਣੀ ਲੈ ਕੇ ਆਏ ਹਨ। ਸੰਗਤਾਂ ਬੇਅੰਤ ਸੰਗਤਾਂ ਆਈਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਪਿੰਡ ਰੰਗੀਆਂ ਤੋਂ ਸੰਗਤਾਂ ਰਸਤਾਂ ਲੈ ਕੇ ਆਈਆਂ, 20 ਸੰਗਤਾਂ ਦਾ ਜਥਾ ਵੀ ਆਇਆ ਹੈ। ਪਿੰਡ ਰੰਗੀਆਂ ਜ਼ਿਲ੍ਹਾ ਸੰਗਰੂਰ, ਦੇਖੋ ਕਿੱਥੋਂ ਕਿੱਥੋਂ ਸੰਗਤਾਂ ਜਿਹੜੀਆਂ ਪਹੁੰਚ ਰਹੀਆਂ ਹੈਗੀਆਂ, ਸੋ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਪਿੰਡ ਖਾਰਾ ਤੋਂ ਜ਼ਿਲ੍ਹਾ ਫਰੀਦਕੋਟ ਇਹ ਵੀ 50 ਬੰਦੇ ਜਿਹੜੇ ਹੈ ਬਾਬਾ ਭੋਲਾ ਸਿੰਘ ਜੀ ਗ੍ਰੰਥੀ ਸਿੰਘ ਸਾਹਿਬਾਨ ਉਹ ਲੈ ਕੇ ਆਏ ਹੈਗੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਪਿੰਡ ਮੰਡਿਆਲਾ ਜ਼ਿਲ੍ਹਾ ਹੁਸ਼ਿਆਰਪੁਰ ਉੱਥੋਂ ਸੰਗਤਾਂ ਇੱਕ ਬੱਸ ਲੈ ਕੇ ਆਈਆਂ, ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ ਇੱਥੇ ਪਹੁੰਚਣ 'ਤੇ। ਅਤੇ ਚੁੰਨੀ ਕਲਾਂ ਤੋਂ ਵੀ ਸੰਗਤਾਂ ਜਿਹੜੀਆਂ ਟਰਾਲੀ ਲੈ ਕੇ ਆਈਆਂ ਸੰਗਤਾਂ ਸਮੇਤ, ਅਤੇ ਨਾਲ ਹੀ ਰਾਸ਼ਨ ਲੈ ਕੇ ਆਈਆਂ, ਅਤੇ ਉਹਨਾਂ ਦਾ ਵੀ ਭਾਈ ਬਹੁਤ ਬਹੁਤ ਧੰਨਵਾਦ। ਅਤੇ ਹੁਣ ਮੈਂ ਬੇਨਤੀ ਕਰਾਂ ਭਾਈ ਅਵਤਾਰ ਸਿੰਘ ਜੀ ਮਰੰਡਾ, ਉਹ ਆਪ ਜੀ ਨੂੰ ਇੱਕ ਕਵਿਤਾ ਦੁਆਰਾ ਨਿਹਾਲ ਕਰਨਗੇ। ਭਾਈ ਅਵਤਾਰ ਸਿੰਘ ਜੀ ਮਰੰਡਾ, ਅਤੇ ਇਹਨਾਂ ਤੋਂ ਬਾਅਦ ਭਾਈ ਬਲਵੀਰ ਸਿੰਘ ਜੀ ਪਿੰਡ ਸੰਧ, ਉਹ ਤਿਆਰ ਰਹਿਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਬੈਠੀ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮੀ ਇਨਸਾਫ ਮੋਰਚਾ ਜਿੰਦਾਬਾਦ ਜਿੰਦਾਬਾਦ, ਕੌਮੀ ਇਨਸਾਫ ਮੋਰਚਾ ਜਿੰਦਾਬਾਦ। ਇਹ ਕੌਮੀ ਇਨਸਾਫ ਮੋਰਚਾ ਸਿੰਘਾਂ ਦੀ ਰਿਹਾਈ ਦੇ ਲਈ, ਇਹ ਕੌਮੀ ਇਨਸਾਫ ਮੋਰਚਾ ਸਿੰਘਾਂ ਦੀ ਰਿਹਾਈ ਦੇ ਲਈ, ਇਹ ਕੌਮੀ ਇਨਸਾਫ ਮੋਰਚਾ ਸਿੰਘਾਂ ਦੀ ਰਿਹਾਈ ਦੇ ਲਈ, ਘਰੋਂ ਘਰੀ ਸਭ ਨੂੰ ਇਹ ਲੋਚਦਾ ਉਹ ਸਿੰਘਾਂ ਦੀ ਰਿਹਾਈ ਦੇ ਲਈ। ਇਹ ਕੌਮੀ ਇਨਸਾਫ ਮੋਰਚਾ ਸਿੰਘਾਂ ਦੀ ਰਿਹਾਈ ਦੇ ਲਈ। ਆ ਜੋ ਰਲ ਮਿਲ ਇਕੱਠੇ ਹੋ ਕੇ ਸਿੰਘਾਂ ਨੂੰ ਬਰੀਕ ਕਰਾਈਏ, ਇਕੱਠੇ ਹੋਏ ਬਿਨਾ ਗੱਲ ਨਹੀਂ ਬਣਨੀ, ਐਵੇਂ ਨਾ ਵਕਤ ਗਵਾਈਏ, ਇਕੱਠੇ ਹੋਏ ਬਿਨਾ
ਗੱਲ ਨਾ ਬਣਨੀ ਐਵੇਂ ਨਾ ਵਕਤ ਗਵਾਈਏ ਇਹ ਫਰਜ਼ ਹੈ ਆਪਣਾ ਸਭ ਦਾ ਇਹ ਫਰਜ਼ ਹੈ ਆਪਣਾ ਸਭ ਦਾ ਐਵੇਂ ਨਾ ਗੱਲੋਂ ਲਗਾਈਏ ਇਹ ਕੌਮੀ ਇਨਸਾਫ ਮੋਰਚਾ ਸਿੰਘਾਂ ਦੀ ਰਿਹਾਈ ਦੇ ਲਈ ਇਹ ਕੌਮੀ ਇਨਸਾਫ ਮੋਰਚਾ ਸਿੰਘਾਂ ਦੀ ਰਿਹਾਈ ਦੇ ਲਈ ਰਿਹਾ ਕਰਾਉਣ ਲਈ ਅਸੀਂ ਸਾਰੇ ਇਕੱਠੇ ਇੱਥੇ ਹੋਏ ਆਜ਼ਾਦ ਕਰਾ ਕੇ ਉੱਠਾਂਗੇ ਸਾਰੇ ਭਾਵੇਂ ਕੁਝ ਵੀ ਹੋ ਜੇ ਆਜ਼ਾਦ ਕਰਾ ਕੇ ਉੱਠਾਂਗੇ ਸਾਰੇ ਭਾਵੇਂ ਕੁਝ ਵੀ ਹੋ ਜੇ ਘਰ ਬੈਠ ਨਹੀਂ ਉਹ ਸਰਨਾ ਘਰ ਬੈਠ ਨਹੀਂ ਉਹ ਸਰਨਾ ਆ ਕੇ ਮੂਰੇ ਖੜਨਾ ਪਊ ਇਹ ਕੌਮੀ ਇਨਸਾਫ ਮੋਰਚਾ ਸਿੰਘਾਂ ਦੀ ਰਿਹਾਈ ਦੇ ਲਈ ਇਹ ਕੌਮੀ ਇਨਸਾਫ ਮੋਰਚਾ ਸਿੰਘਾਂ ਦੀ ਰਿਹਾਈ ਦੇ ਲਈ ਹੱਥ ਜੋੜ ਕੇ ਬਟਵਾਲੀ ਵਾਲਾ ਬੇਨਤੀ ਸਭ ਨੂੰ ਕਰਦਾ ਇੱਕ ਵਾਰ ਤਾਂ ਆ ਜੋ ਸਾਰੇ ਮੌਕਾ ਹੱਥ ਨਹੀਂ ਆਉਣਾ ਇੱਕ ਵਾਰ ਤਾਂ ਆ ਜੋ ਸਾਰੇ ਕਦਰ ਮੈਂ ਸਭ ਦੀ ਕਰਦਾ ਟਾਈਮ ਨਹੀਂ ਉਹ ਵਾਰ-ਵਾਰ ਮਿਲਣਾ ਐਵੇਂ ਨਾ ਕਿਤੇ ਹੱਥੋਂ ਗਵਾ ਲਈਏ ਇਹ ਕੌਮੀ ਇਨਸਾਫ ਮੋਰਚਾ ਸਿੰਘਾਂ ਦੀ ਰਿਹਾਈ ਦੇ ਲਈ ਇਹ ਕੌਮੀ ਇਨਸਾਫ ਮੋਰਚਾ ਸਿੰਘਾਂ ਦੀ ਰਿਹਾਈ ਦੇ ਲਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਆਰੀ ਸਾਧ ਸੰਗਤ ਜੀ ਜੇ ਕੋਈ ਗਲਤੀ ਹੋ ਗਈ ਹੋਵੇ ਆਪਣਾ ਸਮਝ ਕੇ ਮਾਫ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹਨਾਂ ਨੇ ਕੌਮੀ ਇਨਸਾਫ ਮੋਰਚੇ ਦੇ ਸੰਬੰਧ ਦੇ ਵਿੱਚ ਆਪ ਜੀ ਨੂੰ ਗੀਤ ਸਰਵਣ ਕਰਾਇਆ ਬਹੁਤ ਬਹੁਤ ਧੰਨਵਾਦ ਜੀ ਤੇ ਭਾਈ ਬਲਵੀਰ ਸਿੰਘ ਜੀ ਪਿੰਡ ਸੰਧ ਜ਼ਿਲ੍ਹਾ ਕਰਨਾਲ ਉਹ ਆਪ ਜੀ ਨੂੰ ਭਾਈ ਬਲਵੀਰ ਸਿੰਘ ਜੀ ਭਾਈ ਮੇਜਰ ਸਿੰਘ ਜੀ ਖਾਲਸਾ ਚੱਕ ਸੈਦੋ ਕੇ ਜ਼ਿਲ੍ਹਾ ਫਿਰੋਜ਼ਪੁਰ ਉੱਥੋਂ ਪਹੁੰਚੇ ਹੈਗੇ ਤੇ ਪਹੁੰਚਦੇ ਜੀ ਆਇਆ ਇਹ 2 ਮਿੰਟ ਲਈ ਆਪਣੇ ਵਿਚਾਰ ਸਰਵਣ ਕਰਨਗੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੀ ਸਾਧ ਸੰਗਤ ਜੀ ਅੱਜ ਬੰਦੀ ਸਿੰਘਾਂ ਦੀ ਹਰਿਆਈ ਵਾਸਤੇ ਤੁਸੀਂ ਮੋਰਚਾ ਲਾਇਆ ਸਭ ਤੋਂ ਪਹਿਲਾਂ ਉਸ 10ਵੇਂ ਪਾਤਸ਼ਾਹ ਦਾ ਨਾਅਰੇ ਨੂੰ ਬੁਲੰਦ ਕਰੀਏ ਗੱਜ ਕੇ ਫਤਿਹ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਅੱਜ ਦੀ ਸਟੇਜ ਤੋਂ ਇਹ ਗੱਲ ਦੱਸਣਾ ਚਾਹੁੰਦੇ ਆ ਇਹਨਾਂ ਸਰਕਾਰਾਂ ਨੂੰ ਜਿਨ੍ਹਾਂ ਨੇ 2002 ਦੇ ਵਿੱਚ 2020 ਦੇ ਵਿੱਚ ਕਿਸਾਨ ਯੁੱਧ ਮੋਰਚਾ ਵੇਖ ਲਿਆ ਮੋਦੀ ਨੂੰ ਉੱਥੇ ਵੀ ਗੋਡਿਆਂ ਭਾਰ ਮੱਥਾ ਟੇਕਣਾ ਪਿਆ ਅਹਿਮਦ ਸ਼ਾਹ ਵਰਗੇ ਉਹਨਾਂ ਨੂੰ ਵੀ ਸੋਚਣ ਸ਼ਕਤੀ ਪੈ ਗਈ ਤੇ ਸਮੇਂ ਦੀਆਂ ਸਰਕਾਰਾਂ ਸਿੱਖਾਂ ਨੂੰ ਕੁਚਲਦੀਆਂ ਆਈਆਂ ਪਿਛੋਕੜ ਵੱਲ ਨਿਗਾਹ ਮਾਰੀਏ ਅਹਿਮਦ ਸ਼ਾਹ ਅਬਦਾਲੀ ਵਰਗੇ ਮੀਰ ਮੰਨੂ ਵਰਗੇ ਸਿੱਖਾਂ ਨੂੰ ਸ਼ਹੀਦ ਕਰਦੇ ਆਏ ਮੈਂ ਗੱਲ ਕਰਾਂ ਬੰਦੇ ਬਹਾਦਰ ਦੀ ਜਿਨ੍ਹਾਂ ਨੇ ਤੁਹਾਨੂੰ ਅੱਜ ਜ਼ਮੀਨਾਂ ਦੇ ਮਾਲਕ ਬਣਾਇਆ ਤੇ ਜਦੋਂ ਬੰਦੇ ਬਹਾਦਰ ਨੂੰ ਅਰੈਸਟ ਕੀਤਾ ਗਿਆ ਫੜਿਆ ਗਿਆ 700 ਸਿੰਘਾਂ ਦਾ ਜਥਾ ਬੰਦੇ ਬਹਾਦਰ ਦੇ ਨਾਲ ਸੀ ਤੇ ਪੂਰਾ ਹਫ਼ਤਾ ਤੁਹਾਡੇ ਸਿੰਘਾਂ ਦੀ ਕੁਰਬਾਨੀ ਰੋਜ਼ ਦਾ 100 ਸਿੱਖ 100 ਸਿੰਘ ਸ਼ਹੀਦ ਕੀਤਾ ਜਾਂਦਾ ਸੀ ਤੇ ਪੂਰਾ ਹਫ਼ਤਾ ਲੱਗ ਗਿਆ ਉਹਨਾਂ ਸਿੰਘਾਂ ਨੂੰ ਸ਼ਹੀਦ ਕਰਨ ਤੇ ਮੀਰ ਮੰਨੂ ਵਰਗੇ ਨੇ ਉਦੋਂ ਵੀ ਸਿੰਘਾਂ ਨੇ ਆਖਿਆ ਸੀ ਮੰਨੂ ਤੇਰੀ ਦਾਤਰੀ ਅਸੀਂ ਮੰਨੂ ਦੇ ਸੋਏ ਜਿਉਂ ਮੰਨੂ ਵੱਢਦਾ ਦੂਣ ਸੁਆਣੇ ਹੋਏ ਓਏ ਸਿੰਘ ਘਟਣ ਵਾਲੇ ਨਹੀਂ ਗਏ
ਇਹਨਾਂ ਸਰਕਾਰਾਂ ਨੂੰ ਅੱਜ ਦੀ ਸਟੇਜ ਤੋਂ ਕਹਿਣਾ ਚਾਹੁੰਦੇ ਆ, ਭਗਵੰਤ ਮਾਨ ਸੁਣ ਲਾ ਤੂੰ ਵੀ, ਆ ਬਾਦਲ ਵਰਗੇ ਵੀ ਤੁਰੇ ਫਿਰਦੇ ਆ, ਉਹਨਾਂ ਦਾ ਹਾਲ ਕੀ ਹੋਇਆ, ਆਉਣ ਵਾਲੇ ਸਮੇਂ 'ਚ ਤੇਰਾ ਹਾਲ ਵੀ ਇਹੋ ਜਿਹਾ ਹੋ ਜਾਊਗਾ। ਸਤਿ ਸ੍ਰੀ ਅਕਾਲ। 10 ਸਾਲ ਬਾਦਲ ਸਰਕਾਰ ਰਹੀ ਹੈ, ਕਾਂਗਰਸ ਸਰਕਾਰ ਰਹੀ ਹੈ ਪੰਜਾਬ ਦੇ ਵਿੱਚ। ਬੜੇ ਲਾਂਤੇ ਨੇ ਲੋਕਾਂ ਦੇ ਪੰਥਕ ਹੋਣ ਵਾਲੇ, ਜਿਨ੍ਹਾਂ ਨੇ ਇਹਨਾਂ ਸਿੰਘਾਂ ਨੂੰ ਰਿਹਾਅ ਨਹੀਂ ਕੀਤਾ। ਨੱਕ ਡੋ ਕੇ ਮਰ ਜਾਣਾ ਚਾਹੀਦਾ। ਬਾਦਲ ਹੁਣ ਆਖਰੀ ਸਮਾਂ ਦੇ ਪਿਆ ਤਾਂ ਕੀ ਲੈ ਕੇ ਚੱਲਿਆ? ਖਾਲੀ ਉੱਥੇ ਹੀ ਜਾਏਗਾ, ਕੋਈ ਜੱਸ ਖੱਟ ਕੇ ਨਹੀਂ ਚੱਲਿਆ ਜਾਣ ਲੱਗਾ। ਸੋਚਣਾ ਸੀ ਇਹਨਾਂ ਸਿੰਘਾਂ ਬਾਰੇ ਜਿਹੜੇ 35 ਸਾਲ ਤੋਂ ਜੇਲ੍ਹਾਂ ਦੇ ਵਿੱਚ ਬੈਠੇ ਆ। ਮੈਂ ਗੱਲ ਕਰਾਂ, ਆ ਭਾਈ ਗੁਰਦੀਪ ਸਿੰਘ ਬਠਿੰਡਾ ਮੇਰੇ ਲਾਗੋਂ ਉੱਠ ਕੇ ਗਿਆ। 84 ਦਾ ਸੰਕਟ ਜਿਹੜਾ ਅਸੀਂ ਆਪਦੇ ਸਰੀਰ ਤੇ ਹੰਢਾਇਆ। ਬਠਿੰਡਾ ਜੇਲ੍ਹ ਦੇ ਵਿੱਚ ਅਸੀਂ ਇਕੱਠੇ ਰਹੇ ਹਾਂ। ਗੁਰਦੀਪ ਸਿੰਘ ਬਠਿੰਡਾ, ਦਾਸ ਵੀ ਉਹਨਾਂ ਦੇ ਨਾਲ ਸੀ। ਸੋ ਅੱਜ ਜਿਹੜਾ ਮੋਰਚਾ ਲੱਗਿਆ ਸਿੰਘੋ, ਸਾਧ ਸੰਗਤ ਜੀ, ਇਹ ਮੋਰਚਾ ਤੁਸੀਂ ਜਿੱਤ ਕੇ ਉੱਠੋਗੇ। ਤੁਸੀਂ ਇਤਿਹਾਸ ਨੂੰ ਪਿੱਛੇ ਮੇਰਾ ਨਿਗਾਹ ਮਾਰੋ। ਸਾਡੇ ਗੁਰੂ ਸਾਹਿਬ ਨੇ ਕਿਤੇ ਵੀ ਮੋਰਚੇ ਦੀ ਹਾਰ ਨਹੀਂ ਖਾਧੀ, ਤੇ ਅੱਜ ਤੁਸੀਂ ਵੀ ਇਹ ਮੋਰਚੇ 'ਚੋਂ ਹਾਰ ਨਹੀਂ ਖਾਓਗੇ, ਤੁਸੀਂ ਜਿੱਤ ਕੇ ਜਾਓਗੇ। ਇਹ ਮਨ ਬਣਾ ਲਓ। ਜੇ ਦਿੱਲੀ ਦੇ ਵਿੱਚ ਟਰਾਲੀਆਂ ਨੂੰ ਤੁਸੀਂ ਕੋਠੀਆਂ ਬਣਾ ਕੇ ਲੈ ਕੇ ਗਏ ਆ, ਮੈਂ ਉਦੋਂ ਵੀ ਇਹ ਗੱਲ ਆਖੀ ਸੀ, ਦਿੱਲੀ ਦੇ ਬਾਰਡਰਾਂ ਦੇ ਉੱਤੇ ਜਾ ਕੇ, ਮੋਦੀ ਤੈਨੂੰ ਪਤਾ ਨਹੀਂ ਕਿ ਇਹ ਸਿੰਘ ਤੇ ਕਿੱਥੋਂ ਤਾਈਂ ਪਹੁੰਚੇ ਆ। ਮੁੱਠੀ ਭਰ ਸਿੰਘ, ਇੰਦਰਾ ਗਾਂਧੀ ਵੀ ਮਰ ਗਈ, ਉਹ ਵੀ ਕਹਿੰਦੀ ਸੀ ਮੁੱਠੀ ਘਰ, ਮੁੱਠੀ ਭਰ ਸਿੰਘ ਇਹਨਾਂ ਨੂੰ ਫੜ ਲਓ। ਇਹ ਮੁੱਠੀ ਭਰ ਕਾਬੂ ਨਹੀਂ ਆਉਣੇ ਤੇਥੋਂ। ਇਹਨਾਂ ਹੌਸਲੇ ਬੁਲੰਦ ਨੇ ਇਹਨਾਂ ਸਿੰਘਾਂ ਦੇ, ਪਤਾ ਨਹੀਂ ਕਿਹਦੇ ਤੇ ਮਾਲਕ ਨੇ ਹੱਥ ਰੱਖ ਦੇਣਾ ਤੇ ਤੁਹਾਨੂੰ ਗੱਡੀ ਚੜਾ ਦੇਣਾ। ਸਤਿ ਸ੍ਰੀ ਅਕਾਲ। ਇਹਨੂੰ ਵਿਚਾਰ ਲਓ, ਵਿਚਾਰਨ ਦਾ ਟਾਈਮ ਹੈ। ਇਹ ਨੌਜਵਾਨ ਸਿੰਘ ਜਿਹੜੇ ਸਾਡੇ ਜੇਲ੍ਹਾਂ 'ਚ ਬੈਠੇ ਆ, ਰਿਹਾ ਕਰ ਦੋ ਤਾਂ ਚੰਗੀ ਗੱਲ ਹੈ, ਤੇ ਨਹੀਂ ਤਾਂ ਤੁਹਾਡਾ ਵੀ ਉਹ ਅਸਰ ਹੋਵੇਗਾ ਜੋ ਇੰਦਰਾ ਗਾਂਧੀ ਦੇ ਨਾਲ ਹੋਇਆ ਸੀ। ਸੋਚਣਾ ਚਾਹੀਦਾ ਸਾਡੇ ਸਿੱਖ। ਇਹ 2015 ਦੇ ਵਿੱਚ ਭਾਈ ਹਲਵਾਰੇ ਨੂੰ ਕੱਲ੍ਹ ਤੱਕ ਦਾ ਜਥੇਦਾਰ ਥਾਪਿਆ ਗਿਆ ਸੀ, ਅੱਜ ਉਹ ਜੇਲ੍ਹ 'ਚ ਬੈਠਾ ਹੈ। 84 ਦੇ ਵਿੱਚ ਸਿਮਰਜੀਤ ਸਿੰਘ ਮਾਨ ਜੇਲ੍ਹ ਦੇ ਵਿੱਚ ਬੈਠਾ ਸੀ, ਤੁਹਾਡੇ ਲੋਕਾਂ ਨੇ ਵੋਟਾਂ ਪਾ ਕੇ ਉਹਨੂੰ ਬਾਹਰ ਕੱਢਿਆ। ਇਹ ਤੁਹਾਡੇ ਲੋਕਾਂ ਦੀ ਸੰਗਤਾਂ ਦੀ ਦੇਣ ਹੈ। ਸੋ ਇਹਨਾਂ ਸਿੰਘਾਂ ਨੂੰ ਅਸੀਂ ਅੱਜ ਦੀ ਸਟੇਜ ਤੋਂ ਇਹ ਦੱਸਣਾ ਚਾਹੁੰਦੇ ਹਾਂ ਕਿ ਭਗਤ ਮਾਨ ਇਹਨਾਂ ਸਿੰਘਾਂ ਨੂੰ ਰਿਹਾ ਕਰ ਦੇ, ਚੰਗੀ ਗੱਲ ਆ। ਨਹੀਂ ਤਾਂ ਨੱਕ 'ਚ ਦਮ ਆ ਜਾਣਗੇ, ਨੱਕ 'ਚ ਦਮ ਸੰਗਤਾਂ ਲਿਆ ਦੇਣਗੀਆਂ। ਜਿਵੇਂ 2020 ਦੇ ਵਿੱਚ ਮੋਦੀ ਦੇ ਨੱਕ 'ਚ ਦਮ ਆਇਆ, ਕਿਸਾਨ ਯੂਨੀਅਨ ਦੇ ਮੋਰਚੇ ਲੱਗੇ। ਤੁਸੀਂ ਸਾਰੇ ਭਾਵੇਂ ਅੰਮ੍ਰਿਤਧਾਰੀ ਆ, ਭਾਵੇਂ ਤੁਸੀਂ ਨਹੀਂ ਅੰਮ੍ਰਿਤ ਛਕਿਆ, ਉੱਥੇ ਜੂਸ ਦਾ ਵੀ ਬੜਾ ਜ਼ੋਰ ਰਿਹਾ, ਨੌਜਵਾਨਾਂ ਦਾ ਬੜਾ ਜ਼ੋਰ ਰਿਹਾ। ਹਰਿਆਣੇ ਵਾਲਿਆਂ ਨੇ ਬੜਾ ਹਿੱਸਾ ਪਾਇਆ ਉੱਥੇ। ਸਾਲ ਭਰ ਅਸੀਂ ਬਾਰਡਰਾਂ 'ਤੇ ਬੈਠੇ ਰਹੇ ਹਾਂ। ਸੋ ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਉਹ ਮੋਰਚੇ ਵਾਂਗੂ ਆਪਾਂ ਉਸੇ ਤਰ੍ਹਾਂ ਮੋਰਚਾ ਇਹ ਕਾਮਯਾਬ ਕਰਨਾ। ਤੇ ਮੈਂ ਜ਼ਿਆਦਾ ਵਿਸਤਾਰ ਦੇ ਵਿੱਚ ਨਾ ਜਾਂਦਾ ਹੋਇਆ ਸੋ ਇਹ ਗੱਲ ਦਰਿਆ ਦੇਣੀ ਚਾਹੁੰਦੇ ਆ। ਸੂਰਾ ਸੋ ਪਛਾਣੀਏ ਜੋ ਲੜੇ ਦੀਨ ਕੇ ਹੱਥ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛੱਡੇ ਖੇਤ। ਅਸੀਂ ਇਹ ਮੋਰਚਾ ਛੱਡ ਕੇ ਨਹੀਂ ਜਾਣਾ, ਇਹ ਜਿੱਤ ਕੇ ਜਾਣਾ। ਇੰਨੀਆਂ ਬੇਨਤੀਆਂ ਕਰਦਾ ਖਿਮਾ ਦਾ ਜਾਜਕਾ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਵੇਂ ਕਿ ਸਿੱਖ ਸੰਗਤ ਨੂੰ ਪਤਾ ਕਿ ਆਪਾਂ ਤਕਰੀਬਨ 1 ਮਹੀਨੇ ਤੋਂ ਲਗਾਤਾਰ ਇੱਥੇ ਬੈਠੇ ਆ। ਸਾਡੀਆਂ 4 ਮੰਗਾਂ ਨੇ। ਮੈਂ ਇੱਕ ਵਾਰੀ ਫੇਰ ਸੰਗਤ ਦੇ ਚਰਨਾਂ 'ਚ ਤੇ ਬੋਲਣ ਵਾਲੇ ਬੁਲਾਰਿਆਂ ਨੂੰ ਬੇਨਤੀ ਕਰ ਦੇਵਾਂ, ਉਹਨਾਂ ਦੇ ਚਰਨਾਂ 'ਚ
ਕਿ ਆਪਾਂ ਕਿਹੜੀਆਂ ਸਾਡੀਆਂ ਮੰਗਾਂ ਨੇ। ਪਹਿਲੀ ਮੰਗ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਅਦਬੀਆਂ ਸੰਬੰਧੀ ਦੋਸ਼ੀ ਨੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿਵਾਉਣੀਆਂ। ਦੂਜੀ ਮੰਗ ਹੈ ਬਾਈਬਲ ਕਲਾਂ ਗੋਲੀ ਕਾਂਡ ਸੰਬੰਧੀ ਜਿਹੜੇ ਦੋਸ਼ੀ ਪੁਲਿਸ ਅਫਸਰ ਨੇ ਉਹਨਾਂ ਤੇ ਕਾਰਵਾਈ ਹੋਵੇ। ਤੀਜੀ ਮੰਗ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ 328 ਸਰੂਪ ਨੇ ਉਹ ਲਾਪਤਾ ਕੀਤੇ ਗਏ ਨੇ। ਚੌਥੀ ਮੰਗ ਹੈ ਤੇ ਅੰਤਮ ਮੰਗ ਹੈ ਬੰਦੀ ਸਿੰਘਾਂ ਦੀ ਰਿਹਾਈ। ਸੋ ਇਹ 4 ਮੰਗਾਂ ਦੇ ਉੱਤੇ ਕੇਂਦਰਿਤ ਰਹਿ ਕੇ ਅਸੀਂ ਆਪਣੀ ਗੱਲ ਦੇਸ਼ ਵਿਦੇਸ਼ ਦੇ ਵਿੱਚ ਵਸਦੀ ਸਿੱਖ ਸੰਗਤ ਤੱਕ ਪਹੁੰਚਾਉਣੀ ਹੈ, ਸਰਕਾਰ ਤੱਕ ਪਹੁੰਚਾਉਣੀ ਹੈ। ਸੋ ਇਹਨਾਂ ਗੱਲਾਂ ਨੂੰ ਆਧਾਰ ਬਣਾ ਕੇ ਆਪਾਂ ਗੱਲਬਾਤ ਕਰਨੀ ਹੈ ਤਾਂ ਕਿ ਸਾਡਾ ਸਾਫ਼ ਤੇ ਸਪਸ਼ਟ ਸੁਨੇਹਾ ਉਹ ਸਰਕਾਰ ਤੱਕ ਜਾ ਸਕੇ ਕਿ ਅਸੀਂ ਮੋਰਚੇ 'ਚ ਬੈਠ ਕੇ ਚਾਹੁੰਦੇ ਕੀ ਹਾਂ। ਸੋ ਹੁਣ ਭਾਈ ਕੁਲਦੀਪ ਸਿੰਘ ਕੈਨੇਡਾ ਰਾਗੀ ਸਿੰਘ ਨੇ ਉਹ ਹੁਣ ਸਿੱਖ ਸੰਗਤਾਂ ਦੇ ਨਾਲ ਕੁਝ ਮਿੰਟਾਂ ਵਾਸਤੇ ਵਿਚਾਰਾਂ ਦੀ ਸਾਂਝ ਪਾਉਣਗੇ। ਸੋ ਇੱਕ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਹਜੂਰ ਸਾਹਿਬ ਵਾਲੇ ਬਾਬਾ ਜੀ ਦਾ ਹੁਕਮ ਹੋਇਆ ਕਿ ਬਹੁਤ ਨੌਜਵਾਨ ਜਾਂ ਸੰਗਤ 'ਚ ਕੁਝ ਵੀਰ ਨੰਗੇ ਸਿਰ ਬੈਠਦੇ ਨੇ। ਲੰਗਰ 'ਚ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਲੰਗਰ ਦੀ ਪਰੰਪਰਾ ਇਹ ਗੁਰੂ ਦੀ ਪਰੰਪਰਾ, ਜੇ ਉਹ ਬੇਨਤੀ ਕਰਦੇ ਨੇ ਉੱਥੇ ਉਹਨਾਂ ਦੇ ਸੇਵਾਦਾਰ ਉਹਨਾਂ ਦੀ ਗੱਲ ਹੈ ਮੰਨੀ ਜਾਵੇ। ਹੱਥ ਬੰਨ੍ਹ ਕੇ ਸਾਡੀ ਚਰਨਾਂ 'ਚ ਬੇਨਤੀ ਆਪ ਜੀ ਦੇ ਕਿ ਲੰਗਰ ਦੇ ਵਿੱਚ ਕੋਈ ਵੀ ਸਿੰਘ ਜਿੱਦ ਨਾ ਕਰੇ ਕਿ ਸਿਰ 'ਤੇ ਅਸੀਂ ਰੁਮਾਲ ਨਹੀਂ ਲੈਣਾ। ਸੋ ਸੇਵਾਦਾਰਾਂ ਨੂੰ ਵੀ ਬੇਨਤੀ ਹੈ ਕਿ ਅਸੀਂ ਸੰਗਤ 'ਚ ਆਏ ਹੋਏ ਵੀਰ ਦਾ ਹਰ ਦਾ ਸਤਿਕਾਰ ਕਰਨਾ ਤੇ ਪੂਰੀ ਨਿਮਰਤਾ ਦੇ ਨਾਲ ਬੈਠੇ ਹੋਏ ਸੰਗਤ 'ਚ ਸਿੱਖ ਦਾ ਸਨਮਾਨ ਵੀ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਪਾਵਨ ਹਜ਼ੂਰੀ ਵਿੱਚ ਜੁੜ ਬੈਠੀ ਗੁਰੂ ਰੂਪ ਸਾਧ ਸੰਗਤ ਜੀ, ਆਓ ਪਿਆਰ ਤੇ ਸਤਿਕਾਰ ਦੇ ਨਾਲ ਗੱਜ ਕੇ ਕਹੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਪਾਤਸ਼ਾਹ ਜੀ ਦੀ ਪਾਵਨ ਬਾਰਗਾਹ ਦੇ ਵਿੱਚ ਆਪਾਂ ਅੱਜ ਭਾਈ ਸਾਹਿਬ ਜੀ ਨੇ ਸਾਡੇ ਜਿਹੜੇ ਮੁੱਦੇ ਨੇ ਉਹਨਾਂ ਦੇ ਬਾਰੇ ਤੁਹਾਨੂੰ ਬਿਲਕੁਲ ਸਾਫ਼ ਦੱਸਿਆ ਹੋਇਆ ਹੈ ਤੇ ਇਹਨਾਂ ਬਾਰੇ ਸਾਨੂੰ ਸਾਰਿਆਂ ਨੂੰ ਪਤਾ ਹੈ। ਵਿਦਵਾਨਾਂ ਨੇ ਬੜੇ ਸੋਹਣੇ ਵਿਚਾਰ ਦਿੱਤੇ ਕਿ ਸਾਡੇ ਜਿਹੜੇ ਬੰਦੀ ਸਿੰਘ ਅਸੀਂ ਉਹਨਾਂ ਦੀ ਰਿਹਾਈ ਦੀ ਮੰਗ ਕਰ ਰਹੇ ਹਾਂ। ਇਹ ਅਸੀਂ ਕੋਈ ਖੈਰਾਤ ਨਹੀਂ ਮੰਗ ਰਹੇ ਉਹਨਾਂ ਕੋਲੋਂ ਵੀ ਤੁਸੀਂ ਸਾਡੇ ਤੇ ਤਰਸ ਕਰਕੇ ਸਾਡੇ ਤੇ ਦਇਆ ਕਰਕੇ ਸਾਨੂੰ ਇਹ ਦੇ ਦਿਓ। ਇਹ ਸਾਡਾ ਹੱਕ ਹੈ। ਜਦੋਂ ਵੀ ਦੁਨੀਆ ਦੇ ਉੱਤੇ ਜ਼ੁਲਮ ਕੀਤਾ ਗਿਆ ਇਨਸਾਨੀਅਤ ਦੇ ਉੱਤੇ, ਮਨੁੱਖਤਾ ਦੇ ਉੱਤੇ, ਉਸ ਜ਼ੁਲਮ ਦਾ ਵਿਰੋਧ ਕਰਨ ਵਾਸਤੇ ਗੁਰੂ ਘਰ ਦੇ ਵਿੱਚੋਂ ਆਵਾਜ਼ ਉੱਠਦੀ ਰਹੀ ਹੈ ਤੇ ਉਸੇ ਆਵਾਜ਼ ਨੂੰ ਸਾਡੇ ਸਿੰਘਾਂ ਨੇ ਬੁਲੰਦ ਕੀਤਾ, ਉਸੇ ਸਿਧਾਂਤ ਨੂੰ ਬਰਕਰਾਰ ਕੀਤਾ। ਜੇ ਇਹਨਾਂ ਦੇ ਕਾਨੂੰਨ ਨੇ ਇਹ ਫੈਸਲਾ ਕੀਤਾ ਕਿ ਇਹਨਾਂ ਨੇ ਕਾਨੂੰਨ ਨੂੰ ਹੱਥ ਵਿੱਚ ਲਿਆ ਏ ਤਾਂ ਉਹਨਾਂ ਉਸੇ ਕਾਨੂੰਨ ਨੇ ਬਣਦੀਆਂ ਸਜ਼ਾਵਾਂ ਦੇ ਦਿੱਤੀਆਂ। ਵੇਖੋ, ਮੈਂ ਅਪਰਾਧ ਕਬੂਲ ਕਰ ਲਿਆ ਕਿ ਮੈਂ ਕੀਤਾ ਹੈ, ਮੈਨੂੰ ਸਜ਼ਾ ਦੇ ਦਿੱਤੀ ਗਈ, ਮੈਂ ਉਹ ਸਜ਼ਾ ਭੁਗਤ ਲਈ ਹੈ। ਫਿਰ ਹੁਣ ਕਿਹੜਾ ਦੁਨੀਆ ਦਾ ਕਾਨੂੰਨ ਹੈ ਜਿਹੜਾ ਇਹ ਕਵੇ ਕਿ ਇਹਨਾਂ ਨੂੰ ਜੇਲ੍ਹਾਂ 'ਚ ਰੱਖਿਆ ਜਾਵੇ ਜਦੋਂ ਅਸੀਂ ਭੁਗਤ ਚੁੱਕੇ ਹਾਂ। ਅਸੀਂ ਹੱਸ ਕੇ ਭੁਗਤੀਆਂ। ਸਾਡੇ ਉਹਨਾਂ ਸਿੰਘਾਂ ਨੇ ਸਿਰਾਂ ਦੇ ਉੱਤੇ ਆਪਣੇ ਦਾੜੇ ਤੇ ਮੁਛਹਿਰਿਆਂ ਨੂੰ ਤਾ ਦੇ ਕੇ ਇਹ ਸਜ਼ਾਵਾਂ ਭੁਗਤੀਆਂ। ਹਰੇਕ ਪੇਛੀ ਦੇ ਉੱਤੇ ਉਹ ਜਕਾਰੇ ਲਾਉਂਦੇ ਗਏ, ਭੁਗਤੀਆਂ ਨੇ। ਜੇ ਭੁਗਤ ਚੁੱਕੀਆਂ ਤੇ ਫਿਰ ਸਾਨੂੰ ਰਿਹਾ ਕਿਉਂ ਨਹੀਂ ਕੀਤਾ ਜਾਂਦਾ? ਇਹ ਸਵਾਲ ਹੈ ਸਰਕਾਰ ਨੂੰ। ਜਾਂ ਤਾਂ ਫਿਰ ਉਹਨਾਂ 'ਤੇ ਕੋਈ ਹੋਰ ਮੁਕੱਦਮੇ ਪਾਓ ਵੀ ਆਹ ਮੁਕੱਦਮੇ ਦੀ ਆਹ ਸਜ਼ਾ ਹੈ। ਜਦੋਂ ਤੁਹਾਡੀਆਂ ਅਦਾਲਤਾਂ ਉਹਨਾਂ ਨੂੰ ਬਰੀ ਕਰ ਚੁੱਕੀਆਂ ਹੈ ਤਾਂ ਫਿਰ ਸਾਡੀ ਬਣਦੀ ਜਿਹੜੀ ਹੈ ਉਹਨਾਂ ਸਿੰਘਾਂ ਦੀ ਰਿਹਾਈ ਕੀਤੀ ਜਾਵੇ। ਗੁਰਮੁਖੋ, ਅੱਜ ਲੋੜ ਹੈ, ਕਿਉਂਕਿ ਵੇਖੋ ਜਦੋਂ ਵੀ ਕੋਈ ਮੋਰਚਾ ਲੱਗਦਾ ਹੈ ਉਸ ਮੋਰਚੇ ਦੇ ਵਿੱਚ ਹਰੇਕ ਪੱਖ ਜਦੋਂ ਆ ਕੇ ਸੱਜ ਜਾਂਦਾ ਹੈ ਨਾ ਤਾਂ ਉਹ ਮੋਰਚੇ ਫਤਿਹਜਾਬੀ ਹੁੰਦੀ ਹੈ। ਸਭ ਤੋਂ ਵੱਡਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦਾ
ਓਟ ਆਸਰਾ ਸਤਿਗੁਰੂ ਸਾਡੀ ਰਹਿਨੁਮਾਈ ਕਰ ਰਿਹਾ। ਸਾਡਾ ਖਾਲਸਾ ਬੈਠਾ ਹੈ, ਸਾਡੀਆਂ ਨਿਹੰਗ ਸਿੰਘ ਫੌਜਾਂ ਬੈਠੀਆਂ ਨੇ, ਸਾਡੇ ਲੰਗਰ ਵਾਲੇ ਮਹਾਂਪੁਰਖ ਬੈਠੇ ਹੈ। ਔਰ ਮੈਂ ਬੇਨਤੀ ਕਰਨਾ ਚਾਹਾਂਗਾ, ਕਿਉਂਕਿ ਅਸੀਂ ਪਿੰਡਾਂ ਦੇ ਵਿੱਚ ਵਿਚਰਦੇ ਹਾਂ, ਪਰ ਗੁਰਮੁਖੋ ਅਜੇ ਲੋੜ ਹੈ ਥੋੜ੍ਹਾ ਜਿਹਾ ਸਾਨੂੰ ਇਸ ਮੋਰਚੇ ਨੂੰ ਪਿੰਡਾਂ ਤੱਕ ਲਿਜਾਣ ਦੀ। ਤੇ ਉਹ ਪਿੰਡਾਂ ਤੱਕ ਲਿਜਾਇਆ ਜਾਵੇਗਾ ਜਦੋਂ ਅਸੀਂ ਸੋਸ਼ਲ ਮੀਡੀਆ ਤੇ ਆਪਣਾ ਪ੍ਰਚਾਰ ਆਪ ਕਰਾਂਗੇ। ਕਿਉਂਕਿ ਠੀਕ ਹੈ, ਮੀਡੀਆ ਵਾਲੇ ਕੁਝ ਵੀਰ ਬੜਾ ਜ਼ੋਰ ਲਾ ਰਹੇ ਆ, ਪਰ ਜਿਹੜਾ ਉੱਤੇ ਮੀਡੀਆ ਬੈਠਾ ਹੈ ਉਹ ਬੜਾ ਕੁਝ ਹੋਰ ਵਿਖਾ ਰਿਹਾ ਹੈ। ਸਾਨੂੰ ਆਪਣਾ ਪ੍ਰਚਾਰ ਆਪ ਕਰਨਾ ਪਵੇਗਾ। ਜਿਸ ਤਰ੍ਹਾਂ ਮੈਂ ਅੱਜ ਵੰਗਾਰ ਪਾਉਣਾ ਚਾਹੁੰਦਾ ਕੌਮ ਦੇ ਨੌਜਵਾਨੀ ਨੂੰ, ਮੈਂ ਵੰਗਾਰ ਪਾਉਣਾ ਚਾਹੁੰਦਾ ਕੌਮ ਦੇ ਰਾਗੀ ਤੇ ਢਾਡੀ ਤੇ ਪ੍ਰਚਾਰਕਾਂ ਨੂੰ ਕਿ ਆਓ ਆਪਣੀਆਂ ਸਰੰਗੀਆਂ ਦੀਆਂ ਤੰਦਾਂ ਦੇ ਉੱਤੇ ਚੜ੍ਹਾ ਲਓ ਇਸ ਕੌਮੀ ਮੋਰਚੇ ਦੀਆਂ ਵਾਰਾਂ ਨੂੰ। ਰੋਜ਼ ਦੀਵਾਨ ਦੇ ਵਿੱਚ ਇਸ ਕੌਮੀ ਮੋਰਚੇ ਦੀਆਂ ਵਾਰਾਂ ਗਾਈਆਂ ਜਾਣ। ਮੈਂ ਇੱਥੋਂ ਤੱਕ ਵੀ ਬੇਨਤੀ ਕਰਾਂਗਾ ਕਿ ਰੋਜ਼ ਗੁਰੂ ਘਰਾਂ ਦੇ ਵਿੱਚ ਜਿੱਥੇ ਅਸੀਂ ਨਨਕਾਣਾ ਸਾਹਿਬ ਦੀ ਗੱਲ ਕਰਦੇ ਹਾਂ, ਜਿੱਥੇ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਦੀ ਗੱਲ ਕਰਦੇ ਹਾਂ, ਉੱਥੇ ਜਿੰਨਾ ਚਿਕ ਇਹ ਮੋਰਚਾ ਕਾਮਯਾਬ ਨਹੀਂ ਹੁੰਦਾ, ਨਾ ਧਰਮ ਦਿਖਦਾ ਹੈ, ਨਾ ਉਹ ਮੰਦਿਰ ਦਿਖਦਾ ਹੈ, ਨਾ ਉਹ ਮਸਜਿਦ ਦਿਖਦਾ ਹੈ। ਉਹ ਹਰੇਕ ਦੀ ਧਰਮ ਦੀ ਰਾਖੀ ਵਾਸਤੇ, ਮਨੁੱਖਤਾ ਦੀ ਰਾਖੀ ਵਾਸਤੇ ਆਪਣਾ ਬਲੀਦਾਨ ਵੀ ਦੇ ਦਿੰਦਾ ਹੈ। ਤੇ ਸੱਚ ਜਾਣਿਓ, ਖਾਲਸੇ ਤੋਂ ਬਿਨਾਂ ਹਿੰਦੁਸਤਾਨ ਦੀ ਧਰਤੀ ਦੀ ਕੋਈ ਰਾਖੀ ਵੀ ਨਹੀਂ ਕਰ ਸਕਦਾ। ਬੇਸ਼ੱਕ ਲੋਕ ਸਾਨੂੰ ਜੋ ਮਰਜ਼ੀ ਕਹੀ ਜਾਣ। ਗੁਰਮੁਖੋ, ਮੈਂ ਨੌਜਵਾਨ ਵੀਰਾਂ ਨੂੰ ਕਿਉਂ ਵੰਗਾਰ ਪਾਉਣਾ ਚਾਹੁੰਦਾ, ਕਿਉਂਕਿ ਇਹ ਮੋਰਚੇ ਸਾਡੇ ਵਾਸਤੇ ਆਉਣ ਵਾਲੇ ਸਮਾਂ ਦੇ ਟ੍ਰੇਨਿੰਗ ਕੈਂਪ ਨੇ। ਕਿਉਂਕਿ ਜਿਹੜੇ ਅੱਜ ਸਾਡੇ ਬਜ਼ੁਰਗ ਇੱਥੇ ਬੈਠੇ ਆ, ਉਹ ਸਾਨੂੰ ਵਾਗਡੋਰ ਫੜਾ ਚੱਲੇ ਹੈ। ਗੁਰਮੁਖੋ, ਇਹ ਨਾ ਸਮਝੋ ਕਿ ਇਹ ਅੱਜ ਮੋਰਚਾ ਅਸੀਂ ਜਿੱਤ ਲਿਆ ਤੇ ਸਾਡੀ ਫਤਿਹ ਹੋ ਗਈ ਤੇ ਬਸ। ਗੁਰਮੁਖੋ, ਜਿੰਨਾ ਚਿਰ ਦਿੱਲੀ ਤੇ ਪੰਜਾਬ ਜਾਉਂਦਾ ਹੈ, ਸਾਡੇ ਰੋਜ਼ ਮੋਰਚੇ ਲੱਗਣਗੇ। ਕਿਉਂਕਿ ਦਿੱਲੀ ਜਾਉਂਦੀ ਹੀ ਪੰਜਾਬ ਦੇ ਨਾਲ ਹੈ। ਜੇ ਪੰਜਾਬ ਇਹਦੀ ਵਾਗਡੋਰ ਛੱਡ ਦੇਵੇ, ਦਿੱਲੀ ਜਾ ਨਹੀਂ ਸਕਦੀ। ਇਸੇ ਕਰਕੇ ਮੇਰੀ ਨੌਜਵਾਨੀ ਨੂੰ ਵੰਗਾਰ ਹੈ ਕਿ ਆਓ ਸਾਰੇ ਆ ਕੇ ਜਿਵੇਂ ਕਿਸਾਨੀ ਮੋਰਚੇ ਨੂੰ ਜਿੱਤਿਆ ਹੈ, ਇਸ ਮੋਰਚੇ ਦੇ ਵਿੱਚ ਮੈਂ ਖਾਸ ਕਰਕੇ ਬੇਨਤੀ ਕਰਾਂਗਾ ਕਿ ਪਿੰਡਾਂ 'ਚ ਕਮੇਟੀਆਂ ਬਣਾਓ, ਪਿੰਡਾਂ 'ਚ ਪ੍ਰਚਾਰ ਕਰੋ, ਸੋਸ਼ਲ ਮੀਡੀਆ ਦੇ ਉੱਤੇ ਹਰੇਕ ਨੌਜਵਾਨ ਕੌਮੀ ਇਨਸਾਫ ਕਿ ਨੌਜਵਾਨ ਵੀਰਾਂ ਨੂੰ ਕਿ ਜੇ ਅੱਜ ਅਸੀਂ ਇਹਨਾਂ ਮੋਰਚਿਆਂ ਵਿੱਚ ਆਵਾਂਗੇ ਤਾਂ ਆਉਣ ਵਾਲੇ ਸਮੇਂ ਵਿੱਚ ਅਸੀਂ ਆਪਣੀਆਂ ਪੀੜ੍ਹੀਆਂ ਨੂੰ ਦੱਸ ਕੇ ਜਾਵਾਂਗੇ ਕਿ ਮੋਰਚੇ ਇਉਂ ਲਾਏ ਜਾਂਦੇ ਹੈ ਤੇ ਮੋਰਚੇ ਇਉਂ ਜਿੱਤੇ ਜਾਂਦੇ ਹੈ। ਤੇ ਗੁਰਮੁਖੋ, ਸਭ ਤੋਂ ਵੱਡੀ ਗੱਲ, ਮੈਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ, ਸਭ ਤੋਂ ਵੱਡੀ ਗੱਲ ਹੈ ਸਾਡੇ ਵਾਸਤੇ ਕਿ ਅਸੀਂ ਅੰਮ੍ਰਿਤ ਧਾਰੀ ਹੋਈਏ, ਆਪਣੇ ਬੱਚਿਆਂ ਨੂੰ ਬਾਣੀ ਦੇ ਨਾਲ ਜੋੜੀਏ। ਕਿਉਂਕਿ ਗੁਰਮੁਖੋ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜਿਸ ਦਿਨ ਸਰਸਾ ਦੇ ਕੰਢੇ ਪਹੁੰਚੇ ਸਨ, ਭਾਈ ਦਇਆ ਸਿੰਘ ਹੁਣਾਂ ਨੇ ਕਿਹਾ ਸੀ, ਮਹਾਰਾਜ ਪਿੱਛੋਂ ਫੌਜ ਚੜ੍ਹ ਕੇ ਆ ਗਈ ਹੈ, ਅੱਗੋਂ ਸਰਸਾ ਨੇ ਮੂੰਹ ਅੱਡਿਆ ਹੈ, ਮਹਾਰਾਜ ਇਹਨੂੰ ਪਾਰ ਕੀਤਾ ਜਾਵੇ। ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਕਿ ਦਇਆ ਸਿੰਘਾ, ਇਹਨੂੰ ਪਾਰ ਨਹੀਂ ਕਰਨਾ, ਇੱਥੇ ਬਹਿ ਕੇ ਇੱਕ ਹੋਰ ਕੰਮ ਕਰਨਾ ਹੈ। ਮਹਾਰਾਜ ਉਹ ਕੀ? ਸੱਚੇ ਪਾਤਸ਼ਾਹ ਕਹਿੰਦੇ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ ਸਿੱਖੋ, ਅੰਮ੍ਰਿਤ ਵੇਲਾ ਸਾਂਭ ਲਓ, ਗੁਰੂ ਤੁਹਾਨੂੰ ਹਰ ਮੈਦਾਨੇ ਫਤਿਹ ਬਖਸ਼ੇਗਾ। ਜੇ ਤੁਹਾਡੇ ਕੋਲੇ ਅੰਮ੍ਰਿਤ ਵੇਲਾ ਨਹੀਂ ਤੇ ਮੁਆਫ ਕਰਨਾ, ਕੁਝ ਵੀ ਸਾਡੇ ਪੱਲੇ ਨਹੀਂ ਰਹਿ ਜਾਣਾ। ਅੰਮ੍ਰਿਤ ਵੇਲੇ ਦੇ ਧਾਰਨੀ ਹੋਈਏ, ਅੰਮ੍ਰਿਤ ਦੇ ਧਾਰਨੀ ਹੋਈਏ, ਬਾਣੀ ਤੇ ਬਾਣੇ ਦੇ ਨਾਲ ਜੁੜੀਏ। ਔਰ ਗੁਰਮੁਖੋ, ਇਹ ਕੌਮੀ ਇਨਸਾਫ ਮੋਰਚਾ ਜਿਹੜਾ ਹੈ, ਇਹ ਤਾਂ ਸੱਚੇ ਪਾਤਸ਼ਾਹ ਨੇ ਸਾਨੂੰ ਜਿੱਤ ਬਖਸ਼ਿਸ਼ ਕਰ ਦੇਣੀ ਹੈ, ਪਰ ਆਉਣ ਵਾਲੇ ਸਮਿਆਂ 'ਚ ਵੀ ਸਾਡੇ ਅੱਗੇ ਮੁਸ਼ਕਲਾਂ ਕੋਈ ਘੱਟ ਨਹੀਂ, ਬੜੇ ਬੜੇ ਅਜੇ ਵੱਡੇ ਮੋਰਚੇ ਸਾਨੂੰ ਲਾਉਣੇ ਪੈਣਗੇ। ਉਸ ਵਾਸਤੇ ਸਾਨੂੰ ਆਪਣੀ ਨੌਜਵਾਨੀ ਨੂੰ ਤਿਆਰ ਕਰਨਾ ਪਵੇਗਾ। ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰੇ, ਸਭਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਮੈਂ ਫਿਰ ਬੇਨਤੀ ਕਰਾਂ ਆਪਣੇ ਰਾਗੀ ਭਾਈਆਂ ਨੂੰ, ਢਾਡੀਆਂ ਨੂੰ, ਕਵੀਸ਼ਰਾਂ ਨੂੰ, ਵਿਦਵਾਨਾਂ ਨੂੰ, ਨੌਜਵਾਨਾਂ ਨੂੰ ਕਿ ਆਓ ਸਾਰੇ ਇਕੱਠੇ ਹੋ ਕਰਕੇ ਇਸ ਕੌਮੀ ਮੋਰਚੇ ਦੇ ਵਿੱਚ ਵੱਧ ਤੋਂ ਵੱਧ ਆਪਣਾ ਯੋਗਦਾਨ ਪਾਈਏ ਔਰ ਇਹਨੂੰ ਸਫਲ ਤੇ ਇਹਨੂੰ ਕਾਮਯਾਬ ਬਣਾਈਏ। ਭੁੱਲਾ ਨਾ ਚਿਤਾਰਿਓ, ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਭਾਈ ਸਾਹਿਬ ਹੋਰਾਂ ਦਾ, ਜਿਨ੍ਹਾਂ ਨੇ ਸਾਨੂੰ ਗੁਰਬਾਣੀ ਦੀ ਜਿਹੜੀ ਗੱਲ ਕੀਤੀ ਹੈ ਕਿ ਜਦੋਂ ਤੱਕ ਅਸੀਂ ਨਾਮ ਨਾਲ, ਸਿਮਰਨ ਨਾਲ, ਗੁਰੂ ਨਾਲ ਨਹੀਂ ਜੁੜਦੇ, ਉਦੋਂ ਤੱਕ ਬਹੁਤੀ ਚੀਜ਼ਾਂ ਸਾਡੀਆਂ ਅਧੂਰੀਆਂ ਰਹਿਣਗੀਆਂ। ਜੇ ਅਸੀਂ ਮੋਰਚਾ ਫਤਿਹ ਕਰਨਾ ਨਾਮ ਬਾਣੀ ਨਾਲ,
ਇੱਥੇ ਰਹਿ ਕੇ ਜ਼ਰੂਰ ਜੁੜੀਏ। ਸੋ ਧੰਨਵਾਦ ਹੈ ਭਾਈ ਸਾਹਿਬ ਦਾ। ਸੋ ਹੁਣ ਮੇਰੀ ਬੇਨਤੀ ਹੈ, ਭਾਈ ਬਲਵੀਰ ਸਿੰਘ ਅਸੰਧ ਤੋਂ, ਜ਼ਿਲ੍ਹਾ ਕਰਨਾਲ ਹਰਿਆਣਾ ਤੋਂ ਪਹੁੰਚੇ ਨੇ, ਉਹ ਸਟੇਜ ਤੇ ਆਉਣ। ਉਹਨਾਂ ਤੋਂ ਇਲਾਵਾ ਹੁਣ ਬੇਨਤੀ ਹੈ ਭਾਈ ਗੁਰਚਰਨ ਸਿੰਘ ਜੀ, ਜਿਹੜੇ ਭਾਰਤੀ ਕਿਸਾਨ ਯੂਨੀਅਨ ਪੰਜਾਬ ਦੇ ਆਗੂ ਨੇ ਤੇ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਮੋਰਚੇ ਦੇ ਵਿੱਚ ਆਪਣੇ ਜਥੇ ਦੇ ਨਾਲ ਹਾਜ਼ਰੀ ਲਵਾ ਰਹੇ ਨੇ। ਇਹਨਾਂ ਤੋਂ ਬਾਅਦ ਮੈਂ ਬੇਨਤੀ ਕਰਾਂਗਾ ਉਹ ਸਟੇਜ ਤੇ ਹੀ ਆ ਜਾਣ। ਜਥੇਦਾਰ ਮੇਲ ਸਿੰਘ ਪ੍ਰਚਾਰਕ ਨੇ ਬੁੱਢਾ ਦਲ ਦੇ, ਨਿਹੰਗ ਸਿੰਘ ਜਥੇਬੰਦੀ ਬੁੱਢਾ ਦਲ ਦੇ ਪ੍ਰਚਾਰਕ ਨੇ, ਉਹ ਵੀ ਸਟੇਜ ਤੇ ਆ ਜਾਣ। ਇਹਨਾਂ ਤੋਂ ਬਾਅਦ ਭਾਈ ਕੁਲਦੀਪ ਸਿੰਘ ਕੁੰਬੜਾ USA, ਉਹਨਾਂ ਨੂੰ ਵੀ ਬੇਨਤੀ ਹੈ ਉਹ ਵੀ ਸਟੇਜ ਤੇ ਆ ਜਾਣ। ਸੋ ਹੁਣ ਭਾਰਤੀ ਕਿਸਾਨ ਯੂਨੀਅਨ ਪੰਜਾਬ ਦੇ ਆਗੂ ਭਾਈ ਗੁਰਚਰਨ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਜੁਗ ਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੋਦ ਵਿੱਚ ਬੈਠੀ ਸਾਧ ਸੰਗਤ ਜੀਓ, ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਨੇ ਆਖਿਆ 4 ਮੰਗਾਂ ਬਾਹਰ ਵੀ ਲਿਖੀਆਂ ਨੇ ਤੇ ਸਾਡੇ ਦਿਲ ਤੇ ਵੀ ਲਿਖੀਆਂ ਨੇ। ਮਸਲਾ ਜਿਹੜਾ ਕੌਮ ਜਿਹੜੀ ਏ ਉਹਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਏਕਤਾ ਚਾਹੀਦੀ ਹੈ। ਅਜੇ ਜਿਹੜੇ ਨੇ ਸੁੱਤੇ ਪਏ ਨੇ ਨਾ, ਉਹਨਾਂ ਨੂੰ ਜਗਣਾ ਪਏਗਾ। ਮੈਂ 1920 ਦਾ ਜੋ ਮੋਰਚਾ ਲੱਗਾ ਤਰਨਤਾਰਨ ਸਾਹਿਬ, ਬਾਬਾ ਹਜ਼ਾਰਾ ਸਿੰਘ ਉਹਦੇ ਸ਼ਹੀਦ ਉਸ ਮੋਰਚੇ ਦੇ ਨੇ। ਕੀ ਹੋਇਆ, ਉਹ ਨਾਲ ਹੀ ਚਿਰਾਗ ਦੀਨ ਪਿੰਡ ਦੇ ਨਾਲ ਉਹ ਰੋਜ਼ 2 ਵੇਲੇ ਦਰਬਾਰ ਸਾਹਿਬ ਜਾਂਦੇ ਸੀ ਤਰਨਤਾਰਨ ਸਾਹਿਬ, ਔਰ ਨਾਲ ਬੱਚੇ ਜਾਂਦੇ ਸੀ। ਇੱਕ ਉਹਨਾਂ ਦੀ ਬੇਟੀ, ਇੱਕ ਬੇਟਾ, ਉਹ ਇਕੱਲੇ ਚਲੇ ਗਏ। ਉਹ ਮੰਤ, ਉਹ ਦੁਸ਼ਟ ਜਿਹੜੇ ਲੋਕ ਸੀ, ਉਹਨਾਂ ਨੇ ਇਹੋ ਜਿਹੀ ਨੀਤ ਭੈੜੀ ਕੀਤੀ ਕਿ ਉਹ ਜਿਹੜੀ ਬੇਟੀ ਸੀ ਉਹਦੇ ਨਾਲ ਦੁਸ਼ਟ ਕਰ ਕੀਤੇ, ਔਰ ਜਿਹੜਾ ਬੇਟਾ ਸੀ ਨਾ ਉਹਦੇ ਪੱਥਰ ਬੰਨ੍ਹ ਕੇ ਤੇ ਜਿਹੜਾ ਆਪਣੇ ਤਲਾਅ ਸੀ ਉਹਦੇ ਵਿੱਚ ਡੋਬ ਦਿੱਤਾ। ਕੌਮ ਦੇ ਉੱਤੇ ਹਾਹਾਕਾਰ ਮਚ ਗਈ, ਕਹਿੰਦੇ ਕਿ ਸਾਡੇ ਨਾਲ ਇੰਨਾ ਜ਼ੁਲਮ। ਔਰ ਉੱਥੇ ਇਕੱਠੇ ਹੋਏ ਸਾਰੇ ਜੋ ਦਿਲ ਮੰਨਦੇ, ਜਿਵੇਂ ਆਪਾਂ ਆਣੇ ਆ, ਜਿਨ੍ਹਾਂ ਦੇ ਦਿਲ ਵਿੱਚ ਇਹ ਦਰਦ ਹੈ। ਔਰ ਉੱਥੇ ਵੀ ਮੋਰਚਾ ਲੱਗਾ 15 ਦਿਨਾਂ ਦੇ ਵਿੱਚ ਉਹਨਾਂ ਤੋਂ ਉਸ ਮੰਤ ਤੋਂ ਚਾਬੀਆਂ ਲਈਆਂ। ਇਸ ਕਰਕੇ ਇਹਦਾ ਭਾਈ ਸਿਰ ਦਿੱਤਿਆਂ ਬਾਜ ਨਹੀਂ ਰਹਿਣਾ, ਧਰਮ ਸਿਰ ਦਿੱਤਿਆਂ ਬਾਜ ਨਹੀਂ ਰਹਿਣਾ, ਸ਼ਹੀਦੀਆਂ ਦੇਣੀਆਂ ਪੈਣੀਆਂ ਨੇ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਆ ਜਦੋਂ 82 ਦਾ ਮੋਰਚਾ ਲੱਗਾ ਹੈ, ਭਾਈ ਬਰੀਕ ਸਿੰਘ ਤੇ ਥਾਰਾ ਸਿੰਘ ਨੂੰ ਜਦੋਂ ਗ੍ਰਿਫਤਾਰ ਕੀਤਾ ਤੇ ਸੰਤਾਂ ਮਹਾਂਪੁਰਖਾਂ ਨੇ ਇਹ ਐਲਾਨ ਕਰ ਦਿੱਤਾ ਕਿ ਅਸੀਂ ਜੇਲ੍ਹ ਭਰੂ ਮੋਰਚਾ ਲਾਵਾਂਗੇ। 51 ਸਿੰਘਾਂ ਦੇ, ਜਿਵੇਂ ਆਪਾਂ 31 ਸਿੰਘ ਅੱਜ ਭੇਜੇ ਨੇ, ਕੱਲ੍ਹ ਭੇਜੇ ਨੇ। ਜੇ ਉਹਨਾਂ ਜੁਰਤ ਸੀ ਤੇ ਫਿਰ ਕਰਦੇ ਤਾਂ ਗ੍ਰਿਫਤਾਰ ਨਹੀਂ ਕਰਨਾ। ਇਹ ਬੇਈਮਾਨ ਸਰਕਾਰ ਏ, ਸਾਨੂੰ ਮਾਰੇ ਮਾਰੇ ਇਹ ਸਿੱਜਾ ਲਾ ਕੇ ਵੇਖਦੇ ਨੇ ਕਿ ਇਹਨਾਂ ਵਿੱਚ ਖੂਨ ਹੈਗਾ ਕਿ ਨਹੀਂ। ਇਸ ਕਰਕੇ ਉਦੋਂ ਬਾਅਦ ਉਹਨਾਂ ਸੰਤਾਂ ਨੇ, ਇਹਨਾਂ ਫਿਰ ਅਕਾਲੀ ਦਲ ਸਾਰੇ ਨੇ, ਜਿਵੇਂ ਕਿ ਹਰਚੰਦ ਸਿੰਘ ਸੰਤ ਸੀ, ਉਹਨਾਂ ਨੂੰ ਡਿਕਟੇਟਰ ਬਣਾਤਾ ਕਿ ਇਹ ਵੀ ਇੱਕ ਸਾਵਧਾਨੀ ਚਾਹੀਦੀ ਹੈ। ਵੇਖਿਆ ਜੇ ਇੱਥੇ ਬੜੇ ਬੜੇ ਰੰਗ ਵਾਲੇ ਆਉਣਗੇ, ਬਚ ਕੇ ਰਹਿਣਾ, ਤਗੜੇ ਹੋ ਕੇ ਰਹਿਣਾ। ਬਾਪੂ ਜੀ ਨੂੰ, ਜਿਹੜੇ ਪਾਲ ਸਿੰਘ ਜੀ ਫਰਾਂਸ, ਕਿੱਡੀ ਵੱਡੀ ਉਮਰ ਹੈ ਬਾਪੂ ਦੀ, ਕਿੱਡੀ ਵੱਡੀ ਉਮਰ ਹੈ, ਮੋਰਚਾ ਸੰਭਾਲਿਆ ਹੋਇਆ ਹੈ। ਔਰ ਤੁਸੀਂ ਫੋਟੋ ਵੇਖੀ ਹੁਣ, ਜਿਹੜੇ ਮੇਰੀ ਉਮਰ ਦੇ ਬਜ਼ੁਰਗ ਨੇ, ਬਾਬਾ ਜੀ ਮਿਲਣਾ ਹੈ। ਬਾਬਾ ਜੀ ਨੂੰ ਸੰਤ ਜਰਨੈਲ ਸਿੰਘ ਖਾਲਸਾ, ਹਰਚੰਦ ਸਿੰਘ ਲੌਂਗੋਵਾਲ ਬੈਠੇ, ਦੁੱਧ ਪਿਆਇਆ ਤੇ ਉਹਨਾਂ ਦੇ ਮੋਢੇ 'ਤੇ ਹੱਥ ਰੱਖ ਕੇ ਕਹਿਣ ਲੱਗੇ, ਸੰਤ ਜੀ ਸਾਡੇ 2 ਸੰਤ ਨਾ ਖਾ ਲਏ ਅਕਾਲੀਆਂ ਨੇ, ਹੁਣ ਤੁਹਾਡੀ ਵਾਰੀ ਹੈ, ਤਗੜੇ ਰਿਹਾ ਜੇ। ਉਹਨੂੰ ਵੀ ਖਾ ਗਏ। ਉਹਨੂੰ ਐਡਾ ਵਧੀਆ ਸੰਤ ਸੀ, ਉਹਨੂੰ ਬਾਦ ਕਰਾਉਣਾ ਹੈ, ਕੁਛ ਹੋ ਜਾਏ।
ਮਤਾ ਪਾਸ ਹੋਇਆ। ਉਦੋਂ ਸ਼੍ਰੋਮਣੀ ਕਮੇਟੀ ਅਜੇ ਬਣੀ ਸੀ, 1920 ਦੇ ਵਿੱਚ ਤਿਆਰ ਹੋਈ ਸੀ। ਉਹਨਾਂ ਨੇ ਨਹੀਂ ਟਿਕਿਆ ਔਰ ਧਾਰੋਵਾਲ ਜਿਹੜਾ ਲਛਮਣ ਸਿੰਘ ਸੀ 50 ਕਿੱਲੇ ਜ਼ਮੀਨ ਸੀ ਉਹਦੀ, ਤੇ ਪੁੱਤਰ ਕੋਣੀ ਸੀ। ਜਿਵੇਂ ਤੁਸੀਂ ਆ ਰਹੇ ਹੋ ਨਾ, ਮੋਰਚੇ ਇਹਨਾਂ ਨੇ ਆਪਣੇ ਇਲਾਕੇ ਦੇ ਵਿੱਚ ਐਲਾਨ ਕੀਤਾ, ਸਿੰਘੋ ਆਪਾਂ ਨਨਕਾਣਾ ਸਾਹਿਬ ਯਾਦ ਕਰਾਉਣਾ ਹੈ, ਭਾਵੇਂ ਕੁਛ ਹੋ ਜਾਏ। ਪ੍ਰੋਗਰਾਮ ਬਣਿਆ, 4 ਜਥੇ 4 ਜਗ੍ਹਾ ਤੋਂ ਆਉਣਗੇ ਇਕੱਠੇ। ਉੱਥੇ ਨਨਕਾਣਾ ਸਾਹਿਬ ਦੇ ਬਾਹਰ ਇਕੱਠੇ ਹੋਵਾਂਗੇ ਤੇ ਫਿਰ ਅੰਦਰ ਜਾਵਾਂਗੇ। ਪਰ ਪਿੱਛੋਂ ਸਿੰਘਾਂ ਨੇ ਬਦਲਾ ਪਾਸ ਕੀਤਾ ਕਿ ਇਸ ਤਰ੍ਹਾਂ ਨਾ ਕਰੋ, ਅਜੇ ਆਪਾਂ ਨਹੀਂ, ਆਪਾਂ ਜੇ ਹੁਣ ਜਿੱਤ ਕੇ ਕਰੇ ਹਾਂ ਤੇ ਅਜੇ ਥੋੜ੍ਹਾ ਜਿਹਾ ਸਾਹ ਲਵੋ। ਅਰਦਾਸ ਕਰਕੇ ਤੁਰੇ, ਕਹਿਣ ਲੱਗੇ ਵੀ ਜਾਣਾ ਭਾਵੇਂ ਕੁਛ ਹੋ ਜੇ। 3 ਜਥੇ ਉਹਨਾਂ ਨੇ ਡੱਕ ਲਏ, ਜਥੇਦਾਰਾਂ ਨੇ। ਇਹਨਾਂ ਨੂੰ ਨਹੀਂ ਲੱਗਾ ਪਤਾ। ਜਦੋਂ ਮੌਕੇ ਤੇ ਪਹੁੰਚੇ, ਇੱਕ ਆਰੇ ਵਾਲਾ ਵੱਜਦਾ ਸੀ ਜਥੇਦਾਰ, ਬਹੁਤ ਚੰਗਾ ਸੀ। ਉਹ ਭੱਜ ਕੇ ਗਿਆ ਵੀ ਜਥੇਦਾਰ ਜੀ ਉਹ 3 ਜਥੇ ਰੋਕ ਲਏ ਨੇ, ਤੁਸੀਂ ਵੀ ਰੁਕ ਜਾਓ। ਉਹਨੇ ਕਿਹਾ ਅਸੀਂ ਅਰਦਾਸ ਕੀਤੀ, ਅਸੀਂ ਨਹੀਂ ਰੁਕ ਸਕਦੇ। ਕੀ ਹੋਇਆ? ਗਏ ਅੰਮ੍ਰਿਤ ਵੇਲੇ ਜਾ ਕੇ ਮਹਾਰਾਜ ਦੀ ਹਜ਼ੂਰੀ 'ਚ ਬਹਿ ਗਏ। ਔਰ ਉਹ ਗੁੰਡੇ ਨੂੰ ਜਿਹੜਾ ਉੱਥੋਂ ਦਾ ਮੰਤ ਸੀ, ਉਹਨੇ ਇੱਕ ਰਖੇਲ ਰੱਖੀ ਸੀ ਔਰਤ, ਉਹਨੇ ਸਟੇਸ਼ਨ 'ਤੇ ਜਾ ਕੇ ਦੱਸਿਆ ਰਾਤ ਉਹਨੂੰ ਕਿ ਉਹ ਆ ਗਏ ਸਿੱਖੜੇ, ਕੱਲ੍ਹ ਨੂੰ ਉਹਨਾਂ ਨੇ ਕਬਜ਼ਾ ਕਰ ਲੈਣਾ ਇਹਦੇ ਉੱਤੇ। ਉਹਨੇ ਸਾਰੇ ਬੰਦੇ ਦਵਾ ਦਵ ਇਲਾਕੇ ਦੇ ਵਿੱਚੋਂ ਰਾਤੋਂ ਰਾਤ ਗੁੰਡੇ ਬਦਮਾਸ਼ ਲਿਆਂਦੇ। ਜਦ ਬੈਠੇ ਮਿੱਟੀ ਦੇ ਪੀਪੇ ਲੈਣਾ, ਕਰਦਾ, ਕਿਰਪਾਨ ਟੋਕੇ, ਜਦੋਂ ਅੰਦਰ ਵੜੇ ਉਹਨਾਂ ਨੇ ਕਤਲੇਆਮ ਸ਼ੁਰੂ ਕਰਤਾ। ਹਤਾ ਹੋ ਗਈ, ਹਾਹਾਕਾਰ ਮਚ ਗਈ। 125 ਜਦੋਂ ਪਹੁੰਚੇ ਨਾ, ਕਰਤਾਰ ਸਿੰਘ ਝੱਬਰ, ਜਦੋਂ ਉਹਨੂੰ ਪਤਾ ਲੱਗਾ, ਐ ਜਿਹੜਾ ਦੇਤਾ ਜਿਵੇਂ ਬਾਪੂ ਜੀ ਰੋਜ਼ ਕਹਿੰਦੇ ਨੇ, ਆ ਜਾਓ ਸਾਰੇ ਇਕੱਠੇ ਹੋ ਗਏ, ਸਭ ਠੀਕ ਹੋ ਜਾਏਗਾ। ਔਰ ਹੋਵੇਗਾ, ਟਾਈਮ ਥੋੜ੍ਹਾ ਜਿਹਾ ਲੱਗੇਗਾ, ਸਾਰਾ ਠੀਕ ਹੋਵੇਗਾ। ਉਦੋਂ ਕੀ ਹੋਇਆ? ਝੱਬਰ ਨੇ ਕਿੰਨੇ ਸਾਰਾ ਪਿੰਡ ਇਕੱਠਾ ਕਰਕੇ, ਪਿੰਡਾਂ ਦੇ ਪਿੰਡ ਆ ਗਿਆ। ਜਦੋਂ ਧਾਵਾ ਲੱਗੇ ਕਰਨ, ਅੱਗੇ ਡੀਸੀ ਖੜਾ ਹੋ ਗਿਆ। ਡੀਸੀ ਕਹਿੰਦਾ ਝੱਬਰ ਸਾਹਿਬ ਅੱਗੇ ਮਸ਼ੀਨ ਗੱਲਾਂ ਲੱਗੀਆਂ ਨੇ। ਉਹਨੇ 5 ਮਿੰਟ ਖਲੋ, ਤੇ ਦੱਸ ਦੇ ਤੇਰੀ ਮਸ਼ੀਨਾਂ ਕੀ ਗੱਲਾਂ ਕੀ ਕਰਦੀਆਂ ਨੇ। ਕਹਿੰਦੇ ਤੁਸੀਂ ਕੀ ਚਾਹੁੰਦੇ ਹੋ? ਚਾਬੀਆਂ ਦੇ ਦਿਓ। 5 ਮਿੰਟ ਚਾਬੀਆਂ ਲਈਆਂ। ਇਸ ਕਰਕੇ ਕੌਮ ਨੂੰ ਪੂਰਾ ਸਾਥ ਦੇ ਕੇ ਸਾਰੇ ਪਿੰਡਾਂ ਦੇ ਵਿੱਚ ਵੈਦੇ ਵਿਚਾਰ ਸੀ ਕਿ 2-3 ਜਿਹੜੇ ਮੇਰੇ ਵੀਰ ਕਰ ਸਕਦੇ ਨੇ, ਪਿੰਡਾਂ ਦੇ ਵਿੱਚ ਸਪੀਕਰ ਲਾ ਕੇ ਪਿੰਡ ਵਿੱਚ ਜਾਈਏ। ਉਹ ਉੱਠੋ, ਉਹ ਕਦੋਂ ਉੱਠੋਗੇ? ਇੰਨਾ ਵੱਡਾ ਸੰਕਟ 28 ਸਾਲ ਸਜ਼ਾਵਾਂ ਭੁਗਤ ਲੀਆਂ ਨੇ, ਜਿਹਨੂੰ ਕਿ ਅੱਜ ਤੱਕ ਰਿਆ ਨਹੀਂ ਕਰ ਰਹੇ। ਕਿ ਦੂਜੇ ਕਿਹੜਾ ਜ਼ੁਲਮ ਹੈ? ਇੰਨੀਆਂ ਬੇਨਤੀਆਂ ਪ੍ਰਵਾਨ ਕਰਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੇ ਸਿੰਘ ਸਾਹਿਬ ਪਾਸੋਂ ਸਰਵਣ ਕੀਤਾ ਕਿ ਕਿਵੇਂ ਪਿਛਲੇ ਸਮਿਆਂ ਦੇ ਵਿੱਚ ਵੀ ਮੋਰਚੇ ਲੱਗੇ ਤੇ ਸਿੰਘਾਂ ਨੇ ਕੁਰਬਾਨੀਆਂ ਦੇ ਕੇ ਉਹਨਾਂ ਨੂੰ ਸਫਲ ਕੀਤਾ ਹੈ। ਸੋ ਇਸ ਕਰਕੇ ਕੁਰਬਾਨੀਆਂ ਜਿਹੜੀਆਂ ਦੇਣੀਆਂ ਪੈਣੀਆਂ ਗੀਆਂ ਤਾਂ ਹੀ ਇਹ ਮੋਰਚੇ ਸਫਲ ਹੋਣੇ ਹੈਗੇ। ਸੋ ਹੁਣ ਜਥੇਦਾਰ ਮੇਲ ਸਿੰਘ ਜੀ, ਪ੍ਰਚਾਰਕ ਜਥਾ ਬੁੱਢਾ ਦਲ, ਉਹ ਆਪ ਜੀ ਨੂੰ ਗੁਰੂ ਵਿਚਾਰਾਂ ਦੁਆਰਾ ਨਿਹਾਲ ਕਰਨਗੇ। ਇੱਕ ਫੋਨ ਮਿਲਿਆ ਹੈ, ਜਿਸ ਕਿਸੇ ਦਾ ਵੀ ਹੋਵੇ ਸਟੇਜ ਤੋਂ ਆ ਕੇ ਲੈ ਕੇ ਜਾ ਸਕਦਾ ਹੈ। ਆ ਕੇ ਆਪਣੀ ਨਿਸ਼ਾਨੀ ਦੱਸ ਕੇ ਉਹ ਲੈ ਸਕਦਾ ਹੈ ਜੀ। ਫਿਰ ਦੁਬਾਰੇ ਬੇਨਤੀ ਹੈ, ਇੱਕ ਫੋਨ ਮਿਲਿਆ ਹੈ, ਜਿਸ ਕਿਸੇ ਵੀਰ ਦਾ ਵੀ ਹੋਵੇ ਉਸ ਆ ਕੇ ਦੱਸ ਕੇ ਨਿਸ਼ਾਨੀ ਤੇ ਆਪਣਾ ਫੋਨ ਲੈ ਸਕਦਾ ਜੀ। ਆਓ ਜਥੇਦਾਰ ਸਾਹਿਬ ਪਾਸੋਂ ਆਪਾਂ ਵਿਚਾਰ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛਤਰ ਜ਼ਬਰ ਤਖਤ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਨਿੱਘੀ ਗੋਦ ਵਿੱਚ ਬੈਠੇ ਜੁਝਾਰੂ ਯੋਧਿਓ,
ਲਵਾਓ ਹਾਜ਼ਰੀ ਬੁਲਾਓ ਫਤਿਹ ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ 1845 ਦੇ ਵਿੱਚ ਰਾਣੀ ਜਿੰਦ ਕੌਰ ਨੇ ਚਿੱਠੀ ਲਿਖੀ ਸ੍ਰੀ ਅਕਾਲ ਤਖ਼ਤ ਸਾਹਿਬ ਨੂੰ, ਜਿਸ ਦੇ ਮੌਜੂਦਾ ਜਥੇਦਾਰ ਸਿੰਘ ਸਾਹਿਬ ਜਹਦਰ ਬਾਬਾ ਹਨੂਮਾਨ ਸਿੰਘ ਜੀ 96 ਕਰੋੜੀ, ਜਿਨ੍ਹਾਂ ਦਾ ਸਿੱਧੀ ਸੜਕ ਦੇ ਉੱਤੇ ਸਥਾਨ ਹੈ। ਇਹ ਅਕਾਲ ਤਖ਼ਤ ਦੇ ਸਾਹਿਬ ਦੇ ਜਥੇਦਾਰ ਵੀ ਸਨ ਤੇ ਬੁੱਢੇ ਦਲ ਦੇ ਜਥੇਦਾਰ ਵੀ ਸਨ। ਉਹਨਾਂ ਨੇ ਆਖਿਆ ਬਾਬਾ ਜੀ ਖਾਲਸਾ ਰਾਜ ਨੇ ਸਮਾਪਤ ਹੋ ਜਾਣਾ ਹੈ, ਗਦਾਰ ਬੜੇ ਪੈਦਾ ਹੋ ਗਏ ਨੇ, ਅੰਗਰੇਜ਼ਾਂ ਦੇ ਨਾਲ ਸੰਧੀ ਕਰੀ ਬੈਠੇ ਨੇ, ਕਿਰਪਾ ਕਰਕੇ ਤੁਸੀਂ ਸਾਡੀ ਮਦਦ ਕਰਨੀ ਕਰੋ, ਪੰਥ ਖਾਲਸਾ ਆਵੇ। ਅੰਮ੍ਰਿਤਸਰ ਸਾਹਿਬ ਦੇ ਵਿੱਚ ਪੰਥ ਦੇ ਜਥੇਦਾਰ ਨੇ ਨਗਾਰਿਆਂ ਤੇ ਚੋਭਾਂ ਲਗਾ ਦਿੱਤੀਆਂ। ਅੱਜ ਵੀ ਆਪਣੇ ਜਦੋਂ ਵੀ ਪੰਥ ਦੇ ਵਿੱਚ ਕੋਈ ਵਰਤਾਰਾ ਵਰਤਦਾ ਹੈ, ਪਹਿਲਾਂ ਨਗਾਰੇ ਤੇ ਚੋਭ ਲੱਗਦੀ ਹੈ। ਫੌਜ ਜਿੱਥੇ ਵੀ ਕੋਈ ਘੋੜੇ ਸਵਾਰ ਬੈਠਾ ਹੁੰਦਾ ਹੈ, ਨਗਾਰੇ ਦੀ ਆਵਾਜ਼ ਸੁਣ ਕੇ ਅੱਜ ਵੀ ਆਉਂਦਾ ਹੈ। ਪੰਥ ਅੱਜ ਵੀ ਜਿੰਦਾ ਹੈ। ਗੁਰੂ ਰੂਪ ਸਾਧ ਸੰਗਤ ਜੀ ਬਾਬਾ ਜੀ ਨੇ ਆ ਕੇ ਜੰਗ ਦੇ ਵਿੱਚ ਅੰਗਰੇਜ਼ਾਂ ਨਾਲ ਮੁੱਠ ਭੇੜ ਹੋਈ। ਗਦਾਰਾਂ ਨੇ ਗੋਲੀ ਸਿੱਕੇ ਦੀ ਥਾਂ ਸਰੋਂ ਭਰੀ ਹੋਈ ਸੀ, ਪੜਾਕਾ ਪੈਂਦਾ ਤੇ ਗਾਹਾਂ ਜਾ ਕੇ ਸਰੋਂ ਪੈਂਦੀ ਅੰਗਰੇਜ਼ਾਂ ਤੇ ਅੰਗਰੇਜ਼ ਗੋਲੀ ਮਾਰਦੇ ਸਿੱਧੀ ਸਿੰਘ ਸ਼ਹੀਦ ਹੁੰਦੇ ਸਨ। ਪੰਥ ਦੇ ਸਿੰਘਾਂ ਨੇ ਬੜੇ ਕਤਲਾਮ ਲਾਹੇ ਅੰਗਰੇਜ਼ਾਂ ਦੇ। ਤੇਗਾਂ ਧੂਲੀਆਂ ਸਿੰਘਾਂ ਨੇ ਤੇਗਾਂ ਦੇ ਨਾਲ ਬੜੀ ਵੱਢ ਕੱਟ ਹੋਈ ਮੁਦਕੀ ਦੀ ਜੰਗ ਦੇ ਵਿੱਚ, ਹਜ਼ਾਰਾਂ ਅੰਗਰੇਜ਼ ਕੱਟੇ ਗਏ। ਪਰ ਆਪਾਂ ਨੂੰ ਉੱਥੋਂ ਪ੍ਰਾਪਤੀ ਤਾਂ ਜ਼ਿਆਦਾ ਕੀ ਹੋਣੀ ਸੀ, ਕਿਉਂਕਿ ਜਦੋਂ ਕੌਮ ਦੇ ਆਗੂ ਵਿਕ ਜਾਣ ਉਹ ਹਾਲਤ ਅੱਜ ਵਾਲੀ ਦੇਖ ਹੀ ਰਹੇ ਆਪਾਂ। ਗੁਰੂ ਰੂਪ ਸਾਧ ਸੰਗਤ ਜੀ ਉਸ ਤੋਂ ਬਾਅਦ ਆ ਕੇ ਸਾਰਾ ਪੰਥ 80,000 ਘੋੜ ਸਵਾਰ ਸੀ, ਪੈਦਲ ਵੀ ਸੀ, ਸਾਰੀ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਸੀ, ਸਾਰਾ ਹੀ ਬੁੱਢਾ ਦਲ ਸੀ। ਪਟਿਆਲੇ ਦੇ ਵਿੱਚ ਆ ਕੇ ਉਤਾਰਾ ਕੀਤਾ ਵੀ ਬਾਬਾ ਅੱਲਾ ਸੋ ਗਏ, ਉੱਥੇ ਉਹਨਾਂ ਕੋਲੇ ਉਹਨਾਂ ਦੇ ਬੱਚਿਆਂ ਕੋਲੇ ਜਾ ਕੇ ਪੜਾਅ ਕਰਾਂਗੇ, ਜਿੱਥੇ ਦੂਖਨ ਨਿਵਾਰਨ ਸਾਹਿਬ ਗੁਰਦੁਆਰਾ, ਇੱਥੇ ਪਹਿਲਾਂ ਬੁੱਢੇ ਦਲ ਦੀ ਢਾਹ ਵੱਜਦੀ ਹੁੰਦੀ। ਇਹ ਚਾਰ ਚੁਫੇਰੇ ਇੱਥੇ ਪਟਿਆਲੇ ਦੇ ਵਿੱਚ ਦੂਰ ਤੱਕ ਫੌਜ ਬੈਠੀ, ਪਰ ਰਾਜੇ ਕਰਮ ਸਿੰਘ ਇਹ ਵੀ ਅੰਗਰੇਜ਼ਾਂ ਨਾਲ ਰਲ ਗਏ ਸੀ। ਇਹਨਾਂ ਨੇ ਆਪਦੀਆਂ ਤੋਪਾਂ ਨਾਲ ਫੈਰ ਖੋਲ੍ਹਿਆ। 30-35 ਹਜ਼ਾਰ ਉੱਥੇ ਸਿੰਘ ਨਹੱਥਾ ਬੈਠਾ ਜਲ ਪਾਣੀ ਛਕਦਾ ਸੀ, ਜਿਹੜਾ ਕੋਈ ਲੰਗਰ ਪਾਣੀ ਦਾ ਇਹਨਾਂ ਨੇ ਸ਼ਹੀਦ ਕੀਤਾ। ਉਸ ਤੋਂ ਬਾਅਦ ਬਾਬਾ ਹਨੂਮਾਨ ਸਿੰਘ ਜੀ ਨੇ ਖੇਸ ਚੜ੍ਹਾ ਕੇ ਹੱਥ ਦੇ ਉੱਤੇ ਤੋਪ ਦੇ ਵਿੱਚ ਤੁੰਨ ਦਿੱਤਾ, ਰਾਜੇ ਪਾਜੇ ਅੱਜ ਤੋਂ ਤੁਹਾਡਾ ਰਾਜ ਖਤਮ ਹੋ ਜਾਣਾ। ਮੰਗਦੇ ਫਿਰੋਂਗੇ ਪਿੰਡਾਂ ਦੇ ਵਿੱਚ, ਤੇ ਚਾਲਾ ਮਾਰਿਆ ਆ ਕੇ ਰਾਜਪੁਰੇ ਜੰਗ ਹੋਈ, ਤੇ ਸਹਾਣੇ ਦੇ ਇੱਥੇ ਸਥਾਨ ਤੇ ਇੱਥੇ ਜੰਗ ਹੋਈ, ਤੇ ਇੱਥੇ ਬਾਬਾ ਜੀ ਦੇ ਤੋਪ ਦਾ ਗੋਲਾ ਲੱਗਿਆ। 90 ਸਾਲ ਦੀ ਉਮਰ ਦੇ ਵਿੱਚ ਸ਼ਹੀਦ ਹੋ ਗਏ ਫੌਜਾਂ ਸਮੇਤ। ਦੇਖੋ 80,000 ਘੋੜ ਸਵਾਰ ਫਿਰ ਉਸ ਤੋਂ ਬਾਅਦ ਕਿੱਧਰ ਨੂੰ ਕਿਵੇਂ ਖਤਮ ਕੀਤਾ। 1920 ਦੇ ਤੱਕ ਆ ਕੇ ਇਹਨਾਂ ਦੀ ਜਿਹੜੀ ਭਿਆਲੀ ਸੀ ਪੂਰੀ ਗਾੜੀ ਹੁੰਦੀ ਗਈ ਅੰਗਰੇਜ਼ਾਂ ਨਾਲ। ਵੱਡੀਆਂ ਵੱਡੀਆਂ ਜਾਇਦਾਦਾਂ ਵਾਲੇ ਅੱਜ ਵੀ ਤੁਹਾਡੇ ਪੰਜਾਬ ਦੇ ਵਿੱਚ ਲੀਡਰ ਹੈਗੇ ਨੇ, ਜਿਨ੍ਹਾਂ ਨੇ ਖਾਲਸੇ ਨੂੰ ਮਾਰ ਕੇ ਜਾਇਦਾਦਾਂ ਅੰਗਰੇਜ਼ਾਂ ਨਾਲ ਰਲ ਕੇ ਪ੍ਰਾਪਤ ਕੀਤੀਆਂ। ਅਸਲੀਅਤ ਸੁਣ ਲਓ ਹੁਣ ਤੁਸੀਂ ਸਾਰੇ, ਜਿੱਥੇ ਤੱਕ ਵੀ ਆਵਾਜ਼ ਜਾਂਦੀ ਆ ਮਾੜਾ ਜਿਹਾ ਰੋਕ ਕੇ ਗੱਲ ਸੁਣਨ ਵਾਲੀ ਆ। ਉਸ ਤੋਂ ਬਾਅਦ 1920 ਦੇ ਵਿੱਚ ਖਾਲਸਾ ਅਕਾਲੀ ਫੌਜ ਦੇ ਖਿਲਾਫ ਇੱਕ ਅਕਾਲੀ ਦਲ ਖੜਾ ਕੀਤਾ। ਥਾਂ ਥਾਂ ਸਟੰਟ ਖੇਡਿਆ ਇਹਨਾਂ ਨੇ, ਲੀਡਰਾਂ ਨੇ ਅੰਗਰੇਜ਼ਾਂ ਨਾਲ। ਕੋਈ ਚੜ੍ਹਦੇ ਤੋਂ ਛਿਪਦੇ ਤੱਕ ਜ਼ੋਰ ਲੱਗਿਆ ਸੀ। ਦੇਣ ਕੀ ਦਿੱਤੀ 25 ਦੇ ਵਿੱਚ ਸ਼੍ਰੋਮਣੀ ਕਮੇਟੀ ਲਿਖਤੀ ਡਿਸਪੋਜ਼ਲ ਖਾਲਸਾ। ਵਸਤਰ ਵੀ ਉਤਾਰਤੇ ਤੇ ਸ਼ਾਸਤਰ ਵੀ ਉਤਾਰਤੇ। ਡਿਸਪੋਜ਼ਲ ਖਾਲਸਾ ਸਾਜਿਆ ਗਿਆ ਤੇ ਗੁਰਦੁਆਰੇ ਇਹਨਾਂ ਨੂੰ ਲਿਖ ਕੇ 47 ਦੇ ਵਿੱਚ ਸਾਡਾ ਰਾਜ ਖਤਮ ਕਰਤਾ, ਅੰਗੂਠੇ ਲਵਾ ਕੇ। ਅਸਲੀਅਤ ਇਹ ਕੋਈ ਮਹੰਤ ਆਗੂ ਪੰਥ ਮੂਹਰੇ ਬਾਗੀ ਨਹੀਂ ਹੋ ਸਕਦਾ। ਅੱਜ ਵੀ ਪੰਥ ਚੱਲਦਾ। ਸਟੰਟ ਖੇਡਦੇ ਆਏ ਨੂੰ ਧਰੋਂ ਲੈ ਕੇ ਖਾਲਸਾ ਨਕਲੀ ਕੀਤਾ।
ਆਪਦੇ ਹੱਥੀਂ ਮਾਰਿਆ। 10 ਲੱਖ ਲੋਕ ਘਰੋਂ ਬੇਘਰ ਹੋਏ। ਹਿੰਦੁਸਤਾਨ ਤੇ ਪਾਕਿਸਤਾਨ ਦਾ ਤਾਂ ਕਿਤੇ ਰੌਲਾ ਸੁਣੀ ਹੀ ਨਹੀਂ ਸੀ। ਇਹਨਾਂ ਦੀ ਵੰਡ ਕਰਾਈ ਲੀਡਰਾਂ ਨੇ। ਸਾਡੀਆਂ ਜਾਇਦਾਦਾਂ ਉੱਧਰ ਰਹਿ ਗਈਆਂ ਤੇ ਉੱਧਰਲਿਆਂ ਦੀਆਂ ਜਾਇਦਾਦਾਂ ਇੱਧਰ ਰਹਿ ਗਈਆਂ, ਸਿਰਫ ਤੁਹਾਡਾ ਰਾਜ ਖਤਮ ਕਰਨ ਖਾਤਰ। ਪਰ ਇਹ ਵੀ ਚੜ੍ਹਦੇ ਤੋਂ ਲਹਿੰਦੇ ਤਿੱਕਦੇ ਵਰਦੀ ਲਾਹੀ ਆ ਖਾਲਸੇ ਦੀ। ਮਨਮੁਖ ਹੋ ਗਏ ਅਸੀਂ, ਮਰਜ਼ੀ ਦੀ ਵਰਦੀ ਪਾਈ। ਨਾ ਤਾਂ ਸਾਡੇ ਪਿਓ ਦੇ ਵਰਦੀ ਇਹ ਜੀ, ਨਾ ਸਾਡੇ ਭਾਈਆਂ ਦੇ ਵਰਦੀ ਇਹ ਜੀ, ਤੇ ਅਸੀਂ ਫਿਰ ਕਿਹਨੇ ਸਾਜੇ ਇਸ ਵਰਦੀ ਦੇ ਵਿੱਚ? ਸਾਡੇ ਮਨ ਨੇ, ਅਸੀਂ ਮਨਮੁਖ ਹੋਏ ਪਏ ਹਾਂ ਤਾਂ ਸਾਡੀ ਇਹ ਹਾਲਤ ਹੈ। ਖਾਲਸਾ ਜੀ, ਖਾਲਸਾ ਰਾਜ ਦੀਆਂ ਕਈ ਗੱਲਾਂ ਕਰਦੇ ਨੇ, ਕਈ ਖਾਲਿਸਤਾਨ ਦੀਆਂ, ਕਈ ਪਾਕਿਸਤਾਨ ਦੀਆਂ। ਬੀਜੇਪੀ ਵਾਲੇ ਕਹਿੰਦੇ ਨੇ ਜਦੋਂ ਕੋਈ ਹਾਲਾਤ ਖਰਾਬ ਹੁੰਦਾ ਪਾਕਿਸਤਾਨ ਦੇ ਵਿੱਚ ਰਲ ਗਏ। ਅੱਜ ਸਾਡੇ ਵਾਲੇ ਕੁਝ ਬਾਹਰਲੇ ਦੇਸ਼ਾਂ ਨਾਲ ਰਲੇ ਹੋਏ ਨੇ, ਉਹੋ ਜਿਹੀਆਂ ਗੱਲਾਂ ਕਰ ਲੈਂਦੇ ਨੇ। ਸਾਡੇ ਲੀਡਰ ਬਾਹਰਲੇ ਦੇਸ਼ਾਂ ਦੇ ਏਜੰਟ ਨਾ, ਝਾਤੀ ਮਾਰੋ। ਤੁਸੀਂ ਖਾਲਸਾ ਰਾਜ ਚਾਹੁੰਦੇ ਹੋ, ਪੰਥ ਦੇ ਵਿੱਚ ਅਸੀਂ ਅੱਜ ਦਾਅਵਾ ਕਰਦੇ ਹਾਂ ਅਸੀਂ ਦੇਣ ਨੂੰ ਤਿਆਰ ਹਾਂ, ਪਰ ਰਾਜੇ ਬਣ ਕੇ ਆਓ, ਰਾਜ ਚੱਕੋ। ਇੱਥੇ ਬੈਠਣ ਨਾਲ ਤੁਹਾਡਾ ਕੁਛ ਨਹੀਂ ਬਣਨਾ। ਕੁੰਨੀਆਂ ਦਲੀਲਾਂ ਦੇ ਲਓ। ਇੱਥੇ ਮਹਾਰਾਜ ਕੋਲੇ ਨਿੰਦਿਆ ਕਰੀ ਜਾਂਦੇ ਰਹਿੰਦੇ ਨੇ, ਇੱਕ ਦੂਜੇ ਤੇ ਚਿੱਕੜ ਛਾਲਦੇ ਨੇ। ਨਿੰਦਿਆ ਭਲੀ ਕਿਸੇ ਕੀ ਨਾ। ਵੀਰੋ, ਰਾਜ ਸਾਂਭੋ ਆਪਦਾ। ਪਿੰਡਾਂ ਦੇ ਵਿੱਚ ਵਰਦੀ ਪਾਓ, ਮਹਾਰਾਜ ਦਾ ਬਾਣਾ ਪਹਿਨੋ। 5 ਸਿੰਘ ਇੱਕ ਪਿੰਡ 'ਚੋਂ ਸੂਰਮੇ ਹੋ ਜਾਓ। ਪਿੰਡ 'ਚੋਂ 5 ਨਹੀਂ ਹੁੰਦੇ, 2 ਪਿੰਡਾਂ ਦੇ ਹੋ ਜਾਓ। ਇੱਕ ਦਫ਼ਤਰ ਖੋਲ੍ਹੋ, ਪਿੰਡਾਂ ਦੀ ਮਰਦਮਸ਼ੁਮਾਰੀ ਕਰੋ। ਮਰਦਮਸ਼ੁਮਾਰੀ ਥੱਲਿਓਂ ਲਿਆਉਂਦੇ ਸੰਗੀ ਫੜ ਕੇ ਸਰਕਾਰ ਦੀ, ਦੇਖਦੇ ਆ ਕੀ ਕਰਦੀ ਆ। ਪੰਥ ਦੇ ਨਾਲ ਖੜੋ, ਅਸੀਂ ਲੱਗਦੇ ਆ ਮੂਹਰੇ। ਬਾਣੇ ਪਾਓ, ਸਿੰਘ ਸਜੋ ਸਤਿਗੁਰਾਂ ਦੇ। ਡਿਸਪੋਜ਼ਲ ਛੱਡ ਦਿਓ। ਡਿਸਪੋਜ਼ਲ ਦਾ ਬੈਰਿੰਗ ਕੁਛ ਦਿਨ ਹੀ ਚੱਲਦਾ ਹੁੰਦਾ ਹੈ। ਡਿਸਪੋਜ਼ਲ ਦੇ ਗਲਾਸ ਵੀ ਬਾਹਲੇ ਦਿਨ ਨਹੀਂ ਚੱਲਦੇ ਹੁੰਦੇ। ਅਸੀਂ ਬੇਨਤੀ ਕਰਦੇ ਹਾਂ, ਤਿਆਰ ਪਰ ਤਿਆਰ ਖਾਲਸਾ ਹੋ ਜਾਓ, ਰਾਜ ਲਓ। ਕੀ ਕਰਨਾ ਅਸੀਂ? ਰਾਜ ਦੀ ਕੀ ਝਲਕ ਆ? ਪਹਿਲੀ ਰਾਜ ਦੀ ਝਲਕ ਅਸੀਂ ਪਿੰਡਾਂ ਦੀ ਮਰਦਮਸ਼ੁਮਾਰੀ ਕਰੀਏ। ਫ੍ਰੀ ਹੈਲਥ ਦੇ ਨਾਂ 'ਤੇ ਸਰਕਾਰ ਬਣੀ ਹੈ। ਗੱਡੀਆਂ ਤਾਂ ਲੈ ਲਈਆਂ। ਪਹਿਲਾਂ ਆਪਾਂ ਜੇ ਘਰ 'ਚ ਮਰੀਜ਼ ਹੋਵੇ, ਪਹਿਲਾਂ ਆਪਾਂ ਉਹਨੂੰ ਚੱਕ ਕੇ ਲਿਜਾਂਦੇ ਹਾਂ ਕਿ ਹੋਰ ਕੰਮ ਕਰਦੇ ਹੁੰਦੇ ਹਾਂ? ਦੁਖੀਆਂ ਨੂੰ ਚੱਕਣਾ ਪੈਂਦਾ ਹੈ। ਪਿੰਡਾਂ ਦੇ ਵਿੱਚ ਦੇਖੋ ਮਰਦਮਸ਼ੁਮਾਰੀ ਕਰਕੇ ਕਿੰਨੇ ਸਾਡੇ ਗੋਡਿਆਂ ਵਾਲੇ ਬੈਠੇ ਨੇ, ਜਿਹਦੇ ਕੋਲੋਂ ਲੈਟਰਨ ਤੱਕ ਨਹੀਂ ਜਾਂਦਾ। ਗਰੀਬਾਂ ਤੋਂ ਕਿੰਨੇ ਕੈਂਸਰ ਵਾਲੇ ਪਏ ਨੇ, ਰੋਗ ਦੇ ਨਾਲ ਮਰੀ ਜਾਂਦੇ ਨੇ। ਕਿੰਨੇ ਸਾਡੇ ਟੀਵੀ ਵਾਲੇ ਨੇ, ਕਿੰਨੀਆਂ ਸਾਡੀਆਂ ਧੀਆਂ ਭੈਣਾਂ ਬੈਠੀਆਂ, ਸਾਨੂੰ ਇੱਥੇ ਫੋਨ ਆਈ ਜਾਂਦੇ ਨੇ। ਅਸੀਂ ਇਲਾਕੇ ਛੱਡ ਕੇ ਇੱਥੇ ਆ ਗਏ ਹਾਂ, ਬਾਬਾ ਜੀ ਸਾਡਾ ਕੁਝ ਕਰਕੇ ਜਾਓ। ਤੇ ਜੇ ਬਾਬਾ ਜੀ 4 ਚੁਫੇਰੇ ਹੋਵੇ ਫਿਰ ਕਿਉਂ ਇਹ ਕੰਮ ਹੋਵੇ? ਲਾਂਗੜੀ ਕਰ ਦਾਂਗੇ ਸਰਕਾਰ ਨੂੰ। ਇੱਕ ਪਿੰਡ 'ਚੋਂ 40 ਮਰੀਜ਼ ਨਿਕਲਣਗੇ। ਲੱਦੋ MLA ਮਗਰ, ਕਰੋ ਇਕੱਠੇ, ਅਸੀਂ ਚੁਕਾਵਾਂਗੇ। ਇਹ ਸਾਨੂੰ ਕਾਰਜ ਕਰਨਾ ਪਊ। ਸਾਡਾ ਇੱਥੇ ਦਾ ਜਿੰਨਾ ਮਰਜ਼ੀ ਕਿਸੇ ਨੂੰ ਕੀ ਦੁੱਖ ਹੈ, ਉੱਥੋਂ ਸੰਗੀ ਨੂੰ ਹੱਥ ਪਾਓ MLA ਦੇ। ਸਰਕਾਰ ਫਿਰ ਪੱਧਰੀ ਨਾ ਹੁੰਦੀ ਫਿਰੇ। ਇਹ ਸਾਨੂੰ ਕਰਨਾ ਪੈਣਾ। ਖਾਲਸਾ ਜੀ, ਖਾਲਸਾ ਰਾਜ ਪੰਥ ਕੋਲੇ ਹੈ। ਮਹਾਰਾਜਾ ਰਣਜੀਤ ਸਿੰਘ ਨੂੰ ਕਿਹਨੇ ਕਰਾਇਆ? ਪੰਥ ਨੇ। ਤੇ ਰਾਜ ਤੁਸੀਂ ਅੱਜ ਲੈ ਲਓ, ਬਾਣਾ ਪਹਿਨੋ, ਰਾਜੇ ਬਣ ਕੇ ਆਓ, ਰਾਜ ਲੈ ਜਾਓ। ਦੱਸੋ ਕਿਹੜਾ ਕਿੰਨੇ ਇਲਾਕੇ ਦੀ ਸੇਵਾ ਕਰ ਸਕਦਾ ਹੈ? ਅਸੀਂ ਤੜਕੀ ਚਿੱਠੀਆਂ ਲਿਖ ਦਿੰਦੇ ਹਾਂ ਤੁਹਾਨੂੰ। ਸਾਨੂੰ ਭੁਲੇਖੇ 'ਚ ਪਾਇਆ ਜਾਂਦਾ 86 ਲੋਕਾਂ ਤੋਂ। ਮਰਵਾਉਂਦੇ ਕਿਸੇ ਨੂੰ, ਰਾਜਾ ਕੋਈ ਹੁੰਦਾ, ਰਾਜ ਕੋਈ ਕਰਦਾ ਹੈ। ਸਾਡੇ ਜਿਹੜੇ ਧੀ ਪੁੱਤ ਪੜ੍ਹਦੇ ਨਾ ਕਾਲਜਾਂ ਦੇ ਵਿੱਚ, ਅਸੀਂ ਜੇਲ੍ਹਾਂ ਦੇ ਵਿੱਚ ਦੇਖਿਆ, ਜਿਹੜੇ ਗੈਂਗਸਟਰ ਮੁੰਡੇ ਨੇ, ਇਹ ਕਰੀਮ ਹੈ ਸਾਡੀ। ਇਹਨਾਂ ਨੂੰ ਗਲਤ ਪਾਸੇ ਲੀਡਰਾਂ ਨੇ ਲਾਇਆ ਹੋਇਆ ਹੈ। ਇਹਨਾਂ ਨੂੰ ਉੱਥੇ ਵੋਟਾਂ 'ਚ ਖੜੇ ਕਰਕੇ ਪ੍ਰਧਾਨ ਬਣਾ ਦਿੰਦੇ ਨੇ। ਕੋਈ ਕਰਕੇ ਵਿੰਗਾ ਟੇਢਾ ਕੰਮ ਕਿਸੇ ਤੋਂ ਕਰਾ ਕੇ ਇੱਕ ਕੇਸ ਪਵਾ ਦਿੰਦੇ ਨੇ। 307 ਦਾ ਪੈ ਗਿਆ ਜੀ। ਕੁਛ ਸਾਲ ਉਹਨਾਂ ਤੋਂ ਬੋਲਦੇ ਨਹੀਂ। ਉਸ ਤੋਂ ਬਾਅਦ ਉਹ ਕੀ ਕਰਦੇ ਨੇ? ਜੇਲ੍ਹਾਂ ਦੇ ਵਿੱਚ ਇੱਥੇ ਇੱਕ ਅੱਧਾ ਹੋਰ ਪੜ੍ਹਨ, ਜੇਲ੍ਹਾਂ ਦੇ ਵਿੱਚ ਜਾ ਛੱਡਦੇ ਨੇ। ਮੁੜ ਕੇ ਸਰਕਾਰਾਂ ਬਦਲ ਜਾਂਦੀਆਂ, ਉਹ ਇੱਕੋ ਹੀ ਨੇ ਇਹ। ਅਤੇ ਕਰੀਮਾਂ ਨੂੰ ਗਾਹਾਂ ਨਹੀਂ ਹੋਣ ਦਿੰਦੇ, ਕਿਉਂਕਿ ਇਹਨਾਂ ਦੇ ਬੱਚਿਆਂ ਨੂੰ ਉਹ ਕੱਢਦੇ ਹੁੰਦੇ ਨੇ। ਅਨੇਕਾਂ ਮੁੰਡੇ ਸਾਡੇ ਜੇਲ੍ਹਾਂ 'ਚ ਟੋਕੇ ਪਏ ਨੇ ਇਹਨਾਂ ਨੇ। ਅਨੇਕਾਂ ਸਾਡੇ ਇਹਨਾਂ ਨੇ ਹੱਥੇ ਹੀ ਮਾਰਿਆ। ਖਾਲਸਾ ਜੀ, ਜੇ ਤੁਸੀਂ ਕੁਛ ਕਰਨਾ ਚਾਹੁੰਦੇ ਹੋ ਤਾਂ ਪੰਥ ਦੇ ਅਸੀਂ ਜਿਹੜੇ ਵਿਚਾਰ ਦੱਸਦੇ ਹਾਂ, ਤੁਹਾਡਾ ਹੀ ਹੱਲ ਹੈ ਇਹ। ਪੰਥ ਤੁਹਾਡੇ ਨਾਲ ਖੜਾ ਹੈ। ਕਿਉਂਕਿ ਪਿੰਡਾਂ ਦੇ ਵਿੱਚ ਕਰਕੇ ਮਰਦਮਸ਼ੁਮਾਰੀ, ਇਹਨਾਂ ਨੂੰ ਮਰੀਜ਼ ਚੁਕਾਓ 40
ਇੱਕ ਇੱਕ ਹਲਕੇ ਦੇ ਵਿੱਚ 3-3 ਹਜ਼ਾਰ ਮਰੀਜ਼ ਹੋ ਜੂ। MLA ਦੀ ਡਿਊਟੀ ਆ ਪਹਿਲਾਂ ਘਰ ਦੇ ਮਰੀਜ਼ ਨੂੰ ਦਵਾਈ ਦਿਵਾਉਣ ਦੀ, ਉਹਦਾ ਇਲਾਜ ਕਰਾਉਣ ਦੀ। ਹੇਠਾਂ ਤੋਂ ਲਿਆਓ ਕਾਬੂ ਕਰਕੇ ਸਰਕਾਰ ਨੂੰ, ਹੱਥ ਬੰਨ੍ਹਦੀ ਤੁਰੀ ਫਿਰੂ। ਇੱਥੇ ਇਹਨਾਂ ਨੂੰ ਕੀ ਦੁੱਖ ਹੈ? ਬੈਠੇ ਅਸੀਂ ਬੈਠੇ ਹਾਂ, ਬਾਣਾ ਪਾਓ ਤੇ ਰਾਜ ਲਓ, ਖਾਲਸਾ ਰਾਜ ਪੰਥ ਕੋਲੇ ਆ, ਅਸੀਂ ਵਰਤਾਉਣ ਨੂੰ ਤਿਆਰ ਹੈ। ਤਾਂ ਕਰਕੇ ਤੁਹਾਨੂੰ ਅਸੀਂ ਕਹਿੰਦੇ ਹਾਂ ਵੀ ਭਰਾਵੋ ਇਹੀ ਇਹਦਾ ਹੱਲ ਹੈ, ਰਾਜ ਚੱਕੋ ਖਾਲਸਾ, ਲਾਹੋ ਵਿਦੇਸ਼ੀ ਬਾਣਾ। ਇਹ ਜਿਹੜਾ ਵਰਦੀ ਤੁਹਾਡੇ ਅੰਗਰੇਜ਼ਾਂ ਨੇ ਪਾਈ ਹੋਈ ਆ ਗੁਲਾਮ ਦੀ ਨਿਸ਼ਾਨੀ, ਉਹ ਸਾਰੇ ਗੁਲਾਮ ਹੋ, ਤਾਂ ਹੀ ਕੋਈ ਸੁਣਦਾ ਨਹੀਂ। ਹੋ ਜੋ ਯਾਦ ਬਾਣੀ ਬਾਣਾ ਪੰਖ ਪਛਾਣੇ ਸਿੰਘ ਗੁਰੂ ਕਾ ਪੰਛੀ ਜਾਣੇ। ਪਹਿਲਾਂ ਬਾਣੀ ਫਿਰ ਬਾਣਾ। ਬਾਣੀ ਕੀ ਹੁੰਦੀ ਆ? ਖੇਤੀ ਦੇ ਵਿੱਚ ਬੀਜ ਬੀਜਣਾ, ਫਸਲ ਉਗਾਉਣੀ ਅੰਦਰੋਂ ਹਿਰਦੇ ਦੇ ਵਿੱਚ, ਤੇ ਬਾਣਾ ਉਹਦੀ ਬਾੜ। ਸਾਨੂੰ ਸਤਿਗੁਰਾਂ ਨੇ ਬਾਣਾ ਦਿੱਤਾ, ਬਾਣੀ ਦਿੱਤੀ, ਸਾਨੂੰ ਦਿੱਤੀਆਂ ਬਖਸ਼ਿਸ਼ਾਂ। ਬਖਸ਼ਿਸ਼ਾਂ ਸੀ ਪਰਾਂ ਮਾਰੀਆਂ ਲਾ ਕੇ, ਨਿੰਦਿਆ ਤੇ ਹੋ ਗਏ, ਤੇ ਰਾਜ ਕਿੱਥੋਂ ਆਊਗਾ? ਜੇ ਫੌਜੀ ਵਰਦੀ ਲਾ ਕੇ ਆਖੇ ਵੀ ਮੈਂ ਫੌਜੀ ਹਾਂ, ਕੋਈ ਫੌਜੀ ਮੰਨ ਲੂ ਉਹਨੂੰ? ਪੁਲਿਸ ਵਾਲਾ ਵਰਦੀ ਲਾ ਕੇ ਆਖੇ ਵੀ ਮੈਂ ਪੁਲਿਸ ਵਾਲਾ। ਇਹੀ ਗੱਲ ਸ਼ਾਸਤਰ ਬਾਸਤਰ ਲਾ ਕੇ ਕਿੱਲੇ ਟੰਗ ਤੇ ਸੁਫਲੇ ਲੈਂਦੇ ਹੋ ਖਾਲਸਾ ਰਾਜ ਦੇ। ਰਾਜ ਤਾਂ ਤੁਹਾਡੀ ਪਿੱਠ ਪਿੱਛੇ ਪਿਆ। ਤੜਕੇ ਬਾਣਾ ਪਾ ਲਓ, ਸੰਸਾਰ ਸਾਗਰ ਸਾਰਾ। ਜਿੱਥੇ ਤੱਕ ਵੀ ਮੇਰੀ ਆਵਾਜ਼ ਜਾਂਦੀ ਹੈ, ਮੈਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਇਹੀ ਕਹਿਣਾ, ਜੇ ਤੁਹਾਡੀ ਸੱਚੀ ਸ਼ਰਧਾਂਜਲੀ ਹੈ, ਜੇ ਵੀਰੋ ਤੁਸੀਂ ਇਹਨਾਂ ਨੂੰ ਬੱਚਿਆਂ ਨੂੰ ਬਾਹਰ ਕਢਾਉਣਾ ਹੈ ਤੇ ਅਗਲੇ ਅੰਦਰ ਨਾ ਹੋਣ, ਤਾਂ ਬਾਣੀ ਬਾਣੇ ਦੇ ਧਾਰਨੀ ਹੋਣਾ ਪਊਗਾ। ਸਾਡੇ ਕੋਲ ਇੱਕੋ ਹੀ ਹੱਲ ਹੈ, ਕਿਉਂਕਿ ਅਸੀਂ ਆਪਦੇ ਪਿਓ ਦੀ ਗੱਲ ਨਹੀਂ ਮੰਨੀ 10ਵੇਂ ਪਾਤਸ਼ਾਹ ਦੀ, ਤਾਂ ਹੀ ਅਸੀਂ ਭੁਗਤਦੇ ਫਿਰਦੇ ਹਾਂ। 10ਵੇਂ ਪਾਤਸ਼ਾਹ ਤੇ ਅਸੀਂ ਭੋਗੀ ਹੈ ਹੀ ਨਹੀਂ, ਅਸੀਂ ਲੀਡਰਾਂ ਮਗਰ ਲੱਗੇ ਫਿਰਦੇ ਹਾਂ। ਜੇ ਸਰਕਾਰ ਕਾਬੂ ਕਰਨੀ ਹੈ, ਇੱਕ ਨਿਸ਼ਾਨ ਥੱਲੇ ਆਉਣਾ ਪੈਣਾ ਹੈ। ਸਰਕਾਰ ਨੂੰ ਤਾਂ ਦਿਨਾਂ 'ਚ ਕਾਬੂ ਕਰ ਲਾਂਗੇ। ਗੁਰੂ ਰੂਪ ਸਾਧ ਸੰਗਤ ਜੀ, ਤਿਆਰ ਪ੍ਰਤਿਆਰ ਖਾਲਸਾ ਸਜੋ ਤੇ ਪਹਿਰੇ ਸਾਹਮੋ ਇਲਾਕਿਆਂ ਦੇ। ਦੱਸੋ ਕਿੰਨੇ ਦੀ ਇਲਾਕੇ ਦੀ ਜਥੇਦਾਰੀ ਕਿਹੜਾ ਕਰ ਸਕਦਾ ਹੈ? ਤਿਆਰ ਪ੍ਰਤਿਆਰ ਹੋਵੇ ਸਿੰਘ, ਅਸੀਂ ਦਿੰਨੇ ਆ ਰਾਜ। ਇਹ ਪੰਥ ਕੋਲ ਅੱਜ ਵੀ ਰਾਜ ਹੈ। ਜਿੱਥੇ ਵੀ ਕਿਸੇ ਨੂੰ ਲੋੜ ਹੋਵੇ ਦੇਸ਼ ਵਿਦੇਸ਼ ਦੇ ਵਿੱਚ, ਪੰਥ ਤੋਂ ਰਾਜ ਲੈ ਸਕਦਾ ਹੈ। ਖਾਲਸਾ ਵਿਸ਼ਵ ਦਾ ਰਾਜਾ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ। ਕਿਸੇ ਪਿੰਡ ਦੀ ਗੱਲ ਨਹੀਂ ਹੈਗੀ ਇਹ ਸੰਸਾਰ ਸਾਗਰ ਦੀ ਗੱਲ ਹੈ ਵੀਰੋ। ਜ਼ਿਆਦਾ ਮੈਂ ਤੁਹਾਡਾ ਸਮਾਂ ਨਾ ਲਵਾਂ, ਹੋਰ ਵੀ ਬੁਲਾਰਿਆਂ ਨੇ ਬੋਲਣਾ ਹੈ। ਜੇ ਟਾਈਮ ਵੱਧ ਲੱਗ ਗਿਆ ਹੋਵੇ ਖਿਮਾ ਦੇ ਜਾਚਕ ਹੈ। ਅੱਗੇ ਬਾਅਦ ਤੇ ਰੋਜ਼ ਹੀ ਕੁਝ ਨਾ ਕੋਈ ਵਿਚਾਰ ਤੁਹਾਨੂੰ ਅੱਗੇ ਆਉਣ ਵਾਲੇ ਦੱਸਦੇ ਰਹਾਂਗੇ। ਸਾਰੇ ਇਕੱਤਰ ਹੋ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ੀਆਂ ਦੇ ਜਕਾਰੇ ਜਾਵੇ, ਨਿਹਾਲ ਹੋ ਜਾਵੇ, ਸੋ ਫਤਿਹ ਪਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਹੁਣ ਮੇਰੀ ਬੇਨਤੀ ਹੈ, ਕੁਲਦੀਪ ਸਿੰਘ ਕੁੰਬੜਾ USA ਤੋਂ, ਉਹਨਾਂ ਤੋਂ ਬਾਅਦ ਬਾਬਾ ਭੋਲਾ ਸਿੰਘ ਮੰਡਿਆਲਾ ਹੁਸ਼ਿਆਰਪੁਰ ਤੋਂ, ਭਾਈ ਸੁਖਦੇਵ ਸਿੰਘ, ਉਹਨਾਂ ਨੂੰ ਬੇਨਤੀ ਹੈ ਕਿ ਉਹ ਸਟੇਜ ਤੇ ਆਉਣ। ਸੋ ਬੁਲਾਰਿਆਂ ਦੇ ਚਰਨਾਂ 'ਚ ਬੇਨਤੀ ਹੈ ਕਿ ਕੇਵਲ ਇੱਕ ਵਾਰੀ ਨਾ ਬੋਲਿਆ ਜਾਵੇਗਾ, ਦੁਬਾਰਾ ਸਾਡੇ ਲਈ ਸਮਾਂ ਦੇਣਾ ਔਖੀ ਗੱਲ ਹੋਵੇਗੀ। ਸੋ ਹੁਣ ਭਾਈ ਸੁਖਦੇਵ ਸਿੰਘ ਜੀ, ਸੋ ਮੇਰੀ ਪ੍ਰਬੰਧਕਾਂ ਨੂੰ ਬੇਨਤੀ ਹੈ, ਲੰਗਰ ਦੇ ਵਿੱਚ ਜਿਹੜੇ ਸੇਵਾ ਕਰ ਰਹੇ ਨੇ ਪ੍ਰਬੰਧਕ ਨੇ, ਕਿ ਪਾਣੀ ਦਾ ਥੋੜ੍ਹਾ ਜਿਹਾ ਜਲ ਦਾ ਵੱਡੀ ਗਿਣਤੀ 'ਚ ਇੰਤਜ਼ਾਮ ਕੀਤਾ ਜਾਵੇ। ਵੱਡੇ ਕਾਫਲੇ ਪਹੁੰਚੇ ਨੇ, ਉਹਨਾਂ ਵੱਲੋਂ ਬੇਨਤੀ ਹੈ ਕਿ ਜਲ ਪਾਣੀ ਦਾ ਉਹਨਾਂ ਲਈ ਪ੍ਰਬੰਧ ਕੀਤਾ ਜਾਵੇ। ਸੋ ਹੁਣ ਭਾਈ ਸੁਖਦੇਵ ਸਿੰਘ ਜੀ। ਹਾਂਜੀ ਤੁਸੀਂ ਬੈਠੇ। ਅੱਛਾ ਇਹਨਾਂ ਨੂੰ ਲਵਾ ਲੈਣਾ। ਕੁਲਦੀਪ ਸਿੰਘ ਭਾਈ ਕੁਲਦੀਪ ਸਿੰਘ USA। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਪਿੰਡ ਬਿਲਕੁਲ ਨਾਲ ਹੈ ਕੁੰਬੜਾ। ਜਿਸ ਸਥਾਨ ਤੇ ਅਸੀਂ ਬੈਠੇ ਹਾਂ ਇਹ ਵੀ ਸਾਡੇ ਪਿੰਡਾਂ ਦੀ ਹੀ ਜ਼ਮੀਨ ਹੈ। ਅਸੀਂ ਬਹੁਤ ਸਫ਼ਰ ਕੀਤਾ ਹੈ
ਚੰਡੀਗੜ੍ਹ ਜਿਹੜਾ ਕਿ ਪੰਜਾਬ ਦੀ ਰਾਜਧਾਨੀ ਹੈ, ਇਹਦੇ ਵਿੱਚ ਪਿੰਡ ਕੁੰਬੜੇ ਦੀ ਜ਼ਮੀਨ ਪਤਾ ਨਹੀਂ ਕਿੰਨੀ ਕੁ ਵਾਰ ਆਈ ਹੈ। ਅਸੀਂ ਤਾਂ ਕਹਿੰਦੇ ਹੁੰਦੇ ਹਾਂ ਕਿ ਸਾਨੂੰ ਤਾਂ ਕੁੰਬੜੇ ਦਾ ਤਾਂ ਬੰਦ ਕੱਟ ਦਿੱਤਾ ਗਿਆ। ਇਸ ਤਰ੍ਹਾਂ ਵਾਰ-ਵਾਰ ਆਉਣ 'ਤੇ ਵੀ ਪਰ ਲੋਕਾਂ ਨੂੰ ਕਈਆਂ ਨੂੰ ਹੁਣ ਹੈਗਾ ਵੀ ਬਹੁਤ ਇਸ ਇਲਾਕੇ ਨੂੰ ਬੜੇ ਪੈਸੇ ਮਿਲਦੇ ਨੇ, ਪਰ ਪੈਸੇ ਦੀ ਗੱਲ ਨਹੀਂ। ਜਿਹੜਾ ਨੁਕਸਾਨ ਉਜੜਨ ਦਾ ਹੁੰਦਾ ਹੈ ਉਹ ਉਜੜਨ ਵਾਲੇ ਹੀ ਜਾਣਦੇ ਨੇ। 1947 'ਚ ਜਿਹੜੇ ਉੱਧਰੋਂ ਇੱਧਰ ਆਏ ਨੇ ਉਹਨਾਂ ਨੂੰ ਪੁੱਛ ਕੇ ਦੇਖੋ ਹਾਲੇ ਤੱਕ ਵੀ ਕੀ ਹਾਲ ਹੈ। ਤੇ ਸਰਕਾਰ ਦੀਆਂ ਕੋਝੀਆਂ ਚਾਲਾਂ ਨੇ ਪੰਜਾਬ ਦੀ ਜਿਹੜੀ ਸਮਰੱਥਾ ਸੀ, ਪੰਜਾਬ ਦੀ ਜਿਹੜੀ ਸ਼ਕਤੀ ਸੀ, ਉਹਨੂੰ ਪਹਿਲਾਂ ਹੀ 1947 ਦੇ ਵਿੱਚ ਹੀ ਅੱਧੀ ਕਰ ਦਿੱਤਾ ਗਿਆ। ਇਹ ਮਨੂਵਾਦੀ ਸੋਚ ਹੈ। ਜਦੋਂ ਤੱਕ ਅਸੀਂ ਮਨੂਵਾਦੀ ਸੋਚ ਨੂੰ ਨਹੀਂ ਸਮਝਦੇ ਉਦੋਂ ਤੱਕ ਸਾਡੇ ਨਾਲ ਅਜਿਹਾ ਕੁਝ ਹੀ ਹੋਈ ਜਾਣਾ। ਸੋ ਮਨੂਵਾਦੀ ਗੁਰੂ ਨਾਨਕ ਦੇਵ ਜੀ ਤੋਂ ਹੀ ਉਹਨਾਂ ਨੂੰ ਤਕਲੀਫ ਹੋ ਗਈ ਜਦੋਂ ਉਹਨਾਂ ਨੇ ਚੈਲੰਜ ਕੀਤਾ ਮਨੂਵਾਦੀ ਸੋਚ ਨੂੰ। ਸਤਿਗੁਰ ਮੇਰਾ ਪੂਰਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪੂਰੇ ਨੇ ਸਾਡੇ ਸਤਿਗੁਰੂ ਨੇ। ਇਹਨਾਂ ਦੀ ਬੇਅਦਬੀ ਹੋਣੀ ਤਾਂ ਬਹੁਤ ਦੂਰ ਦੀ ਗੱਲ ਹੈ। ਇਹਨਾਂ ਵੱਲ ਕੋਈ ਕਹਿਰੀ ਅੱਖ ਨਾਲ ਵੀ ਦੇਖ ਜਾਵੇ ਉਹ ਵੀ ਇੱਕ ਸਿੱਖ ਨੂੰ ਬਲੁੰਦਰ ਦਿੰਦਾ। ਸੋ ਸਾਨੂੰ ਇਸ ਜਿਹੜਾ ਮੋਰਚਾ ਲੱਗਿਆ ਹੈ ਇਹ ਸਭ ਤੋਂ ਉੱਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਵਾਸਤੇ ਹੈ। ਉਸ ਤੋਂ ਬਾਅਦ ਨੇ ਸਾਰੀਆਂ ਬਾਕੀ ਦੀਆਂ ਤਿੰਨੇ ਗੱਲਾਂ। ਜਦੋਂ ਤੱਕ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਬਹਾਲ ਨਹੀਂ ਹੁੰਦਾ, ਉਹਦੇ ਜਿਨ੍ਹਾਂ ਨੇ ਵੀ ਬੇਅਦਬੀ ਕੀਤੀ ਹੈ ਉਹਨਾਂ ਨੂੰ ਦੋਸ਼ੀਆਂ ਨੂੰ ਸਜ਼ਾ ਨਹੀਂ ਮਿਲਦੀ। ਉਹ ਸਭ ਕੁਝ ਸਭ ਦੇ ਸਾਹਮਣੇ ਹੈ, ਲੁਕਿਆ ਛੁਪਿਆ ਨਹੀਂ, ਸਭ ਨੂੰ ਪਤਾ ਵੀ ਕੌਣ ਦੋਸ਼ੀ ਹੈ। ਗੱਲ ਸਜ਼ਾ ਦੇਣ ਦੀ ਹੈ। ਤੇ ਸਾਨੂੰ ਜਿਹੜੀ ਹੈ ਅਸੀਂ ਮਨੂਵਾਦੀ ਸੋਚ ਕਰਕੇ ਅਸੀਂ ਨਿਗਾਰ ਵੱਲ ਜਾ ਰਹੇ ਹਾਂ। ਸਾਨੂੰ ਸਤਿਗੁਰਾਂ ਨੇ ਆਦੇਸ਼ ਦਿੱਤਾ ਸੀ ਰੂਹ ਗ੍ਰੰਥ 'ਚ ਦੇ ਪੰਥ 'ਚ, ਜਦੋਂ ਸਾਡਾ ਅਰਦਾਸ ਕਰਕੇ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਪੰਜ ਪਿਆਰੇ ਉਦੋਂ ਜਿਨ੍ਹਾਂ ਨੂੰ ਚੁਣ ਲਿਆ ਜਾਵੇ, ਜਿਨ੍ਹਾਂ ਦੀ ਸੋਧ ਕਰ ਲਿੱਤੀ ਜਾਵੇ, ਉਹ ਜਿਹੜਾ ਸਾਡੇ ਵਾਸਤੇ ਫੈਸਲਾ ਦਿੰਦੇ ਨੇ, ਪੰਜ ਤੋਂ ਵੱਧ ਵੀ ਹੋ ਸਕਦੇ ਨੇ, ਤੇ ਉਹ ਸਾਡੇ ਵਾਸਤੇ ਹੋਣਾ ਚਾਹੀਦਾ। ਤੇ ਸਾਨੂੰ ਹੁਣੇ ਮੇਰੇ ਤੋਂ ਪਹਿਲਾਂ ਬਹੁਤ ਚੰਗੇ ਬੁਲਾਰੇ ਬੋਲ ਕੇ ਗਏ ਨੇ, ਬਹੁਤ ਲਰਨਡ ਬੰਦੇ ਸੀਗੇ, ਤੇ ਉਹਨਾਂ ਨੇ ਵੀ ਇਹੀ ਦੱਸਿਆ ਕਿ ਕਿਵੇਂ ਅਸੀਂ ਹਾਰਦੇ ਰਹੇ ਹਾਂ। ਸਾਨੂੰ ਹਿਸਟਰੀ ਵੱਲ ਧਿਆਨ ਦੇਣ ਦੀ ਲੋੜ ਹੈ। ਪੰਜਾਬ ਇੱਕ ਅਜਿਹਾ ਦੇਸ਼ ਸੀ ਜਿਹਨੂੰ ਅੰਗਰੇਜ਼ ਮਹਾਰਾਜਾ ਰਣਜੀਤ ਸਿੰਘ ਦੇ ਹੁੰਦੇ ਕਾਬੂ ਨਹੀਂ ਕਰ ਸਕੇ। ਤੇ ਜਿਹੜੀ ਸਿੱਖਾਂ ਤੇ ਅੰਗਰੇਜ਼ਾਂ ਦੀ ਲੜਾਈ ਹੋਈ ਹੈ ਉਹਦੇ ਵਿੱਚ ਵੀ ਸ਼ਾਹ ਮੁਹੰਮਦ ਦੀ ਗੱਲਾਂ ਹੁਣ ਵੀ ਸਾਨੂੰ ਯਾਦ ਨੇ। ਉਹ ਕਹਿੰਦੇ ਨੇ ਸ਼ਾਹ ਮੁਹੰਮਦਾ ਸਿੰਘਾਂ ਨੇ ਗੋਰਿਆਂ ਦੇ ਵਾਂਗ ਨਿੰਬੂਆਂ ਲਹੂ ਨਿਚੋੜ ਸੁੱਟੇ, ਪਰ ਫਿਰ ਵੀ ਅਸੀਂ ਹਾਰ ਗਏ। ਕਿਉਂ ਹਾਰ ਗਏ? ਕਿਉਂਕਿ ਅਸੀਂ ਜਿਹੜੀ ਸਾਡੀ ਸੋਚ ਹੈ ਉਹ ਮਨੂਵਾਦੀ ਸੋਚ ਦੇ ਥੱਲੇ ਆ ਗਈ। ਅਸੀਂ ਪੰਥਕ ਸੋਚ ਨੂੰ ਪਰਾਂ ਕਰ ਦਿੱਤਾ। ਅਸੀਂ ਜਿਹੜਾ ਸਾਡੇ ਕੋਲ ਕਈ ਵਾਰ ਇੱਧਰੋਂ ਉੱਧਰੋਂ ਜਿਹੜੇ ਮਨੂਵਾਦੀ ਸੋਚ ਵਾਲੇ ਆ ਜਾਂਦੇ ਨੇ, ਦੋ ਚਾਰ ਮਿੱਠੀਆਂ ਗੱਲਾਂ ਕਰਕੇ ਸਾਡੇ ਉਹ ਕਈ ਵਾਰ ਲੀਡਰ ਬਣ ਜਾਂਦੇ ਨੇ, ਤੇ ਉਹਨਾਂ ਨੇ ਸਾਨੂੰ ਹਮੇਸ਼ਾ ਦਗਾ ਦਿੱਤਾ ਹੈ। ਉਹਨਾਂ ਨੂੰ ਸਮਝਣ ਦੀ ਲੋੜ ਹੈ। ਸਾਡਾ ਜਿਹੜਾ ਸਿੱਖੀ ਰਹਿਤ ਮਹਿਤ ਦੇ ਵਿੱਚ ਦਾਸ ਸਤਿ ਸ੍ਰੀ ਅਕਾਲ ਦਾਸ ਪਿੰਡ ਕੁੰਬੜੇ ਨੂੰ ਬਿਲੋਂਗ ਕਰਦਾ। ਮੈਂ 16-17 ਸਾਲ ਅਮਰੀਕਾ ਦੇ ਵਿੱਚ ਰਹਿ ਕੇ ਆਇਆ। ਦਾਸ ਨੂੰ ਉੱਥੇ ਬਤੌਰ ਸੈਕਟਰੀ ਅਟਲਾਂਟਿਕ ਕੋਸਟ ਸਿੱਖ ਐਸੋਸੀਏਸ਼ਨ ਦਾ ਅਤੇ ਪ੍ਰਧਾਨ ਰਹਿਣ ਦੀ ਵੀ ਮਾਣ ਸੰਗਤਾਂ ਨੇ ਬਖਸ਼ਿਆ। ਉੱਥੋਂ ਮੈਨੂੰ ਹੁਣ ਵੀ ਮੈਂ 2 ਮਹੀਨੇ ਪਹਿਲਾਂ ਹੀ ਇੱਥੇ ਆਇਆ। ਮੈਨੂੰ ਅੱਜ ਵੀ ਮੇਰਾ ਛੋਟਾ ਵੀਰ ਬਾਪੂ ਅਜਮੇਰ ਸਿੰਘ ਕੁੰਬੜੇ, ਉਹਨਾਂ ਦਾ ਭਤੀਜਾ, ਉਹਨਾਂ ਨੇ ਬਹੁਤ ਐਂਫੇਸਾਈਜ਼ ਕੀਤਾ ਕਿ ਤੁਸੀਂ ਵੀ ਬੋਲੋ, ਕੁੰਬੜੇ ਦੀ ਹਾਜ਼ਰੀ ਲਵਾ ਦਿਓ। ਸਾਡੇ ਪਿੰਡ ਦਾ ਜਥੇਦਾਰ ਲਖਵੀਰ ਸਿੰਘ ਦੁੱਧ ਦਾ ਲੰਗਰ ਤੁਸੀਂ ਛਕਦੇ ਹੋ, ਉਹਨਾਂ ਨੇ ਲਾਇਆ ਹੋਇਆ। ਪਿੰਡ ਵਾਲੇ ਸਾਰੇ ਹੀ ਆਉਂਦੇ ਨੇ। ਅਸੀਂ ਵੀ ਜਿੱਦਾਂ ਦਾ ਮੋਰਚਾ ਲੱਗਿਆ ਉਸ ਆਉਂਦੇ ਹੈ। ਸਾਡਾ ਫਰਜ਼ ਬਣਦਾ ਹੈ ਕਿ ਸਾਡੇ ਪੁਆਧ ਵਾਲਿਆਂ ਦਾ, ਪੁਆਧ ਦੇ ਇਲਾਕੇ ਦੇ ਵਿੱਚ ਇਹ ਮੋਰਚਾ ਲੱਗਿਆ ਹੈ। ਅਤੇ ਸਾਨੂੰ ਮਾਣ ਹੈ ਕਿ ਬਾਬਾ ਬੰਦਾ ਸਿੰਘ ਬਹਾਦਰ ਨੇ ਵੀ ਪੁਆਧ ਦਾ ਇਲਾਕਾ ਚੁਣਿਆ ਸੀ। ਪਹਿਲਾ ਖਾਲਸਾ ਰਾਜ ਜਿਹੜਾ ਹੈ ਉਹ ਪੁਆਧ ਦੇ ਵਿੱਚੋਂ ਹੀ ਪ੍ਰਗਟ ਹੋਇਆ ਹੈ। ਚੱਪਰਚਿੜੀ ਦੇ ਮੈਦਾਨ ਦੇ ਵਿੱਚ ਉਹਨਾਂ ਨੇ ਇਹ ਇਲਾਕਾ ਤਾਂ ਹੀ ਚੁਣਿਆ ਸੀ ਕਿਉਂਕਿ ਪੁਆਧ ਵਾਲੇ ਨੇ ਉਹਨਾਂ ਨੂੰ ਪੂਰੀ ਸਪੋਰਟ ਦਿੱਤੀ ਸੀ। ਅੱਜ ਵੀ ਸਾਰੇ ਗੁਰਦੁਆਰੇ ਸੁਹਾਣੇ ਦੇ ਵਿੱਚ ਹੈਗਾ, 34 ਸੈਕਟਰ ਦੇ ਵਿੱਚ ਹੈਗਾ ਬਾਗ ਸ਼ਹੀਦਾਂ,
ਤੇ ਗੁਰਦੁਆਰਾ ਸਿੰਘ ਸ਼ਹੀਦਾਂ ਉਹਨਾਂ ਸਿੰਘਾਂ ਦਾ ਪੂਰਾ ਸੰਸਕਾਰ ਕਰਨ ਵਾਸਤੇ, ਉਹਨਾਂ ਨੂੰ ਰਸਤ ਪਾਣੀ ਪਹੁੰਚਾਉਣ ਵਾਸਤੇ ਇਸ ਇਲਾਕੇ ਨੇ ਪੂਰਾ ਆਪਣਾ ਯੋਗਦਾਨ ਪਾਇਆ ਹੈ। ਹੁਣ ਵੀ ਅਸੀਂ ਆਪ ਨੂੰ ਸਾਰਿਆਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਸਾਡੇ ਬੈਦਵਾਨਾਂ ਦੇ ਚਾਰੇ ਪਿੰਡ, ਬਾਕੀ ਹੋਰ ਜਿਹੜੇ ਆਲੇ ਦੁਆਲੇ ਸਾਰੇ ਸਾਡੇ ਵੀਰ ਹੋਰ ਪਿੰਡਾਂ ਦੇ ਵਿੱਚ ਬਾਕੀ ਵੱਸਦੇ ਨੇ, ਉਹ ਵੀ ਸਾਰੇ ਅਸੀਂ ਹੁਮ ਹੁਮਾ ਕੇ ਇਸ ਦੇ ਵਿੱਚ ਸ਼ਾਮਲ ਹੁੰਦੇ ਹਾਂ ਤੇ ਸਾਰਾ ਇਸ ਮੋਰਚੇ ਦੇ ਨਾਲ ਬਿਲਕੁਲ ਇਹਦੀ ਲੀਡਰਸ਼ਿਪ ਦੇ ਨਾਲ ਤਨ ਮਨ ਧਨ ਦੇ ਨਾਲ ਸਮਰਪਿਤ ਹੈਗੇ। ਜਿਵੇਂ ਵੀ ਉਹ ਸਾਨੂੰ ਇਹਨਾਂ ਨੂੰ ਹੁਕਮ ਕਰਨਗੇ ਅਸੀਂ ਉਹਨਾਂ ਦੇ ਨਾਲ ਹੈ। ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਸਾਨੂੰ ਇਤਿਹਾਸ ਤੋਂ ਜ਼ਰੂਰ ਸੇਧ ਲੈਣੀ ਚਾਹੀਦੀ ਹੈ। ਮੈਂ ਇੱਕ ਕਿਤਾਬ ਪੜ੍ਹੀ ਅਮਰੀਕਾ ਦੇ ਵਿੱਚ ਹੀ, ਡਾਕਟਰ ਸਰੂਪ ਸਿੰਘ ਨਰੰਗ ਦੀ ਬਹਾਦਰ ਸਿੱਖ ਕੌਮ ਕਿਵੇਂ ਪਿੰਜਰੇ ਵਿੱਚ ਪਈ, ਪੜ੍ਹਨ ਵਾਲੀ ਕਿਤਾਬ ਹੈ। ਸਾਨੂੰ ਆਪਣੀਆਂ ਗਲਤੀਆਂ ਨੂੰ ਸੁਧਾਰਨ ਦੀ ਲੋੜ ਹੈ ਤਾਂ ਕਿ ਸਾਨੂੰ ਫਤਿਹ ਮਿਲੇ। ਮੈਂ ਅਖੀਰ ਦੇ ਵਿੱਚ ਇਹੀ ਕਹਿਣਾ ਕਿ ਜਿਵੇਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਉਹਨਾਂ ਨੂੰ ਹੀ ਪੁਕਾਰ ਹੈ, ਤੂੰ ਆ ਜਾ ਜਾਂ ਭੇਜ ਕੋਈ ਅਣਖੀ ਸਰਦਾਰ ਤੇਰਾ, ਨਲੂਆ ਭੇਜ ਜਾਂ ਭੇਜ ਕਾਲੀ ਫੂਲਾ, ਪਰ ਨਾ ਭੇਜੀ ਕੋਈ ਡੋਗਰਾ ਗੱਦਾਰ ਤੇਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਹੁਣ ਮੇਰੀ ਬੇਨਤੀ ਹੈ ਭਾਈ ਸੁਖਦੇਵ ਸਿੰਘ ਜੀ, ਉਹਨਾਂ ਤੋਂ ਬਾਅਦ ਬਾਬਾ ਬਲਜਿੰਦਰ ਸਿੰਘ ਜੀ ਸਾਦਿਕ, ਜਿਹੜਾ ਕਵੀਸ਼ਰੀ ਜੱਥਾ, ਇਹਨਾਂ ਤੋਂ ਬਾਅਦ ਉਹ ਤਿਆਰ ਰਹਿਣ। ਹੁਣ ਭਾਈ ਸੁਖਦੇਵ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਗੋਦ ਵਿੱਚ ਬੈਠੀ ਖਾਲਸਾ ਪੰਥ ਦੀ ਜਮਾਤ, ਹਮਦਰਦੀ ਉਹਨਾਂ ਜਿਹੜੇ ਜੇਲ੍ਹਾਂ ਦੇ ਵਿੱਚ ਸਿੰਘ ਹਨ, ਉਹਨਾਂ ਨੂੰ ਛਡਾਉਣ ਦੀ ਖਾਤਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਜੋ ਕੁਛ ਹੋਇਆ, ਜਿਹੜੇ ਉਹ ਮੁਲਜ਼ਮ ਨੇ ਉਹਨਾਂ ਨੂੰ ਜੇਲ੍ਹਾਂ ਵਿੱਚ ਕਰਾਉਣ ਦੀ ਖਾਤਰ ਇਹਨਾਂ ਚਾਰ ਜਿਹੜੇ ਮੁੱਦਿਆਂ 'ਤੇ ਆਪਾਂ ਗੁਰੂ ਕੀਆਂ ਸੰਗਤਾਂ ਘਰ ਦਾ ਕਾਰੋਬਾਰ ਛੱਡਦੇ ਹੋਏ, ਆਪਣੇ ਫਰਜ਼ ਨੂੰ ਸਮਝਦੇ ਹੋਏ, ਪੰਜਾਬ ਦੀ ਆਨ ਤੇ ਸ਼ਾਨ ਕਲਗੀਆਂ ਵਾਲੇ ਪਾਤਸ਼ਾਹ ਜੀ ਦਾ ਸੰਦੇਸ਼ ਲੈ ਕੇ ਇਸ ਧਰਤੀ ਜੋ ਪਹੁੰਚੇ ਨੇ ਚਿੱਪੜ ਚਿੜੀ ਦਾ ਮੈਦਾਨ। ਮੈਂ ਆਪ ਜੀ ਦੇ ਨਾਲ ਪਿਆਰੀ ਸਾਧ ਸੰਗਤ ਜੀ, ਗੁਰੂ ਦੀ ਬਖਸ਼ਿਸ਼ ਦੁਆਰਾ ਮਹਾਰਾਜ ਜੀ ਬਖਸ਼ਿਸ਼ ਕਰਨ, ਦੋ ਜਿਹੜੀਆਂ ਵਿਚਾਰਾਂ ਉਹ ਕਰਨੀਆਂ ਹਨ। ਜੋ ਭਾਈ ਜਗਤਾਰ ਸਿੰਘ ਜੀ ਹਵਾਰਾ ਜੇਲ੍ਹ ਦੇ ਵਿੱਚ 96 ਦੇ ਵਿੱਚ ਰਹੇ, ਕੋਈ ਸਮਾਂ ਅਸੀਂ ਮੁਲਾਜ਼ਮ ਜਥੇਬੰਦੀਆਂ ਵੱਲੋਂ ਉੱਥੇ ਗਏ ਸਾਂ, ਉਹਨਾਂ ਦੇ ਨਾਲ ਕੁਛ ਮਹੀਨੇ ਤੋਂ ਵੱਧ ਰਹਿਣ ਦਾ ਸਮਾਂ ਮਿਲਿਆ। ਖਾਲਸਾ ਜਰਨੈਲ ਸਿੰਘ ਜੀ ਪਿੰਡਾਂ ਵਾਲੇ 1984 ਤੋਂ ਪਹਿਲਾਂ ਮਹਾਰਾਜ ਨੇ ਬਖਸ਼ਿਸ਼ ਕੀਤੀ, ਅਮਰ ਦੀ ਦਾਤ ਮਿਲੀ, ਅਤੇ ਜਿਹੜੇ ਉਹਨਾਂ ਦੇ ਬਚਨ ਸੀ ਉਹ ਵੀ ਮੈਂ ਆਪ ਜੀ ਦੇ ਨਾਲ ਸਾਂਝੇ ਕਰਨੇ ਨੇ, ਅਤੇ ਆਪਾਂ ਉਹਨਾਂ ਤੋਂ ਸੇਧ ਲੈਣੀ ਹੈ। ਪਿਆਰੀ ਸਾਧ ਸੰਗਤ ਜੀ, ਇਹ ਗੁਰੂ ਪਾਤਸ਼ਾਹ ਜੀ ਦੀ ਬਖਸ਼ਿਸ਼, ਬੰਦਾ ਸਿੰਘ ਬਹਾਦਰ ਜਦੋਂ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਜੀ ਦੇ ਥਾਪੜਾ ਦੇ ਕੇ ਪਾਤਸ਼ਾਹ ਨੇ ਭੇਜਿਆ, ਗੁਰੂ ਪਾਤਸ਼ਾਹ ਨੇ 5 ਸਿੰਘ ਪਹਿਲੀ ਕਤਾਰ ਦੇ ਵਿੱਚ ਉਹ ਦੇ ਦਿੱਤੇ, ਇੱਕ ਬੰਦਾ ਸਿੰਘ ਬਹਾਦਰ 6 ਹੋ ਗਏ, ਅਤੇ 25 ਸਿੰਘ ਐਸ ਪੰਡਾਲ ਦੇ ਵਿੱਚੋਂ ਗੁਰੂ ਪਾਤਸ਼ਾਹ ਮਹਾਰਾਜ ਨੇ ਬਖਸ਼ਿਸ਼ ਕਰਕੇ 31 ਸਿੰਘਾਂ ਦਾ ਜਥਾ ਜਿਹੜਾ ਅੱਜ ਫੇਰੇ ਰਵਾਨਾ ਹੋਇਆ, ਉਹੀ ਜਥਾ ਹੈ, ਉਹੀ ਬੰਦਾ ਸਿੰਘ ਬਹਾਦਰ, ਉਸ ਦੀ ਰੂਹ ਆਪ ਦੀ ਦੇ ਵਿੱਚ ਹੈ। ਪਿਆਰੀ ਸਾਧ ਸੰਗਤ ਜੀ, ਉਹ ਇਸ ਧਰਤੀ 'ਤੇ ਆਏ, ਕਿੰਨਾ ਜ਼ੁਲਮ ਹੋ ਰਿਹਾ ਸੀ, ਅਤੇ ਜਦੋਂ ਇਸ ਧਰਤੀ 'ਤੇ ਆਣ ਕੇ ਉਹਨਾਂ ਨੇ ਇੱਕ ਇੱਕ ਹਿਸਾਬ ਲਿਆ। ਚਿੱਪੜ ਚੜੀ ਦਾ ਮੈਦਾਨ ਆਪ ਜੀ ਦੇ ਬਿਲਕੁਲ ਲਾਗੇ ਹੈ, ਕਈਆਂ ਸੰਗਤਾਂ ਨੇ ਦਰਸ਼ਨ ਕੀਤੇ ਹੋਣਗੇ, ਬੰਦਾ ਸਿੰਘ ਬਹਾਦਰ ਜਾ ਕੇ ਦੇਖੋ। ਪਿਆਰੀ ਸਾਧ ਸੰਗਤ ਜੀ, ਸੰਤ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਜਦੋਂ ਅਗਵਾਈ ਕਰ ਰਹੇ ਸਨ, ਅਤੇ ਪਿਆਰੀ ਸਾਧ ਸੰਗਤ ਜੀ, ਉਹਨਾਂ ਦਾ ਪ੍ਰਚਾਰ ਸੁਣ ਕੇ ਜਿਹੜਾ ਵੀ ਨੌਜਵਾਨ, ਜਿਹੜਾ ਵੀ ਬਜ਼ੁਰਗ ਉਹ ਸੁਣਦਾ ਸੀ, ਉਹ ਗੁਰੂ ਗ੍ਰੰਥ ਸਾਹਿਬ ਜੀ ਦਾ
ਸਿੱਖ ਬਣ ਜਾਂਦਾ ਸੀ। ਕਲਗੀ ਵਾਲੇ ਪਾਤਸ਼ਾਹ ਦਾ ਪੁੱਤਰ ਬਣ ਜਾਂਦਾ ਸੀ। ਕਲਗੀ ਵਾਲੇ ਪਾਤਸ਼ਾਹ ਦੇ ਕੋਰ ਦਾ ਜਿਹੜਾ ਉਪਦੇਸ਼ ਦਿੱਤਾ ਗੁਰੂ ਪਾਤਸ਼ਾਹ ਨੇ, ਛੋਟਾ ਪੁੱਤ ਉਹ ਧੀ ਬਣ ਜਾਂਦੀ ਸੀ ਵੀ ਮੈਂ ਆਪਣੇ ਗੁਰੂ ਤੋਂ ਬਿਨਾਂ ਜੀ ਨਹੀਂ ਸਕਦਾ। ਅੰਮ੍ਰਿਤ ਦੀਆਂ ਦਾਤਾਂ ਦੀਆਂ ਬਖਸ਼ਾਂ ਹੋ ਗਈਆਂ ਪਿਆਰੀ ਸਾਧ ਸੰਗਤ ਜੀ। ਗੁਰੂ ਦੀ ਐਸੀ ਬਖਸ਼ਿਸ਼ ਹੋਈ, ਉਹਨਾਂ ਨੂੰ ਸਰਕਾਰਾਂ ਰਾਜ ਪਾਕ ਦੇਣ ਦੀਆਂ ਗੱਲਾਂ ਕਰ ਰਹੀਆਂ ਸਨ, ਬਹੁਤ ਕੁਝ ਦੇ ਰਹੇ ਸਨ ਲਾਲਚ, ਪਰ ਉਹ ਗੁਰੂ ਦੇ ਪਿਆਰੇ ਕਹਿੰਦੇ ਸਨ ਸਾਰਿਆਂ ਨਾਲੋਂ ਪਹਿਲਾਂ ਸਾਡੀ ਜਿਹੜੀ ਮੰਗ ਮੇਨ ਹੈ ਅਨੰਦਪੁਰ ਦਾ ਮਤਾ, ਉਸ ਵਿੱਚ ਜਿਹੜੇ ਆਪਾਂ ਹੁਣ ਰੌਲੇ ਪਾ ਰਹੇ ਹਾਂ ਉਹੀ ਸਨ। ਸਾਡੀ ਪਾਣੀ ਦੀ ਗੱਲ ਹੈ ਪਿਆਰੀ ਸਾਧ ਸੰਗਤ ਜੀ। ਉਸ ਤੋਂ ਉਪਰੰਤ ਸਾਨੂੰ ਜਿਹੜਾ ਸਿੱਖ ਦਾ ਜਿਹੜਾ ਆਨੰਦਕਾਰੀ ਦੀਆਂ ਇਹ ਸਾਰੀਆਂ ਜਿਹੜੀਆਂ ਸੰਤਾਂ ਦੇ ਕੋਲ ਬਖਸ਼ਾਂ ਸਨ ਉਹ ਪੂਰੀਆਂ ਹੋਣ ਦੇ ਲਾਗੇ ਹੋ ਗਈਆਂ। ਪਰ ਜਿਹੜੇ ਤੁਸੀਂ ਨਾਂ ਪਿੱਛੇ ਸੁਣ ਲਏ ਜੇ ਪਿਆਰੀ ਸਾਧ ਸੰਗਤ ਜੀ, ਜਿਹਨੂੰ ਰਾਜ ਭਾਗ ਦੀ ਚਸਕਾ ਪੈ ਜਾਵੇ ਉਹ ਜਿੱਡਾ ਵੱਜੀ ਮੁੱਢਾ ਜ਼ੁਲਮ ਕਰ ਸਕਦਾ ਹੈ, ਪਰ ਉਹ ਸੰਤਾਂ ਦੀ ਜਿਹੜੀ ਸੋਚ ਸੀ ਉਹ ਅੱਜ ਵੀ ਆਕਾਸ਼ ਵਿੱਚ ਹੈ, ਤੁਹਾਡੇ ਅੰਦਰ ਹੈ, ਜਰੇ ਜਰੇ ਦੇ ਵਿੱਚ ਹੈ। ਪਿਆਰੀ ਸਾਧ ਸੰਗਤ ਜੀ, ਮਹਾਰਾਜ ਬਖਸ਼ਿਸ਼ ਕਰੇਗਾ। 40 ਜਿਹੜੇ ਆਪਣੇ ਜਿਹੜੇ ਸਿੰਘ ਜਿੰਨੇ ਵੀ ਨੇ, ਜਿੰਨੇ ਵੀ ਆਪਣੇ ਸਾਰੇ ਮੁੱਦੇ ਨੇ, ਗੁਰੂ ਅੱਗੇ ਅਰਦਾਸ ਕਰੀਏ। ਪਾਤਸ਼ਾਹ ਮਹਾਰਾਜ ਜੀ, ਅਸੀਂ ਤੁਹਾਡੇ ਕੋਲ ਕੁਝ ਲੈਣ ਆਏ ਹਾਂ। ਗੁਰੂ ਨੂੰ ਪੁੱਛ ਕੇ ਵੀ ਗੁਰੂ ਆਂਦਾ ਵੀ ਕੀ ਲੈਣ ਆਏ ਹੋ। ਅੱਗੇ ਬਾਬਾ ਜੀ ਦੱਸ ਰਹੇ ਸਨ ਫਤਿਹਗੜ੍ਹ ਪਿੰਤੂਰ ਵਾਲੇ ਬੁਲਾਰੇ ਗੁਰੂ ਜੀ ਦੇ ਕੋਲ, ਗੁਰੂ ਜੀ ਕਹਿੰਦੇ ਹਨ ਫਿਰ ਕੀ ਅੱਗੇ ਰੱਖੀਏ ਜਿੱਦ ਦਿਸੇ ਦਰਬਾਰ, ਮੋਹ ਕੀ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ, ਅੰਮ੍ਰਿਤ ਵੇਲਾ ਸੱਚ ਨਾਮ ਵਡਿਆਈ ਵਿਚਾਰ। ਕਿਹੜੀ ਚੀਜ਼ ਅੱਗੇ ਰੱਖੀਏ ਜਿਹਦੇ ਨਾਲ ਮੇਰਾ ਪਿਆਰ ਪੈ ਜਾਵੇ। ਅੰਮ੍ਰਿਤ ਵੇਲਾ ਉੱਠਿਆ ਕਰੀਏ, ਬਾਣੇ ਦੇ ਧਾਰਨੀ ਹੋਈਏ। ਅਤੇ ਪਿਆਰੀ ਸਾਧ ਸੰਗਤ ਜੀ, ਜਦੋਂ ਅਸੀਂ ਇੱਥੇ ਕੂਚ ਕਰਨਾ ਨਾ, ਜਿੰਨੇ ਧੀਆਂ ਪੋ ਜੋ ਪਰਿਵਾਰ ਸਾਰਾ ਆਪਾਂ ਨੂੰ ਇਹ ਗੁਰੂ ਨੇ ਪਿਛਲੇ ਜਨਮ ਦੇ ਦਿੱਤੇ ਨੇ ਸਾਰੇ, ਉਹ ਸੇਵਾ ਕਰਨੀ ਏ। ਪਰ ਨਾਲ ਜਾਣਾ ਜੇ ਤੁਹਾਡੇ ਆ ਜਿਹੜਾ ਤੁਸੀਂ ਬੈਠੇ ਜੀ, ਤੁਹਾਡੇ ਨਾਲ ਜਾਣੀ ਸੇਵਾ। ਸਿੰਘੂ ਜਿਹੜਾ ਮੋਰਚਾ ਜੀਰਾ ਲੱਗਾ ਪਿਆਰੀ ਸਾਧ ਸੰਗਤ ਜੀ, ਉੱਥੇ ਥੋੜ੍ਹਾ ਪ੍ਰਚਾਰ ਚੱਲਦਾ ਸੀ। ਗੁਰੂ ਦੀ ਬਖਸ਼ਿਸ਼ ਹੋਈ, ਉੱਥੇ ਮਹਾਰਾਜ ਨੇ ਐਸੀਆਂ ਬਖਸ਼ਾਂ ਕੀਤੀਆਂ। ਉਹ ਜਦੋਂ ਉੱਥੇ ਬਾਣੀ ਰਾਤ ਦਿਨ ਗੁਰੂ ਦੀਆਂ ਬਖਸ਼ਾਂ ਚੱਲੀਆਂ ਪਿਆਰੀ ਸਾਧ ਸੰਗਤ ਜੀ, ਉਹ ਜਿਹੜਾ ਮੋਰਚਾ ਉਹ ਸਿਖਰਾਂ 'ਤੇ ਪਹੁੰਚ ਗਿਆ। ਉਸ ਦੀ ਬਖਸ਼ਿਸ਼ ਹੋਈ ਹੈ ਗੁਰੂ ਦੀ। ਆਓ ਆਪਾਂ ਸਾਰੇ ਰਲ ਮਿਲ ਕੇ ਅਰਦਾਸ ਕਰੀਏ। ਪਾਤਸ਼ਾਹ, ਹੁਣ ਅਸੀਂ ਸਾਰੇ ਜਿਹੜੇ ਇੱਕ ਸਟੇਜ 'ਤੇ ਇਕੱਠੇ ਹੋਏ ਹਾਂ, ਮਹਾਰਾਜ ਜੀ ਇਹ ਜਿੰਨਾ ਚਿਰ ਇਹ ਖਾਲਸਾ ਸਾਨੂੰ ਵਾਜਾਂ ਮਾਰਦਾ ਰਹੇਗਾ, ਖੁਆਰ ਹੋਏ ਸਾ ਮਿਲेंगे ਬੱਚੇ ਸ਼ਰਨ ਜੋ ਹੋਏ, ਸਾਰੇ ਆਪਾਂ ਇਕੱਠੇ ਹੋ ਗਏ। ਹੁਣ ਅਗਲਾ ਕਿਹੜਾ ਪੁਆਇੰਟ? ਰਾਜ ਕਰੇਗਾ ਖਾਲਸਾ, ਆਕੀ ਰਹਿ ਨਾ ਕੋਏ। ਉਹ ਖਾਲਸੇ ਦਾ ਰਾਜ ਕਿਹੜਾ ਹੈ? ਉਹ ਖਾਲਸੇ ਦਾ ਰਾਜ ਹੈ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਕਾ ਭਲਾ। ਉਹ ਸਰਬੱਤ ਦਾ ਭਲਾ ਮੰਗਣ ਵਾਲਾ, ਦੇਸ਼ਾਂ ਵਿਦੇਸ਼ਾਂ ਵਿੱਚ ਜਾਣ ਵਾਲਾ, ਲੋੜ ਪੈਣ ਦੀ ਸਹਾਇਤਾ ਕਰਨ ਵਾਲਾ, ਉਹ ਖਾਲਸਾ ਗੁਰੂ ਦਾ। ਪਿਆਰੀ ਸਾਧ ਸੰਗਤ ਜੀ, ਆਓ ਹੁਣ ਨਗਰ ਦੇ ਵਿੱਚ ਸਿਰਫ ਮਿੰਟ, ਨਗਰਾਂ ਦੇ ਵਿੱਚ ਇੱਕ ਪਿੰਡ ਦਾ ਸਰਪੰਚ ਹੋਵੇ, ਮੈਂਬਰ ਹੋਵੇ, ਇੱਕ ਸਕੂਲ ਦਾ ਟੀਚਰ ਹੋਵੇ ਅਤੇ ਇੱਕ ਫੌਜੀ ਹੋਵੇ ਨਗਰ ਦਾ। ਇੱਕ ਪਿਆਰੀ ਸਾਧ ਸੰਗਤ ਜੀ ਟੀਚਰ ਲੈ ਲਓ। ਇਹਨਾਂ 4-5 ਨੂੰ ਇਕੱਠਿਆਂ ਕਰਕੇ ਅਤੇ ਉਹਨਾਂ ਕੋਲ ਇਹੀ ਵਿਚਾਰ ਵੀ ਤੁਸੀਂ ਗੁਰੂ ਨਾਲ ਜੁੜ ਜਾਵੋ ਅਤੇ ਸਾਰਾ ਨਗਰ ਗੁਰੂ ਨਾਲ ਜੁੜ ਜਾਏਗਾ। ਮਹਾਰਾਜ ਬਖਸ਼ਿਸ਼ ਕਰੇ। ਸਟੇਜ ਦਾ ਵੀਰ ਜੀ ਦਾ ਧੰਨਵਾਦ, ਗੁਰੂ ਸਾਹਿਬ ਜੀ ਦਾ ਕੋਟਨ ਧੰਨਵਾਦ। ਆਈਆਂ ਸੰਗਤਾਂ ਦਾ ਜੋ ਇੱਕ ਤੇਰਾ ਆਪ ਜੀ ਦਾ ਸਕਿੰਟ ਹੈ, ਉਹ ਗੁਰੂ ਪਾਤਸ਼ਾਹ ਜੀ ਹਾਜ਼ਰੀ ਲਵਾ ਰਹੇ ਹਨ। ਮਹਾਰਾਜ ਜੀ ਬਖਸ਼ਣ ਕਰੋ। ਆਓ ਸਾਰੀ ਸੰਗਤ ਹੁਣ ਕਹੀਏ ਜੀ, ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਕਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਧੰਨਵਾਦੀਆਂ ਭਾਈ ਸੁਖਦੇਵ ਸਿੰਘ ਜੀ ਦੇ। ਸੋ ਹੁਣ ਬੇਨਤੀ ਹੈ ਬਾਬਾ ਬਲਜਿੰਦਰ ਸਿੰਘ ਜੀ ਸਾਧਕ। ਸੋ ਉਹ ਕਵੀਸ਼ਰੀ ਵਾਰ ਰਾਹੀਂ ਸਿੱਖ ਸੰਗਤਾਂ ਨੂੰ ਸੰਬੋਧਨ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। ਹੋ ਜਦੋਂ ਲਾੜੀ ਆਜ਼ਾਦੀ ਦਾ ਚਾਹ ਹੋਵੇ, ਹੋ ਜਦੋਂ ਲਾੜੀ ਆਜ਼ਾਦੀ ਦਾ ਚਾਹ ਹੋਵੇ, ਤੇ ਉਦੋਂ ਹੱਸ ਕੇ ਮੌਤ ਵਿਆਹੀ ਦੀ ਏ, ਤੇ ਮੌਤ ਵਿੱਚੋਂ ਹੀ ਜ਼ਿੰਦਗੀ ਪਾਈ ਦੀ ਏ। ਹੋ ਜਿਹੜਾ ਸਿੱਖੀ ਸਕੂਲ ਵਿੱਚ ਹੋਵੇ ਭਰਤੀ,
ਹੋ ਜਿਹੜਾ ਸਿੱਖੀ ਸਕੂਲ ਵਿੱਚ ਹੋਵੇ ਭਰਤੀ ਤੇ ਪਹਿਲਾਂ ਇਹੋ ਹੀ ਸਬਕ ਪੜ੍ਹਾਈ ਦਾ ਏ ਹੋ ਮੌਤ ਕਦੇ ਵੀ ਮਰਦਾਂ ਨੂੰ ਮਾਰਦੀ ਨਾ ਤੇ ਚੋਲਾ ਇੱਕ ਲਾ ਕੇ ਦੂਜਾ ਪਾਈਦਾ ਏ ਤੇ ਚੋਲਾ ਇੱਕ ਲਾ ਕੇ ਦੂਜਾ ਪਾਈਦਾ ਏ। ਪਰਮ ਸਤਿਕਾਰਯੋਗ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਦਾ ਨਿੱਘ ਮਾਣ ਲਈਆਂ ਸਮੂਹ ਸੰਗਤਾਂ, ਜਿੰਨੀਆਂ ਵੀ ਸੰਗਤਾਂ ਸਾਂਝੇ ਕੌਮੀ ਇਨਸਾਫ ਮੋਰਚੇ ਵਿੱਚ ਹਾਜ਼ਰੀਆਂ ਭਰ ਰਹੀਆਂ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦਾਸ ਨੇ ਇੱਕ ਕਵਿਸ਼ਰੀ ਬੋਲ ਕੇ ਆਪ ਜੀ ਤੋਂ ਖਿਮਾ ਮੰਗ ਲੈਣੀ ਹੈ, ਸੋ ਧਿਆਨ ਦੇਣਾ ਜੀ। ਹੋ ਚੱਲੋ ਮੋਹਾਲੀ ਨੂੰ ਪੰਥ ਦਾ ਲੱਗਿਆ ਮੋਰਚਾ, ਹੋ ਤੁਰ ਪੋ ਮੋਹਾਲੀ ਨੂੰ ਜਿਸ ਨੂੰ ਹੈ ਧਰਮ ਪਿਆਰਾ, ਹੋ ਤੁਰ ਪੋ ਮੋਹਾਲੀ ਨੂੰ ਉੱਠੋ ਬਈ ਨੌਜਵਾਨੋ, ਹੋ ਵੈਰੀ ਦੇ ਪਿੱਛੇ ਲੱਗ ਕੇ ਪਾਪੀ ਨੇ ਪਾਪ ਕਮਾਇਆ, ਹੋ ਵੈਰੀ ਦੇ ਪਿੱਛੇ ਲੱਗ ਕੇ ਪਾਪੀ ਨੇ ਪਾਪ ਕਮਾਇਆ, ਗੁਰੂਆਂ ਦੇ ਅੰਗ ਪਾੜ ਕੇ ਗਲੀਆਂ ਦੇ ਵਿੱਚ ਸਟਵਾਇਆ, ਹੋਰ ਨਾ ਚੱਲਿਆ ਚਾਰਾ, ਹੋਰ ਨਾ ਚੱਲਿਆ ਚਾਰਾ, ਹੋ ਪਾ ਲਿਆ ਹੱਥ ਦਾੜੀ ਨੂੰ ਉੱਠੋ ਬਈ ਨੌਜਵਾਨੋ, ਚੱਲੋ ਮੋਹਾਲੀ ਨੂੰ ਜਿਸ ਨੂੰ ਹੈ ਧਰਮ ਪਿਆਰਾ, ਹੋ ਚੱਲੋ ਮੋਹਾਲੀ ਨੂੰ ਉੱਠੋ ਬਈ ਨੌਜਵਾਨੋ। ਹੋ ਜਵਾਰ ਸਿੰਘ ਵਾਲੇ ਪਿੰਡ ਤੋਂ ਗੁਰੂਆਂ ਦਾ ਸਰੂਪ ਚਰਾਇਆ, ਜਵਾਰ ਸਿੰਘ ਵਾਲੇ ਪਿੰਡ ਤੋਂ ਗੁਰੂਆਂ ਦਾ ਸਰੂਪ ਚਰਾਇਆ, ਹੋ ਪਾਪੀ ਨੂੰ ਲਾਜ ਨਾ ਆਈ ਸਦਾਸੀ ਕੀ ਗਵਾਇਆ, ਲੱਥੀ ਹੁਣ ਹੱਥ ਨਹੀਂ ਆਉਂਦੀ ਉਹ ਸੋਧੋ ਹੰਕਾਰੀ ਨੂੰ, ਉੱਠੋ ਬਈ ਨੌਜਵਾਨੋ ਤੁਰ ਪੋ ਮੋਹਾਲੀ ਨੂੰ ਜਿਸ ਨੂੰ ਹੈ ਧਰਮ ਪਿਆਰਾ, ਹੋ ਚੱਲੋ ਮੋਹਾਲੀ ਨੂੰ ਪੰਥ ਦਾ ਲੱਗਿਆ ਮੋਰਚਾ, ਕੋਟਕਪੂਰੇ ਦੇ ਚੌਂਕ ਵਿੱਚ ਸੰਗਤਾਂ ਦਾ ਇਕੱਠ ਬੁਲਾਇਆ, ਨਿਹੱਥੀਆਂ ਸੰਗਤਾਂ ਉੱਤੇ ਗੋਲੀਆਂ ਦਾ ਮੀਂਹ ਵਰਸਾਇਆ, ਨਿਹੱਥੀਆਂ ਸੰਗਤਾਂ ਉੱਤੇ ਹੋ ਗੰਦਾ ਪਾਣੀ ਵਰਸਾਇਆ, ਉਮਰਾਂ ਦੀ ਕੈਦ ਹੋਊਗੀ, ਉਮਰਾਂ ਦੀ ਕੈਦ ਹੋਊਗੀ, ਹੋ ਕੀਤੀ ਗੱਲ ਮਾੜੀ ਨੂੰ ਉੱਠੋ ਬਈ ਨੌਜਵਾਨੋ ਤੁਰ ਪੋ ਮੋਹਾਲੀ ਨੂੰ ਪੰਥ ਦਾ ਲੱਗਿਆ ਮੋਰਚਾ, ਹੋ ਚੱਲੋ ਮੋਹਾਲੀ ਨੂੰ ਜਿਸ ਨੂੰ ਹੈ ਧਰਮ ਪਿਆਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 10-25 ਤਰੀਕ ਤੋਂ ਹਾਜ਼ਰੀ ਭਰ ਰਿਹਾ, ਸੋ ਵੱਧ ਤੋਂ ਵੱਧ ਭਾਈ ਨਗਰਾਂ ਦੇ ਵਿੱਚ ਬੇਨਤੀਆਂ ਕਰੋ, ਆਪਾਂ ਇਸ ਮੋਰਚੇ ਨੂੰ ਸਫਲਾ ਕਰੀਏ। ਇਕੱਤਰਤਾ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਧੰਨਵਾਦੀਆਂ ਭਾਈ ਸਾਹਿਬ ਹੋਰਾਂ ਦਾ, ਜਿਨ੍ਹਾਂ ਨੇ ਦੇਸ਼ ਵਿਦੇਸ਼ ਦੀ ਸਿੱਖ ਸੰਗਤ ਨੂੰ ਹੁੱਕਾ ਦਿੱਤਾ ਕਿ ਚੱਲੋ ਮੋਹਾਲੀ ਨੂੰ, ਭਾਵ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਤੇ ਜਿਹੜਾ ਚੰਡੀਗੜ੍ਹ ਪੰਜਾਬ ਦਾ ਬਾਰਡਰ ਹੈ, ਜਿੱਥੇ ਆਪਾਂ ਕੌਮੀ ਇਨਸਾਫ ਮੋਰਚੇ ਵੱਲੋਂ 4 ਮੰਗਾਂ ਦੇ ਤਹਿਤ ਪੱਕਾ ਮੋਰਚਾ ਲਾਇਆ ਹੋਇਆ ਹੈ। ਸੋ ਸੰਗਤਾਂ ਵੱਲੋਂ ਬੇਅੰਤ ਮਾਇਆ ਆਈ ਹੈ। ਅਸੀਂ ਧੰਨਵਾਦੀ ਹਾਂ ਸੰਗਤਾਂ ਦਾ। ਭਾਈ ਹਰਦੀਪ ਸਿੰਘ 2000 ਰੁਪਏ, ਭਾਈ ਕੁਲਵਿੰਦਰ ਸਿੰਘ 500 ਰੁਪਏ, ਗ੍ਰਾਮ ਪੰਚਾਇਤ ਭੱਠਲ ਬਾਹੀ ਕੇ 500 ਰੁਪਏ, ਪਿੰਡ
ਤੋਂ 4400 ਰੁਪਏ, ਗੋਰਾ ਸਿੰਘ ਖਾਲਸਾ ਰਾਜਸਥਾਨ ਤੋਂ 200 ਰੁਪਏ, ਈਸ਼ਵਰ ਸਿੰਘ ਖਾਲਸਾ ਰਾਜਸਥਾਨ ਤੋਂ 500 ਰੁਪਏ, ਗੁਪਤ ਸੇਵਾ 500 ਰੁਪਏ, ਬੀਬੀ ਕਰਮਜੀਤ ਕੌਰ 200 ਰੁਪਏ, ਜਤਿੰਦਰਵੀਰ ਸਿੰਘ ਮੋਹਾਲੀ 500 ਰੁਪਏ, ਕੁਲਦੀਪ ਸਿੰਘ ਮਾਨਕਪੁਰ ਕੱਲਰ 500 ਰੁਪਏ, ਗੁਪਤ ਸੇਵਾ 100 ਰੁਪਏ, ਜਗਦੀਸ਼ ਸਿੰਘ ਸੈਣੀ 11 ਫੇਸ 1000 ਰੁਪਏ। ਸੋ ਜਿਹੜੀਆਂ ਵੀ ਸੰਗਤਾਂ ਵੱਲੋਂ ਮਾਇਆ ਦੀ ਸੇਵਾ ਕੀਤੀ ਹੈ, ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਿੰਡ ਭੈਣੀ ਮੀਆਂ ਖਾਨ, ਜ਼ਿਲ੍ਹਾ ਗੁਰਦਾਸਪੁਰ ਤੋਂ ਭਾਈ ਦਵਿੰਦਰ ਸਿੰਘ ਭੱਲਰ ਆਪਣੇ ਬੱਚਿਆਂ ਦੇ ਨਾਲ ਇੱਥੇ ਹਾਜ਼ਰੀ ਲਵਾ ਰਹੇ ਨੇ। ਅਸੀਂ ਉਹਨਾਂ ਦਾ ਵੀ ਇੱਥੇ ਪਹੁੰਚਣ ਦੇ ਉੱਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਹੁਣ ਭਾਈ ਦਵਿੰਦਰ ਸਿੰਘ ਜੀ ਉਹ ਬੱਚਿਆਂ ਦੇ ਨਾਲ ਕਵੀਸ਼ਰੀ ਵਾਰਾਂ ਰਾਹੀਂ ਸਿੱਖ ਸੰਗਤਾਂ ਦੇ ਨਾਲ ਵਿਚਾਰਾਂ ਦੀ ਸਾਂਝ ਪਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਪਿੰਡ ਭੈਣੀ ਮੀਆਂ ਖਾਂ, ਜ਼ਿਲ੍ਹਾ ਗੁਰਦਾਸਪੁਰ। ਉੱਥੋਂ ਆਪਾਂ ਦੋ ਮੇਰੀਆਂ ਧੀਆਂ ਤੇ ਮੈਂ ਨਾਲ ਇਹਨਾਂ ਨੂੰ ਆਪਾਂ ਮੋਰਚੇ ਤੇ ਲੈ ਕੇ ਆਏ ਹਾਂ, ਜੋ ਕਿ ਮੇਰਾ ਫਰਜ਼ ਬਣਦਾ ਹੈ ਕਿ ਮੈਂ ਆਪਣੇ ਬੱਚਿਆਂ ਨੂੰ ਦੱਸਾਂ ਕਿ ਇਹ ਜੋ ਸਮੇਂ ਦੀਆਂ ਸਰਕਾਰਾਂ ਹਨ ਜਾਂ ਜੋ ਪਹਿਲੀਆਂ ਸਰਕਾਰਾਂ ਹਨ, ਉਹਨਾਂ ਨੇ ਸਿੱਖ ਰਾਜ ਉੱਤੇ ਕਿੰਨੇ ਕੁ ਜ਼ੁਲਮ ਕੀਤੇ ਤੇ ਕਿੰਨੇ ਹੀ ਤਸੀਹੇ ਦਿੱਤੇ। ਪਰ ਇਹ ਕਲਗੀਧਰ ਪਾਤਸ਼ਾਹ ਦਾ ਇੱਕ ਐਸਾ ਨਿਆਰਾ ਪੰਥ ਹੈ, ਇਹ ਭੱਠੀਆਂ ਤੋਂ, ਤਵੀਆਂ ਨਾਲ, ਆਰਿਆਂ ਨਾਲ ਕਿਸੇ ਦੇ ਮਕਾਇਆ ਨਹੀਂ ਮੁੱਕ ਸਕਦਾ। ਸਿਰਫ ਸਾਨੂੰ ਗੁਰੂਆਂ ਦੇ ਇਤਿਹਾਸ ਤੋਂ ਦੂਰ ਕਰ ਦਿੱਤਾ ਗਿਆ। ਸਾਡੇ ਬੱਚਿਆਂ ਨੂੰ ਇਤਿਹਾਸ ਤੋਂ ਬਿਲਕੁਲ ਦੂਰ ਕਰਨ ਦੇ ਆ, ਬਾਣੀ ਤੋਂ ਦੂਰ ਕਰਨ ਦੇ ਆ। ਸਕੂਲਾਂ ਵਿੱਚ ਖਾਸ ਕਰਕੇ ਧਿਆਨ ਦੇਣ ਦੀ ਗੱਲ ਹੈ ਕਿ ਸਾਡੇ ਬੱਚਿਆਂ ਨੂੰ ਸਾਡੇ ਗੁਰੂਆਂ ਦੇ ਇਤਿਹਾਸ ਨਹੀਂ ਪੜ੍ਹਾਏ ਜਾ ਰਹੇ ਤੇ ਜਿਹੜੀ ਸਾਡੀ ਜ਼ਮੀਰ ਆ ਉਹ ਬਿਲਕੁਲ ਹੀ ਮਰ ਚੁੱਕੀ ਆ। ਸਾਡੇ ਸਾਹਮਣੇ ਸਾਡਾ ਪਿਤਾ ਸਾਡੇ ਸਾਹਮਣੇ ਆ, ਪਰ ਫਿਰ ਵੀ ਸਾਡੇ ਆਲੇ ਦੁਆਲੇ ਨੇ ਸਾਨੂੰ ਮਜਬੂਰ ਕਰ ਦਿੱਤਾ ਕਿ ਇਤੋਂ ਸਾਡਾ ਵਿਸ਼ਵਾਸ ਬਿਲਕੁਲ ਉਡਾ ਰਹੀਆਂ ਨੇ ਸਰਕਾਰਾਂ। ਜੋ ਪਹਿਲਾਂ ਮਸੰਦ ਕਰਦੇ ਰਹੇ ਸੀ ਉਹ ਕਰਨਾ ਚਾਹੁੰਦੇ ਆ। ਕਲਗੀਧਰ ਪਾਤਸ਼ਾਹ ਦੀ ਬਾਣੀ ਵਿੱਚ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਬਹੁਤ ਜ਼ਿਆਦਾ ਪਾਵਰ ਆ। ਇਹਨਾਂ ਦਾ ਤਾਂ ਏਕ ਓਂਕਾਰ ਮੂਲ ਮੰਤਰ ਆ, ਉਹਦੇ ਵਿੱਚ ਵੀ ਬਹੁਤ ਜ਼ਿਆਦਾ ਪਾਵਰ ਆ। ਜਿਵੇਂ ਦਿੱਲੀ ਲੱਗਾ ਸੀਗਾ, ਧਰਨਾ ਲੱਗਾ ਹੋਇਆ ਸੀਗਾ, ਇਹ ਜਿਹੜਾ ਹੈਗਾ ਵਾ ਇਹ ਹੈਗਾ ਕੌਮੀ ਇਨਸਾਫ ਮੋਰਚਾ। ਧਰਨੇ ਵਿੱਚ ਤਾਂ ਮੋਰਚੇ ਵਿੱਚ ਕਾਫੀ ਫਰਕ ਹੁੰਦਾ ਹੈ। ਇਹ ਜਿਹੜਾ ਮੋਰਚਾ ਹੈ, ਮੈਂ ਦੋ ਲਾਈਨਾਂ ਲਿਖੀਆਂ ਹਾਂ। ਮੋਰਚਾ ਉਸੇ ਦਿਨ ਹੀ ਫਤਿਹ ਹੋ ਸਕਦਾ ਜਿਸ ਦਿਨ ਸਾਡੀ ਜਿਹੜੀ ਜ਼ਮੀਰ ਆ ਉਹ ਜਾਗ ਜਾਏਗੀ ਨਾ। ਮੈਂ ਲਿਖ ਕੇ ਦਿੰਦਾ ਆ, ਜਿੰਨੀ ਸਿੱਖ ਕੌਮ ਦੇ ਬੱਚੇ ਆ, ਜਿੰਨੇ ਆਪਾਂ ਜਿੱਥੇ ਜਿੱਥੇ ਵੀ ਵੱਸਦੇ ਹਾਂ, ਜੇਕਰ ਅਸੀਂ ਇੱਕ ਦਿਨ ਹੀ ਜਾਗ ਜੀਏ, ਅੱਜ ਜਾਗ ਜੀਏ ਤਾਂ ਸਵੇਰੇ ਸਾਡੇ ਕੋਲ ਸਾਡਾ ਰਾਜ। ਅਸੀਂ ਖਾਲਿਸਤਾਨ ਨਹੀਂ ਮੰਗ ਰਹੇ, ਅਸੀਂ ਮੰਗ ਰਹੇ ਹਾਂ ਖਾਲਿਸ, ਜਿਹਦੇ ਵਿੱਚ ਹੀ ਖਾਲਿਸਤਾਨ ਆ ਜਾਣਾ। ਖਾਲਿਸ ਦਾ ਮਤਲਬ ਆ ਸ਼ੁੱਧ ਰਾਜ। ਤਕਲੀਫ ਸਿਰਫ ਇਹੋ ਹੀ ਆ ਕਿ ਸ਼ੁੱਧ ਰਾਜ ਨਹੀਂ ਆਉਣ ਦਿੰਦੇ। ਕਹਿੰਦਾ ਕਰੀ ਜਾਵੋ ਰੋਸ ਭਾਵੇਂ ਲਾਈ ਜਾਵੋ ਧਰਨੇ, ਐਦਾਂ ਨਹੀਂ ਉਹ ਮਸਲੇ ਕਿਸੇ ਨੇ ਹੱਲ ਕਰਨੇ। ਜੇ ਅਸੀਂ ਗੱਲ ਪੁੱਛਾਂਗੇ ਉੱਥੇ ਜਾ ਕੇ
ਕਹਿੰਦਾ ਜੇ ਗੱਲ ਪੁੱਛੋਗੇ ਤਾਂ ਕੋਈ ਨਾ ਜਵਾਬ ਆਊਗਾ। ਜਿਸ ਦਿਨ ਸੁੱਤੀ ਪਈ ਜ਼ਮੀਰ ਜਾਗ ਪਈ ਉਸੇ ਦਿਨ ਖਾਲਸੇ ਦਾ ਰਾਜ ਆਊਗਾ। ਜੇਕਰ ਅੱਜ ਅਸੀਂ ਕੀਤਾ ਨਾ ਏਕਾ ਜੀ, ਕੱਲੇ ਬੰਦੇ ਦਾ ਨਹੀਂ ਹੋ ਇਹ ਕੋਈ ਠੇਕਾ ਜੀ। ਆਓ ਰਲ ਬੈਠੋ ਕਰਾਵਾਂ ਤੁਹਾਨੂੰ ਚੇਤਾ ਜੀ, ਪੈ ਗਿਆ ਹੈ ਸਾਡਾ ਸਰਕਾਰ ਨਾਲ ਪੇਚਾ ਜੀ। ਜਦੋਂ ਹਰ ਕੋਈ ਮੁੜ ਕੇ ਪੰਜਾਬ ਆਊਗਾ ਉਸੇ ਦਿਨ ਹੀ ਖਾਲਸੇ ਤੋਂ ਰਾਜ ਆਊਗਾ। ਕਹਿੰਦਾ ਪੁੱਤਰ ਜੇ ਬਣਨਾ ਹੈ ਆਗਿਆਕਾਰੀ ਜੀ, ਹੋਣਾ ਪਊਗਾ ਤੁਹਾਨੂੰ ਅੰਮ੍ਰਿਤਧਾਰੀ ਜੀ। ਸਿੱਖੀ ਹੋਵੇ ਜਿਹਨੂੰ ਜਾਨੋਂ ਵੱਧ ਪਿਆਰੀ ਜੀ, ਸੱਜਿਆ ਹੋਵੇਗਾ ਜਿਹੜਾ ਸ਼ਸਤਰਧਾਰੀ ਜੀ। ਬਾਜਾਂ ਵਾਲੇ ਦਾ ਉੱਥੇ ਬਾਜ ਆਊਗਾ, ਫਿਰ ਬਾਜਾਂ ਵਾਲੇ ਦਾ ਉੱਥੇ ਬਾਜ ਆਊਗਾ। ਜਿਸ ਦਿਨ ਸੁੱਤੀ ਪਈ ਜ਼ਮੀਰ ਜਾਗ ਪਈ ਉਸੇ ਦਿਨ ਹੀ ਖਾਲਸੇ ਦਾ ਰਾਜ ਆਊਗਾ। ਇਸ ਕਰਕੇ ਜਿੱਦਾਂ ਸਾਡੇ ਇੱਥੇ ਪਹਿਲਾਂ ਭਾਈ ਸਾਹਿਬ ਬੋਲ ਕੇ ਗਿਆ ਕਿ ਸਾਨੂੰ ਆਪੋ ਆਪਣੇ ਪਿੰਡਾਂ ਵਿੱਚੋਂ ਜਾਗਣਾ ਪੈਣਾ ਵਾ। ਸਾਰਿਆਂ ਨੂੰ ਆਪੋ ਆਪਣਿਆਂ ਨੂੰ ਡਿਊਟੀ ਸਮਝੋ ਇਹ, ਕਿਉਂਕਿ ਸਿੱਖ ਕਿਸੇ ਇੱਕ ਦਾ ਮੋਰਚਾ ਨਹੀਂ ਆ, ਸਾਰਿਆਂ ਦਾ ਸਾਂਝਾ ਮੋਰਚਾ ਆ। ਸੋ ਮੇਰੀ ਬੇਨਤੀ ਆ ਜਿਵੇਂ ਅਸੀਂ ਹਾਜ਼ਰੀ ਭਰੀ ਆ ਐਵੇਂ ਵੀ ਆਪੋ ਆਪਣੇ ਘਰਾਂ ਤੋਂ ਸਾਰੇ ਆਉਣ, ਹਾਜ਼ਰੀਆਂ ਲਾਉਣ, ਮੋਰਚਾ ਫਤਿਹ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਹੁਣ ਮੈਂ ਬੇਨਤੀ ਹੈ ਬੀਬੀ ਕਵਲਜੀਤ ਕੌਰ, ਉਹ ਕੇਵਲ 2 ਮਿੰਟਾਂ ਵਾਸਤੇ ਕਵਿਤਾ ਸੁਣਾਉਣਗੇ। ਸਾਡੇ ਕੋਲੇ ਬਹੁਤ ਵੱਡੀ ਗਿਣਤੀ 'ਚ ਕਿਸਾਨਾਂ ਦਾ ਜੱਥਾ ਪਹੁੰਚਿਆ। ਅਸੀਂ ਉਹਨਾਂ ਦਾ ਇੱਥੇ ਆਉਣ 'ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪੰਜਾਬ ਕਿਸਾਨ ਯੂਨੀਅਨ ਉਹਨਾਂ ਦੇ ਆਗੂ ਭਾਈ ਰੁਲਦੂ ਸਿੰਘ ਮਾਨਸਾ, ਸੂਬਾ ਆਗੂ ਸੁਖਦਰਸ਼ਨ ਸਿੰਘ ਜੀ, ਉਹਨਾਂ ਦਾ ਵੀ ਅਸੀਂ ਇੱਥੇ ਆਉਣ 'ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਦੇ ਨਾਲ ਜਿੰਨੇ ਵੀ ਆਗੂ ਆਏ ਨੇ ਉਹਨਾਂ ਦਾ ਵੀ ਧੰਨਵਾਦ ਹੈ। ਭਾਈ ਗੁਰਨਾਮ ਸਿੰਘ ਭਿੱਖੀ, ਸੂਬਾ ਜਨਰਲ ਸਕੱਤਰ ਪੰਜਾਬ ਕਿਸਾਨ ਯੂਨੀਅਨ, ਗੋਰਾ ਸਿੰਘ ਭੈਣੀ ਸੀਨੀਅਰ ਮੀਤ ਪ੍ਰਧਾਨ, ਭੋਲਾ ਸਿੰਘ ਸਮਾਓ ਸੂਬਾ ਆਗੂ, ਭਾਈ ਜੋਗਾ ਸਿੰਘ ਬਦਾਰਾ ਪ੍ਰਧਾਨ ਜ਼ਿਲ੍ਹਾ ਬਰਨਾਲਾ, ਭਾਈ ਸੁਖਦੇਵ ਸਿੰਘ ਲਹਿਲ ਜ਼ਿਲ੍ਹਾ ਪ੍ਰਧਾਨ ਸੰਗਰੂਰ, ਰਾਮਫਲ ਸਿੰਘ ਚੱਕ ਅਲੀ ਸ਼ੇਰ ਜ਼ਿਲ੍ਹਾ ਪ੍ਰਧਾਨ ਮਾਨਸਾ, ਭਾਈ ਬਲਰਾਜ ਸਿੰਘ ਗੁਰੂਸਰ ਜ਼ਿਲ੍ਹਾ ਪ੍ਰਧਾਨ ਫਰੀਦਕੋਟ। ਸੋ ਜਿੰਨੇ ਵੀ ਆਗੂ ਸਾਹਿਬਾਨ ਆਏ ਨੇ, ਇਹਨਾਂ ਨਾਲ ਵੱਡੀ ਗਿਣਤੀ 'ਚ ਕਿਸਾਨ ਆਗੂ ਆਏ ਨੇ, ਸਾਰਿਆਂ ਦਾ ਅਸੀਂ ਇੱਥੇ ਪਹੁੰਚਣ ਦੇ ਉੱਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਹੁਣ ਬੇਨਤੀ ਹੈ ਬੀਬੀ ਕਵਲਜੀਤ ਕੌਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਵਾਹਿਗੁਰੂ। ਸੂਰਾ ਸੋ ਪਹਿਚਾਨੀਐ, ਚੋਲ ਰੇ ਦੀਨ ਕੇ ਹੇਤ, ਪੁਰਜਾ ਕਟ ਮਰੈ, ਕਬਹੂ ਨ ਛਾੜੇ ਖੇਤ। ਗਗਨ ਦਮਾਮਾ ਬਾਜਿਓ, ਗਗਨ ਦਮਾਮਾ ਬਾਜਿਓ, ਪੜਿਓ ਨਿਸ਼ਾਨੇ ਗਾਓ। ਗਗਨ ਜੋ ਮਾਂਡਿਓ ਸੂਰਮਾ, ਅਬ ਜੁਝਣ ਕੋ ਦਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਰਫ ਇੱਕ ਛੋਟੀ ਜੀ ਕਵਿਤਾ ਰਾਹੀਂ ਹਾਜ਼ਰੀ ਭਰੂੰਗੀ। ਗਲੋਂ ਗਲਾਮੀ ਲਾਉਣ ਦੀਆਂ ਜੋ ਗੱਲਾਂ ਕਰਦਾ ਹੈ, ਸ਼ਿਰਨੀ ਮਾਂ ਦਾ ਜਾਇਆ ਮਰਨੋਂ ਰਤਾ ਨਾ ਡਰਦਾ ਹੈ।
ਗਲੋਂ ਗਲਾਮੀ ਲਾਉਣ ਦੀਆਂ ਜੋ ਗੱਲਾਂ ਕਰਦਾ ਹੈ। ਸ਼ਿਰਨੀ ਮਾਂ ਦਾ ਜਾਇਆ ਮਰਨੋਂ ਰਤਾ ਨਾ ਡਰਦਾ ਹੈ। ਹੋ ਮੁਸ਼ਕਿਲ ਨਾ ਬਣ ਜਾਵੇ, ਮੁਸ਼ਕਿਲ ਨਾ ਬਣ ਜਾਵੇ ਇਸ ਰਾਜ ਦੁਲਾਰੇ ਤੇ। ਸਿੱਖ ਕੌਮ ਨੂੰ ਮਾਣ ਬੜਾ ਜਗਤਾਰ ਹਵਾਰੇ ਤੇ। ਸਿੱਖ ਕੌਮ ਨੂੰ ਮਾਣ ਬੜਾ ਜਗਤਾਰ ਹਵਾਰੇ ਤੇ। ਹੋ ਪਿੰਜਰੇ ਦੇ ਵਿੱਚ ਬੰਦ ਨਾ ਰਹਿਣਾ ਐਸੇ ਸ਼ੇਰਾਂ ਨੇ। ਹੱਕ ਆਪਣਾ ਲੈ ਕੇ ਛੱਡਣਾ ਮਰਦ ਦਲੇਰਾਂ ਨੇ। ਹੋ ਪਿੰਜਰੇ ਦੇ ਵਿੱਚ ਬੰਦ ਨਾ ਰਹਿਣਾ ਐਸੇ ਸ਼ੇਰਾਂ ਨੇ। ਹੱਕ ਆਪਣਾ ਲੈ ਕੇ ਛੱਡਣਾ ਮਰਦ ਦਲੇਰਾਂ ਨੇ। ਉਹ ਮਾਣ ਬੜਾ ਹੋਏ ਸ਼ੇਰਾਂ ਤਾਈਂ ਸੰਗਲ ਮਾਰੇ ਤੇ। ਸਿੱਖ ਕੌਮ ਨੂੰ ਮਾਣ ਬੜਾ ਜਗਤਾਰ ਹਵਾਰੇ ਤੇ। ਸਿੱਖ ਕੌਮ ਨੂੰ ਮਾਣ ਬੜਾ ਜਗਤਾਰ ਹਵਾਰੇ ਤੇ। ਸਾਰੀ ਜ਼ਿੰਦਗੀ ਜੋ ਦੇ ਕੌਮ ਦੇ ਲੇਖੇ ਲਾਈ ਹੈ। ਮਜਲੂਮਾਂ ਦੀ ਖਾਤਰ ਲੈਂਦਾ ਇਹ ਲੜਾਈ ਹੈ। ਸਾਰੀ ਜ਼ਿੰਦਗੀ ਜੋ ਦੇ ਕੌਮ ਦੇ ਲੇਖੇ ਲਾਈ ਹੈ। ਮਜਲੂਮਾਂ ਦੀ ਖਾਤਰ ਲੈਂਦਾ ਇਹ ਲੜਾਈ ਹੈ। ਹੋ ਨਜ਼ਰ ਕਿਤੇ ਨਾ ਲੱਗ ਜਾਵੇ, ਨਜ਼ਰ ਕਿਤੇ ਨਾ ਲੱਗ ਜਾਵੇ ਜੀ ਇਸ ਅੰਬਰਾਂ ਦੇ ਤਾਰੇ ਤੇ। ਸਿੱਖ ਕੌਮ ਨੂੰ ਮਾਣ ਬੜਾ ਜਗਤਾਰ ਹਵਾਰੇ ਤੇ। ਸਿੱਖ ਕੌਮ ਨੂੰ ਮਾਣ ਬੜਾ ਜਗਤਾਰ ਹਵਾਰੇ ਤੇ। ਹੋ ਰਲ ਕੇ ਨਾਲ ਹਵਾਰੇ ਖਾਲਿਸਤਾਨ ਬਣਾਵਾਂਗੇ। ਕੁਲਦੀਪ ਬੜਿੰਗੜੀ ਵਾਲੇ ਆਪਣਾ ਫਰਜ਼ ਨਿਭਾਵਾਂਗੇ। ਹੋ ਰਲ ਕੇ ਨਾਲ ਹਵਾਰੇ, ਰਲ ਕੇ ਨਾਲ ਹਵਾਰੇ ਖਾਲਿਸਤਾਨ ਬਣਾਵਾਂਗੇ। ਕੁਲਦੀਪ ਬੜਿੰਗੜੀ ਵਾਲੇ ਆਪਣਾ ਫਰਜ਼ ਨਿਭਾਵਾਂਗੇ। ਹੋ ਮਾਣ ਬੜਾ ਹੈ ਦੁਸ਼ਮਣ ਨੂੰ, ਮਾਣ ਬੜਾ ਹੈ ਦੁਸ਼ਮਣ ਨੂੰ ਉਸ ਕਰਜ਼ੇ ਚਾੜੇ ਤੇ। ਸਿੱਖ ਕੌਮ ਨੂੰ ਮਾਣ ਬੜਾ ਜਗਤਾਰ ਹਵਾਰੇ ਤੇ। ਸਿੱਖ ਕੌਮ ਨੂੰ ਮਾਣ ਬੜਾ ਜਗਤਾਰ ਹਵਾਰੇ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪੰਜਾਬ ਕਿਸਾਨ ਯੂਨੀਅਨ ਦੇ ਆਗੂ ਭਾਈ ਸੁਖਦਰਸ਼ਨ ਸਿੰਘ ਜੀ ਨੱਤ, ਸੋ ਮੇਰੀ ਬੇਨਤੀ ਹੈ ਉਹਨਾਂ ਨੂੰ ਉਹ ਆ ਕੇ ਸਿੱਖ ਸੰਗਤਾਂ ਦੇ ਨਾਲ ਕੌਮੀ ਇਨਸਾਫ ਮੋਰਚੇ ਦੀਆਂ ਜਿਹੜੀਆਂ ਚਾਰੋਂ ਮੰਗਾਂ ਨੇ ਉਹਨਾਂ ਦੇ ਸੰਬੰਧੀ ਉਹ ਵਿਚਾਰਾਂ ਦੀ ਸਾਂਝ ਪਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਪੰਥ ਦੀਆਂ ਸਾਂਝੀਆਂ ਮੰਗਾਂ ਦੇ ਲਈ ਮੋਰਚੇ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਾਜ਼ਰੀ ਦੇ ਵਿੱਚ ਡਟੀ ਹੋਈ ਸਾਧ ਸੰਗਤ ਜੀ, ਮੋਰਚਾ ਲੰਮੇ ਸਮੇਂ ਤੋਂ ਜਾਰੀ ਹੈ। ਬੜੀਆਂ ਵਿਚਾਰਾਂ ਤੁਸੀਂ ਸੁਣ ਰਹੇ ਹੋ। ਅਸੀਂ ਪਹਿਲਾਂ ਵੀ ਆਏ ਸੀ ਤੇ ਅੱਜ ਮੁੜ ਪੰਜਾਬ ਕਿਸਾਨ ਯੂਨੀਅਨ ਵੱਲੋਂ ਆਪਣੀ ਹਾਜ਼ਰੀ ਲਵਾਉਣ ਆਏ ਆ। ਇਹਨਾਂ ਮੰਗਾਂ ਦਾ ਸਮਰਥਨ ਕਰਨ ਆਏ ਆ। ਇਹ ਮੰਗਾਂ ਬਿਲਕੁਲ ਜਾਇਜ਼ ਨੇ, ਪਰ ਹਿੰਦੁਸਤਾਨ ਦੇ ਵਿੱਚ ਲੱਗਦਾ ਦੋ ਕਾਨੂੰਨ ਨੇ। ਬਹੁ ਗਿਣਤੀ ਲਈ RSS BJP ਦੇ ਸਮਰਥਕਾਂ ਲਈ ਕਾਨੂੰਨ ਹੋਰ ਹੈ, ਪਰ ਘੱਟ ਗਿਣਤੀਆਂ ਲਈ, ਦਲਿਤਾਂ ਲਈ, ਇਨਕਲਾਬੀਆਂ ਲਈ, ਜਮਹੂਰੀਅਤ ਪਸੰਦਾਂ ਲਈ ਕਾਨੂੰਨ ਹੋਰ ਹੈ। ਇਹੀ ਸਰਕਾਰ ਬਲਾਤਕਾਰ ਤੇ ਕਾਤਲਾਂ ਦੇ ਦੋਸ਼ੀਆਂ ਨੂੰ ਸਜ਼ਾਵਾਂ ਦੇ ਕੇ, ਜਿਹੜੀਆਂ ਸਜ਼ਾਵਾਂ ਮਾਫ ਕਰਕੇ ਰਿਹਾ ਕਰਦੀ ਹੈ, ਉਹਨਾਂ ਦਾ ਸਨਮਾਨ ਕਰਦੀ ਹੈ। ਦੂਜੇ ਪਾਸੇ ਸਾਡੇ ਚੋਣਵੇਂ ਜਿਹੜੇ ਜੁਝਾਰੂ ਨੇ, ਜਿਨ੍ਹਾਂ ਨੇ ਕੋਈ ਮਾੜਾ ਕੰਮ ਨਹੀਂ ਕੀਤਾ, ਜ਼ਾਲਮਾਂ ਨੂੰ ਸਜ਼ਾ ਦਿੱਤੀ ਚੋਣਵੇਂ, ਉਹਨਾਂ ਲੋਕਾਂ ਨੂੰ ਜਿਹੜੇ
ਸਜ਼ਾ ਦੇ ਯੋਗ ਸੀ, ਉਹਨਾਂ ਨੂੰ ਲੰਮੇ ਸਮੇਂ ਤੋਂ ਕਦੋਂ ਦੀਆਂ ਸਜ਼ਾਵਾਂ ਦਾ ਉਹ ਵਕਤ ਪੂਰਾ ਹੋ ਗਿਆ, ਪਰ ਉਹ ਛੱਡਣ ਤੋਂ ਇਨਕਾਰੀ ਹੈ। ਜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਖਿਲਾਫ ਸੰਗਤਾਂ ਰੋਸ ਪ੍ਰਗਟ ਕਰਦੀਆਂ ਸੀ ਤਾਂ ਪੁਲਿਸ ਨੂੰ ਕਹਿ ਕੇ ਘਾਣ ਕੀਤਾ ਗਿਆ, ਗੋਲੀ ਚਲਾਈ ਗਈ, ਸਾਡੇ ਨੌਜਵਾਨਾਂ ਦੇ ਕਤਲ ਕੀਤੇ ਗਏ ਤੇ ਬੜੀ ਬੇਸ਼ਰਮੀ ਨਾਲ ਪੁਲਿਸ ਨੂੰ ਵੀ ਅਣਪਛਾਤੀ ਕਿਹਾ ਗਿਆ, ਜਿਹੜਾ ਇੱਕ ਬਿਲਕੁਲ ਸਧਾਰਨ ਗੱਲ ਸੀ ਕਿ ਜੇ ਸ਼ਾਂਤਮਈ ਲੋਕਾਂ ਦੇ ਉੱਤੇ ਨਜਾਇਜ਼ ਗੋਲੀ ਚਲਾਈ ਗਈ ਹੈ ਤੇ ਉਹ ਗੋਲੀ ਚਲਾਉਣ ਵਾਲੇ ਕਾਤਲਾਂ ਨੂੰ ਸਜ਼ਾ ਮਿਲੇ। ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਦੇ ਦੋਸ਼ੀਆਂ ਨੂੰ ਜਿੰਨਾ ਛੇਤੀ ਹੋ ਸਕਦਾ ਸਜ਼ਾ ਮਿਲੇ, ਪਰ ਇੰਨੀਆਂ ਜਾਇਜ਼ ਗੱਲਾਂ ਨੂੰ ਲੈ ਕੇ ਵੱਡੀਆਂ ਕੁਰਬਾਨੀਆਂ ਕਰਨੀਆਂ ਪਈਆਂ ਨੇ। ਸਾਲਾਂ ਤੋਂ ਲੜਾਈ ਹੋ ਰਹੀ ਹੈ, ਪਰ ਸਾਡੀ ਜਾਇਜ਼ ਗੱਲ ਸੁਣਨ ਨੂੰ ਤਿਆਰ ਨਹੀਂ ਇੱਥੋਂ ਦੀ ਸਰਕਾਰ। ਇਸ ਕਰਕੇ ਅਸੀਂ ਕਿਸਾਨ ਮੋਰਚੇ ਤੇ 13 ਮਹੀਨੇ ਹਾਜ਼ਰੀਆਂ ਦਿੱਤੀਆਂ, ਡਟੇ, ਕੁਰਬਾਨੀਆਂ ਦਿੱਤੀਆਂ ਤੇ ਜਨਤਾ ਦੀ ਏਕਤਾ ਨੇ, ਜਿਹਦੇ 'ਚੋਂ ਪੰਜਾਬ ਦੇ ਕਿਸਾਨਾਂ ਦਾ, ਸਿੱਖ ਸੰਗਤਾਂ ਦਾ ਵੱਡਾ ਰੋਲ ਸੀ, ਉਹ ਕੰਮ ਕਰ ਦਿਖਾਇਆ ਜਿਹਨੂੰ ਲੋਕ ਕਹਿੰਦੇ ਸੀ ਇਹ ਸੰਭਵ ਨਹੀਂ। ਮੋਦੀ ਵਰਗੀ ਹੰਕਾਰੀ ਸਰਕਾਰ ਨੂੰ ਗੋਡੇ ਟੇਕਣ ਦੇ ਲਈ ਮਜਬੂਰ ਕੀਤਾ ਤੇ ਸਿੱਖ ਕੌਮ ਜਦੋਂ ਦੀ ਪੈਦਾ ਹੋਈ ਹੈ ਜੰਗਾਂ ਯੁੱਧਾਂ ਦੇ ਵਿੱਚ ਵੱਡੀਆਂ ਕੁਰਬਾਨੀਆਂ ਕਰਕੇ ਆਪਦੀ ਆਣ ਸ਼ਾਨ ਦੀ ਰਾਖੀ ਲਈ ਲੜਦੀ ਰਹੀ ਹੈ। ਖਾਸ ਤੌਰ ਤੇ ਸ਼੍ਰੋਮਣੀ ਕਮੇਟੀ ਦੀ ਗੱਲ ਕਰੀਏ ਜਦੋਂ ਪੈਦਾ ਹੋਈ, ਅਕਾਲੀ ਦਲ ਦੀ ਗੱਲ ਕਰੀਏ ਜਦੋਂ ਪੈਦਾ ਹੋਇਆ, ਤੇ ਗੁਰੂ ਕੇ ਬਾਗ ਦਾ ਮੋਰਚਾ ਸੀ, ਗੰਗਸਰ ਜੈਤੋ ਦਾ ਮੋਰਚਾ ਸੀ, ਨਨਕਾਣਾ ਸਾਹਿਬ ਦਾ ਮੋਰਚਾ ਸੀ। ਹਜ਼ਾਰਾਂ ਕੁਰਬਾਨੀਆਂ ਦਿੱਤੀਆਂ ਬਿਨਾਂ ਮੱਥੇ ਵੱਟ ਪਾਏ ਤੇ ਆਖਰ ਨੂੰ ਉਸ ਹਕੂਮਤ ਨੂੰ ਗੋਡੇ ਟੇਕਣ ਤੇ ਮਜਬੂਰ ਕੀਤਾ, ਬਰਤਾਨੀਆ ਦੀ ਹਕੂਮਤ ਨੂੰ, ਜਿਹਦੇ ਬਾਰੇ ਕਿਹਾ ਜਾਂਦਾ ਸੀ ਕਿ ਉਹਦੇ ਰਾਜ ਦੇ ਵਿੱਚ ਸੂਰਜ ਨਹੀਂ ਛਿਪਦਾ। ਸੋ ਇਹ ਸਰਕਾਰ ਭੁਲੇਖੇ 'ਚ ਨਾ ਰਹੇ। ਇਹ ਮੋਰਚਾ ਜਦੋਂ ਵੀ ਸੰਗਤ ਕਿਸੇ ਮੋਰਚੇ ਤੇ ਮਿਲ ਕੇ ਡਟ ਜਾਂਦੀ ਹੈ, ਸ਼ਾਂਤੀ ਤੇ ਸਬਰ ਨਾਲ ਅਸੀਂ ਵੱਡੀਆਂ ਵੱਡੀਆਂ ਤਾਕਤਾਂ ਨੂੰ ਹਰਾਇਆ। ਹੁਣ ਵੀ ਇਹ ਸਰਕਾਰ ਗੋਡੇ ਟੇਕੂਗੀ, ਪਰ ਇੱਕ ਚੇਤਾਵਨੀ, ਸਮਾਂ ਬੇਸ਼ੱਕ ਥੋੜ੍ਹਾ ਹੈ, ਮੈਂ ਜ਼ਰੂਰ ਦੇਵਾਂਗਾ ਸੰਗਤ ਨੂੰ। ਆਗੂ ਹਾਜ਼ਰ ਹੈ ਸਾਰੀਆਂ ਜਥੇਬੰਦੀਆਂ ਦੇ ਕਿ 2024 ਦੀਆਂ ਚੋਣਾਂ ਜਦੋਂ ਨੇੜੇ ਆ ਗਈਆਂ, ਲਾਜ਼ਮੀ ਤੌਰ ਤੇ ਉਦੋਂ ਤੱਕ ਸਾਡੇ ਸਬਰ ਦੀ ਅਜ਼ਮਾਇਸ਼ ਕਰਕੇ ਇਹਨਾਂ ਸਾਡੇ ਬੰਦੀ ਸਿੰਘਾਂ ਨੂੰ ਛੱਡਿਆ ਜਾਊ, ਸਾਡੀਆਂ ਮੰਗਾਂ ਵੀ ਪੂਰੀਆਂ ਕੀਤੀਆਂ ਜਾਣਗੀਆਂ, ਪਰ ਉਹਦੇ ਤੋਂ ਸਾਥੋਂ ਇੱਕ ਮੁੱਲ ਵਸੂਲਣ ਦੀ ਕੋਸ਼ਿਸ਼ ਕਰੂਗੀ ਮੋਦੀ ਦੀ ਸਰਕਾਰ, RSS BJP, ਕਿ ਤੁਸੀਂ ਸਾਡੀ ਹਮਾਇਤ ਕਰੋ, ਪੰਜਾਬ ਨੂੰ ਸਾਡੀ ਝੋਲੀ 'ਚ ਪਾ ਦਿਓ। ਇਹ ਗੱਲ ਅਸੀਂ ਕਿਸਾਨ ਮੋਰਚਾ 'ਚ ਵੀ ਯਾਦ ਰੱਖੀ ਤੇ ਗੱਲ ਅਸੀਂ ਹੁਣ ਵੀ ਯਾਦ ਰੱਖਾਂਗੇ ਕਿ ਚਾਹੇ ਕਾਂਗਰਸ ਸੀ ਜਿਹਨੇ ਆਪਰੇਸ਼ਨ ਬਲੂ ਸਟਾਰ ਵਰਗੇ ਕੁਕਰਮ ਕੀਤੇ, ਤੇ ਚਾਹੇ ਇਹ ਸਰਕਾਰ ਹੈ ਜਿਹੜੀ ਘੱਟ ਗਿਣਤੀਆਂ ਦੀ, ਦਲਿਤਾਂ ਦੀ, ਆਦੀਵਾਸੀਆਂ ਦੀ, ਜਮਹੂਰੀਅਤ ਪਸੰਦਾਂ ਦੀ, ਇਨਕਲਾਬੀਆਂ ਦੀ, ਉਹਨਾਂ ਬੁੱਧੀਜੀਵੀਆਂ ਦੀ ਜਿਹੜੇ ਹੱਕ ਸੱਚ ਦੀ ਗੱਲ ਕਹਿਣ ਤੋਂ ਕਦੇ ਗਰੇਜ ਨਹੀਂ ਕਰਦੇ, ਉਹਨਾਂ ਦੀ ਦੁਸ਼ਮਣ ਹੈ। ਸਾਨੂੰ ਇੱਥੇ ਜਣੀ ਜਿਹੜਾ ਸੁਪਰੀਮ ਕੋਰਟ ਨੇ ਵੀ ਕਿਹਾ ਕਿ ਕੋਈ ਬੰਦਾ ਸ਼ਾਂਤੀਪੂਰਨ ਕੋਈ ਮੰਗ ਕਰਦਾ ਤੇ ਉਹ ਗੁਨਾਹ ਨਹੀਂ, ਕੋਈ ਜੁਰਮ ਨਹੀਂ। ਹਿੰਦੂ ਰਾਜ ਦੀ ਕੋਈ ਗੱਲ ਕਰੇ ਤੇ ਕੋਈ ਨਹੀਂ, ਹਿੰਦੁਸਤਾਨ ਦੀ ਕੇਂਦਰੀ ਕੈਬਨਿਟ ਦੇ ਮੰਤਰੀ ਉਹ ਗੱਲ ਕਰਨ, ਦੇਸ਼ ਦਾ ਪ੍ਰਧਾਨ ਮੰਤਰੀ ਉਹ ਗੱਲ ਕਰੇ, ਗ੍ਰਹਿ ਮੰਤਰੀ ਉਹ ਗੱਲ ਕਰੇ, ਉਹ ਕੋਈ ਜੁਰਮ ਨਹੀਂ। ਪਰ ਇੱਥੇ ਸਾਡੇ ਨਵਾਂ ਸ਼ਹਿਰ ਦੇ 3 ਨੌਜਵਾਨ, ਉਹਨਾਂ ਕੋਲੋਂ ਕੋਈ ਹਥਿਆਰ ਨਹੀਂ, ਕੋਈ RDX ਨਹੀਂ, ਕੋਈ ਗ੍ਰਨੇਡ ਨਹੀਂ, ਉਹਨਾਂ ਕੋਲੋਂ ਕੁਝ ਕਿਤਾਬਾਂ, ਸਿੱਖ ਅੰਦੋਲਨ ਨਾਲ ਸੰਬੰਧਿਤ ਕੁਝ ਫਲੈਕਸਾਂ ਸਿੱਖ ਸ਼ਹੀਦਾਂ ਦੀਆਂ ਉਹ ਫੜੀਆਂ ਗਈਆਂ ਤੇ ਉਮਰ ਕੈਦ ਦੀ ਸਜ਼ਾ, ਜਿਹੜਾ ਦੁਨੀਆ ਦਾ ਕੋਈ ਵੀ ਕਾਨੂੰਨ ਸਵੀਕਾਰ ਨਹੀਂ ਕਰ ਸਕਦਾ ਕਿ ਜਿਹੜੀਆਂ ਕਿਤਾਬਾਂ ਜਗ੍ਹਾ ਜਗ੍ਹਾ ਤੇ ਵਿਕਦੀਆਂ ਨੇ, ਜਗ੍ਹਾ ਜਗ੍ਹਾ ਤੇ ਸੰਗਤ ਖਰੀਦ ਸਕਦੀ ਆ, ਕੋਈ ਵੀ ਪੜ੍ਹਨ ਵਾਲਾ ਖਰੀਦ ਸਕਦਾ ਹੈ। ਉਹ ਫਲੈਕਸਾਂ ਜਿਹੜੀਆਂ ਅਸੀਂ ਸਾਰੇ ਇਕੱਠਾਂ 'ਚ ਮੇਲਿਆਂ ਤੇ, ਵਿਸਾਖੀ ਹੋਵੇ, ਮਾਘੀ ਹੋਵੇ, ਲਾਉਂਦੇ ਆ ਗੁਰਦੁਆਰਾ ਸਾਹਿਬਾਨ ਦੇ ਵਿੱਚ, ਉਹਨਾਂ ਫਲੈਕਸਾਂ ਬਦਲੇ ਉਮਰ ਕੈਦ ਦੀ ਸਜ਼ਾ ਹੋ ਜੇ। ਇਦੋਂ ਵੱਡਾ ਕੋਈ ਘੋਰ ਅਨਿਆਂ ਨਹੀਂ। ਅਸੀਂ CPIM ਲਿਬਰੇਸ਼ਨ ਨਾਲ ਜੁੜੇ ਹਾਂ, ਜਿਹੜੀ ਨਕਸਲਬਾੜੀ ਲਹਿਰ 'ਚੋਂ ਪੈਦਾ ਹੋਈ ਪਾਰਟੀ ਹੈ। ਅਸੀਂ ਸਭ ਤੋਂ ਪਹਿਲਾਂ ਇਸ ਗੱਲ ਦੇ ਖਿਲਾਫ ਮੋਰਚਾ ਖੋਲ੍ਹਿਆ ਸੀ ਕਿ ਸਜ਼ਾ ਨਜਾਇਜ਼ ਹੈ।
ਜਦੋਂ ਭਾਈ ਬਲਵੰਤ ਸਿੰਘ ਰਾਜੋਆਣੇ ਨੂੰ ਫਾਂਸੀ ਦੇਣ ਲੱਗੇ ਸੀ, ਉਸ ਮੌਕੇ ਵੀ ਪੰਜਾਬ ਸਭ ਤੋਂ ਪਹਿਲਾਂ ਅਸੀਂ ਧਰਨਾ ਲੈ ਕਿਹਾ ਸੀ ਕਿ ਜੇ ਤੁਸੀਂ ਬਹੁਤ ਸਾਰੇ ਲੋਕਾਂ ਦੀ ਸਜ਼ਾ ਮਾਫ ਕਰ ਸਕਦੇ ਹੋ ਤੇ ਫਿਰ ਸਾਡੇ ਜ਼ਖਮਾਂ ਤੇ ਨਮਕ ਨਾ ਛਿੜਕੋ। ਇਹਦੇ ਨਾਲ ਸ਼ਾਂਤ ਵਸਦੇ ਪੰਜਾਬ ਨੂੰ ਤੁਸੀਂ ਮੁੜ ਕੇ ਫੇਰ ਅੱਗ ਦੀ ਭੱਠੀ ਦੇ ਵਿੱਚ ਨਾ ਧੱਕੋ। ਅਸੀਂ ਇਸ ਗੱਲ ਨੂੰ ਸਹਿਣ ਨਹੀਂ ਕਰਾਂਗੇ। ਪਰ ਅੱਜ ਉਹ ਖਤਰਾ ਫੇਰ ਹੈ ਕਿ ਦੇਸ਼ ਦੇ ਵਿੱਚ ਪੰਜਾਬ ਉਹ ਚੌਂਕੀ ਹੈ ਜਿਹੜੀ ਹਰੇਕ ਜਾਬਰ ਨੂੰ ਠੱਲ ਪਾਉਣ ਦੇ ਲਈ ਹਮੇਸ਼ਾ ਉਹ ਸਿਕੰਦਰ ਸੀ ਦੁਨੀਆ ਨੂੰ ਜਿੱਤਣ ਨਿਕਲਿਆ, ਉਹ ਅਬਦਾਲੀ ਸੀ, ਉਹ ਗਜਨਵੀ ਸੀ, ਉਹਨਾਂ ਨੂੰ ਠੱਲ ਪਾਉਣ ਦੇ ਵਾਲੀ ਚੌਂਕੀ ਹਮੇਸ਼ਾ ਪੰਜਾਬ ਰਿਹਾ। ਤੇ ਤੁਸੀਂ ਜੇ ਪੰਜਾਬ ਨਾਲ ਪਿਆਰ ਨਾਲ ਪੇਸ਼ ਆਓਗੇ, ਇਕੱਲਾ ਇੱਥੋਂ ਤੱਕ ਮੋਰਚਾ ਸੀਮਤ ਨਹੀਂ, ਪੰਜਾਬ ਦੇ ਪਾਣੀਆਂ ਦਾ ਸਵਾਲ ਹੈ, ਦੇਸ਼ ਦੇ ਵਿੱਚ ਫੈਡਰਲ ਢਾਂਚੇ ਦਾ ਸਵਾਲ ਹੈ। ਅਸੀਂ ਮਾਣ ਇੱਜ਼ਤ ਦੀ ਜ਼ਿੰਦਗੀ ਭਾਰਤ ਦੇ ਲੋਕ ਰਹਿਣਾ ਚਾਹੁੰਦੇ ਆ, ਸਾਨੂੰ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਪਰ ਸਾਡੇ ਉੱਤੇ ਕੋਈ ਧੱਕਾ ਨਾ ਕਰੇ, ਕੋਈ ਜ਼ਬਰ ਨਾ ਕਰੇ। ਉਹ ਲੜਾਈਆਂ ਵੀ ਅਸੀਂ ਰਲ ਮਿਲ ਕੇ ਲੜਨੀਆਂ ਨੇ। ਸਾਡਾ ਸਬਰ, ਸਾਡੀ ਏਕਤਾ ਲਾਜ਼ਮੀ ਤੌਰ ਤੇ ਸਾਨੂੰ ਜਿੱਤ ਤੱਕ ਪਹੁੰਚਾਊਗੀ। ਹੁਕਮਰਾਨ ਮੂੰਹ ਦੀ ਖਾਣਗੇ, ਗੋਡੇ ਟੇਕਣਗੇ ਜਿਵੇਂ ਪਹਿਲਾਂ ਟੇਕਦੇ ਆਏ ਨੇ। ਮੈਂ ਬਹੁਤਾ ਸਮਾਂ ਨਹੀਂ ਲੈਂਦਾ। ਇੰਨੀਆਂ ਗੱਲਾਂ ਨਾਲ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸੁਖਦਰਸ਼ਨ ਸਿੰਘ ਨੱਤ, ਜਿਨ੍ਹਾਂ ਨੇ ਕਿ ਆਪਣੇ ਵਿਚਾਰਾਂ ਨਾਲ ਨਿਹਾਲ ਕੀਤਾ। ਤੇ ਹੁਣ ਗੁਰਨਾਮ ਸਿੰਘ ਜੀ ਭਿੱਖੀ, ਸੂਬਾ ਜਨਰਲ ਸਕੱਤਰ ਪੰਜਾਬ ਕਿਸਾਨ ਯੂਨੀਅਨ, ਤੇ ਉਹ ਆਪ ਜੀ ਨੂੰ 5 ਮਿੰਟ ਲਈ ਗੁਰੂ ਵਿਚਾਰਾ ਸਰਵਣ ਕਰਾਉਣਗੇ। ਤੇ ਜਿਹੜੇ ਮੋਰਚੇ ਆਪਣੇ ਜਿਨ੍ਹਾਂ ਮੰਗਾਂ ਵਾਸਤੇ ਲੱਗੇ ਹੋਏ ਹੈਗੇ, ਉਹਨਾਂ ਦੇ ਸੰਬੰਧ ਦੇ ਵਿੱਚ ਆਪ ਜੀ ਨੂੰ ਦੱਸਣਗੇ ਕਿ ਆਪਾਂ ਇਹਨੂੰ ਸਫਲ ਕਿਵੇਂ ਕਰਨਾ ਹੈਗਾ, ਕਿਵੇਂ ਕਾਮਯਾਬ ਹੋਣਾ ਹੈਗਾ। ਆਓ ਇਹਨਾਂ ਪਾਸੋਂ ਆਪਾਂ ਵਿਚਾਰ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਹਾਜ਼ਰੀ ਦੇ ਵਿੱਚ ਇਕੱਤਰ ਹੋਈ ਸਮੂਹ ਸਾਧ ਸੰਗਤ ਪਹਿਲਾਂ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਕੌਮੀ ਇਨਸਾਫ ਮੋਰਚੇ ਦੇ ਵਿੱਚ ਲਗਾਤਾਰ ਸੰਗਤਾਂ ਦਾ ਹੜ੍ਹ ਵੱਧ ਰਿਹਾ ਹੈ। ਜਿਹੜਾ ਸਰਕਾਰਾਂ ਨੂੰ ਭੁਲੇਖਾ ਸੀ, ਉਹ ਸਾਡੇ ਸਿੰਘ ਪਹਿਲਾਂ ਵੀ ਕੱਢਦੇ ਰਹੇ ਨੇ। ਅਹਿਮਦ ਸ਼ਾਹ ਅਬਦਾਲੀ ਤੋਂ ਬਾਅਦ ਵੀ ਜਦੋਂ ਮੀਰ ਮੰਨੂ ਨੇ ਸਾਡੇ ਸਿੰਘਾਂ ਦੇ ਸਿਰਾਂ ਦੇ ਮੁੱਲ ਪਾਏ ਸੀ, ਤੇ ਉਦੋਂ ਵੀ ਅਸੀਂ ਕਹਿੰਦੇ ਰਹੇ ਹਾਂ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਣੇ ਹੋਏ। ਸੋ ਲੱਖੀ ਦੇ ਜੰਗਲਾਂ 'ਚ ਘੋੜਿਆਂ ਦੀਆਂ ਕਾਠੀਆਂ ਤੇ ਬੈਠ ਕੇ ਲੜਨ ਵਾਲੇ ਲੋਕਾਂ ਨੇ ਇਸ ਪੰਜਾਬ ਨੂੰ, ਸਾਡੇ ਸੱਭਿਆਚਾਰ ਨੂੰ, ਸਾਰੇ ਨੂੰ ਬਹਾਲ ਰੱਖਿਆ ਤੇ ਬਰਕਰਾਰ ਰੱਖਿਆ। ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਫਰਮਾਇਆ, ਭੈ ਕਾਹੂ ਕੋ ਦੇਤ ਨਹੀਂ ਨਾ ਭੈ ਮਾਨਤ ਆਨ, ਕਿ ਅਸੀਂ ਜਾਂ ਸਾਡਾ ਜਿਹੜਾ ਖਾਲਸਾ ਹੈ, ਅਸੀਂ ਨਾ ਕਿਸੇ ਨੂੰ ਡਰਾਉਂਦੇ ਹਾਂ ਤੇ ਨਾ ਹੀ ਕਿਸੇ ਤੋਂ ਡਰਦੇ ਹਾਂ। ਸੋ ਸਾਡੇ ਕੋਲੇ ਵੱਡਾ ਗੁਰੂਆਂ ਦਾ, ਮਹਾਂਪੁਰਸ਼ਾਂ ਦਾ ਫਲਸਫਾ ਹੈ, ਜਿਹਦੇ ਚੋਂ ਹਰ ਵਾਕ ਦੇ ਵਿੱਚੋਂ ਬਹੁਤ ਕੁਝ ਸਾਨੂੰ ਸਿੱਖਣ ਨੂੰ ਮਿਲਦਾ ਹੈ। ਤੇ ਉਸੇ ਗੁਰੂ ਗ੍ਰੰਥ ਸਾਹਿਬ ਦੀ ਓਟ ਲੈ ਕੇ, ਇਹਨਾਂ ਤੋਂ ਸਿੱਖ ਕੇ ਅਸੀਂ ਜਿੱਥੇ ਆਪਦੀਆਂ ਕਬੀਲਦਾਰੀਆਂ ਨੂੰ ਨਜਿੱਠਦੇ ਹਾਂ, ਜਿੱਥੇ ਆਪਦੇ ਸਮਾਜ ਨੂੰ, ਸੱਭਿਆਚਾਰ ਨੂੰ ਚੰਗਾ ਬਣਾਉਣਾ ਲੋਚਦੇ ਹਾਂ, ਉੱਥੇ ਫਿਰ ਜੇ ਸਾਡੇ ਤੇ ਕੋਈ ਜ਼ਬਰ ਜ਼ੁਲਮ ਕਰੂਗਾ, ਠੀਕ ਹੈ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਫਰਮਾਇਆ ਸੀ, ਚੂੰਕਾਰ ਅਜਾ ਹਮ ਹੀਲ ਤੇ ਦਰਗੁਜਸ਼ਟ ਹਲਾਲ ਅਸ਼ਤ ਬੁਰਦਨ ਬੈ ਸ਼ਮਸ਼ੀਰ ਦਸਤ, ਵੀ ਜਦੋਂ ਅੱਤ ਜਾਬਰ ਦੀ ਸਿਰ ਉੱਤੋਂ ਦੀ ਟੱਪ ਜੇ, ਫਿਰ ਆਪਦੀ ਸਿਕਿਉਰਿਟੀ ਵਾਸਤੇ ਹਥਿਆਰ ਚੱਕਣਾ ਲਾਜ਼ਮੀ ਹੋ ਜਾਂਦਾ ਹੈ। ਬੇਸ਼ੱਕ ਹੁਣ ਤੇ ਉਸ ਟਾਈਮ ਦੇ ਹਥਿਆਰਾਂ 'ਚ, ਇਹਨਾਂ ਚੀਜ਼ਾਂ 'ਚ ਫਰਕ ਹੈ, ਪਰ ਸਾਡੇ ਕੋਲੇ ਸਭ ਤੋਂ ਵੱਡਾ ਹਥਿਆਰ ਕਲਮ ਦਾ,
ਤੇ ਵਿਚਾਰ ਦਾ ਜਿਹੜਾ ਸਾਡੇ ਬਾਬੇ ਨਾਨਕ ਨੇ ਸਾਨੂੰ ਦਿੱਤਾ ਹੈ, ਸਭੇ ਸਾਂਝੀ ਵਾਲ ਸਦੈਣ ਕੋਈ ਨਾ ਦਿਸੇ ਵਾਰਾ ਜੀਓ। ਸੋ ਉਹਨਾਂ ਦੇ ਫਲਸਫੇ ਤੇ ਪਹਿਰਾ ਦਿੰਦੇ ਹੋਏ, ਜਿੱਥੇ ਅਸੀਂ, ਕਿਉਂਕਿ ਮੈਂ ਕਿਸਾਨ ਯੂਨੀਅਨ ਦਾ ਨੁਮਾਇੰਦਾ, ਛੋਟਾ ਕਿਸਾਨ ਆ, 5 ਕਿੱਲੇ ਨੇ, 2 ਭਰਾ, 7 ਜੀਆਂ ਦਾ ਪਰਿਵਾਰ ਹੈ, ਬਹੁਤ ਸਾਰੀਆਂ ਸਮੱਸਿਆਵਾਂ ਨੇ ਸਮਾਜ ਦੇ ਵਿੱਚ, ਜਿੱਥੇ ਅਸੀਂ ਘਰੇਲੂ ਜ਼ਿੰਦਗੀ ਨਾਲ 2-4 ਹੋਣ ਵਾਸਤੇ, ਆਪਦੀ ਪਰਿਵਾਰ ਨੂੰ ਚਲਾਉਣ ਵਾਸਤੇ ਮਿਹਨਤ ਮੁਸ਼ੱਕਤ ਕਰਦੇ ਹਾਂ, ਉੱਥੇ ਇਹਨੂੰ ਸਮਾਜ ਨੂੰ ਬਿਹਤਰ ਬਣਾਉਣ ਵਾਸਤੇ, ਦੱਬੇ ਕੁਚਲੇ ਲੋਕਾਂ ਦੀ ਬਾਂਹ ਫੜਨ ਵਾਸਤੇ, ਜਿਨ੍ਹਾਂ ਦੀ ਕੋਈ ਸੁਣਦਾ ਨਹੀਂ, ਤੇ ਉਹਦੇ ਵਾਸਤੇ ਵੀ ਸਮਾਜ ਸੇਵਾ ਲਗਾਤਾਰ ਕਰ ਰਹੇ ਹਾਂ। 3-4 ਮੋਰਚੇ ਆਪਣੇ ਪੰਜਾਬ ਦੇ ਵਿੱਚ ਚੱਲ ਰਹੇ ਨੇ। ਸੋ ਸਾਰਿਆਂ ਤੇ ਹਾਜ਼ਰੀ ਲਵਾਉਣੀ, ਪਰ ਅੱਖ ਸਾਰੇ ਮੋਰਚਿਆਂ ਤੇ ਹੈ ਸਾਡੀ, ਵੀ ਜਦੋਂ ਵੀ ਕਿਤੇ ਕੋਈ ਭੀੜ ਪਊਗੀ ਤਾਂ ਅਸੀਂ ਕਾਫਲੇ ਬੰਨ੍ਹ ਕੇ, ਜਿਵੇਂ ਦਿੱਲੀ ਦੇ ਬਾਰਡਰਾਂ ਦੇ ਉੱਤੇ, ਠੀਕ ਆ ਉਹ ਕਿਸਾਨ ਲੀਡਰਸ਼ਿਪ ਨੇ ਮੋਰਚਾ ਲੜਿਆ ਸੀ, ਬਾਕੀ ਸੰਗਤਾਂ ਨੇ ਸਾਥ ਦਿੱਤਾ ਸੀ, ਜਿਵੇਂ ਬਾਕੀਆਂ ਨੇ ਸਾਥ ਦਿੱਤਾ ਸੀ, ਇਵੇਂ ਜਿਵੇਂ ਜਿਹੜੀ ਇੱਥੋਂ ਦੀ ਕਮੇਟੀ ਇਸ ਅੰਦੋਲਨ ਨੂੰ, ਇਸ ਮੋਰਚੇ ਨੂੰ ਚਲਾ ਰਹੀ ਹੈ, ਅਸੀਂ ਉਹਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਬੇਨਤੀ ਵੀ ਕਰਦੇ ਹਾਂ ਵੀ ਇਸ ਮੋਰਚੇ ਦੀ ਕਮਾਂਡ ਤੁਸੀਂ ਆਪਣੇ ਹੱਥ 'ਚ ਰੱਖਿਓ। ਜਦੋਂ ਵੀ ਤੁਸੀਂ ਸਾਨੂੰ ਆਵਾਜ਼ ਮਾਰੋਗੇ, ਅਸੀਂ ਦੁੱਗਣੀ ਚੌਗਣੀ ਗਿਣਤੀ ਦੇ ਵਿੱਚ ਹਾਜ਼ਰ ਹੋਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜੇ ਵਾਲੇ ਪਹੁੰਚੇ ਹੈਗੇ। ਉਹਨਾਂ ਦੇ ਪਹੁੰਚਣ 'ਤੇ ਸਤਿਕਾਰ ਵਜੋਂ ਇੱਕ ਜੈਕਾਰਾ ਲਾਈਏ, ਬੋਲੇ ਸੋ ਨਿਹਾਲ। ਬਹੁਤ ਸਾਰੀਆਂ ਸੰਗਤਾਂ ਨੂੰ ਲੈ ਕੇ ਇੱਥੇ ਪਹੁੰਚੇ ਹੈਗੇ। ਸਾਰੀਆਂ ਸੰਗਤਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹੜੇ ਕਿ ਰਾਮਪੁਰ ਖੇੜਾ, ਦਸੂਆ, ਹੁਸ਼ਿਆਰਪੁਰ ਤੋਂ ਚੱਲ ਕੇ ਇੱਥੇ ਪਹੁੰਚੇ ਹੈ। ਸਾਰਿਆਂ ਜੀ ਆਇਆਂ ਨੂੰ। ਤੇ ਆਪ ਜੀ ਗੁਰਨਾਮ ਸਿੰਘ ਭਿੱਖੀ ਪਾਸੋਂ ਵਿਚਾਰਾਂ ਸਰਵਣ ਕਰ ਰਹੇ ਸੀਗੇ, ਤੇ ਹੁਣ ਸੁਖਜੀਤ ਸਿੰਘ ਜੀ ਭਗੌੜਾ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ, ਉਹ ਆਪ ਜੀ ਨੂੰ 5 ਮਿੰਟ ਲਈ ਗੁਰਮਤਿ ਵਿਚਾਰਾਂ ਦੁਆਰਾ ਨਿਹਾਲ ਕਰਨਗੇ ਜੀ। ਆਓ ਜੀ। ਪਰਮ ਸਤਿਕਾਰਯੋਗ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਵਿੱਚ ਬੈਠੀ ਗੁਰੂ ਰੂਪ ਸਾਧ ਸੰਗਤ ਜੀ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਵਿਚਾਰ ਦੋ ਕੋਈ ਰੱਖਣੇ ਨੇ, ਉਸ ਤੋਂ ਪਹਿਲਾਂ ਕੁਦਰਤੀ ਮੈਨੂੰ ਇੱਕ ਗੁਰਬਖਸ਼ ਸਿੰਘ ਅਲਬੇਲੇ ਦਾ ਸ਼ੇਰ ਯਾਦ ਆ ਗਿਆ। ਉਹ ਸ਼ੇਰ ਦੇ ਵਿੱਚ ਉਹਨੇ ਲਿਖਿਆ ਹੈ ਵੀ ਦਾਮ ਦਿੱਤਿਆਂ ਬਾਝ ਨਹੀਂ ਦਮ ਮਿਲਦਾ, ਤੇ ਢੋਣੇ ਦਮਾਂ ਦੇ ਬਾਝ ਨਹੀਂ ਢੋਏ ਜਾਂਦੇ। ਬਿਨਾਂ ਖੁਸ਼ੀ ਤੋਂ ਹੱਸਿਆ ਨਹੀਂ ਜਾਂਦਾ, ਤੇ ਰੋਣੇ ਗਮਾਂ ਦੇ ਬਾਝ ਨਹੀਂ ਰੋਏ ਜਾਂਦੇ, ਤੇ ਦਰਦਾਂ ਬਿਨਾਂ ਨਹੀਂ ਸੀਨੇ ਵਿੱਚ ਛੇਕ ਪੈਂਦਾ, ਤੇ ਛੇਕਾਂ ਬਾਝ ਨਹੀਂ ਮੋਤੀ ਪਰੋਏ ਜਾਂਦੇ। ਇਹ ਮੈਂ ਪਿਛਲੇ ਸਮੇਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵੀ ਗਿਆ ਸੀ। ਉੱਥੋਂ ਸਾਡੇ ਸੰਤ ਮਹਾਂਪੁਰਸ਼ ਬਾਬਾ ਨਰਿੰਦਰ ਸਿੰਘ ਜੀ ਜਿਹੜੇ ਇੱਥੇ ਹਾਜ਼ਰੀ ਭਰ ਕੇ ਗਏ ਨੇ, ਤੇ ਉਹਨਾਂ ਨੇ ਆਪਣੇ ਵਿਚਾਰਾਂ ਦੇ ਵਿੱਚ ਜਦੋਂ ਇਹ ਮੋਰਚਾ ਸ਼ੁਰੂ ਹੋਣ ਲੱਗਿਆ ਸੀ, ਉੱਥੋਂ ਲਾਈਵ ਹੋ ਕੇ ਸਮੁੱਚੀ ਸਾਧ ਸੰਗਤ ਨੂੰ ਸੱਚਖੰਡ ਹਜ਼ੂਰ ਸਾਹਿਬ ਵੱਲੋਂ ਬੇਨਤੀ ਕੀਤੀ ਸੀ ਬਈ ਆਪਾਂ ਵੱਧ ਤੋਂ ਵੱਧ ਇਹ ਮੋਰਚਾ ਜਿਹੜਾ ਹੈਗਾ ਇਹਨੂੰ ਕਾਮਯਾਬ ਕਰਨਾ ਹੈਗਾ। ਮੋਰਚੇ ਦੀਆਂ ਜਿਹੜੀਆਂ 4 ਮੰਗਾਂ ਨੇ, ਉਹ ਸਾਡੇ ਸੈਕਟਰੀ ਸਾਹਿਬ ਵਾਰ-ਵਾਰ ਦੱਸ ਰਹੇ ਨੇ ਕਿ ਜਿਹੜੀਆਂ ਬਰਗਾੜੀ ਦਾ ਮੋਰਚਾ, ਜਿਹੜੀਆਂ ਬੇਅਦਬੀਆਂ ਸੀਗੀਆਂ, ਜਿਹੜਾ ਬਰਗਾੜੀ ਦਾ ਮੋਰਚਾ ਸੀਗਾ ਉਹਦੇ ਵਿੱਚ ਜਿਹੜੀ ਬੇਇਨਸਾਫੀ ਹੋਈ, ਸਾਡੇ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਸਰੂਪ ਨੇ ਉਹ ਕਿੱਥੇ ਗਾਇਬ ਹੋਏ, ਤੇ ਬਾਕੀ ਆ ਜਿਹੜੇ ਬੰਦੀ ਸਿੰਘ ਨੇ, ਦੇਖੋ ਕੀ ਇਨਸਾਫ ਹੈ। ਆਹ ਦੇਖ ਲਓ ਸੌਦਾ ਸਾਧ ਦੀ ਆਪਾਂ ਰੋਜ਼ ਸਾਰੇ ਹੀ ਗੱਲਾਂ ਕਰ ਰਹੇ ਹਾਂ ਆਪਾਂ। ਆਹ ਦੇਖ ਲਓ ਕਿੰਨੀ ਵਾਰੀ ਪਰੋਲ 'ਤੇ ਆ ਗਿਆ ਬਾਹਰ, ਤੇ ਸਾਡੇ ਸਿੰਘਾਂ ਨੂੰ ਪੇਸ਼ੀ 'ਤੇ ਵੀ ਨਹੀਂ ਲਿਆਉਂਦੇ ਹੈਗੇ। ਕਮ ਸੇ ਕਮ ਵੀ ਪੇਸ਼ੀ 'ਤੇ ਲਿਆਉਣ ਤੱਕ ਹੀ ਉਹਨਾਂ ਨੂੰ ਹਰਜ ਹੈ ਬਈ। ਪਰ ਹੁਣ ਤਾਂ ਜਿਹੜਾ ਮੋਰਚਾ ਲੱਗਿਆ, ਇਹ ਸੱਚੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਉੱਥੇ ਗੁਰਗੱਦੀ ਬਖਸ਼ੀ ਸੀਗੀ ਗੁਰੂ ਗ੍ਰੰਥ ਸਾਹਿਬ ਨੂੰ, ਇਹ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਮੋਰਚਾ ਲੱਗਿਆ। ਇਹ ਸਰਕਾਰ ਨੂੰ ਗੋਡੇ ਟੇਕਣੇ ਪੈਣੇ ਨੇ, ਕਿਉਂਕਿ ਅਸੀਂ ਪਾਕਿਸਤਾਨ ਤੋਂ ਆਏ ਹਾਂ। ਕੁਝ ਪਾਕਿਸਤਾਨ ਦੀਆਂ ਗੱਲਾਂ ਤੁਹਾਨੂੰ ਦੱਸਦੇ ਹਾਂ ਵੀ ਕਿਵੇਂ ਸਾਡੇ ਨਾਲ ਬੀਤੀਆਂ ਨੇ, ਕਿਵੇਂ ਸਾਡੇ ਬਜ਼ੁਰਗ ਸਾਨੂੰ ਦੱਸਦੇ ਸੀ ਵੀ ਉੱਥੋਂ ਹੁਣ ਅਸੀਂ ਵੀ ਕਈ ਵਾਰੀ ਜਦੋਂ ਫੋਨ ਆਉਂਦੇ ਨੇ ਵੀ ਸਾਨੂੰ ਕਹਿੰਦੇ ਨੇ ਆ ਜਾਓ ਤੁਸੀਂ, ਵੀ ਤੁਹਾਡਾ ਪੂਰਾ ਪਿੰਡ ਵਸਿਆ ਪਿਆ, ਤੁਹਾਡਾ ਪੂਰਾ ਹੈਗਾ ਪਿੰਡ, ਆ ਜਾਓ ਤੁਸੀਂ।
ਪਰ ਇਹ ਜਿਹੜੀਆਂ ਸਰਕਾਰਾਂ ਨੇ ਅੰਗਰੇਜ਼ ਹਕੂਮਤ ਜਿਹੜੀ ਵੀ ਹਕੂਮਤ ਆ ਹੁਣ RSS ਸਾਡੇ ਮਗਰ ਲੱਗੀ ਸਾਡੇ ਸਿੱਖ ਕੌਮ ਦੇ ਵਿੱਚ ਕੋਈ ਨਾ ਕੋਈ ਸਾਡੇ ਗੁਰਦੁਆਰਿਆਂ ਦੇ ਵਿੱਚ ਦਖਲਅੰਦਾਜ਼ੀ ਕਰਕੇ ਆ ਸਾਡੇ ਸਿੱਖ ਕੌਮ ਦੇ ਵਿੱਚ ਦਖਲਅੰਦਾਜ਼ੀਆਂ ਕਰਨ ਲੱਗ ਪਈ ਹੈ। ਹੁਣ ਤੁਸੀਂ ਦੇਖਦੇ ਰਹੋਗੇ ਕਿ ਪਾਕਿਸਤਾਨ ਦੇ ਵਿੱਚ ਪੂਰੀ ਤਹਿਸੀਲ ਸੀਗੀ। ਜਦੋਂ ਸਾਡੇ ਬਜ਼ੁਰਗ ਆਏ ਨੇ ਇੱਥੇ ਆ ਕੇ ਕਹਿੰਦੇ ਜੀ ਕਦੀ ਉੱਧਰ ਬਹਿ ਜਾਓ, ਕਦੀ ਉੱਧਰ ਬਹਿ ਜਾਓ, ਕਦੀ ਉੱਧਰ ਬਹਿ ਜਾਓ। ਇਸੇ ਤਰ੍ਹਾਂ ਹੀ ਹੁਣ ਆ ਗੱਲ ਕਰਕੇ ਗਏ ਨੇ ਚੰਡੀਗੜ੍ਹ ਦੀ। ਇਹ ਚੰਡੀਗੜ੍ਹ ਸਾਡਾ ਤੇ ਇਹਨੂੰ ਲੀਰੋ ਲੀਰ ਕਰ ਦਿੱਤਾ ਹੈਗਾ, ਕਦੀ ਉੱਧਰ ਨੂੰ, ਕਦੀ ਉੱਧਰ ਨੂੰ, ਕਦੀ ਉੱਧਰ ਨੂੰ। ਤੇ ਬਾਕੀ ਜਿਹੜੀ ਗੱਲ ਹੈਗੀ ਹੁਣ ਬੰਦੀ ਸਿੰਘਾਂ ਦੀ ਰਿਹਾਈ ਦੀ, ਇਹ ਮੋਰਚੇ ਵਾਸਤੇ ਭਾਰਤੀ ਕਿਸਾਨ ਯੂਨੀਅਨ ਜਿਵੇਂ ਪਹਿਲਾਂ ਸੰਘਰਸ਼ ਸ਼ੁਰੂ ਕੀਤਾ ਸੀ ਦਿੱਲੀ ਦੇ, ਉਹ ਸੰਘਰਸ਼ ਸੀਗਾ ਕਿ ਜੋ ਕਿਸਾਨਾਂ ਦੀਆਂ ਮੰਗਾਂ ਸਨ। ਪਰ ਇਹ ਤਾਂ ਸਾਡੇ ਆਪਣੇ ਹੱਕੀ ਮੰਗਾਂ ਨੇ ਵੀ ਸਾਡੇ ਜਿਹੜੇ ਯੋਧੇ ਨੇ ਜਿਹੜੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਇਹ ਸਜ਼ਾਵਾਂ ਦੇ ਵਿੱਚ ਉਹਨਾਂ ਨੂੰ ਜਦੋਂ ਇਹ ਕੇਂਦਰ ਸਰਕਾਰ ਕਹਿ ਰਹੀ ਵੀ ਅਸੀਂ ਨੋਟੀਫਿਕੇਸ਼ਨ ਕਰ ਦਿੱਤਾ, ਜੇ ਨੋਟੀਫਿਕੇਸ਼ਨ ਕਰ ਦਿੱਤਾ ਫਿਰ ਤੁਸੀਂ ਕਿਉਂ ਨਹੀਂ ਉਹਨਾਂ ਨੂੰ ਚਿੱਠੀ ਕੱਢਦੇ ਕਹਿੰਦੇ ਵੀ ਚਲੋ ਵੀ ਬਾਹਰ। ਕਹਿੰਦੇ ਜੀ ਇਹ ਸਰਕਾਰ ਜਿਹੜੀ ਹੈਗੀ ਹੈ ਉਹ ਉਹਨਾਂ ਨੇ ਨਕਸ਼ਾ ਪਾਸ ਕਰਨਾ, ਇਹ ਨਕਸ਼ੇ ਵਾਸਤੇ ਕੋਈ ਗੱਲ ਨਹੀਂ ਰਹੀ। ਹੁਣ ਜਦੋਂ ਸਾਰੀਆਂ ਜਿਹੜੀਆਂ ਸਜ਼ਾਵਾਂ ਪੂਰੀਆਂ ਹੋ ਜਾਣ, ਸਾਰਾ ਟਾਈਮ ਪੂਰਾ ਹੋ ਕੇ ਵਿੱਚੇ ਜਿਵੇਂ ਕਹਿੰਦੇ ਨੇ 20 ਸਾਲ ਤੋਂ ਬਾਅਦ ਕੁੱਲ 14 ਸਾਲ ਦੀ ਸਜ਼ਾ ਹੁੰਦੀ ਹੈ, ਤੇ ਸਾਡੇ ਬੰਦੀ ਸਿੰਘਾਂ ਨੂੰ ਕਿੰਨਾ ਚਿਰ ਹੋ ਗਿਆ ਉੱਥੇ ਅੰਦਰ ਬੈਠਿਆਂ ਨੂੰ। ਇਸ ਰਿਹਾਈ ਵਾਸਤੇ ਮੋਰਚਾ ਲੱਗਿਆ। ਅਸੀਂ ਇਹਦੀ ਪੂਰਨ ਹਮਾਇਤ ਕਰਦੇ ਹੋਏ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ, ਹੇ ਪ੍ਰਮਾਤਮਾ ਇਹ ਸਿੱਖ ਕੌਮ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੇ। ਇੰਨਾ ਕੁਝ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਜਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਹੁਣ ਕੇਵਲ 1 ਮਿੰਟ ਦੇ ਵਾਸਤੇ ਭਾਈ ਪਲਵਿੰਦਰ ਸਿੰਘ ਜੀ ਤਲਵਾੜਾ ਸੰਗਤਾਂ ਦੇ ਨਾਲ ਫਤਿਹ ਦੀ ਸਾਂਝ ਪਾਉਣਗੇ, ਸਿਰਫ 1 ਮਿੰਟ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਗੋਦ ਦਾ ਨਿੱਘ ਮਾਣ ਰਹੀ ਸਾਧ ਸੰਗਤ ਜੀ। ਮੈਂ ਸਿਰਫ 1 ਮਿੰਟ ਲੈਣਾ ਹੈ, ਕਿਉਂਕਿ ਇਹ ਜੋ ਕੌਮੀ ਇਨਸਾਫ ਮੋਰਚਾ ਇਹ ਜਿਸ ਧਰਤੀ ਤੋਂ ਸ਼ੁਰੂ ਹੋਇਆ, ਜਿਸ ਦੀ ਪਲੈਨਿੰਗ ਜਿਸ ਧਰਤੀ ਤੋਂ ਸ਼ੁਰੂ ਹੋਈ ਸੀ, ਮੈਂ ਉਹਦੇ ਵਾਸਤੇ ਗੱਲਬਾਤ ਕਰਨ ਲਈ ਔਰ ਬਾਬਾ ਜੀਆਂ ਨੂੰ, ਬਾਬਾ ਸੇਵਾ ਸਿੰਘ ਉਹਨਾਂ ਨੂੰ ਜੀ ਆਇਆਂ ਕਹਿਣ ਲਈ ਹੀ ਖੜਾ ਹੋਇਆ, ਹੋਰ ਮੈਂ ਬੋਲਣ ਲਈ ਨਹੀਂ ਖੜਾ ਹੋਇਆ। ਬਾਬਾ ਸੇਵਾ ਸਿੰਘ ਉਹਨਾਂ ਦੀ ਰਹਿਨਮਾਈ ਹੇਠ ਆਪਾਂ ਇਹ ਸੰਘਰਸ਼ ਸ਼ੁਰੂ ਕੀਤਾ ਸੀ। ਜਿਸ ਦਿਨ ਰਾਮਪੁਰ ਖੇੜੇ ਦੀ ਧਰਤੀ ਤੇ ਇਹ ਇਕੱਠ ਹੋਇਆ ਸੀ, ਅਸੀਂ ਉਸ ਦਿਨ ਕਹਿਤਾ ਸੀ ਕਿ ਬਾਬਾ ਜੀ ਜਿਸ ਮੋਰਚੇ ਦੀ ਅਗਵਾਈ ਤੁਸੀਂ ਕਰ ਰਹੇ ਹੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਉਸ ਮੋਰਚੇ ਉੱਤੇ ਮਿਹਰ ਭਰਿਆ ਹੱਥ ਰੱਖਣਗੇ। ਔਰ ਉਸ ਪਹਿਲੀ ਮੀਟਿੰਗ ਦੇ ਵਿੱਚ ਉਸ ਦਿਨ ਅਸੀਂ ਵੀ ਹਾਜ਼ਰ ਸੀ। ਅੱਜ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜੇ ਵਾਲੇ ਰੱਬੀ ਰੂਹ ਨੇ ਅੱਜ ਇਸ ਮੋਰਚੇ ਵਿੱਚ ਆਏ ਨੇ, ਪੰਥ ਨੂੰ ਪ੍ਰਵਾਨ ਨੇ, ਪੰਥ ਦੀ ਬਹੁਤ ਵੱਡੀ ਇੱਕ ਸ਼ਖਸੀਅਤ ਨੇ। ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ, ਤੁਸੀਂ ਉਹਨਾਂ ਦੀਆਂ ਸਪੀਚਾਂ ਸੁਣ ਕੇ ਦੇਖਿਓ। ਜੇ ਕਿਸੇ ਧਰਤੀ ਦੀ ਉਹਨਾਂ ਨੇ ਆਪਣੀਆਂ ਸਪੀਚਾਂ ਵਿੱਚ ਜ਼ਿਕਰ ਕੀਤਾ ਨਾ, ਉਹ ਧਰਤੀ ਰਾਮਪੁਰ ਖੇੜੇ ਦੀ ਧਰਤੀ ਆ। ਮੈਂ ਬਹੁਤ ਸਪੀਚਾਂ ਸੰਤਾਂ ਦੀਆਂ ਸੁਣੀਆਂ ਨੇ। ਜਦੋਂ ਕਿਸਾਨੀ ਸੰਘਰਸ਼ ਚੱਲਦਾ ਸੀ, ਉਸ ਵੇਲੇ ਬਾਬਾ ਜੀ ਨੇ ਬਹੁਤ ਹੈਲਪ ਕੀਤੀ ਸੀ, ਕਿਸਾਨੀ ਸੰਘਰਸ਼ ਦੇ ਵਿੱਚ ਵੀ ਮਦਦ ਕੀਤੀ ਸੀ। ਮੈਂ ਔਰ ਦੀਪ ਸਿੱਧੂ ਜਦ ਕੋਈ ਸੰਕਟ ਆਉਂਦਾ ਸੀ, ਅਸੀਂ ਬਾਬਾ ਜੀ ਕੋਲ ਰਾਮਪੁਰ ਖੇੜੇ ਦੀ ਧਰਤੀ ਤੇ ਜਾਂਦੇ ਹੁੰਦੇ ਸੀ। ਇੱਕ ਬੇਨਤੀ ਬਾਬਾ ਜੀ ਦੇ ਚਰਨਾਂ ਵਿੱਚ ਕਰਦੇ ਹੁੰਦੇ ਸੀ ਕਿ ਬਾਬਾ ਜੀ ਇਹ ਸੰਘਰਸ਼ ਜਿੱਤਿਆ ਜਾਵੇ, ਆਪਾਂ ਇਹ ਮੋਰਚਾ ਕਿਸਾਨੀ ਦਾ ਜਿੱਤਣਾ, ਤੁਸੀਂ ਅਰਦਾਸ ਕਰਿਓ। ਬਾਬਾ ਜੀ ਨੇ ਬੁੱਕਲ ਵਿੱਚ ਲੈ ਕੇ ਜਦੋਂ ਅਸੀਂ ਧਰਤੀ ਤੇ ਦੋਏ ਵੀਰ ਬਹਿੰਦੇ ਹੁੰਦੇ ਸੀ, ਇਹਨਾਂ ਨੇ ਸਾਨੂੰ ਸੋਫੇ ਤੇ ਬਿਠਾਉਣਾ। ਬੜਾ ਮਾਣ ਹੈ ਇਸ ਰੱਬੀ ਰੂਹ ਤੇ, ਇਸ ਕੌਮ ਦੀ ਸ਼ਖਸੀਅਤ ਤੇ। ਇਹਨਾਂ ਨੂੰ ਸਿਰਫ ਜੀ ਆਇਆਂ ਕਹਿਣ ਵਾਸਤੇ ਆਇਆ। ਮੈਂ ਬਹੁਤ ਜ਼ਰੂਰੀ ਕੰਮ ਲਈ ਚੱਲਿਆ ਸੀਗਾ, ਉਸ ਵਾਸਤੇ ਇਹਨਾਂ ਦਾ ਅੱਜ ਇੱਥੇ ਆਉਣਾ ਇਸ ਮੋਰਚੇ ਦੀ ਬਹੁਤ ਵੱਡੀ ਸਫਲਤਾ ਹੈ। ਗੁਰੂ ਤੇ ਭਰੋਸਾ ਰੱਖਿਓ, ਗੁਰੂ ਕੇ ਸਿੱਖੋ। ਇਹ ਮੋਰਚਾ ਖਾਲਸਾ ਪੰਥ ਹਰ ਹਾਲਤ 'ਚ ਜਿੱਤੂਗਾ। ਬਾਬਾ ਜੀ ਤੁਹਾਨੂੰ ਆਇਆਂ ਨੂੰ, ਬਾਬਾ ਜੀ ਤੁਹਾਡੀ ਸੰਗਤ ਦਾ
ਸਾਰੀ ਸੰਗਤ ਜਿਹੜੀ ਇਸ ਮੋਰਚੇ 'ਚ ਆਉਂਦੀ ਹੈ, ਤੁਹਾਡਾ ਇੱਕ ਇੱਕ ਕਦਮ ਚੱਲ ਕੇ ਆਇਆ ਕੌਮੀ ਇਨਸਾਫ ਮੋਰਚਾ ਸਿਰ ਮੱਥੇ ਤੇ ਪ੍ਰਵਾਨ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਾਰਤੀ ਕਿਸਾਨ ਯੂਨੀਅਨ ਗੜਦੀਵਾਲ ਪੰਜਾਬ, ਉਹਨਾਂ ਦਾ ਜੱਥਾ ਵੀ ਬਾਬਾ ਸੇਵਾ ਸਿੰਘ ਰਾਮਪੁਰ ਖੇੜੇ ਵਾਲਿਆਂ ਦੀ ਅਗਵਾਈ 'ਚ ਪਹੁੰਚਿਆ। ਅਸੀਂ ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਹੁਣ ਮੇਰੀ ਬੇਨਤੀ ਹੈ, ਭਾਈ ਲਖਵਿੰਦਰ ਸਿੰਘ ਲੱਖਾ ਜਿਹੜੇ ਭਾਰਤੀ ਕਿਸਾਨ ਯੂਨੀਅਨ ਗੜਦੀਵਾਲ ਪੰਜਾਬ ਦੇ ਆਗੂ ਨੇ, ਉਹ ਆਪ ਸਿੱਖ ਸੰਗਤਾਂ ਦੇ ਨਾਲ ਕੁਝ ਮਿੰਟਾਂ ਵਾਸਤੇ ਵਿਚਾਰਾਂ ਦੀ ਸਾਂਝ ਪਾਉਣਗੇ। ਭਾਈ ਲਖਵਿੰਦਰ ਸਿੰਘ ਲੱਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ। ਗगन ਦਮਾਮਾ ਬਾਜਿਓ, ਪਰੇ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ, ਅਬ ਜੂਜਣ ਕੋ ਦਾਓ। सूरा सो पहचानिए जो लरे दीन के हेत, पुरजा पुरजा कट मरै कबू न छाड़े खेत। जौं तो प्रेम खेलन का चाओ, सिर तर तली गली मेरी आओ। इत मार्ग पैज त्रीजै, सिर दीजै कान ना कीजै। दसां पातशाहियां दी आत्मक स्वरूप जहरा जहूर, सर्ब कला भरपूर, कालजत गयोट, गुरबानी दे बोहित, हलत पलदे रखियक, चवर छत्र तखत दे मालक, जुगो जुगे अटल। धन धन श्री गुरु ग्रंथ साहिब दी हजूरी में सज बैठी संगत जी। सानू गुरु गोबिंद सिंह ने सिंह बनाया है। सिंह दा मतलब हुंदा शेर। शेर तो फिर दहाड़ा पाਉਂਦਾ ही चंगा लगता है। शेरां दे चबाड़ियां चों गज सदा निकले, म्याऊं म्याऊं करी जाना काम हुंदे बिल्ली दा। दो सिंह आपस विच फतेह दी जो सांझ पाउंदे, फायदा नहीं हुंदा बुलाई फतेह ढिल्ली दा। जिथे भी ਸਿੰਘਾਂ ने गज गज बुलाई फतेह, कण कण बोलदा लाहौर अते दिल्ली दा। कहंदे ने जे जग रग च फतेह उहदी जग च फतेह, जिहदी बुल्लां च फतेह उहदी कुल्लां च फतेह। जिन्ने बुलाई ढिल्ली फतेह उहनूं ना मदी मिले कदी फतेह। जिन्ने फतेह बुलाई गज के उहनूं फतेह मिलदी है भज के। बैठो सज के आखो गज के, वाहिगुरू जी का खालसा, वाहिगुरू जी की फतेह। सो असी कौम दे हीरियां दे मोर्चे विच आए हाँ, जिथे धन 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 श्री गुरु ग्रंथ साहिब जी विराजमान हैं। सो बाबा हरनाम सिंह ब्रह्म ਗਿਆਨੀ, ਉਹਨਾਂ ਦੀ ਪ੍ਰਥਾਏ बाबा सेवा सिंह जी, जिन्हां दी रहनुमाई हेठ भारती किसान यूनियन गढ़दीवाला पंजाब दा जथा मोर्चे विच पहुंचिया है। सो असी सारिਆਂ ने ही प्रण करना है, स्टेज तो एक कुत्तियां बिल्लियां का नाम लिया ना जाए। जो कि साडे वीर शेर हैं, असी राम रहीम नूं इस मोर्चे तो हाईलाइट कर रहे हैं। वो एक दुखी का सरकारी बंदा है, जो भी प्रचारक आता है उन्होंने इत्थे उहदा नाम लैके हाईलाइट करता है, क्योंकि भाई
ਜਗਤਾਰ ਸਿੰਘ ਹਵਾਰਾ, ਭਾਈ ਤਾਰਾ ਸਿੰਘ, ਭਾਈ ਜਗਤਾਰ ਸਿੰਘ ਤਾਰਾ, ਭਾਈ ਲਖਵਿੰਦਰ ਸਿੰਘ, ਭਾਈ ਗੁਰਮੀਤ ਸਿੰਘ, ਭਾਈ ਦਵਿੰਦਰ ਸਿੰਘ ਜੀ, ਭਾਈ ਪਰਮਜੀਤ ਭਿਓਰਾ ਜੀ, ਇਹ ਸਾਡੇ ਕੌਮ ਦੇ ਬੱਬਰ ਸ਼ੇਰ ਹਨ। ਸੋ ਪ੍ਰਚਾਰਕਾਂ ਨੂੰ ਬੇਨਤੀ ਹੈ, ਕਿਰਪਾ ਕਰਕੇ ਇਹਨਾਂ ਦੁੱਕੀ ਦੇ ਬੰਦਿਆਂ ਨੂੰ ਇਸ ਸਟੇਜ ਤੋਂ ਹਾਈਲਾਈਟ ਨਾ ਕੀਤਾ ਜਾਵੇ। ਕੌਣ ਪੁੱਛਦਾ ਕਾਵਾਂ ਤੇ ਕੁੱਤਿਆਂ ਨੂੰ, ਹਮੇਸ਼ਾ ਪਿੰਜਰਿਆਂ 'ਚ ਬੰਦ ਨੇ ਸ਼ੇਰ ਹੁੰਦੇ, ਉਹਨਾਂ ਕੌਮਾਂ ਨੂੰ ਸਦਾ ਇਤਿਹਾਸ ਪੂਜੇ ਜਿਸ ਕੌਮ ਦੇ ਮਰਦ ਦਲੇਰ ਹੁੰਦੇ। ਸੋ ਸਾਡੇ ਵੀਰ ਕੌਮ ਦੇ ਦਲੇਰ ਹਨ, ਸੋ ਉਹਨਾਂ ਦਾ ਆਪਾਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਉਹ ਵੀਰ ਜਿੱਥੇ ਵੀ ਹਨ ਉਹ ਚੜ੍ਹਦੀ ਕਲਾ ਵਿੱਚ ਹਨ। ਸੋ ਮੇਰੀ ਇੱਕ ਬੇਨਤੀ ਹੈ ਕਿ ਆਪਾਂ ਸਭ, ਖਾਸ ਕਰਕੇ ਮੇਰੇ ਪੰਜਾਬ ਦੇ ਨੌਜਵਾਨ ਵੀਰਾਂ ਨੂੰ ਬੇਨਤੀ ਹੈ ਕਿ ਆਪਣੀਆਂ ਜਾਗਦੀਆਂ ਜ਼ਮੀਰਾਂ ਦਾ ਸਬੂਤ ਦਿਓ। ਜਿਸ ਤਰ੍ਹਾਂ ਅਸੀਂ ਦਿੱਲੀ ਮੋਰਚੇ ਦੇ ਵਿੱਚ ਹਾਜ਼ਰੀਆਂ ਭਰ ਕੇ ਮੋਰਚੇ ਨੂੰ ਵੱਡਾ ਕੀਤਾ ਸੀ, ਉਸੇ ਤਰ੍ਹਾਂ ਅਸੀਂ ਇਸ ਮੋਰਚੇ ਨੂੰ ਵੀ ਬਹੁਤ ਵੱਡਾ ਬਲ ਦਈਏ। ਸੋ ਮੇਰੀ ਨੌਜਵਾਨ ਵੀਰਾਂ ਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਇਸ ਮੋਰਚੇ ਵਿੱਚ ਆ ਕੇ ਆਪਣਾ ਯੋਗਦਾਨ ਪਾਓ ਤੇ ਇਸ ਮੋਰਚੇ ਨੂੰ ਵੱਡਾ ਕਰੋ। ਬਾਕੀ ਸਤਿਗੁਰੂ ਸਭ ਜਾਣਦੇ ਹਨ, ਮੈਂ ਕੋਈ ਪ੍ਰਚਾਰਕ ਨਹੀਂ, ਮੈਂ ਕੋਈ ਸਟੇਜ 'ਤੇ ਕਦੀ ਬੋਲਿਆ ਨਹੀਂ, ਪਰ ਜਿੰਨਾ ਕੁ ਦਾਸ ਨੂੰ ਆਉਂਦਾ ਹੈ ਸਤਿਗੁਰ ਬੁਲਾ ਨੇ ਗੋਲ ਮੋਲ ਜੋ ਰੱਬ ਕੋਲ। ਬਾਕੀ ਮਹਾਰਾਜ ਆਵਾਜ਼ਾਂ ਮਾਰਦੇ ਨੇ ਸਾਨੂੰ, ਕਹਿੰਦੇ ਆਓ ਸਿੱਖ ਸਤਿਗੁਰ ਕੇ ਪਿਆਰਿਓ ਗਾਵੋ ਸੱਚੀ ਬਾਣੀ। ਸੋ ਮਹਾਰਾਜ ਦੀ ਇਸ ਹਜ਼ੂਰੀ ਵਿੱਚ ਆ ਕੇ ਆਪਾਂ ਗੁਰਬਾਣੀ ਵੀ ਪੜ੍ਹਨੀ ਹੈ, ਗੁਰਬਾਣੀ ਨਾਲ ਸਾਨੂੰ ਬਲ ਮਿਲਣਾ ਹੈ। ਗੁਰਬਾਣੀ ਪੜ੍ਹਾਂਗੇ ਤੇ ਭਾਈ ਜਗਤਾਰ ਹੋਰਾਂ ਦੇ ਵਰਗੇ ਬਣਾਂਗੇ। ਸੋ ਇਹਨਾਂ ਸਰਕਾਰਾਂ ਨੇ ਸਾਡੇ ਵਾਸਤੇ ਕੁਛ ਨਹੀਂ ਕਰਨਾ। ਸਰਕਾਰ ਚਾਹੇ ਅਕਾਲੀ ਦਲ ਦੀ ਹੋਵੇ, ਚਾਹੇ ਕੈਪਟਨ ਦੀ ਹੋਵੇ, ਚਾਹੇ ਭਗਵੰਤ ਮਾਨ ਦੀ ਹੋਵੇ, ਇਹਨਾਂ ਸਾਰਿਆਂ ਨੇ ਕੁਛ ਨਹੀਂ ਕਰਨਾ। ਗੁਰੂ ਨਾਨਕ ਪਾਤਸ਼ਾਹ ਜਾਂਦੇ ਹਨ, ਰਾਜੇ ਛੀ ਮੁਕੱਦਮ ਕੁੱਤੇ, ਜਾਏ ਜਗੈਣ ਬੈਠੇ ਸੁੱਤੇ। ਸੋ ਕੁੱਤਾ ਰਾਜ ਬਹਾਲੀਐ ਮੁੜ ਚੱਕੀ ਚੱਟੇ। ਸੋ ਇਹਨਾਂ ਨੂੰ ਰਾਜ 'ਤੇ ਬਿਠਾ ਕੇ 24 ਘੰਟਿਆਂ 'ਚ ਇਹਨਾਂ ਨੇ ਕਿਹਾ ਸੀ ਵੀ ਅਸੀਂ ਬਰਗਾੜੀ ਮੋਰਚੇ ਦਾ ਇਨਸਾਫ ਦੇਵਾਂਗੇ, ਪਰ ਇਹਨਾਂ ਨੇ ਕੁਛ ਨਹੀਂ ਕਰਨਾ। ਸਾਨੂੰ ਤਕੜੇ ਹੋ ਕੇ ਮੋਰਚਾ ਮਾਰਨਾ ਪੈਣਾ ਹੈ। ਅਸੀਂ 328 ਸਰੂਪਾਂ ਦਾ ਹਿਸਾਬ ਲੈਣਾ ਹੈ, ਬਾਈਬਲ ਕਲਾਂ ਦਾ ਹਿਸਾਬ ਲੈਣਾ ਹੈ, ਬਰਗਾੜੀ ਮੋਰਚੇ ਦਾ ਹਿਸਾਬ ਲੈਣਾ ਹੈ, ਆਪਣੇ ਬੰਦੀ ਸਿੰਘਾਂ ਨੂੰ ਰਿਹਾ ਕਰਾਉਣਾ ਹੈ। ਸੋ ਦਾਸ ਇੱਕ ਦੋ ਨਾਅਰੇ ਲਾਵੇਗਾ, ਉਹਦੇ ਨਾਅਰੇ ਦੀ ਆਵਾਜ਼ ਦਿਓ। ਪੱਕੇ ਮੋਰਚੇ ਲਾਵਾਂਗੇ, ਬੰਦੀ ਸਿੰਘ ਛਡਾਵਾਂਗੇ। ਪੱਕੇ ਮੋਰਚੇ ਲਾਵਾਂਗੇ, ਬੰਦੀ ਸਿੰਘ ਛਡਾਵਾਂਗੇ। ਪੱਕੇ ਮੋਰਚੇ ਲਾਵਾਂਗੇ, ਬੰਦੀ ਸਿੰਘ ਛਡਾਵਾਂਗੇ। ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ। ਬੰਦੀ ਸਿੰਘ ਰਿਹਾ ਕਰੋ। ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ। ਭਾਈ ਜਗਤਾਰ ਸਿੰਘ ਹਵਾਰਾ ਜਿੰਦਾਬਾਦ। ਭਾਈ ਜਗਤਾਰ ਸਿੰਘ ਹਵਾਰਾ ਜਿੰਦਾਬਾਦ। ਭਾਈ ਜਗਤਾਰ ਸਿੰਘ ਤਾਰਾ ਜਿੰਦਾਬਾਦ, ਜਿੰਦਾਬਾਦ। ਭਾਈ ਪਰਮਜੀਤ ਭਿਓਰਾ ਜਿੰਦਾਬਾਦ, ਜਿੰਦਾਬਾਦ। ਭਾਈ ਲਖਵਿੰਦਰ ਸਿੰਘ ਲੱਖਾ ਜਿੰਦਾਬਾਦ, ਜਿੰਦਾਬਾਦ। ਸੋ ਇੱਥੇ ਹੀ ਦਾਸ ਸਮਾਪਤੀ ਕਰਦਾ ਹੈ। ਇੱਕ ਜਕਾਰੇ ਦੀ ਆਵਾਜ਼ ਬੋਲੇ ਬੋਲੇ ਸੋ ਨਿਹਾਲ।
ਆਉਣ ਲੱਗਿਆ ਫਤਿਹ ਦੀ ਸਾਂਝ ਪਾਈ, ਜਾਣ ਲੱਗਿਆ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਹੁਣ ਮੇਰੀ ਬੇਨਤੀ ਹੈ ਭਾਰਤੀ ਕਿਸਾਨ ਯੂਨੀਅਨ ਗੜਦੀਵਾਲ ਦੇ ਆਗੂ ਭਾਈ ਪ੍ਰੀਤ ਮੋਹਨ ਸਿੰਘ ਨੂੰ, ਜਿਹੜੇ ਆਪ ਸਿੱਖ ਸੰਗਤਾਂ ਦੇ ਨਾਲ ਕੇਵਲ 2 ਮਿੰਟਾਂ ਦੇ ਲਈ ਵਿਚਾਰਾਂ ਦੀ ਸਾਂਝ ਪਾਉਣਗੇ। ਸੋ ਅਸੀਂ ਧੰਨਵਾਦੀ ਹਾਂ ਭਾਈ ਜਗਦੀਸ਼ ਸਿੰਘ ਦੀਸ਼ਾ, ਜਿਹੜਾ ਖੰਨੇ ਤੋਂ ਬਹੁਤ ਵੱਡਾ ਜੱਥਾ ਲੈ ਕੇ ਆਏ ਨੇ। ਉਹਨਾਂ ਦੇ ਨਾਲ ਭਾਈ ਸ਼ੇਰ ਸਿੰਘ ਜੀ, ਦੇਵ ਸ਼ਰਮਾ, ਵਾਲੀਆ ਜੀ, ਸਵਰਨ ਸਿੰਘ, ਇਹਨਾਂ ਦਾ ਇੱਥੇ ਪਹੁੰਚਣ ਦੇ ਉੱਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਹੁਣ ਭਾਈ ਪ੍ਰੀਤ ਮੋਹਨ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਸ਼ੁਰੂ 'ਚ ਬੈਠੀ ਸਾਰੀ ਸੰਗਤ, ਪਹਿਲਾਂ ਤਾਂ ਗੱਜ ਕੇ ਗੁਰੂ ਦੀ ਬਾਜੀ ਹੋ ਗਈ ਫਤਿਹ ਅੱਜ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਸਮੂਹ ਪੰਜਾਬੀ ਜੋ ਆਪਣੇ ਜੇਲ੍ਹਾਂ 'ਚ ਬੰਦ ਬੈਠੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਇਸ ਮੋਰਚੇ ਦੇ ਵਿੱਚ ਰੋਜ਼ ਹਾਜ਼ਰੀ ਭਰ ਰਹੇ ਆ, ਅਸੀਂ ਉਹਨਾਂ ਦਾ ਇੱਥੇ ਆਉਣ 'ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵੀ ਇੱਕ ਦਰਦ ਜੋ ਪੰਜਾਬੀ ਦਾ, ਪੰਜਾਬੀਆਂ ਵਾਸਤੇ ਇੱਕ ਵੱਡਾ ਦਰਦ ਆ, ਕਿਉਂਕਿ ਸਾਡੇ ਪੰਜਾਬ ਦੇ ਇਤਿਹਾਸ 'ਚ ਤੁਸੀਂ ਪੁਰਾਣੇ ਜਾ ਕੇ ਦੇਖ ਲਓ ਵੀ ਸਿੱਖਾਂ 'ਤੇ ਕਿੰਨੇ ਜ਼ੁਲਮ ਹੋਏ, ਔਰ ਉਹਨਾਂ ਜ਼ੁਲਮਾਂ ਦਾ ਅੱਜ ਤੱਕ ਕਿਸੇ ਸਰਕਾਰ ਨੇ, ਕਿਸੇ ਪ੍ਰਸ਼ਾਸਨ ਨੇ, ਕਿਸੇ ਸਰਕਾਰ ਨੇ ਉਹਦਾ ਇਨਸਾਫ ਨਹੀਂ ਦਿੱਤਾ। 84 ਦੇਖ ਲਓ, ਹੋਰ ਜਿੰਨੀਆਂ ਸਾਡੀਆਂ ਬੇਅਦਬੀਆਂ, ਗੁਰੂ ਗ੍ਰੰਥ ਸਾਹਿਬ 'ਤੇ ਬੇਅਦਬੀ, ਬਾਈਬਲ ਕਾਣਾ, ਜਿੰਨੇ ਵੀ ਸਾਡੇ ਨਾਲ ਧੱਕੇ ਹੋਏ, ਸਾਡੇ ਤਸ਼ੱਦਦ ਹੋਇਆ, ਕਿਸੇ ਦਾ ਵੀ ਸਰਕਾਰ ਨੇ ਕੋਈ ਇਨਸਾਫ ਨਹੀਂ ਦਿੱਤਾ। ਤੇ ਅੱਜ ਜਿਹੜੇ ਬੰਦੀ ਸਿੰਘ ਇਹਨਾਂ ਜ਼ੁਲਮਾਂ ਦਾ ਟਾਕਰਾ ਕਰਦੇ ਹੋਏ, ਉਹਨਾਂ ਨੇ ਆਪਣੇ ਆਪ ਦੀ ਦੱਸਣ ਵਾਸਤੇ ਵੀ ਅਸੀਂ ਸਿੱਖ ਕੌਮ ਦੇ ਹਾਂ, ਸਾਡੇ ਜ਼ੁਲਮ ਦਾ, ਜੇ ਸਾਡੇ ਜ਼ੁਲਮ ਕੀਤਾ ਜਾਊਗਾ ਤੇ ਉਹਦਾ ਅਸੀਂ ਡਟ ਕੇ ਵਿਰੋਧ ਕਰਨਾ ਜਾਣਦੇ ਹਾਂ। ਉਹਨਾਂ ਨੇ ਵਿਰੋਧ ਕੀਤਾ ਔਰ ਆਪਣੇ ਕੰਮ 'ਤੇ ਪੂਰੇ ਉਤਰੇ। ਸਰਕਾਰਾਂ ਨੇ ਉਹਨਾਂ ਨੂੰ ਉਹਨਾਂ ਦੇ ਕੰਮਾਂ ਲਈ ਸਜ਼ਾ ਦਿੱਤੀ, ਪਰ ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋਣ ਦੇ ਬਾਵਜੂਦ ਵੀ ਉਹਨਾਂ ਦੀਆਂ ਡਬਲ ਸਜ਼ਾਵਾਂ, ਉਮਰ ਕੈਦਾਂ ਭੋਗ ਸਕੇ ਸਾਡੇ ਜਿੰਨੇ ਬੰਦੀ ਸਿੰਘ ਆ, ਉਹਨਾਂ 'ਤੇ ਇਹ ਹੋਰ ਵੱਡਾ ਜ਼ੁਲਮ ਕੀਤਾ ਕਿ ਉਹਨਾਂ ਨੂੰ ਰਿਹਾ ਨਹੀਂ ਕਰ ਰਹੇ। ਕਹਿੰਦੇ ਹੁੰਦੇ ਪਾਣੀ ਜਦੋਂ ਸਿਰ ਤੋਂ ਲੰਘ ਜਾਵੇ ਤੇ ਸਾਰੇ ਹੀ ਉਸ ਨੂੰ ਕਿਤੇ ਨਾ ਕਿਤੇ ਕੋਈ ਚੰਗਿਆੜੀ ਉੱਡਦੀ ਆ ਤੇ ਵੱਡਾ ਸਲਾਬ ਬਣ ਜਾਂਦਾ। ਅੱਜ ਉਹੀ ਗੱਲ ਹੋਈ, ਜਿਹੜੇ ਸਾਡੇ ਬੰਦੀ ਸਿੰਘਾਂ ਦੀ ਹੋਰ ਕਈ ਲੋਕਾਂ ਨੂੰ ਰਿਹਾਈਆਂ ਦਿੱਤੀਆਂ ਜਾ ਰਹੀਆਂ, ਪਰ ਜੋ ਸਾਡੇ ਬੰਦੀ ਸਿੰਘ ਜੋ ਸਾਡੇ ਸਜ਼ਾਵਾਂ ਪੂਰੀਆਂ ਕਰ ਚੁੱਕੇ, ਉਹਨਾਂ ਨੂੰ ਰਿਹਾਈ ਨਹੀਂ ਦਿੱਤੀ ਜਾ ਰਹੀ। ਇਹ ਮੋਰਚਾ ਸਾਡੇ ਬਾਬਾ ਜੀ ਰਾਮਪੁਰ ਖੇੜਾ ਸਾਹਿਬ ਵਾਲੇ ਸੇਵਾ ਸਿੰਘ ਹੋਣਾ ਦੀ ਰਹਿਨੁਮਾਈ ਦੇ ਵਿੱਚ ਇੱਥੇ ਸ਼ੁਰੂ ਹੋਇਆ ਸੀ, ਔਰ ਵੱਡੀ ਸੰਗਤ ਇੱਥੇ ਦਿਨ ਪਰ ਦਿਨ ਹਾਜ਼ਰੀ ਲਵਾਉਣ ਪਹੁੰਚ ਰਹੀ ਆ। ਅੱਜ ਵੀ ਅਸੀਂ ਬਾਬਾ ਜੀ ਦੀ ਅਗਵਾਈ ਵਿੱਚ ਇੱਥੇ ਪਹੁੰਚੇ ਹਾਂ ਗੜਦੀਵਾਲ ਤੋਂ। ਅਸੀਂ ਉਹਨਾਂ ਚੱਕਰ ਇਸ ਮੋਰਚੇ ਦਾ ਪੂਰਾ ਸਮਰਥਨ ਕਰਦੇ ਰਹਾਂਗੇ ਔਰ ਬਾਰ-ਬਾਰ ਇੱਥੇ ਪਹੁੰਚਦੇ ਰਹਾਂਗੇ ਕਿ ਜਿੰਨਾ ਚੱਕਰ ਸਾਡੇ ਬੰਦੀ ਸਿੰਘ ਰਿਹਾ ਨਹੀਂ ਕੀਤੇ ਜਾਂਦੇ, ਸਜ਼ਾਵਾਂ ਮਾਫ ਨਹੀਂ ਕੀਤੀਆਂ ਜਾਂਦੀਆਂ, ਉਹਨਾਂ ਚੱਕਰ ਅਸੀਂ ਬਾਰ-ਬਾਰ ਇਹ ਸਰਕਾਰ ਨੂੰ ਜਗਾਉਂਦੇ ਰਹਾਂਗੇ ਔਰ ਉਹਨਾਂ ਇੱਟ ਖੜਕਾਉਂਦੇ ਰਹਾਂਗੇ ਵੀ ਸਾਡੇ ਬੰਦੀ ਸਿੰਘ ਰਿਹਾ ਕਰੋ ਤੇ ਰਿਹਾ ਕਰੋ। ਉਹਨਾਂ ਦਾ ਬਣਦਾ ਹੱਕ, ਜੋ ਆਪਣੀਆਂ ਸਜ਼ਾਵਾਂ ਭੋਗ ਗਏ ਆ, ਉਹਨਾਂ ਦਾ ਬਣਦਾ ਹੱਕ ਵੀ ਉਹਨਾਂ ਨੂੰ ਆਜ਼ਾਦ ਕੀਤਾ ਜਾਵੇ। ਇਹ ਸਾਡੀ ਪੰਜਾਬ ਦੀ, ਪੰਜਾਬੀਅਤ ਦੀ, ਆ ਸਾਡੀਆਂ ਮਾਵਾਂ ਭੈਣਾਂ ਆਪਣੇ ਪੁੱਤਾਂ ਵਾਸਤੇ ਆ ਸਾਰੀਆਂ 'ਚ ਇਸ ਕਰਕੇ ਹੀ ਆਈਆਂ ਹਨ ਕਿ ਇਹਨਾਂ ਨੂੰ, ਸਰਕਾਰਾਂ ਨੂੰ ਪਤਾ ਲੱਗੇ ਵੀ ਜਿਹਨਾਂ ਮਾਵਾਂ ਦੇ ਪੁੱਤ, ਜਿਨ੍ਹਾਂ ਦੇ ਭਰਾ, ਜਿਨ੍ਹਾਂ ਦੇ ਪਤੀ ਇਹ ਜੇਲ੍ਹਾਂ 'ਚ ਬੈਠੇ ਆ, ਉਹਨਾਂ 'ਤੇ ਕੀ ਬੀਤ ਰਹੀ ਆ। ਅੱਜ ਉਹਨਾਂ ਦਾ ਦਰਦ ਵੀ ਆ। ਤੁਹਾਡੇ ਸਾਰੇ ਪੰਡਾਲ ਦੇ ਵਿੱਚ
ਉਹਨੀਆਂ ਮਾਤਾਵਾਂ ਉਹਨੀਆਂ ਭੈਣਾਂ ਉਹਨੇ ਬਜ਼ੁਰਗ ਬੈਠੇ ਆ, ਸਾਰੇ ਹੀ ਦਿਲ ਬਲੂੰਗੜੇ ਜਾਂਦੇ ਜਦੋਂ ਉਹਨਾਂ ਨੇ ਇੰਨਾ ਤਸ਼ੱਦਦ ਕੀਤਾ ਔਰ ਫਿਰ ਵੀ ਉਹਨਾਂ ਨੂੰ ਰਿਹਾਅ ਨਹੀਂ ਕੀਤਾ ਜਾ ਰਿਹਾ। ਅਸੀਂ ਤਾਂ ਵਾਰ-ਵਾਰ ਸਰਕਾਰ ਨੂੰ ਇਹ ਵੀ ਮੰਗ ਕਰਦੇ ਹਾਂ ਕਿ ਜਿੰਨਾ ਚਿਰ ਤੁਸੀਂ ਇਹ ਸਾਡੇ ਬੰਦੀ ਸਿੰਘਾਂ ਨੂੰ ਰਿਹਾਅ ਨਹੀਂ ਕਰੋਗੇ, ਅਸੀਂ ਇਸ ਮੋਰਚੇ ਤੋਂ ਉੱਠਣ ਵਾਲੇ ਨਹੀਂ ਉੱਠਣ ਵਾਲੇ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬੇਨਤੀ ਹੈ ਕਿ ਪਿੰਡ ਸ਼ੇਰੀਆਂ ਬੇਟ ਵੱਲੋਂ ਨੇੜੇ ਮਾਛੀਵਾੜਾ ਸਾਹਿਬ ਜ਼ਿਲ੍ਹਾ ਲੁਧਿਆਣਾ, ਉਹਨਾਂ ਵੱਲੋਂ ਇੱਕ ਕਬੱਡੀ ਕੱਪ ਕਰਵਾਇਆ ਜਾ ਰਿਹਾ ਖੇਡਾਂ ਦਾ। ਸੋ ਜਿਹੜਾ ਕਿ ਕੌਮੀ ਇਨਸਾਫ ਮੋਰਚਾ ਲੱਗਿਆ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਹੁਣ ਇਹਨਾਂ ਵੱਲੋਂ ਕੌਮੀ ਇਨਸਾਫ ਮੋਰਚੇ ਨੂੰ ਸਮਰਪਿਤ ਤੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਸਮਰਪਿਤ ਇਹ ਖੇਡਾਂ ਦਾ ਕੱਪ ਹੈ ਜਿਹੜਾ ਕਬੱਡੀ ਦਾ, ਉਹ ਕਰਵਾਇਆ ਜਾ ਰਿਹਾ। ਇਹਨਾਂ ਵੱਲੋਂ ਪੋਸਟਰ ਵੀ ਦਿੱਤਾ ਗਿਆ, ਜਿਹਨੂੰ ਮੈਂ ਬੇਨਤੀ ਕਰਾਂਗਾ ਬਾਪੂ ਗੁਰਚਰਨ ਸਿੰਘ ਜੀ ਨੂੰ, ਉਹ ਜਿਹੜੇ ਸੰਬੰਧਿਤ ਵੀਰ ਤੇ ਭੈਣਾਂ ਆਏ ਨੇ ਉਹਨਾਂ ਨਾਲ ਲੈ ਕੇ ਇਹਨੂੰ ਕਿਰਪਾ ਕਰਕੇ ਸੰਗਤਾਂ ਦੇ ਸਾਹਮਣੇ ਰਿਲੀਜ਼ ਕਰਨ। ਮੇਰੀ ਬੇਨਤੀ ਹੈ ਕਿ ਨਾਲ ਸੰਤ ਬਾਬਾ ਸੇਵਾ ਸਿੰਘ ਜੀ ਨੂੰ ਵੀ ਕਿ ਉਹ ਖੁਦ ਨਾਲ ਆਉਣ। ਅੱਗੇ ਆ ਜਾਓ, ਅੱਗੇ ਹੋ ਜਾਓ, ਬਾਬਾ ਜੀ ਨੂੰ ਅੱਗੇ ਕਰ ਦਿਓ, ਬਾਬਾ ਜੀ ਨੂੰ ਨਾਲ ਲੈ ਲਓ। ਬੋਲੇ ਸੋ ਨਿਹਾਲ। ਸੋ ਅਸੀਂ ਧੰਨਵਾਦੀ ਹਾਂ। ਸੋ ਹੁਣ ਸਿੱਖ ਸੰਗਤਾਂ ਦੇ ਨਾਲ ਬਾਬਾ ਰਾਮਪੁਰ ਖੇੜੇ ਵਾਲੇ ਉਹ ਵਿਚਾਰਾਂ ਦੀ ਸਾਂਝ ਪਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਨ ਦੁਨੀਆ ਦੇ ਵਾਲੀ, ਤਾਕਤ ਚਬਰ ਛਤਰ ਦੇ ਮਾਲਕ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਬਿਰਾਜਮਾਨ ਗੁਰੂ ਰੂਪ ਗੁਰੂ ਸਰੂਪ ਸਾਧ ਸੰਗਤ ਜੀ, ਗੁਰਫਤਿਹ ਦੀ ਸਾਂਝ ਪਾਓ, ਕੋਈ ਰਸਨਾ ਵਾਂਝੀ ਨਾ ਰਹੇ। ਉੱਤਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀਓ, ਸਾਡੀਆਂ ਜੋ 4 ਮੰਗਾਂ ਜੋ ਆਪਾਂ ਲਿਖਤੀ ਰੂਪ ਵਿੱਚ ਵੀ ਥਾਂ ਥਾਂ ਬੈਨਰ ਉੱਤੇ ਲਿਖ ਕੇ ਲਾਈਆਂ ਔਰ ਸਟੇਜ ਤੋਂ ਬਾਰ-ਬਾਰ ਉਹਨਾਂ ਦਾ ਜ਼ਿਕਰ ਕੀਤਾ ਜਾਂਦਾ ਹੈ, ਇਹ ਮੈਂ ਤਾਂ ਦੁਹਰਾਉਣ ਲੱਗਾ ਕਿਉਂਕਿ ਆਉਣ ਲੱਗਿਆਂ ਪੱਤਰਕਾਰ ਪੁੱਛਦੇ ਸਨ ਕਿ ਕਿਹੜੀਆਂ ਮੰਗਾਂ। ਸਭ ਤੋਂ ਵੱਡੀ ਮੰਗ ਸਾਡੀ ਇਹ ਹੈ ਕਿ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੋ ਜਗਤ ਗੁਰੂ ਹਨ, ਉਹਨਾਂ ਦੀ ਜੋ ਪਿਛਲੇ ਸਮੇਂ ਵਿੱਚ ਬਾਦਲ ਸਰਕਾਰ ਦੇ ਵੇਲੇ ਬੇਅਦਬੀ ਹੋਈ ਔਰ ਪੱਤਰੇ ਅੰਗ ਜਿਹੜੇ ਸਨ ਸਤਿਗੁਰਾਂ ਦੇ ਲੀਰ ਕਰਕੇ ਗਲੀਆਂ ਨਾਲੀਆਂ ਵਿੱਚ ਖਿਲਾਰੇ ਗਏ। 3 ਵਾਰੀ ਸਿੱਟ ਬੈਠੀ ਪਰ ਉਹਨਾਂ ਨੇ ਇਨਸਾਫ ਨਹੀਂ ਦਿੱਤਾ। ਔਰ ਇਨਸਾਫ ਕਿਉਂ ਦਿੰਦੇ? ਕਿਉਂਕਿ ਆਪ ਉਹਨਾਂ ਨੇ ਕਰਵਾਇਆ ਸੀ ਔਰ ਦੂਜਿਆਂ ਨੇ ਵਾਅਦਾ ਕੀਤਾ ਕਿ ਆਪਾਂ ਤੁਹਾਨੂੰ ਇਨਸਾਫ ਦੇਵਾਂਗੇ, ਉਹ ਵੀ ਮੁੱਕਰ ਗਏ। ਔਰ ਉਸ ਤੋਂ ਬਾਅਦ ਇੱਕ ਹੋਰ ਸਰਕਾਰ ਆਈ, 3 ਕੁ ਮਹੀਨੇ ਰਹੀ, ਉਸ ਨੇ ਵਾਅਦਾ ਕੀਤਾ, ਉਹ ਵੀ ਮੁੱਕਰ ਗਈ। ਪਰ ਠੀਕ ਹੈ, ਕੋਰਟਾਂ ਨੇ ਔਰ ਪ੍ਰਸ਼ਾਸਨ ਨੇ ਸਾਨੂੰ ਇਨਸਾਫ ਨਹੀਂ ਦਿੱਤਾ, ਪਰ ਜੋ ਉੱਪਰਲੀ ਦਰਗਾਹ ਦਾ ਮਾਲਿਕ ਹੈ ਉਸ ਨੇ ਐਸਾ ਇਨਸਾਫ ਦਿੱਤਾ ਕਿ ਇਹ ਜੋ ਪਾਰਟੀਆਂ ਆਪਣੇ ਆਪ ਨੂੰ
ਦੱਸਦੀਆਂ ਸਨ ਕਿ ਸਾਡਾ ਰਾਜ ਕਦੀ ਖਤਮ ਨਹੀਂ ਹੋ ਸਕਦਾ, ਖਤਮ ਤਾਂ ਕੀ ਹੋਣਾ। ਔਰ ਐਸੀ ਉਹਨਾਂ ਦਾ ਡਾਊਨਫਾਲ ਆਇਆ ਔਰ ਦੋਨਾਂ ਪਾਰਟੀਆਂ ਦੀਆਂ ਫੱਟੀਆਂ ਖੜ ਗਈਆਂ। ਸਤਿ ਸ੍ਰੀ ਅਕਾਲ। ਤੀਜੀ ਸਰਕਾਰ ਜਿਹੜੀ ਆ ਹੁਣ ਆਈ ਚੌਥੀ, ਇਹ ਮਤ ਸਮਝੇ ਕਿ ਲੋਕਾਂ ਦੀ ਪਾਪੂਲੈਰਿਟੀ ਕਰਕੇ ਆਪਾਂ ਅੱਗੇ ਆਏ ਹਾਂ। ਇਹ ਇਹਨਾਂ ਨੂੰ ਭੁਲੇਖਾ ਹੈ। ਇਹ ਕੇਵਲ ਤੇ ਕੇਵਲ ਇਸ ਕਰਕੇ ਆਏ ਆ ਕਿਉਂਕਿ ਔਰ ਬਾਦਲਾਂ ਨੂੰ ਤੇ ਕਾਂਗਰਸ ਨੂੰ, ਜਿਨ੍ਹਾਂ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਔਰ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਕਰਾਈਆਂ ਤੇ ਉਹਨਾਂ ਨੂੰ ਪ੍ਰੋਟੈਕਟ ਕੀਤਾ, ਉਹਨਾਂ ਨੂੰ ਹਰਾਉਣ ਵਾਸਤੇ ਸਾਡੇ ਪਾਸ ਅਸੀਂ ਕੋਈ ਤੀਜਾ ਬਦਲ ਦੇ ਨਹੀਂ ਸਕੀਏ। ਜੋ ਤੀਜਾ ਬਦਲ ਸੀ ਉਸ ਨੂੰ ਲੋਕਾਂ ਨੇ ਜਿਤਾ ਦਿੱਤਾ। ਮਤ ਇਹ ਸਮਝਣ ਕਿ ਅਸੀਂ ਕੋਈ ਪਾਪੂਲੈਰਿਟੀ ਦੇ ਨਾਲ ਜਾਂ ਕਿਸੇ ਲਿਆਕਤ ਦੇ ਨਾਲ ਜਿੱਤੇ ਹਾਂ। ਔਰ ਇਹਨਾਂ ਨੇ ਵੀ ਵਾਅਦਾ ਕੀਤਾ ਸੀ ਕਿ ਅਸੀਂ ਤੁਹਾਨੂੰ 2 ਮਹੀਨੇ ਦੇ ਵਿੱਚ ਇਨਸਾਫ ਦੇਵਾਂਗੇ। ਪਰ ਅੱਜ ਦੇਖ ਲਓ 1 ਸਾਲ ਹੋ ਗਿਆ, ਇਹਨਾਂ ਦੇ ਕੰਨ ਉੱਤੇ ਜੂੰ ਨਹੀਂ ਸਰਕੀ। ਔਰ ਮੈਂ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਖਲੋ ਕੇ ਇਹ ਦਾਅਵਾ ਕਰਦਾ, ਜੇ ਇਹਨਾਂ ਨੇ ਜੋ ਇਹ ਕੌਮੀ ਇਨਸਾਫ ਮੋਰਚਾ ਲੱਗਿਆ, ਇਹ ਇਨਸਾਫ ਨਾ ਦਿੱਤਾ, ਅਗਲੇ ਸਾਲ ਇਹਨਾਂ ਦਾ ਬਿਸਤਰਾ ਜਿਹੜਾ ਹੈ ਆਉਣ ਵਾਲੀ ਇਲੈਕਸ਼ਨ ਵਿੱਚ ਸਾਡੇ ਵੀਰ ਗੋਲ ਕਰ ਦੇਣਗੇ। ਔਰ ਦੂਸਰੀ ਸਾਡੀ ਮੰਗ ਹੈ ਕਿ ਜਿਨ੍ਹਾਂ ਬੰਦੀ ਸਿੰਘਾਂ ਨੇ, ਉਹਨਾਂ ਦਾ ਕੋਈ ਘਰੋਗੀ ਝਗੜਾ ਨਹੀਂ ਸੀ, ਨਾ ਕੋਈ ਵੰਨ ਵੱਟੇ ਦਾ ਵੈਰ ਸੀ, ਨਾ ਕੋਈ ਹੋਰ ਉਹਨਾਂ ਉੱਤੇ ਦੋਸ਼ ਸੀ। ਉਹਨਾਂ ਨੇ ਆਪਣਾ ਜਦੋਂ ਕੋਰਟਾਂ ਨੇ ਨਿਆਂ ਨਹੀਂ ਦਿੱਤਾ ਔਰ ਕਾਨੂੰਨ ਚੁੱਪ ਕਰ ਰਿਹਾ ਔਰ ਉਸ ਸਮੇਂ ਦੀ ਬੁੱਚੜ ਸਰਕਾਰ ਬਿਆੰਤੇ ਨੂੰ ਸੋਝਣਾ ਕੀਤਾ ਤੇ ਸਾਡੀ ਜੋ ਨਸਲਕੁਸ਼ੀ ਦਿਨ ਰਾਤ ਹੋ ਰਹੀ ਸੀ ਉਸ ਨੂੰ ਠੰਨ ਪਾਈ। ਉਸ ਦੇ ਅਧੀਨ ਜੋ ਉਹਨਾਂ ਨੂੰ ਸਜ਼ਾਵਾਂ ਮਿਲੀਆਂ ਔਰ ਉਹ ਉਮਰ ਕੈਦ ਤੋਂ ਦੁੱਗਣੀ ਸਜ਼ਾ ਭੋਗ ਚੁੱਕੇ ਆ। ਪਰ ਅਜੇ ਤੱਕ ਕੋਈ ਦੁਨੀਆ ਦਾ ਕਾਨੂੰਨ, ਉਂਝੇ ਭਾਰਤ ਕਹਿੰਦੇ ਕਿ ਅਸੀਂ ਸਾਰਿਆਂ ਨਾਲੋਂ ਵੱਡੀ ਡੈਮੋਕ੍ਰੇਸੀ ਹੈ, ਪਰ ਜੋ ਇੱਥੇ ਡਿਕਟੇਟਰਸ਼ਿਪ ਹੈ, ਸ਼ਾਇਦ ਹੀ ਇਹਦੇ ਨਾਲ ਦੀ ਕਿਤੇ ਆਪਾਂ ਨੂੰ ਹੋਰ ਦੇਖਣ ਵਿੱਚ ਆਵੇ। ਕੋਈ ਇਨਸਾਫ ਨਹੀਂ ਦਿੱਤਾ ਔਰ ਇੱਕ ਦਿਨ ਵੀ ਕਿਸੇ ਨੂੰ ਹਿਰਾਸਤ ਵਿੱਚ ਰੱਖਣਾ ਜਿਹੜਾ ਉਹ ਕਾਨੂੰਨ ਇਜਾਜ਼ਤ ਨਹੀਂ ਦਿੰਦਾ, ਬਹੁਤ ਵੱਡਾ ਜੁਰਮ ਹੈ। ਪਰ 27 ਸਾਲ ਤੋਂ 30 ਸਾਲ ਤੋਂ ਸਾਡੇ ਬੰਦੀ ਸਿੰਘ ਜਿਹੜੇ ਆ ਉਹ ਜੇਲ੍ਹਾਂ ਦੇ ਵਿੱਚ ਨਜ਼ਰਬੰਦ ਹੈ। ਔਰ ਨਜ਼ਰਬੰਦ ਵੀ ਜਿਹੜੇ ਆ, ਕੋਈ ਦਿੱਲੀ ਆ, ਕੋਈ ਕਿਤੇ ਆ, ਕੋਈ ਕਿਤੇ ਆ, ਉਹਨਾਂ ਨੂੰ ਪੰਜਾਬ ਵਿੱਚ ਵੀ ਨਹੀਂ ਲਿਆਇਆ ਜਾਂਦਾ ਤਾਂ ਤੇ ਨਾ ਉਹਨਾਂ ਨੂੰ ਪਰੋਲ ਦਿੱਤੀ ਜਾਂਦੀ ਆ। ਇਹ ਸਾਡੇ ਨਾਲ ਦੂਸਰਾ ਧੱਕਾ ਬਹੁਤ ਵੱਡਾ ਹੋ ਰਿਹਾ। ਦੇਸ਼ ਦਾ ਇਨਸਾਫ ਲੈਣ ਵਾਸਤੇ ਇਸ 7 ਜਨਵਰੀ ਨੂੰ ਆਪਾਂ ਅਰਦਾਸ ਕਰਕੇ ਇਹ ਮੋਰਚਾ ਆਰੰਭ ਕੀਤਾ ਸੀ। ਤੀਸਰਾ ਸਾਡੀ ਮੰਗ ਹੈ, ਜੋ 328 ਸਰੂਪ ਗੁੰਮ ਹੋਏ ਆ, ਭਾਵੇਂ ਉਹ ਸਾਡੀ ਧਾਰਮਿਕ ਜਥੇਬੰਦੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਪਰ ਉਹਦਾ ਅਖਲਾਕੀ ਤੌਰ 'ਤੇ ਫਰਜ਼ ਬਣਦਾ ਹੈ ਕਿ ਉਹ ਸਰੂਪ ਕਿੱਥੇ ਗਏ, ਕਿਹਨੂੰ ਦਿੱਤੇ ਗਏ, ਉਹ ਕਿੱਥੇ ਹਨ। ਕਿਉਂਕਿ ਇੱਕ ਸਰੂਪ ਬੁਰਜਵਾਰ ਸਿੰਘ ਵਿੱਚੋਂ ਚੋਰੀ ਹੋਇਆ ਸੀ, ਅੱਜ ਤੱਕ ਉਹਦਾ ਖਮਿਆਜ਼ਾ ਆਪਾਂ ਭੁਗਤ ਰਹੇ ਹਾਂ। ਪਰ ਜਿੱਥੇ 328 ਸਰੂਪ ਗਾਇਬ ਹੋਏ ਹੋਣ, ਇਹਨਾਂ ਦਾ ਫਰਜ਼ ਬਣਦਾ ਅਖਲਾਕੀ ਧਾਰਮਿਕ ਤੌਰ 'ਤੇ ਜੋ ਜਥੇਬੰਦੀ ਆ ਕਿ ਉਹ ਸਾਰਾ ਲੋਕਾਂ ਦੇ ਸਾਹਮਣੇ ਅਸਲੀਅਤ ਜੋ ਹੈ, ਚਿੱਠਾ ਜੋ ਹੈ, ਉਹ ਲੋਕਾਂ ਦੇ ਸਾਹਮਣੇ ਖੋਲ੍ਹਣ। ਔਰ ਜੋ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਚੌਥਾ ਸਾਡੀ ਮੰਗ ਜੋ ਹੈ, ਜੋ ਗੁਰੂ ਕੇ ਸਿੱਖ ਗੁਰੂ ਗ੍ਰੰਥ ਸਾਹਿਬ ਜੀ ਦਾ ਜੋ ਬੇਅਦਬੀ ਹੋਈ ਉਸ ਦਾ ਇਨਸਾਫ ਮੰਗ ਰਹੇ ਸਨ ਕੋਟਕਪੂਰਾ ਬਾਈਬਲ ਕਲਾਂ ਦੇ ਵਿੱਚ। ਔਰ ਸਤਿਨਾਮ ਵਾਹਿਗੁਰੂ ਦਾ ਜਾਪ ਕਰਦਿਆਂ ਹੋਇਆਂ ਉਹਨਾਂ ਦੇ ਉੱਤੇ ਗੋਲੀ ਚਲਾ ਕੇ 2 ਸਿੰਘ ਸ਼ਹੀਦ ਕਰ ਦਿੱਤੇ, ਅਨੇਕਾਂ ਫੱਟੜ ਹੋਏ, ਲਾਠੀਆਂ ਮਾਰ ਕੇ ਕੁੱਟ ਕੇ ਉਹਨਾਂ ਨੂੰ ਆਰੀ ਕਰ ਦਿੱਤਾ ਗਿਆ। ਪਰ ਜਿਨ੍ਹਾਂ ਨੇ ਕੀਤਾ, ਜਿਨ੍ਹਾਂ ਦੇ ਹੁਕਮ ਨਾਲ ਹੋਇਆ, ਉਹ ਅਜੇ ਤੱਕ ਛਾਤੀ 'ਤੇ ਹੱਥ ਮਾਰ ਕੇ ਦੰਦ ਦਨਾਉਣੇ ਫਿਰਦੇ ਆ ਔਰ ਸਾਨੂੰ ਨਿੱਤ ਚੜਾਉਂਦੇ ਆ। ਔਰ ਇਹ ਕਿੱਥੇ ਦਾ ਇਨਸਾਫ ਹੈ। ਔਰ
ਇਹ ਸਾਨੂੰ ਪ੍ਰਾਪਤ ਨਹੀਂ ਹੋਇਆ, ਉਹਦੀ ਪ੍ਰਾਪਤੀ ਵਾਸਤੇ ਇਹ ਸਾਡੀਆਂ 4 ਮੰਗਾਂ। ਔਰ ਉਂਝ ਮੈਂ ਥੋੜ੍ਹਾ ਜਿਹਾ ਆਪਣੇ ਪਿਛੋਕੜ ਵਿੱਚ ਜਾਵਾਂ। ਜਦੋਂ ਸਾਨੂੰ ਆਜ਼ਾਦੀ ਮਿਲੀ ਹੈ ਤਦੋਂ ਸਾਡੇ ਪੁਰਖਿਆਂ ਨੇ, ਉਂਝ ਕਹਿ ਲਈਏ ਪ੍ਰਮਾਤਮਾ ਦੇ ਭਾਣੇ ਵਿੱਚ ਕਹਿ ਲਈਏ, ਇਹ ਗਲਤੀ ਕਰ ਚੁੱਕੇ, ਪਰ ਉਸ ਵੇਲੇ ਇੱਕ ਸਾਵਧਾਨ ਕੀਤਾ ਸੀ ਮਿਸਟਰ ਜਲਾਹ ਨੇ। ਕਹਿੰਦੇ ਆ ਮਾਸਟਰ ਜੀ ਤੁਹਾਨੂੰ ਆਪਣਾ ਹਿੱਸਾ ਮਿਲਦਾ, ਤੁਸੀਂ ਕਿਉਂ ਨਹੀਂ ਲੈਂਦੇ? ਉਹਨਾਂ ਨੇ ਕਿਹਾ ਅਸੀਂ ਆਪਣੀ ਕਿਸਮਤ ਜਿਹੜੀ ਆ ਆਪਣੇ ਹਿੰਦੁਸਤਾਨ ਦੇ ਨਾਲ ਜੋੜਨੀ ਆ। ਕਹਿੰਦੇ ਠੀਕ ਆ ਮਾਸਟਰ ਜੀ, ਤੁਸੀਂ ਗੁਲਾਮੀ ਦੇਖੀ ਹੈ, ਪਰ ਜਦੋਂ ਤੁਸੀਂ ਗੁਲਾਮਾਂ ਦੀ ਗੁਲਾਮੀ ਦੇਖੋਗੇ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਅਸਲੀ ਗੁਲਾਮੀ ਕੀ ਹੁੰਦੀ ਹੈ। ਪਰ ਜਿਸ ਵੇਲੇ ਤੁਹਾਨੂੰ ਇਹ ਮਹਿਸੂਸ ਹੋਵੇਗਾ ਤਦੋਂ ਸਮਾਂ ਬਹੁਤ ਅੱਗੇ ਲੰਘ ਚੁੱਕਾ ਹੋਵੇਗਾ ਔਰ ਉਸ ਵੇਲੇ ਤੁਹਾਡੇ ਪੱਲੇ ਪਛਤਾਵਾ ਹੀ ਪਏਗਾ। ਔਰ ਦੇਖ ਰਹੇ ਹਾਂ ਸਾਡੇ ਲਈ ਹੋਰ ਕਾਨੂੰਨ ਹੈ ਔਰ ਬਾਕੀ ਦੂਸਰਿਆਂ ਵਾਸਤੇ ਹੋਰ ਕਾਨੂੰਨ ਹੈ। ਕੋਈ ਵੀ ਜਦ ਤੋਂ ਪਾਰਟੀਸ਼ਨ ਹੋਈ ਆ ਔਰ 7-8 ਲੱਖ ਬੰਦਾ ਪੰਜਾਬ ਦਾ ਉਹ ਕਤਲੇਆਮ ਹੋਈ, ਜ਼ਮੀਨਾਂ ਸਾਡੀਆਂ ਖੋਈਆਂ ਗਈਆਂ, ਇੱਜ਼ਤ ਆਬਰੂ ਸਾਡੀ ਜਿਹੜੀ ਆ ਉਹ ਮਿੱਟੀ ਵਿੱਚ ਮਿਲਾਈ ਗਈ ਔਰ ਜਿੰਨਾ ਘਾਟਾ ਸਿੱਖ ਕੌਮ ਨੂੰ ਪਿਆ, ਪੰਜਾਬ ਨੂੰ, ਉਹ ਨਾ ਪੂਰਾ ਹੋਣ ਵਾਲਾ ਘਾਟਾ ਹੈ। ਠੀਕ ਆ, ਅਸੀਂ ਅੰਧ ਵਿਸ਼ਵਾਸ ਦੇ ਨਾਲ ਇਹਨਾਂ ਉੱਤੇ ਯਕੀਨ ਕੀਤਾ ਸੀ, ਪਰ ਇਹਨਾਂ ਨੇ ਜੋ ਅਕਿਰਤ ਘਣਤਾ ਦਾ ਸਬੂਤ ਦਿੱਤਾ ਉਹ ਸ਼ਾਇਦ ਹੀ ਕੋਈ ਦੇ ਸਕਦਾ ਹੋਵੇ। ਪਰ ਯਾਦ ਰੱਖਣਾ ਚਾਹੀਦਾ, ਭਾਈ ਗੁਰਦਾਸ ਜੀ ਦਾ ਫਰਮਾਨ ਹੈ ਕਿ ਸੰਸਾਰ ਦੇ ਉੱਤੇ, ਧਰਤੀ ਉੱਤੇ ਵੱਡੇ ਵੱਡੇ ਦਰਖਤ ਆ, ਕੋਈ ਧਰਤੀ ਨੂੰ ਭਾਰ ਨਹੀਂ ਲੱਗਦਾ। ਵੱਡੇ ਵੱਡੇ ਪਹਾੜ ਆ, ਉਹਨਾਂ ਦਾ ਭਾਰ ਕੋਈ ਨਹੀਂ ਲੱਗਦਾ। ਸਮੁੰਦਰ ਆ, ਉਹਨਾਂ ਦਾ ਭਾਰ ਕੋਈ ਨਹੀਂ ਲੱਗਦਾ। ਔਰ ਜੀ ਜਾਨ ਤੇ ਇੰਨੇ ਅਰਬਾਂ ਖਰਬਾਂ ਦੀ ਗਿਣਤੀ ਵਿੱਚ ਉਹਦਾ ਭਾਰ ਧਰਤੀ ਨੂੰ ਨਹੀਂ ਲੱਗਦਾ, ਪਰ ਕਿਹਨਾਂ ਦਾ ਭਾਰ ਧਰਤੀ ਨੂੰ ਲੱਗਦਾ? ਭਾਈ ਸਾਹਿਬ ਕਹਿੰਦੇ ਭਾਰੇ ਭੂਈ ਅਕਿਰਤ ਘਣ ਮੰਦੀ ਹੋ ਮੰਦੇ। ਇਹ ਸਾਡੇ ਨਾਲ ਅਕਿਰਤ ਘਣਤਾ ਇਹਨਾਂ ਨੇ ਕੀਤੀ ਆ। ਔਰ ਜਦੋਂ ਸਾਡੇ ਕੋਲੋਂ ਕੰਮ ਲੈਣਾ ਹੁੰਦਾ ਉਸ ਵੇਲੇ ਦੇਸ਼ ਬਾਬਰ ਮੋਹੇ ਵਹ ਸ਼ੁਭ ਕਰਮਨ ਤੇ ਕਬਹੁ ਨਾ ਡਰੂ, ਇਸ ਪ੍ਰਕਾਰ ਦੇ ਨਾਅਰੇ ਦੇ ਕੇ ਕਲਗੀਧਰ ਪਾਤਸ਼ਾਹ ਜੀ ਦੇ ਸਿੱਖ ਬੜੀ ਬਹਾਦਰ ਕੌਮ ਹੈ, ਕੰਮ ਲੈ ਲਿਆ ਜਾਂਦਾ। ਪਰ ਜਿਸ ਵੇਲੇ ਸਾਡਾ ਕੋਈ ਰਾਈਟ ਬਣਦਾ ਉਸ ਵੇਲੇ ਸਭ ਤੋਂ ਪਹਿਲਾ ਤੋਹਫਾ ਸਾਨੂੰ ਦਿੱਤਾ ਗਿਆ ਜਰਾਇਮ ਪੇਸ਼ਾ ਕੌਮ ਦਾ। ਅੰਬਾਲੇ ਤੋਂ ਗਾਂਹ ਇਹਨਾਂ ਨੂੰ ਜਾਣ ਨਾ ਦਿੱਤਾ ਜਾਵੇ, ਕਿਉਂਕਿ ਜਰਾਇਮ ਪੇਸ਼ਾ ਕੌਮ ਹੈ, ਭਾਵ ਲੁੱਟਮਾਰ ਕਰਕੇ ਖਾਣ ਵਾਲੀ, ਔਰ ਇਹਨਾਂ ਦਾ ਕਿੱਤਾ ਆ। ਇਹ ਸਾਨੂੰ ਉਦੋਂ ਆਜ਼ਾਦੀ ਦਾ ਅਬਜ਼ਾਨਾ ਜਾਂ ਤੋਹਫਾ ਦਿੱਤਾ ਗਿਆ। ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਕਿੰਨੇ ਸੰਘਰਸ਼ ਲੜੇ ਆ, ਔਰ ਪੰਜਾਬੀ ਸੂਬੇ ਦਾ ਮੋਰਚਾ ਔਰ ਧਰਮਯੁੱਧ ਮੋਰਚਾ, ਔਰ ਸਾਰਿਆਂ ਵਿੱਚ ਦਾਸ ਨੂੰ ਉਹਦੇ ਵੱਡੇ ਮਹਾਂਪੁਰਖਾਂ ਨੂੰ ਜਾਣ ਦਾ ਸੁਭਾਗ ਪ੍ਰਾਪਤ ਹੋਇਆ। ਔਰ ਉਸ ਤੋਂ ਬਾਅਦ ਹੁਣ ਆਪਾਂ ਦੇਖਦੇ ਹਾਂ ਜੋ ਇਹ ਮੋਰਚਾ ਲੱਗਾ ਹੈ, ਇਹ ਆਰ ਪਾਰ ਦੀ ਲੜਾਈ ਆ। ਇਸ ਤੋਂ ਬਾਅਦ ਕੌਮ ਜਿਹੜੀ ਇੱਕ ਅੱਕ ਚੁੱਕੀ ਹੈ ਕਿ ਨਿਤ ਮੋਰਚਾ ਲੱਗ ਜਾਂਦਾ, ਮੁੜ ਕੇ ਫਿਰ ਕੋਈ ਪ੍ਰਾਪਤੀ ਤੋਂ ਬਗੈਰ ਸਾਨੂੰ ਮੋਰਚਾ ਛੱਡਣਾ ਪੈਂਦਾ। ਔਰ ਹੁਣ ਜਿਹੜਾ ਮੋਰਚਾ ਲੱਗਾ, ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਕੇ ਸਾਡੇ ਆਥੀ ਸਤਿਕਾਰਯੋਗ ਜਥੇਦਾਰ ਸਾਹਿਬ ਸਰਦਾਰ ਆਪਣੇ ਜਗਤਾਰ ਸਿੰਘ ਜੀ ਹਵਾਰਾ, ਉਹਨਾਂ ਦੇ ਧਰਮੀ ਪਿਤਾ ਸਰਦਾਰ ਗੁਰਚਰਨ ਸਿੰਘ ਜੀ ਅਤੇ ਸਰਦਾਰ ਪਾਲ ਸਿੰਘ ਜੀ ਫਰਾਂਸ, ਸਰਦਾਰ ਬਲਵਿੰਦਰ ਸਿੰਘ ਜੀ ਲੋਕ ਲਹਿਰ ਵਾਲੇ, ਔਰ ਉਹਨਾਂ ਦੇ ਨਾਲ ਸਾਰੇ ਵਕੀਲ ਸਾਹਿਬਾਨ ਬੜੇ ਸਿਆਣੇ ਤੇ ਸੋਝੀ ਰੱਖਣ ਵਾਲੇ ਆ। ਔਰ ਸਾਰੇ ਇੱਕ ਬਹੁਤ ਖੁਸ਼ੀ ਦੀ ਗੱਲ ਆ, ਮੈਂ ਇੱਕ ਦਿਨ ਮੋਰਚੇ ਦਾ ਦੇਖ ਰਿਹਾ ਸਾਂ, ਜਦੋਂ ਕੱਲ੍ਹ ਹੀ ਤੁਸੀਂ ਗ੍ਰਿਫਤਾਰੀ ਦਿੱਤੀ ਆ, ਉਹਨਾਂ ਨੇ ਪੁੱਛਿਆ ਤੁਸੀਂ ਇਹ ਫੈਸਲਾ ਕਿਵੇਂ ਕਰਦੇ ਹੋ? ਔਰ ਉਸ ਵੇਲੇ ਉੱਤਰ ਦੇਣਾ ਕੀਤਾ ਬਲਵਿੰਦਰ ਸਿੰਘ ਹੋਰਾਂ ਨੇ ਕਿ ਸ਼ਾਮ ਨੂੰ ਸਾਡੀ 7 ਵਜੇ ਮੀਟਿੰਗ ਹੁੰਦੀ ਆ, ਜਿੰਨੇ ਵੀ ਆਪਾਂ ਮੋਰਚੇ ਨੂੰ ਚਲਾਉਂਦੇ ਆ ਜਾਂ ਹੋਰ ਜਿੰਨੇ ਸੁਹਿਰਦ ਸੱਜਣ ਬੈਠੇ ਹੁੰਦੇ ਆ, ਆਪਾਂ ਇੱਕ ਸਲਾਹ ਕਰੀਦੀ ਆ ਵੀ ਕੱਲ੍ਹ ਨੂੰ ਆਪਾਂ ਕੀ ਕਰਨਾ, ਲੇਖਾ ਜੋਖਾ ਕਰੀਦਾ। ਔਰ ਉਸ ਤੋਂ ਬਾਅਦ ਫਿਰ ਸੰਗਤ ਦੀ ਮਨਜ਼ੂਰੀ ਲੈ ਕੇ ਅਗਲਾ ਪ੍ਰੋਗਰਾਮ ਉਲੀਕਿਆ ਜਾਂਦਾ ਹੈ। ਇਹ ਜਿਹੜਾ ਮੋਰਚਾ ਹੈ ਕਿਸੇ ਇੱਕ ਵਿਸ਼ੇਸ਼ ਵਿਅਕਤੀ ਦਾ ਨਹੀਂ, ਇਹ ਸੰਗਤ ਦਾ ਮੋਰਚਾ ਹੈ।
ਔਰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜਿਹਦੇ ਵਿੱਚ ਬਿਰਾਜਮਾਨ ਹਰ ਵੇਲੇ ਹੋ ਕਰਕੇ ਸਾਨੂੰ ਦਰਸ਼ਨ ਦੀਦਾਰ ਅਤੇ ਅਗਵਾਈ ਬਖਸ਼ਿਸ਼ ਕਰਦੇ ਆ। ਔਰ ਇਹ ਜਿਹੜਾ ਮੋਰਚਾ ਜਿੱਦਣ ਆਪਾਂ ਸੋ ਮੈਂ ਥੋੜ੍ਹਾ ਜਿਹਾ 2 ਮਿੰਟ ਲਾਂਭੇ ਜਾਵਾਂ। ਪਹਿਲੇ ਦਿਨ ਜਦੋਂ ਮੈਂ ਆਇਆ ਸੀ ਤਦੋਂ ਵੀ ਮੇਰੀ ਸਿਹਤ ਖਰਾਬ ਸੀ, ਔਰ ਉਦਣ ਜਾਂਦਿਆਂ ਰਾਤ ਨੂੰ 1:30-2 ਵੱਜ ਗਿਆ, ਚੈਸਟ ਇਨਫੈਕਸ਼ਨ ਹੋ ਗਈ ਔਰ 6-7 ਦਿਨ ਹਸਪੀਟਲ ਰਹਿਣਾ ਪਿਆ। ਨਾਲ ਥੋੜ੍ਹਾ ਹਾਰਟ ਅਟੈਕ ਆ ਗਿਆ। ਹੁਣ ਵੀ ਜ਼ਿਆਦਾ ਤੁਰਾਂ ਜਾਂ ਬੋਲਾਂ ਤਾਂ ਸਾਹ ਚੜ੍ਹਦਾ ਹੈ, ਪਰ ਫਿਰ ਵੀ ਅੱਜ 7 ਤਰੀਕ ਸੀ। ਮੈਂ ਆਪਣਾ ਫਰਜ਼ ਸਮਝ ਕੇ ਆਪਣੇ ਇਲਾਕੇ ਦੇ ਮੋਹਤਬਾਰ 2 ਦਿਨ ਪਹਿਲਾਂ ਇਹਨਾਂ ਨੂੰ ਬੇਨਤੀ ਕੀਤੀ, ਔਰ ਸਾਰੇ ਹੀ ਜਿਨ੍ਹਾਂ ਦੇ ਵਿੱਚ ਸਰਦਾਰ ਮਨਜੋਤ ਸਿੰਘ ਜੀ, ਦੀਪ ਸਿੰਘ ਸੇਵਾ ਦਲ, ਸਰਦਾਰ ਜੁਝਾਰ ਸਿੰਘ ਜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਡਾਕਟਰ ਮਨਦੀਪ ਸਿੰਘ ਜੀ ਭਾਈ ਕਨ੍ਹਈਆ ਵੈਲਫੇਅਰ ਸੁਸਾਇਟੀ, ਸਰਦਾਰ ਮਨਦੀਪ ਸਿੰਘ ਜੀ ਲੈਂਡ ਸੁਸਾਇਟੀ ਸਿੰਘ ਲੈਂਡ ਸੁਸਾਇਟੀ, ਸਰਦਾਰ ਅਵਤਾਰ ਸਿੰਘ ਜੀ ਸਿਕਰੀ, ਸਾਡਾ ਏਕਾ ਜਿੰਦਾਬਾਦ, ਇਹ ਸਾਰੀਆਂ ਜਥੇਬੰਦੀਆਂ ਅਤੇ ਹੋਰ ਜਿੰਨੇ ਵੀ ਗੁਰੂ ਪਿਆਰੇ ਆਪਣੇ ਗੁਰਸਿੱਖਾਂ ਦੇ ਨਾਲ ਜਿਹੜੇ ਬੰਦੀ ਹਨ ਉਹ ਪਿਆਰ ਰੱਖਦੇ ਅਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਇਸ਼ਟ ਮੰਨਦੇ ਹਨ, ਇਹ ਆਪਣਾ ਇਨਸਾਫ ਲੈਣ ਵਾਸਤੇ ਅੱਜ ਫਿਰ ਸ਼ਮੂਲੀਅਤ ਕਰਨਾ ਕੀਤੀ ਹੈ। ਔਰ ਦਾਸ ਇੱਕ ਬੇਨਤੀ ਕਰੇਗਾ, ਕਿਉਂਕਿ ਕਈ ਵਾਰੀ ਆਪਾਂ ਪਿੱਛੇ ਵੀ ਆਪਾਂ ਬੇਨਤੀ ਕੀਤੀ ਹੈ ਔਰ ਪਿੰਡਾਂ ਵਿੱਚ ਵੀ ਕਰ ਰਹੇ ਹਾਂ ਕਿ ਇੱਕ ਸਮਾਂ ਆਇਆ ਜਦੋਂ ਸਾਡੇ ਉੱਤੇ ਅਹਿਮਦ ਸ਼ਾਹ ਅਬਦਾਲੀ ਚੜ੍ਹ ਕੇ ਆਇਆ ਕੁੱਪ ਹਰੀੜੇ ਦੇ ਮੈਦਾਨ ਵਿੱਚ। ਉਸ ਨੇ ਅਚਾਨਕ ਸਿੰਘਾਂ ਉੱਤੇ ਹਮਲਾ ਕਰ ਦਿੱਤਾ। ਆਪ ਸਾਰਿਆਂ ਨੂੰ ਪਤਾ, ਜਿਹਦੇ ਵਿੱਚ 35,000 ਤੋਂ ਉੱਪਰ ਸਿੰਘ ਸਿੰਘਣੀਆਂ ਬੱਚੇ ਸ਼ਹੀਦ ਹੋਏ। ਜਦੋਂ ਉਸ ਨੇ ਹੱਲਾ ਕੀਤਾ, ਕੁਝ ਸਿੰਘ ਸਨ ਉਹ ਪਰਿਵਾਰਾਂ ਨੂੰ ਟੱਬਰਾਂ ਨੂੰ ਵੀ ਸਾਂਭਦੇ ਸਨ, ਅਤੇ ਉਸ ਵੇਲੇ ਸਰਦਾਰ ਚੜ੍ਹ ਸਿੰਘ ਨੇ ਜੱਸਾ ਸਿੰਘ ਆਹਲੂਵਾਲੀਆ ਅਤੇ ਹੋਰ ਮਿਸਲਾਂ ਜਿੰਨੀਆਂ ਵੀ ਸਨ ਇਕੱਠੀਆਂ ਹੋਈਆਂ, ਉਹਨਾਂ ਨੇ ਕਹਿਣਾ ਕੀਤਾ ਕਿ 4 ਚੁਫੇਰੇ ਆਪਾਂ ਜਿਹੜੀਆਂ 12 ਮਿਸਲਾਂ ਹੈ ਇਹ ਇਕੱਲੀ ਆਪਣੇ ਝੰਡੇ ਹੇਠ ਲੜ ਕੇ ਅਬਦਾਲੀ ਦੇ ਦੰਦ ਖੱਟੇ ਕਰਨ। ਪਰ ਸਰਦਾਰ ਚੜ੍ਹ ਸਿੰਘ ਨੇ ਜਦੋਂ ਇਹ ਸੁਝਾਅ ਦਿੱਤਾ, ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ ਉਸ ਨੇ ਕਹਿਣਾ ਕੀਤਾ, ਜੋ ਪੰਥ ਪ੍ਰਕਾਸ਼ ਵਿੱਚ ਲਿਖਣਾ ਕੀਤਾ, ਕਹਿੰਦੇ ਮਿਸਲ ਵੰਡ ਅਬ ਕਬ ਹੂੰ ਨਾ ਪਾਵੋ। ਕਹਿੰਦੇ ਹੁਣ ਆ ਜਿਹੜਾ ਸਮਾਂ ਹੈ ਇਹ ਵੀ ਮੈਂ ਸ਼ੁਕਰ ਚੱਕੀਆਂ ਆ, ਮੈਂ ਸ਼ਹੀਦ ਮਿਸਲਾਂ ਦਾ, ਮੈਂ ਕਨ੍ਹਈਆ ਮਿਸਲ ਦਾ ਸਰਦਾਰ ਹਾਂ, ਇਹ ਵੰਡ ਨਾ ਪਾਓ ਔਰ ਰਲ ਮਿਲ ਖੜ ਤੁਰਮ ਪੰਥ ਬਚਾਵੋ। ਇਸ ਵੇਲੇ ਆਪਣੀ ਹੋਂਦ ਨੂੰ ਬਚਾਉਣ ਦਾ ਸਾਡਾ ਇੱਕ ਇਹ ਮੌਕਾ ਹੈ, ਔਰ ਕਿਉਂਕਿ ਸਾਡੀ ਹੋਂਦ ਨੂੰ ਇਹ ਕਹਿ ਲਈਏ ਸਾਰਾ ਹੀ ਹਿੰਦੁਸਤਾਨ ਮਿਟਾਉਣ ਵਾਸਤੇ ਭਾਵੇਂ ਸਿੱਖ ਜਿਹੜੇ ਆ ਖੜਗ ਭੁਜਾ, ਜੇ ਦੇਸ਼ ਵਿੱਚ ਭੁੱਖਮਰੀ ਪੈਂਦੀ ਹੈ ਅਤੇ ਉਹਨਾਂ ਦਾ ਪੇਟ ਪੂਰਤੀ ਵਾਸਤੇ ਗ੍ਰੀਨ ਰੈਵੋਲੂਸ਼ਨ ਕਰਕੇ ਅਤੇ ਵਾਧੂ ਅੰਨ ਪੈਦਾ ਕਰ ਦਿੱਤਾ ਜਾਂਦਾ। ਜੇ ਕਿਤੇ ਆਪਾਂ ਦੇਖਦੇ ਜਿਸ ਵੇਲੇ ਚੌਧਰੀ ਸੀ ਔਰ ਫੌਜਾਂ ਦਾ ਮਾਲਕ ਔਰ ਮੁਖੀ ਸੀ ਜਰਨੈਲ ਸਰਦਾਰ ਹਰਬਖਸ਼ ਸਿੰਘ ਜੀ, ਜਦੋਂ ਉਸ ਨੇ ਕਹਿ ਦਿੱਤਾ ਕਿ ਇਹਨਾਂ ਕੋਲ ਪੈਟਰਨ ਟੈਂਕ ਹੈ, ਤੁਸੀਂ ਪਿੱਛੇ ਬਿਆਸ 'ਤੇ ਆ ਜਾਓ, ਉਸ ਨੇ ਹੁਕਮ ਮੰਨਣ ਤੋਂ ਨਾ ਕਰ ਦਿੱਤੀ। ਕਹਿਣ ਲੱਗੇ ਅੱਗੇ ਆਪਾਂ ਨਨਕਾਣਾ ਸਾਹਿਬ ਲਈ ਅਰਦਾਸਾਂ ਕਰਦੇ ਹਾਂ, ਹੁਣ ਆਪਾਂ ਦਰਬਾਰ ਸਾਹਿਬ ਅਤੇ ਬਾਕੀ ਗੁਰਧਾਮਾਂ ਲਈ ਅਰਦਾਸਾਂ ਕਰਿਆ ਕਰਾਂਗੇ, ਮੈਂ ਤੇਰਾ ਹੁਕਮ ਮੰਨਣ ਨੂੰ ਤਿਆਰ ਨਹੀਂ। ਔਰ ਥੋੜ੍ਹੇ ਜਿਹੇ ਹਥਿਆਰਾਂ ਦੇ ਨਾਲ ਔਰ ਥੋੜ੍ਹੇ ਸਿੰਘਾਂ ਦੇ ਨਾਲ ਅਸੀਂ ਦਿਲ ਲਾ ਕੇ ਔਰ ਆਪਾਂ ਨਿਸ਼ਾਵਰ ਕਰਕੇ ਉਹਨਾਂ ਨੇ ਯੁੱਧ ਕੀਤਾ, ਇਸ਼ੋਗਲ ਨਹਿਰ ਤੱਕ ਉਹਨਾਂ ਨੂੰ ਧੱਕ ਦਿੱਤਾ। ਕਹਿਣ ਤੋਂ ਭਾਵ ਸਿੰਘਾਂ ਦੇ ਵਿੱਚ ਇਹ ਜਿਹੜਾ ਬਲ ਹੈ ਇਹੀ ਇਹਨਾਂ ਨੂੰ ਰੜਕਦਾ ਹੈ। ਜਿਵੇਂ ਆਪਾਂ ਦੇਖਦੇ ਹਾਂ, ਇੱਕ ਵਾਰੀ ਇੱਕ ਜੱਟ ਅਤੇ ਬਾਣੀਆਂ ਦਾ ਮੁੰਡਾ ਲੜ ਪਏ, ਬਾਣੀਆਂ ਦਾ ਮੁੰਡਾ ਉੱਤੇ ਅਤੇ ਜੱਟ ਹੇਠਾਂ ਸੀਗਾ, ਉਹ ਹੇਠਾਂ ਪਿਆ ਰੋਈ ਜਾਵੇ। ਉਹ ਪੁੱਛਿਆ ਕਿਸੇ ਨੇ ਵੀ ਤੂੰ ਤਾਂ ਉੱਪਰ ਆ ਅਤੇ ਹੇਠਾਂ ਪਿਆ ਹੋਇਆ ਉਹ ਆ ਜਿਹਦਾ ਤੇਰਾ ਭੂੜ ਹੋਇਆ। ਕਹਿਣ ਲੱਗਾ ਰੋਂਦਾ ਮੈਂ ਇਸ ਕਰਕੇ ਆ ਵੀ ਜਦੋਂ ਇਹ ਹੇਠੋਂ ਨਿਕਲਿਆ ਇਸ ਨੇ ਮੇਰੀ ਖੈਰ ਨਹੀਂ ਛੱਡਣੀ, ਮੈਨੂੰ ਮਾਰਨਾ। ਔਰ ਉੱਤੇ ਪਿਆ ਰੋਈ ਜਾਂਦਾ।
ਸੋ ਇਸ ਪ੍ਰਕਾਰ ਪਤਾ ਨਹੀਂ ਇਹਨਾਂ ਨੂੰ ਕੀ ਡਰ ਹੈ। ਜਿੰਨਾ ਸਿੱਖ ਕੌਮ ਦਾ ਵਫਾਦਾਰ ਹੈ, ਜਿੰਨਾ ਸਿੱਖ ਦੇਸ਼ ਭਗਤ ਹੈ, ਜਿੰਨਾ ਸਿੱਖ ਆਪਣੇ ਅਕੀਦੇ ਅਤੇ ਗੁਰੂ ਦੇ ਪ੍ਰਤੀ ਦ੍ਰਿੜਤਾ ਰੱਖਦਾ ਹੈ, ਔਰ ਹੋਰ ਕੋਈ ਕੌਮ ਐਸੀ ਨਹੀਂ। ਸੋ ਇਸ ਕਰਕੇ ਸਾਡੀਆਂ 4 ਮੰਗਾਂ ਜਿਹੜੀਆਂ, ਜੇ ਉਹ ਗਲਤ ਹਨ ਤੇ ਟੇਬਲ ਤੇ ਬਹਿ ਕੇ ਦੱਸਣ ਵੀ ਆਹ ਭਾਈ ਤੁਹਾਡੀ ਮੰਗ ਜਿਹੜੀ ਹੈ ਗੈਰ ਵਾਜਬ ਹੈ, ਇਹ ਪੂਰੀ ਨਹੀਂ ਕੀਤੀ ਜਾ ਸਕਦੀ। ਸਾਰੀਆਂ ਜਿਹੜੀਆਂ ਮੰਗਾਂ ਕਾਨੂੰਨ ਦੇ ਅਧਿਕਾਰ ਵਿੱਚ ਹੈ ਔਰ ਉਸ ਅਧਿਕਾਰ ਖੇਤਰ ਵਿੱਚ ਹੈ, ਔਰ ਇਹ ਆਪਣੇ ਆਪ ਉਹਨਾਂ ਨੂੰ ਕਰ ਦੇਣਾ ਚਾਹੀਦਾ। ਨਹੀਂ ਤਾਂ ਆਪਾਂ ਸਾਰੇ ਜਿਵੇਂ ਕਹਿੰਦੇ ਹੁੰਦੇ ਆ ਵੀ ਪੰਜਾਬ ਦੇ ਜੰਮਿਆਂ ਨੂੰ ਨਿਤ ਮੁਹਿੰਮਾਂ। ਸੋ ਜਿਵੇਂ ਮੈਂ ਬੇਨਤੀ ਕਰਾਂਗਾ, ਉਧਰ ਵੀ ਆਪਣੇ ਇਲਾਕੇ ਸਾਰਿਆਂ ਨੂੰ ਕੀਤੀ ਆ ਭਾਈ, ਹਰ ਘਰ ਦਾ ਇੱਕ ਪ੍ਰਾਣੀ ਜ਼ਰੂਰ ਹਫ਼ਤੇ ਵਿੱਚ 10 ਦਿਨੀ ਜਥਾ ਬਣਾ ਕੇ ਤੇ ਇਸ ਕੌਮੀ ਇਨਸਾਫ ਮੋਰਚੇ ਵਿੱਚ ਆਪਣੀ ਹਾਜ਼ਰੀ ਭਰਿਆ ਕਰੋ। ਤਦ ਹੀ ਆਪਾਂ ਗੁਰੂ ਨੂੰ ਮੱਥਾ ਟੇਕਿਆ, ਗੁਰੂ ਦੀ ਬਾਣੀ ਪੜ੍ਹੀ, ਗੁਰੂ ਦਾ ਭੈ ਭਾਵਨੀ ਅਦਬ ਸਤਿਕਾਰ ਤਦ ਹੀ ਰਹਿ ਸਕਦਾ ਹੈ। ਜੇ ਇਸੇ ਪ੍ਰਕਾਰ ਆਪਾਂ ਇਹਦੇ ਵਿੱਚ ਸਫਲਤਾ ਨਾ ਪ੍ਰਾਪਤ ਕਰ ਸਕੇ, ਇਹਨਾਂ ਦੇ ਹੌਸਲੇ ਹੋਰ ਵੱਧ ਜਾਣਗੇ। ਸੋ ਇਸ ਕਰਕੇ ਸਾਰੀਆਂ ਕਿਸਾਨ ਜਥੇਬੰਦੀਆਂ, ਸਾਰੀਆਂ ਇਸੇ ਪ੍ਰਕਾਰ ਛੋਟੀਆਂ ਮੋਟੀਆਂ ਜਿੰਨੀਆਂ ਵੀ ਜਥੇਬੰਦੀਆਂ, ਉਹ ਆਪਣੇ ਮਤਭੇਦ ਭੁਲਾ ਕਰਕੇ ਤੇ ਜ਼ਰੂਰ ਇਸ ਕੌਮੀ ਇਨਸਾਫ ਮੋਰਚੇ ਵਿੱਚ ਆਪਣੀ ਹਾਜ਼ਰੀ ਲਵਾਉਣ। ਸੋ ਦਾਸ ਫਿਰ ਆਪ ਜੀ ਨੂੰ ਆਸ਼ਵਾਸਨ ਦਵਾਉਂਦਾ ਹੈ ਕਿ ਮੈਂ ਪਹਿਲਾਂ ਵੀ ਨਾਲ ਸੀ, ਉੱਥੇ ਪਹਿਲਾਂ ਮੰਥਨ ਮੀਟਿੰਗ 2 ਦਿਨ ਹੁੰਦੀ ਰਹੀ, ਫਿਰ ਉਸ ਤੋਂ ਬਾਅਦ ਮੋਰਚਾ ਲੱਗਿਆ ਗੁਰਦੁਆਰਾ ਰਾਮਪੁਰ ਖੇੜਾ ਸਾਹਿਬ ਵਿਖੇ। ਮੰਥਨ ਮੀਟਿੰਗ ਚੰਗੀ ਤਰ੍ਹਾਂ 2 ਦਿਨ ਵਿਚਾਰ ਕਰਨ ਤੋਂ ਉਪਰੰਤ ਤਾਂ ਤੇ ਇਸੇ ਪ੍ਰਕਾਰ ਦਾਸ ਅਤੇ ਸਾਰਾ ਸਾਡਾ ਇਲਾਕਾ ਜਿਹੜਾ ਹੈ, ਔਰ ਤਕਰੀਬਨ 3 ਦਿਨ ਪਹਿਲਾਂ ਆਪਾਂ ਇਹਨਾਂ ਨੂੰ ਬੇਨਤੀ ਕੀਤੀ ਸੀ, ਔਰ ਤਕਰੀਬਨ ਅੱਜ 150 ਤੋਂ ਉੱਪਰ ਛੋਟੇ ਵਹੀਕਲ ਹੈ, 3 ਬੱਸਾਂ ਸਾਰੀਆਂ ਭੜ ਕੇ ਜਿਹੜੀਆਂ ਉਹ ਇਸ ਮੋਰਚੇ ਵਿੱਚ ਸ਼ਮੂਲੀਅਤ ਕਰਨ ਵਾਸਤੇ ਹਾਜ਼ਰ ਹੋਈਆਂ, ਔਰ ਇਹ ਹਾਜ਼ਰੀ ਪ੍ਰਵਾਨ ਕਰਨੀ। ਬਾਕੀ ਜੋ ਵੀ ਸੇਵਾ ਹੋਵੇਗੀ ਸਾਡੇ ਪ੍ਰਬੰਧਕਾਂ ਵੱਲੋਂ ਤੇ ਉਹ ਹਰ ਤਰ੍ਹਾਂ ਨਾਲ ਕਰਨ ਨੂੰ ਤਿਆਰ ਹੈ। ਨਾਲ ਸੰਗਤਾਂ ਪ੍ਰਤੀ ਬੇਨਤੀ ਹੈ ਕਿ ਜੋ ਸਟੇਜ ਦੇ ਉੱਤੋਂ ਸਾਨੂੰ ਸਟੇਜ ਸਕੱਤਰ ਸਾਹਿਬ ਬਾਪੂ ਜੀ ਜਾਂ ਹੋਰ ਜਿਹੜੇ ਵੀ ਪ੍ਰਬੰਧਕ ਹੈ ਅਨੁਸ਼ਾਸਨ ਬਣਾਉਣ ਵਾਸਤੇ ਕਹਿੰਦੇ ਆ, ਉਹ ਆਪਾਂ ਨੂੰ ਜ਼ਰੂਰ ਉਸ ਅਨੁਸ਼ਾਸਨ ਵਿੱਚ ਰਹਿਣਾ ਚਾਹੀਦਾ, ਕਿਉਂਕਿ ਜਿੱਥੇ ਸਾਡੀ ਕੌਮ ਵਿੱਚ ਜੋਸ਼ ਹੈ ਉੱਥੇ ਨਾਲ ਹੋਸ਼ ਨੂੰ ਨਾਲ ਮਿਲਾ ਕੇ ਚੱਲਣਾ ਹੈ, ਤਾਂ ਜੋ ਜੋਸ਼ ਤੇ ਹੋਸ਼ ਦਾ ਸੁਮੇਲ ਹੋ ਕੇ ਤੇ ਫਿਰ ਆਪਾਂ ਕਾਨੂੰਨੀ ਮਾਰ ਵੀ ਜਿਹੜੇ ਆ, ਕੱਲ੍ਹ ਵੀ ਆਪ ਜੀ ਦੇ ਨਾਲ ਦੇਖੋ ਸਾਰੀ ਕੌਮ ਖੜੀ ਆ, ਵਕੀਲ ਵੀ ਖੜੇ ਆ, ਕਿਸਾਨ ਵੀ ਖੜੇ ਆ, ਸਾਰਾ ਇੱਕ ਇੱਕ ਗੁਰਸਿੱਖ ਬੱਚੇ ਖੜੇ ਆ। ਇਸ ਕਰਕੇ ਆਪਾਂ ਨੂੰ ਪੂਰਨ ਆਸ ਹੈ, ਜਿੱਥੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਛਤਰ ਛਾਇਆ ਹੇਠ ਇਹ ਮੋਰਚਾ ਸੰਗਤ ਦੇ ਰੂਪ ਵਿੱਚ ਲੱਗਾ, ਔਰ ਬਾਪੂ ਜੀ ਔਰ ਸਰਦਾਰ ਆਪਣੇ ਦੂਸਰਾ ਬਠਿੰਡਾ ਜੀ ਭਾਈ ਬਲਵਿੰਦਰ ਸਿੰਘ ਔਰ ਇਹ ਸਾਰੇ ਪਾਲ ਸਿੰਘ ਜੀ ਫਰਾਂਸ, ਔਰ ਕਹਿੰਦੇ ਸਨ ਕਿ ਜਿਹੜਾ ਵੀ ਫੈਸਲਾ ਹੋਏਗਾ ਸੰਗਤ ਦੀ ਸਲਾਹ ਦੇ ਨਾਲ ਹੋਵੇਗਾ, ਬੜਾ ਪਾਰਦਰਸ਼ੀ ਹੋਵੇਗਾ, ਕਿਸੇ ਨਾਲ ਅੰਦਰ ਬੈਠ ਕੇ ਗੁਪਤ ਮੀਟਿੰਗ ਕਰਕੇ ਕੋਈ ਫੈਸਲਾ ਨਹੀਂ ਲਿਆ ਜਾਵੇਗਾ। ਤੁਹਾਡੀ ਸਾਰਿਆਂ ਦੀ ਗਿਆਤ ਵਿੱਚ ਲਿਆ ਕੇ ਤੁਹਾਡੀ ਸਹਿਮਤੀ ਦੇ ਨਾਲ ਉਹ ਫੈਸਲਾ ਲਿਆ ਜਾਵੇਗਾ। ਸੋ ਮੇਰੀ ਫਿਰ ਹੱਥ ਜੋੜ ਕੇ ਬੇਨਤੀ ਹੈ ਕਿ ਵੱਧ ਤੋਂ ਵੱਧ ਸੰਗਤਾਂ ਲੈ ਕਰਕੇ ਇਸ ਮੋਰਚੇ ਨੂੰ ਸਹਿਯੋਗ ਦਿਓ, ਤਾਂ ਜੋ ਅੰਨੀ ਬੋਲੀ ਸਰਕਾਰ ਜਿਹੜੀ ਆ ਉਹਦੇ ਕੰਨਾਂ ਤੱਕ ਸਾਡੀ ਇਨਸਾਫ ਲੈਣ ਦੀ ਜੋ ਗੁਹਾਰ ਹੈ, ਜੋ ਮੰਗ ਹੈ, ਉਹ ਪਹੁੰਚ ਸਕੇ। ਸੋ ਦਾਸ ਇੰਨੀਆਂ ਬੇਨਤੀਆਂ ਕਰਦਾ ਆਪ ਜੀ ਦੇ ਪਾਸੋਂ ਖਿਮਾ ਦਾ ਜਾਚਕਾ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਆਪ ਜੀ ਨੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜਾ, ਉਹਨਾਂ ਪਾਸੋਂ ਮੋਰਚੇ ਦੇ ਸੰਬੰਧ ਦੇ ਵਿੱਚ ਅਤੇ ਗੁਰਮਤਿ ਦੀ ਰੋਸ਼ਨੀ ਦੇ ਵਿੱਚ ਵਿਚਾਰਾਂ ਸਰਵਣ ਕੀਤੀਆਂ ਕਿ ਇਹ ਅਕਿਰਤ ਘਣ ਸਰਕਾਰਾਂ ਜਦੋਂ ਮੌਕਾ ਹੁੰਦਾ ਹੈ ਉਦੋਂ ਸਿੱਖਾਂ ਨੂੰ ਜਿਹੜਾ ਸ਼ਾਬਾਸ਼ ਦੇ ਕੇ ਅੱਗੇ ਕਰ ਦਿੰਦੀਆਂ, ਮੁੜ ਕੇ ਫਿਰ ਇਹਨਾਂ ਨੂੰ ਜਰਾਇਮ ਪੇਸ਼ਾ ਕਹਿੰਦੀਆਂ ਹੈਗੀਆਂ।
ਸੋ ਇਹੋ ਜਿਹੇ ਸਰਕਾਰਾਂ ਤੋਂ ਸਾਨੂੰ ਜਿਹੜਾ ਹੈ ਇਹ ਸਭ ਸਿੱਖ ਲੈਣਾ ਚਾਹੀਦਾ ਹੈ ਕਿ ਇਹਨਾਂ ਨੇ ਸਾਨੂੰ ਕੁਝ ਨਹੀਂ ਦੇਣਾ, ਇਸ ਆਪਣੇ ਬਲ ਦੇ ਨਾਲ ਹੀ ਆਪਾਂ ਜਿਹੜਾ ਲੈਣਾ ਹੈਗਾ, ਆਪਣੇ ਬਲ ਦੇ ਨਾਲ ਹੀ ਲੈਣਾ ਹੈਗਾ। ਮੈਂ ਤੁਹਾਨੂੰ ਦੱਸਦਾ, ਇੱਕ ਦਿਨ ਮੈਂ ਵੀਡੀਓ ਦੇਖ ਰਿਹਾ ਸੀ YouTube 'ਤੇ ਇਹਨਾਂ ਦੀ, ਅਤੇ ਇਹ ਜਦੋਂ ਆਹ ਅੱਤਵਾਦ ਦਾ ਜ਼ੋਰ ਚੱਲਿਆ ਹੈ, ਇਹਨਾਂ ਸਰਕਾਰਾਂ ਨੇ ਇਹਨਾਂ ਨੂੰ ਵੀ ਨਹੀਂ ਬਖਸ਼ਿਆ, ਇਹਨਾਂ ਨੂੰ ਵੀ ਬਹੁਤ ਤਸੀਹੇ ਅਤੇ ਤਸ਼ੱਦਦ ਕੀਤਾ ਇਹਨਾਂ 'ਤੇ ਵੀ। ਸੋ ਜਿਹੜਾ ਕਿ ਬਹੁਤ ਹੀ ਸ਼ਰਮਨਾਕ ਹੈਗਾ, ਇਹੋ ਜਿਹੇ ਮਹਾਂਪੁਰਖਾਂ 'ਤੇ ਜਿਹੜੇ ਨਾਮ ਅਭਿਆਸੀਏ। ਅਤੇ ਰਾਮਪੁਰ ਖੇੜੇ ਦੇ ਵਿੱਚ ਮੈਂ ਦੇਖਿਆ ਜੇ ਗੁਰਮਤਿ ਹੈ ਇਸ ਸਮੇਂ ਤਾਂ ਕੇਵਲ ਅਤੇ ਕੇਵਲ ਰਾਮਪੁਰ ਖੇੜੇ ਦੇ ਵਿੱਚ ਹੈਗਾ। ਲੰਗਰ ਦੀ ਮਰਿਆਦਾ ਪੂਰੀ, ਜੋ ਵੀ ਮਰਿਆਦਾ ਹੁੰਦੀ ਹੈ ਦਰਬਾਰ ਸਾਹਿਬ ਦੀ, ਉਹ ਤੁਸੀਂ ਰਾਮਪੁਰ ਖੇੜੇ ਜਾ ਕੇ ਦੇਖੋ, ਉੱਥੇ ਮਿਲਦੀ ਹੈ, ਕਿਉਂਕਿ ਉੱਥੇ ਬਹੁਤ ਹੀ ਵੱਡੇ ਮਹਾਂਪੁਰਸ਼ ਸੰਤ ਬਾਬਾ ਹਰਨਾਮ ਸਿੰਘ ਜੀ ਜਿਹੜਿਆਂ ਨੇ ਕਿ ਉੱਥੇ ਵਸਾਇਆ ਸੀਗਾ, ਅਤੇ ਉੱਥੇ ਗੁਰਬਾਣੀ ਦੇ ਪ੍ਰਵਾਹ ਚਲਾਏ ਹੈਗੇ। ਅਤੇ ਉਹ ਜਦੋਂ ਵੀ ਪੰਥ ਨੂੰ ਭੀੜ ਪਈ ਹੈਗੀ, ਹਮੇਸ਼ਾ ਉਹ ਜਥੇ ਲੈ ਕੇ ਉੱਥੇ ਪਹੁੰਚਦੇ ਰਹੇ ਹੈਗੇ। ਸੰਤ ਬਾਬਾ ਕਰਤਾਰ ਸਿੰਘ ਜੀ, ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਬਕਾਇਦਾ ਉਹਨਾਂ ਕੋਲ ਆ ਕੇ ਉਹਨਾਂ ਦੀ ਪ੍ਰਵਾਨਗੀ ਲੈਂਦੇ ਸੀ, ਉਹਨਾਂ ਦੇ ਨਾਲ ਵਿਚਾਰ ਵਟਾਂਦਰਾ ਕਰਾ ਕੇ ਤਾਂ ਜਿਹੜਾ ਕਾਰਜ ਕਰਦੇ ਸੀਗੇ। ਉਸ ਸਥਾਨ ਤੋਂ ਬਿਲਕੁਲ ਉਹੀ ਰੂਪ ਜਿਹੜਾ ਹੈ ਸੰਤ ਬਾਬਾ ਸੇਵਾ ਸਿੰਘ ਜੀ ਹੈ, ਜਿਹੜੇ ਕਿ ਹੁਣ ਵੀ ਉਸ ਤਰ੍ਹਾਂ ਅਗਵਾਈ ਕਰ ਰਹੇ ਹੈਗੇ। ਸੋ ਅਸੀਂ ਇਹਨਾਂ ਦੇ ਬੜੇ ਧੰਨਵਾਦੀ ਹਾਂ, ਜਿਹੜੇ ਕਿ ਸਿਹਤ ਨਾ ਠੀਕ ਨਾ ਹੋਣ ਦੇ ਬਾਵਜੂਦ ਵੀ 7 ਤਰੀਕ ਨੂੰ ਵੀ ਇੱਥੇ ਅਗਵਾਈ ਦੇ ਵਿੱਚ ਪਹੁੰਚੇ ਹੈਗੇ, ਮੋਰਚਾ ਲਗਵਾ ਕੇ ਗਏ ਹੈ ਅਤੇ ਹੁਣ ਫੇਰ ਆਏ ਹੈਗੇ। ਸੋ ਸਾਰੀਆਂ ਸੰਗਤਾਂ ਦਾ ਅਤੇ ਸੰਤ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਅਤੇ ਆਸ ਕਰਦੇ ਹਾਂ ਕਿ ਇਸ ਤਰ੍ਹਾਂ ਹੀ ਜਿਹੜਾ ਮੋਰਚੇ ਨੂੰ ਸਹਿਯੋਗ ਦੇਣਗੇ। ਅੱਜ ਵੀ ਬਹੁਤ ਵੱਡੀ ਸੰਗਤ ਲੈ ਕੇ ਇੱਥੇ ਪਹੁੰਚੇ ਹੈ, ਸੋ ਉਹਨਾਂ ਸਾਰੀਆਂ ਸੰਗਤਾਂ ਦਾ ਵੀ ਬਹੁਤ ਬਹੁਤ ਧੰਨਵਾਦ। ਅਤੇ ਹੁਣ ਇਹਨਾਂ ਦੇ ਨਾਲ ਭਾਈ ਹਰਦੀਪ ਸਿੰਘ ਜੀ ਅਰਗੇਵਾਲ ਤੋਂ ਜਿਹੜੇ ਉਹ ਆਏ ਹੈਗੇ, ਉਹ 2 ਮਿੰਟ ਲਈ ਆਪਣੇ ਵਿਚਾਰ ਸਰਵਣ ਕਰਨਗੇ। ਉਹਨਾਂ ਤੋਂ ਪਹਿਲਾਂ ਮੈਂ ਬੇਨਤੀ ਕਰ ਦੇਵਾਂ, ਬੀਬੀ ਬਲਵਿੰਦਰ ਕੌਰ ਮਾਨਦਲ ਤੋਂ, ਉਹ ਸੇਰੀਆ ਵੇਟ ਪਿੰਡ ਤੋਂ ਜਿਹੜੇ ਹੈ ਸੰਗਤਾਂ ਵਾਸਤੇ ਬਹੁਤ ਲੰਗਰ ਪਾਣੀ ਦੇ ਵਾਸਤੇ ਰਾਸ਼ਨ ਲੈ ਕੇ ਆਈਆਂ ਹਨ। ਅਤੇ ਇਸ ਤਰ੍ਹਾਂ ਹੀ ਪਿੰਡ ਬਹਾਦਰਪੁਰ, ਬਲਾਕ ਬੁਢਲਾਡਾ, ਜ਼ਿਲ੍ਹਾ ਮਾਨਸਾ ਤੋਂ 20 ਸਿੰਘ, ਇਹ ਵਾਰੀ ਜਿਹੜੇ ਹੈ ਹਫ਼ਤੇ ਬਾਅਦ ਵਾਰੀ 20 ਸਿੰਘ ਜਿਹੜੇ ਆਉਂਦੇ ਹੈਗੇ। ਉਹ ਦੁਬਾਰੇ ਅੱਜ 20 ਸਿੰਘ ਜਿਹੜੇ ਪਹੁੰਚੇ ਹੈਗੇ, ਪਹਿਲਿਆਂ ਨੂੰ ਵਾਪਸ ਭੇਜਤਾ ਅਤੇ ਅਗਲੇ ਆ ਗਏ। ਸੋ ਇਸ ਤਰ੍ਹਾਂ ਆਪਾਂ ਸਾਰਿਆਂ ਨੇ ਪਿੰਡਾਂ ਵਾਲਿਆਂ ਨੇ ਕਰਨਾ ਹੈਗਾ। ਇੱਥੇ ਟੈਂਟ ਲਗਾਏ ਹੋਏ ਆ ਉਹਨਾਂ ਨੇ, ਅਤੇ ਨਾਲ ਇਹ 20 ਕੱਟੇ ਆਟਾ ਅਤੇ 20 ਕੱਟੇ ਕਣਕ ਅਤੇ 7 ਕੱਟੇ ਜਿਹੜੇ ਹੈ ਖੰਡ ਚੀਨੀ ਦੇ, ਅਤੇ 1 ਬੋਰੀ ਚਾਹ ਦੀ, ਅਤੇ ਹੋਰ ਸਬਜ਼ੀਆਂ ਰਸਾਂ ਲੈ ਕੇ ਆਈਆਂ। ਸੋ ਇਹਨਾਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਅਤੇ ਸਾਡੇ ਕੋਲ ਸੰਗਤਾਂ ਵੱਲੋਂ ਬੇਅੰਤ ਜਿਹੜੀ ਹੈ ਮੋਰਚੇ ਨੂੰ ਸਫਲਤਾ ਵਾਸਤੇ ਮਾਇਆ ਆ ਰਹੀ ਹੈ। ਭਾਈ ਹਰਜੀਤ ਸਿੰਘ ਜੀ, ਭਾਨ ਸਿੰਘ ਜੀ ਪਿੰਡ ਗਿੱਲ ਲੁਧਿਆਣਾ ਤੋਂ 5000 ਰੁਪਏ, ਤਲੋਚਨ ਸਿੰਘ ਜੀ ਹੁਸ਼ਿਆਰਪੁਰ ਤੋਂ 500 ਰੁਪਏ, ਮਨਜੀਤ ਸਿੰਘ ਨਵਾਂਗਾঁव 500 ਰੁਪਏ, ਸੁਰੇਸ਼ ਕੁਮਾਰ ਜੀ 200 ਰੁਪਏ, ਗੁਪਤ ਸੇਵਾ 100 ਰੁਪਏ, ਗੁਰਕਵਾਲ ਸਿੰਘ 200 ਰੁਪਏ, ਜਸਵੰਤ ਸਿੰਘ 500 ਰੁਪਏ, ਅਮਨਪ੍ਰੀਤ ਸਿੰਘ 100 ਰੁਪਏ, ਜਸਵੀਰ ਕੌਰ 500 ਰੁਪਏ, ਗੁਪਤ ਸੇਵਾ 500 ਰੁਪਏ। ਅਤੇ ਹੋਰ ਜਿਹੜੇ ਵੀ ਵੀਰ ਸੇਵਾਵਾਂ ਦੇ ਰਹੇ ਹੈ, ਮਾਇਆ ਦੇ ਰਹੇ ਹੈ, ਉਹਨਾਂ ਦੇ ਚਰਨਾਂ 'ਚ ਬੇਨਤੀ ਕਿ ਇੱਥੇ ਰਸੀਦ ਕਟਾਈ ਜਾਵੇ ਅਤੇ ਹੋਰ ਕਿਸੇ ਨੂੰ ਮਾਇਆ ਨਾ ਦਿੱਤੀ ਜਾਵੇ। ਕਿ ਬਾਹਰ ਸਾਡਾ ਦਫ਼ਤਰ ਲੱਗਿਆ ਹੈ ਕੌਮੀ ਇਨਸਾਨ ਮੋਰਚੇ ਦਾ, ਉੱਥੇ ਮਾਇਆ ਦੇ ਕੇ ਰਸੀਦ ਜ਼ਰੂਰ ਪ੍ਰਾਪਤ ਕਰਨ। ਸੋ ਸਾਰੀਆਂ ਸੰਗਤਾਂ ਦਾ ਜਿਨ੍ਹਾਂ ਨੇ ਸੇਵਾਵਾਂ ਕੀਤੀਆਂ ਹੈ, ਬਹੁਤ ਬਹੁਤ ਧੰਨਵਾਦ। ਗੁਰੂ ਸਾਹਿਬ ਚੜ੍ਹਦੀ ਕਲਾ ਵਾਲਾ ਗੁਰਸਿੱਖੀ ਜਨ ਬਖਸ਼ਣ। ਅਤੇ ਆਓ ਹੁਣ ਭਾਈ ਹਰਦੀਪ ਸਿੰਘ ਪਾਸੋਂ ਆਪਾਂ 2 ਮਿੰਟ ਲਈ ਵਿਚਾਰਾਂ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਜਹਾਨ ਦੇ ਵਾਲੀ, ਚੌਰ ਤਖਤ ਦੇ ਮਾਲਕ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਗੋਦ ਦੇ ਵਿੱਚ ਜੁੜ ਕੇ ਬੈਠੇ ਹੋਏ ਗੁਰੂ ਰੂਪ ਪਿਆਰੇ ਸਾਧ ਸੰਗਤ ਜੀ, ਸੰਤ ਬਾਬਾ ਸੇਵਾ ਸਿੰਘ ਜੀ ਇੱਥੇ ਬਿਰਾਜਮਾਨ, ਗੁਰੂ ਰੂਪ ਬਹੁਤ ਹੀ ਪਿਆਰੀ ਸਤਿਕਾਰਯੋਗ ਸਾਧ ਸੰਗਤ ਜੀ, ਬੜੀਆਂ ਰੰਗੀਆਂ ਰੂਹਾਂ ਬੈਠੀਆਂ ਇੱਥੇ, ਜਿੱਥੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਬੈਠੇ ਆ। ਮੇਰੀਆਂ ਮਾਵਾਂ, ਭੈਣਾਂ ਤੇ ਭਾਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ ਸਾਹਿਬ, ਸਾਰੀ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ
ਸੰਤ ਬਾਬਾ ਸੇਵਾ ਸਿੰਘ ਜੀਆਂ ਦੀ ਰਹਿਨੁਮਾਈ ਹੇਠ ਇਲਾਕੇ ਦੀ ਜਿਹੜੀ ਸੰਗਤ ਆ ਉਹਨਾਂ ਦੇ ਸਨੇਹੇ ਦੇ ਉੱਤੇ ਬਹੀਰਾਂ ਕੱਤ ਕੇ ਉਹਨਾਂ ਦੇ ਸਨੇਹ ਦੇ ਉੱਤੇ ਇਸ ਕੌਮੀ ਇਨਸਾਫ ਮੋਰਚੇ ਦੇ ਉੱਤੇ ਪਹੁੰਚੀ ਆ, ਜਿੱਥੇ ਮੈਂ ਧੰਨਵਾਦ ਕਰਦਾ ਸੰਤ ਬਾਬਾ ਸੇਵਾ ਸਿੰਘ ਜੀ ਦਾ, ਜਿਨ੍ਹਾਂ ਦੇ ਰਾਹੀਂ ਸਾਨੂੰ ਇਸ ਸੇਵਾ ਦੇ ਵਿੱਚ ਆਉਣ ਦਾ ਮੌਕਾ ਮਿਲਿਆ, ਇਸ ਸੰਘਰਸ਼ ਦੇ ਵਿੱਚ ਆਉਣ ਦਾ ਮੌਕਾ ਮਿਲਿਆ। ਮੈਂ 2 ਲਾਈਨਾਂ ਉਹਨਾਂ ਯੋਧਿਆਂ ਦੇ ਸੰਬੰਧ ਦੇ ਵਿੱਚ ਕਹੂੰਗਾ ਜਿਹੜੇ ਯੋਧੇ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਆ। ਕੌਮ ਪੂਜਦੀ ਰਹੂ ਉਹਨਾਂ ਯੋਧਿਆਂ ਨੂੰ, ਕੌਮ ਪੂਜਦੀ ਰਹੂ ਉਹਨਾਂ ਯੋਧਿਆਂ ਨੂੰ ਜਿਹੜੇ ਆਪਣਾ ਅੱਜ ਸਾਡੇ ਕੱਲ੍ਹ ਲਈ ਬਾਰ ਗਏ ਨੇ। ਕੌਮ ਪੂਜਦੀ ਰਹੂ ਉਹਨਾਂ ਯੋਧਿਆਂ ਨੂੰ ਜਿਹੜੇ ਆਪਣਾ ਅੱਜ ਸਾਡੇ ਕੱਲ੍ਹ ਲਈ ਬਾਹਰ ਗਏ ਨੇ। ਆਪ ਰਹਿ ਕੇ ਜੇਲ੍ਹਾਂ ਦੀਆਂ ਕਾਲ ਕੋਠੜੀਆਂ ਵਿੱਚ ਕੌਮ ਦਾ ਨਾਂ ਇਤਿਹਾਸ ਦੇ ਪੰਨਿਆਂ ਤੇ ਚਾੜ ਗਏ ਨੇ। ਆਪ ਰਹਿ ਕੇ ਜੇਲ੍ਹਾਂ ਦੀਆਂ ਕਾਠ ਕੋਠੜੀਆਂ ਦੇ ਵਿੱਚ ਕੌਮ ਦਾ ਨਾਂ ਇਤਿਹਾਸ ਦੇ ਪੰਨਿਆਂ ਤੇ ਚਾੜ ਗਏ ਨੇ। ਹਰਦੀਪ ਸਿੰਘਾ ਚੁੰਮ ਕੇ ਰੱਸੇ ਫਾਂਸੀਆਂ ਦੇ, ਕੌਮ ਉੱਤੋਂ ਸੋਹਣੀਆਂ ਸੁੰਦਰ ਜਵਾਨੀਆਂ ਬਾਹਰ ਗਏ ਨੇ। ਹਰਦੀਪ ਸਿੰਘਾ ਚੁੰਮ ਕੇ ਰੱਸੇ ਫਾਂਸੀਆਂ ਦੇ, ਕੌਮ ਉੱਤੇ ਸੋਹਣੀਆਂ ਸੁੰਦਰ ਜਵਾਨੀਆਂ ਬਾਹਰ ਗਏ ਨੇ। ਆਪਾਂ ਉਹਦਾ ਯੋਧਿਆਂ ਨੂੰ ਸਾਡਾ ਸਤਿਕਾਰ ਆ ਜਿਹੜੇ ਆਪਣੀਆਂ ਜਵਾਨੀਆਂ ਜੇਲ੍ਹਾਂ ਦੀਆਂ ਕਾਲ ਕੋਠੜੀਆਂ ਦੇ ਵਿੱਚ ਅੱਜ ਆਪਾਂ ਜਿਸ ਕੌਮੀ ਸੰਘਰਸ਼ ਮੋਰਚੇ ਦੇ ਵਿੱਚ ਬੈਠੇ ਆ, ਇਸ ਗੱਲ ਦਾ ਸੁਨੇਹਾ ਤੁਹਾਡਾ ਪੂਰੇ ਵਰਲਡ ਦੇ ਵਿੱਚ, ਪੂਰੇ ਹਿੰਦੁਸਤਾਨ ਦੇ ਵਿੱਚ ਨਹੀਂ, ਪੂਰੇ ਵਰਲਡ ਦੇ ਵਿੱਚ ਤੁਹਾਡਾ ਸੁਨੇਹਾ ਜਾਣਾ ਆ ਕਿ ਇੱਕ ਤੁਸੀਂ ਕੌਮ ਆ ਜਿਹੜੀ ਸਜ਼ਾਵਾਂ ਪੂਰੀਆਂ ਕਰਨ ਤੋਂ ਬਾਅਦ ਦੇ ਵਿੱਚ ਵੀ ਜੇਲ੍ਹਾਂ 'ਚ ਡੱਕੀ ਆ। ਕੋਈ ਹੋਰ ਕੌਮ ਇਹੋ ਜਿਹੀ ਨਹੀਂ ਕਿ ਜਿਹਦੀ ਸਜ਼ਾ ਪੂਰੀ ਹੋ ਗਈ ਹੋਵੇ ਤੇ ਉਹਨੂੰ ਜੇਲ੍ਹ ਤੋਂ ਰਿਹਾ ਨਾ ਕੀਤਾ ਜਾਵੇ। ਇੱਕ ਸਾਡੀ ਸਿੱਖ ਕੌਮ ਆ ਕਿ ਜਿਹੜੀ ਜਾਣੀ ਕਿ ਸਜ਼ਾ ਵੀ ਪੂਰੀ ਹੋ ਚੁੱਕੀ ਆ, ਫਿਰ ਇਹਨਾਂ ਨੇ ਜੇਲ੍ਹ 'ਚ ਡੱਕੀ ਹੋਈ ਆ। ਇਹ ਜਿਹੜਾ ਸੰਘਰਸ਼ ਆ ਅੱਜ ਅਸੀਂ ਇਸੇ ਤਰ੍ਹਾਂ ਹਨੇਰੇ 'ਚ ਜ਼ਿੰਦਗੀ ਜੀ ਰਹੇ ਆ। ਇਹ ਸਮਾਂ ਆ ਗਿਆ ਇੱਕ ਲੜਾਈ ਲੜਨ ਦਾ। ਅਸੀਂ ਆਪਣੇ ਦੇਸ਼ ਦੇ ਵਿੱਚ ਗੁਲਾਮ ਹਾਂ। ਸਿਰਫ ਤੇ ਸਿਰਫ ਸਾਨੂੰ ਇਹ ਜੱਜਮੈਂਟ ਨਹੀਂ ਹੋਣ ਦਿੰਦੇ ਕਿਉਂਕਿ ਕੁਝ ਜਿਹੜੀਆਂ ਪਾਰਟੀਆਂ ਰਾਜ ਕਰਦੀਆਂ ਆ, ਜਿਹੜੇ ਬੰਦੇ ਰਾਜ ਕਰਦੇ ਆ, ਉਹ ਸਾਡੇ ਵਿੱਚੋਂ ਕੁਝ ਬੰਦੇ ਲੈ ਕੇ ਨਾਲ ਰਾਜ ਤੇ ਬਹਾਲ ਲੈਂਦੇ ਆ। ਪਰ ਜਿਹੜਾ ਸਾਡਾ ਇਨਸਾਫ ਆ ਉਹਨੂੰ ਇਸੇ ਹੀ ਤਰ੍ਹਾਂ ਕਾਲੇ ਧੱਬਿਆਂ ਦੇ ਨਾਲ ਇਹਨਾਂ ਨੇ ਦੱਬਿਆ ਆ। ਔਰ ਸਭ ਤੋਂ ਦੱਬ ਹੋਈ ਬੇਇਨਸਾਫੀ ਜਿਹੜੀ ਹੋ ਰਹੀ ਆ ਆਜ਼ਾਦੀ ਤੋਂ ਬਾਅਦ 'ਚ ਜੇ ਹੋ ਰਹੀ ਆ ਤਾਂ ਇੱਕ ਸਿੱਖ ਕੌਮ ਦੇ ਨਾਲ ਹੋ ਰਹੀ ਆ। ਇਸ ਕਰਕੇ ਸਾਰੇ ਹੀ ਜਿਹੜੇ ਆਉਣ ਵਾਲੇ ਜਿਹੜੇ ਸਾਡੀਆਂ ਨੌਜਵਾਨ ਪੀੜ੍ਹੀਆਂ ਆ ਉਹਨਾਂ ਨੂੰ ਇਸ ਗੱਲ ਦੀ ਸਮਝ ਕਰਨੀ ਚਾਹੀਦੀ ਆ, ਇਸ ਗੱਲ ਤੋਂ ਸੇਧ ਲੈਣੀ ਚਾਹੀਦੀ ਆ। ਅੱਜ ਸਾਨੂੰ ਆਪਣੇ ਦੇਸ਼ ਦਾ ਕਾਨੂੰਨ ਲਾਗੂ ਕਰਾਉਣ ਲਈ ਵੀ ਸੰਘਰਸ਼ ਕਰਨਾ ਪੈ ਰਿਹਾ, ਮੋਰਚੇ ਲਾਉਣੇ ਪੈ ਰਹੇ ਆ। ਇੱਕ ਸਿਰਫ ਅਸੀਂ ਆਪਣਾ ਹੱਕ ਲੈਣ ਦੀ ਖਾਤਰ ਕੋਈ ਹੋਰ ਕੌਮ ਨੂੰ ਕੋਈ ਇੱਦਾਂ ਦਾ ਸੰਘਰਸ਼ ਕਰਨ ਦੀ ਲੋੜ ਨਹੀਂ। ਪਰ ਗੁਰੂ ਮਹਾਰਾਜ ਦੀ ਕਿਰਪਾ ਆ, ਇਹ ਕੌਮ ਉਦਣ ਵੀ ਨਹੀਂ ਮੁੱਕੀ ਜਿੱਦਣ ਸਿਰਾਂ ਦੇ ਮੁੱਲ ਪਾਏ ਗਏ ਆ। ਭਈ ਲਿਆਓ ਜੀ ਇੱਕ ਸਿਰ ਲੈ ਆਓ ਤਾਂ ਇੰਨੇ ਰੁਪਈਏ ਲੈ ਆਓ। ਇਹ ਕੌਮ ਤਾਂ ਉਦੋਂ ਨਹੀਂ ਮੁੱਕੀ ਤੇ ਹੁਣ ਇਹ ਕੌਮ ਨੂੰ ਜੇ ਮੁਕਾਉਣਾ ਚਾਹੁਣ, ਦਬਾਉਣਾ ਚਾਹੁਣ, ਪਰ ਇਸ ਕੌਮ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿਰਪਾ ਆ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਐਸਾ ਅੰਮ੍ਰਿਤ ਛਕਾਇਆ ਆ, ਤੁਸੀਂ ਇੱਕ ਵਾਰੀ ਚੇਤਾ ਕਹਿੰਦਾ ਚੇਤੇ ਕਰਕੇ ਦੱਸਿਓ ਸੀਓ ਕਿਹਦੇ ਬੱਚੇ ਜੋ ਫੜ ਤੇਗਾ ਚਮਕੌਰ ਗੜੀ ਵਿੱਚ ਨੱਚੇ। ਕਿਤੇ ਚੇਤਾ ਕਰਕੇ ਦੇਖਿਓ। ਸਭ ਤੋਂ ਪਹਿਲਾਂ ਮੈਂ ਆਪਣੀਆਂ ਮਾਵਾਂ ਭੈਣਾਂ ਨੂੰ ਸਜਦਾ ਕਰਦਾ, ਉਹਨਾਂ ਦੇ ਸਲਾਮ ਕਰਦਾ, ਉਹਨਾਂ ਨੂੰ ਸਿਰ ਝੁਕਾਉਣਾ ਆ ਜਿਨ੍ਹਾਂ ਦੀ ਕੁੱਖਾਂ ਤੋਂ ਇਹ ਯੋਧਿਆਂ ਨੇ ਜਨਮ ਲਿਆ, ਜਿਨ੍ਹਾਂ ਯੋਧਿਆਂ ਨੇ
ਤੇ ਉਹਨਾਂ ਨੇ ਜਿੱਥੇ ਸਰਕਾਰਾਂ ਹਿਲਾ ਕੇ ਰੱਖਤੀਆਂ। ਇਹ ਮਾਵਾਂ ਭੈਣਾਂ ਨੂੰ ਮੇਰੀ ਬੇਨਤੀ ਆ ਕਿ ਜਦੋਂ ਸਾਡੀ ਕੌਮ ਦੇ ਯੋਧੇ ਜਿਹੜੇ ਜਨਮ ਲੈਂਦੇ ਆ ਤੇ ਆ ਜਿਹੜਾ ਜਾਣੀ ਕਿ ਲੱਚਰ ਪ੍ਰੋਗਰਾਮ ਇਹਨਾਂ ਤੋਂ ਦੂਰ ਰਿਹਾ ਜਾਵੇ, ਤਾਂ ਜੋ ਕਿ ਜਿਹੜੇ ਸਾਡੇ ਯੋਧਿਆਂ ਦੇ ਉੱਤੇ ਕੋਈ ਵੀ ਆਂਚ ਨਾ ਆ ਸਕੇ। ਇਹ ਸਾਡੀਆਂ ਮਾਵਾਂ ਪੂਜਨੀਕ ਆ ਜਿਨ੍ਹਾਂ ਨੇ ਬੜੇ ਬੜੇ ਯੋਧਿਆਂ ਨੂੰ ਬੜੇ ਜਾਣੀ ਕਿ ਵੱਡੀਆਂ ਫਾਨੀਕਾਰਾਂ ਨੂੰ ਗੁਰੂ ਨਾਨਕ ਸਾਹਿਬ ਨੇ ਕਿਹਾ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਜ਼ਾਨ, ਜਿਹਨੇ ਰਾਜਿਆਂ ਨੂੰ ਜਨਮ ਦਿੱਤਾ। ਇਹ ਪੂਜਣਯੋਗ ਆ। ਇਹ ਬਰਾਬਰ ਦਾ ਜੇ ਇੱਕ ਸਾਡੀ ਕੌਮ ਗੁਰੂ ਨਾਨਕ ਦੇਵ ਮਹਾਰਾਜ ਨੇ ਦੇਖ ਲਓ ਇੱਕ ਔਰਤ ਦੇ ਨਾਲ ਕਿੰਨਾ ਦੁਰਵਿਵਹਾਰ ਹੁੰਦਾ ਸੀ, ਜੇ ਉਹਨੂੰ ਬੰਦ ਕੀਤਾ ਕਿੰਨਾ ਅਤਿਆਚਾਰ ਹੁੰਦਾ ਸੀ। ਜੇ ਬੰਦ ਕੀਤਾ ਤਾਂ ਗੁਰੂ ਨਾਨਕ ਦੇਵ ਮਹਾਰਾਜ ਨੇ ਕੀਤਾ। ਜੇ ਮੁਗਲਾਂ ਨਾਲ ਜ਼ੁਲਮ ਦੇ ਖਿਲਾਫ ਟਕਰਾ ਲਿਆ ਤਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੀਤਾ। ਕੋਈ ਗੱਲ ਨਹੀਂ, ਇਹ ਸਰਕਾਰਾਂ ਜ਼ੁਲਮ ਕਰਦੀਆਂ ਹੁੰਦੀਆਂ ਆ, ਇਹ ਨਹੀਂ ਕਰਦੀਆਂ ਰਹਿਣਾ ਆ, ਕਿਉਂ ਰਾਜ ਦਾ ਜਿਹੜਾ ਨਸ਼ਾ ਆ ਉਹ ਬਹੁਤ ਖਤਰਨਾਕ ਨਸ਼ਾ ਆ, ਉਹ ਸਾਰੇ ਨਸ਼ਿਆਂ ਤੇ ਭਾਰੂ ਪੈ ਜਾਂਦਾ ਆ। ਇਸ ਕਰਕੇ ਕਦੀ ਮਤ ਜਾਣੀ ਕਿ ਘਬਰਾਉਣਾ। ਸਾਡੀ ਜਿਹੜੀ ਕੌਮ ਆ ਜੇ ਗਿਣਤੀ ਸਾਡੀ ਘੱਟ ਵੀ ਆ ਤੇ ਕੌਮ ਸ਼ੇਰਾਂ ਦੀ ਗਿਣਤੀ ਜੰਗਲਾਂ ਦੇ ਵਿੱਚ ਭਰਿਓ ਨਹੀਂ ਹੁੰਦੀ, ਬਹੁਤ ਘੱਟ ਹੁੰਦੀ ਆ। ਤੇ ਜੇ ਕੌਮ ਸਾਡੀ ਘੱਟ ਗਿਣਤੀ ਵੀ ਆ ਤੇ ਹੈ ਇਹ ਸ਼ੇਰਾਂ ਦੀ ਕੌਮ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਐਸਾ ਥਾਪੜਾ ਦਿੱਤਾ ਆ ਇਸ ਸ਼ੇਰਾਂ ਦੀ ਕੌਮ ਨੂੰ, ਇਹ ਕਦੀ ਢਹਿੰਦੀ ਕਲਾ 'ਚ ਨਹੀਂ ਰਹਿਣੀ। ਕੋਈ ਗੱਲ ਨਹੀਂ, ਪਰਮਾਤਮਾ ਉਹ ਵੀ ਸਮਾਂ ਆ ਜਾਊਗਾ, ਪਰ ਮੋਰਚੇ ਦੇ ਐਂਡ ਤੱਕ ਇਸੇ ਤਰ੍ਹਾਂ ਹੀ ਲੜਨਾ। ਮੈਂ ਧੰਨਵਾਦ ਕਰਦਾ ਹਾਂ ਸਾਡੇ ਜੁਝਾਰ ਸਿੰਘ ਜਿਹੜੇ ਪ੍ਰਧਾਨ ਸਾਹਿਬ ਆ ਭਾਰਤੀ ਕਿਸਾਨ ਯੂਨੀਅਨ ਦੇ, ਜਿਨ੍ਹਾਂ ਦੀ ਬਹੁਤ ਮਿਹਨਤ ਸਦਕਾ ਸੰਤ ਬਾਬਾ ਸੇਵਾ ਸਿੰਘ ਜੀ ਦੀ ਰਹਿਨੁਮਾਈ ਹੇਠ ਇਸ ਜਿਹੜੀ ਜਥੇ ਦੀ ਅਗਵਾਈ ਕੀਤੀ ਆ। ਮੈਂ ਇੰਨੀਆਂ ਬੇਨਤੀਆਂ ਕਰਦਾ, ਕੋਈ ਵੀ ਇੱਕ ਅੱਧਾ ਲਫ਼ਜ਼ ਮੇਰੇ ਤੋਂ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮੈਂ ਸੰਗਤ ਦੇ ਚਰਨਾਂ ਦੇ ਵਿੱਚ ਸਿਰ ਰੱਖ ਕੇ ਉਹਦੀ ਮਾਫੀ ਚਾਹੁੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੇ ਭਾਈ ਹਰਦੀਪ ਸਿੰਘ ਪਾਸੋਂ ਗੁਰਮਤਿ ਦੀ ਰੋਸ਼ਨੀ ਦੇ ਵਿੱਚ ਵਿਚਾਰਾਂ ਸਰਵਣ ਕੀਤੀਆਂ ਕਿ ਸਾਨੂੰ ਖਾਲਸਾ ਰਾਜ ਹੈ ਜਿਹੜਾ ਉਹ ਖਾਲਸੇ ਬਣ ਕੇ ਹੀ ਮਿਲਣਾ ਹੈਗਾ। ਬਾਣੀ ਨਾਲ ਜੋੜਨਾ ਬਹੁਤ ਜ਼ਰੂਰੀ ਹੈਗਾ, ਨਹੀਂ ਤਾਂ ਇਹ ਸਰਕਾਰਾਂ ਜਿਹੜੀਆਂ ਸਾਨੂੰ ਇੱਥੇ ਸੜਕਾਂ 'ਤੇ ਜਿਵੇਂ ਬੈਠਣ ਮਜਬੂਰ ਕੀਤਾ ਹੈ ਇਸ ਤਰ੍ਹਾਂ ਮਜਬੂਰ ਕਰਨਗੀਆਂ। ਤੇ ਜਦੋਂ ਤੱਕ ਆਪਾਂ ਬਾਣੀ ਨਾਲ ਜੋੜਦੇ, ਸੋ ਇਸ ਕਰਕੇ ਸਾਨੂੰ ਬਾਣੀ ਨਾਲ ਜੋੜਨਾ ਜਿਹੜਾ ਹੈ ਬਹੁਤ ਜ਼ਰੂਰੀ ਹੈਗਾ। ਤੇ ਹਰ 15 ਦਿਨ ਬਾਅਦ ਇੱਥੇ ਅੰਮ੍ਰਿਤ ਦਾ ਬਾਟਾ ਤਿਆਰ ਹੁੰਦਾ ਹੈਗਾ। ਜਿਨ੍ਹਾਂ ਨੇ ਵੀ ਅੰਮ੍ਰਿਤ ਦੀ ਦਾਤ ਲੈਣੀ ਹੈ ਬਾਹਰ ਟੇਬਲ ਲੱਗਿਆ ਹੈ, ਉੱਥੇ ਆਪਣੇ ਨਾਂ ਲਿਖਾ ਸਕਦੇ ਹੈ। ਤੇ ਜਿਹੜੇ ਵੀਰ ਹਰ ਰੋਜ਼ ਹਾਜ਼ਰੀ ਭਰਦੇ ਹੈ ਜਾਂ ਜੋ ਵੀ ਇੱਥੇ ਮੋਰਚੇ 'ਚ ਆਉਂਦਾ ਆਪਣੀ ਹਾਜ਼ਰੀ ਉੱਥੇ ਜ਼ਰੂਰ ਲਵਾਉਣ। ਤੇ ਜਿਨ੍ਹਾਂ ਨੇ ਅੰਮ੍ਰਿਤ ਦੀ ਦਾਤ ਲੈਣੀ ਹੈ ਉਹ ਦੂਜਾ ਵੱਖਰਾ ਰਜਿਸਟਰ ਹੈ ਉਹਦੇ 'ਚ ਨਾਂ ਲਿਖਾ ਦੇਣ। ਸੋ ਇਹ ਬੇਨਤੀ ਜ਼ਰੂਰ ਪ੍ਰਵਾਨ ਕਰਨੀ। ਤੇ ਜਿਨ੍ਹਾਂ ਵੀਰਾਂ ਨੇ ਮੋਰਚੇ ਦੇ ਵਿੱਚ ਉੱਥੇ 31 ਮੈਂਬਰੀ ਜਿਹੜੇ ਜਾਂਦੇ ਹਰ ਰੋਜ਼ ਜਥਾ ਜਾਂਦਾ ਹੈਗਾ ਉਹ 'ਚ ਜਾਣਾ, ਉਹ ਵੀ ਆਪਣੇ ਨਾਂ ਉੱਥੇ ਲਿਖਾ ਦੇਣ ਤਾਂ ਕਿ ਸਾਨੂੰ ਪਤਾ ਲੱਗ ਜਾਵੇ ਕਿਹੜੇ ਸਿੰਘ ਅਗਲੇ ਹਰ ਰੋਜ਼ ਜਾਣੇ ਹੈਗੇ। ਸੋ ਇਸ ਕਰਕੇ ਬੇਨਤੀਆਂ ਪ੍ਰਵਾਨ ਕਰਨੀਆਂ। ਤੇ ਹੁਣ ਭਾਈ ਗੁਰਪ੍ਰੀਤ ਸਿੰਘ ਜੀ ਖੁੱਡਾ ਸਮਾਜ ਸੇਵੀ, ਉਹ ਕਾਫੀ ਦੇਰ ਤੋਂ ਬੈਠੇ ਹੈਗੇ, ਉਹ 2 ਮਿੰਟ ਲਈ ਆਪਣੇ ਵਿਚਾਰ ਸਰਵਣ ਕਰਾਉਣਗੇ। ਤੇ ਉਹਨਾਂ ਤੋਂ ਬਾਅਦ ਬਾਬਾ ਭਰਪੂਰ ਸਿੰਘ ਜੀ ਖਾਲਸਾ ਉਹ ਵੀ ਆਪ ਨੂੰ ਗੁਣ ਵਿਚਾਰਾਂ ਦੁਆਰਾ ਨਿਹਾਲ ਕਰਨਗੇ। ਭਾਈ ਗੁਰਪ੍ਰੀਤ ਸਿੰਘ ਜੀ ਖੁੱਡਾ। ਆਜ਼ਾਦ ਭਾਰਤ ਵਿੱਚ ਗੁਲਾਮ ਸਿੱਖ ਪੰਥ ਦਾ ਦਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਾਰੇ ਵੀਰਾਂ ਦੇ ਮਨ ਵਿੱਚ ਇਹ ਖਿਆਲ ਆਇਆ ਹੋਏਗਾ ਵੀ ਗੁਲਾਮ ਕਿਸ ਤਰ੍ਹਾਂ। ਖਾਲਸਾ ਜੀ, ਜਦੋਂ ਮੁਲਕ ਦਾ ਬਟਵਾਰਾ ਹੋਇਆ ਅਸੀਂ ਆਪਣੀਆਂ ਉਪਜਾਊ ਜ਼ਮੀਨਾਂ ਵਧੀਆ ਘਰ-ਬਾਰ ਛੱਡ ਕੇ ਇੰਡੀਆ ਦੇ ਨਾਲ, ਇਸ ਭਾਰਤ ਦੇ ਨਾਲ ਨਾਤਾ ਜੋੜਿਆ ਸੀ ਕਿ ਹੁਣ ਸਾਡਾ ਘਰ ਜਿਹੜਾ ਬਣ ਗਿਆ, ਅਸੀਂ ਆਪਣੀ ਆਜ਼ਾਦੀ ਦਾ ਨਿੱਘ ਮਾਣਾਂਗੇ ਕਿਉਂਕਿ ਅੰਗਰੇਜ਼ਾਂ ਦੀ ਗੁਲਾਮੀ ਜਿਹੜੀ ਭੋਗੀ ਹੋਈ ਸੀ ਕੌਮ ਨੇ। ਪਰ ਹੋਇਆ ਕਿ 15 ਅਗਸਤ 1947 ਨੂੰ ਮੁਲਕ ਆਜ਼ਾਦ ਹੁੰਦਾ ਹੈ, ਉਹ ਬੇਗਾਨੇ ਹੋ ਗਏ, ਇਹ ਆਪਣੇ ਨਹੀਂ ਬਣੇ। ਅਸੀਂ ਇੱਕ ਗੁਲਾਮੀ ਤੋਂ ਬਾਅਦ ਦੂਜੀ ਗੁਲਾਮੀ ਵਿੱਚ ਪ੍ਰਵੇਸ਼ ਕਰ ਗਏ, ਜਿਹਦਾ ਸੰਤਾਪ ਅਸੀਂ ਅੱਜ ਤੱਕ ਭੋਗ ਰਹੇ ਹਾਂ। ਕਿਵੇਂ? ਇਹ ਉਹ ਭਾਰਤ ਕਿਉਂ ਨਹੀਂ ਜਿਹਦੇ ਨਾਲ ਸਾਡੇ ਪੁਰਖਿਆਂ ਨੇ ਨਾਤਾ ਜੋੜਿਆ ਸੀ।
ਇਹ ਇਸ ਲਈ ਨਹੀਂ, 15 ਅਗਸਤ ਨੂੰ ਮੁਲਕ ਆਜ਼ਾਦ ਹੋਇਆ, 10 ਅਕਤੂਬਰ 1947 ਨੂੰ ਅਸੀਂ ਜਰਾਮ ਪੇਸ਼ਾ ਕਰਾਰ ਦੇ ਦਿੱਤੇ ਗਏ, ਜਿਹਦਾ ਵਿਰੋਧ ਸਰਦਾਰ ਕਪੂਰ ਸਿੰਘ ਨੇ ਕੀਤਾ। ਫਿਰ ਸਾਡੀ ਤਰਾਸ਼ਦੀ ਦੇਖੋ, ਸਾਡੇ ਉੱਤੇ ਸੰਵਿਧਾਨ ਧੱਕੇ ਨਾਲ ਉਹ ਥੋਪਿਆ ਜਾ ਰਿਹਾ ਜਿਸ ਸੰਵਿਧਾਨ ਦੇ ਉੱਤੇ ਸਾਡੀ ਕੌਮ ਨੇ ਦਸਤਕ ਹੀ ਨਹੀਂ ਕੀਤੇ। ਗੁਲਾਮੀ ਉਸ ਸੰਵਿਧਾਨ ਦੀ ਭੋਗ ਰਹੇ ਹਾਂ ਅਸੀਂ। ਉਸ ਤੋਂ ਅੱਗੇ ਆਈਏ ਕਿ ਪੰਜਾਬੀ ਸੂਬਾ ਮੋਰਚਾ ਲਾਇਆ ਪੂਰੇ ਭਾਰਤ ਦੇ ਵਿੱਚ। ਨੋਟ ਕਰੀ ਜਾਇਓ, ਜੇ ਮੈਂ ਕਿਤੇ ਗਲਤ ਹੋਊਗਾ ਤਾਂ ਮੈਨੂੰ ਬਾਹਰ ਪੁੱਛ ਸਕਦੇ ਹੋ। ਪੂਰੇ ਭਾਰਤ ਦੇ ਵਿੱਚ ਕਿਤੇ ਵੀ ਆਪਣੀ ਬੋਲੀ ਦੇ ਆਧਾਰ ਦੇ ਉੱਤੇ ਸੂਬਾ ਲੈਣ ਲਈ ਕੋਈ ਮੋਰਚਾ ਨਹੀਂ ਲਾਉਣਾ ਪਿਆ। ਉਹ ਵੀ ਕਿਹਨੂੰ ਲਾਉਣਾ ਪਿਆ? ਪੰਜਾਬ ਨੂੰ। ਅਸੀਂ ਆਪਣਾ ਪੰਜਾਬੀ ਸੂਬਾ ਲੈਣ ਦੇ ਲਈ ਵੀ ਜੋ ਜੱਦੋਜਹਿਦ ਕੀਤੀ, ਕਿੰਨੇ ਸਿੰਘ ਸ਼ਹੀਦ ਕਰਾਏ, 50,000 ਤੋਂ ਵੱਧ ਜਿਹੜੇ ਆ ਜੇਲ੍ਹਾਂ 'ਚ ਅੰਦਰ ਸਾਡੇ ਸਿੰਘ ਡੱਕੇ ਗਏ। ਫਿਰ ਉਸ ਤੋਂ ਅੱਗੇ ਰਪੇਰੀਅਨ ਲਾ, ਜੇ ਸਾਨੂੰ ਪੰਜਾਬੀ ਸੂਬਾ ਮਿਲਿਆ ਹੀ ਮਿਲਿਆ ਤੇ ਉਹਦੇ ਜੋ ਛੋਟਾ ਕਰਕੇ ਟੋਟੇ ਕੀਤੇ ਗਏ। ਜੇ ਉਸ ਤੋਂ ਬਾਅਦ ਇੱਕ ਹੋਰ ਗੱਲ, ਕਿਉਂ ਅਸੀਂ ਗੁਲਾਮ ਆ? ਜਿਹੜਾ ਪੰਜਾਬੀ ਸੂਬਾ ਸਾਨੂੰ ਮਿਲਿਆ, ਪੂਰੇ ਭਾਰਤ ਵਿੱਚ 25 ਤੋਂ 30 ਸਟੇਟਾਂ ਦੇ ਵਿੱਚ ਕੋਈ ਇੱਕ ਸਟੇਟ ਪੰਜਾਬ ਤੋਂ ਇਲਾਵਾ ਦੱਸ ਦਿਓ ਮੈਨੂੰ, ਜਿਹੜੀ ਸਟੇਟ ਦੀ ਰਾਜਧਾਨੀ ਕਿਸੇ ਦੂਜੇ ਜਿਹੜੇ ਸੂਬੇ ਦੀ ਰਾਜਧਾਨੀ ਕਿਸੇ ਦੂਜੇ ਸੂਬੇ ਨਾਲ ਸਾਂਝੀ ਹੋਵੇ? ਕੋਈ ਦੱਸ ਸਕਦਾ ਜੀ? ਇਹ ਵੀ ਸਾਨੂੰ ਗੁਲਾਮ ਰੱਖਣ ਦੇ ਲਈ ਕੀਤਾ ਗਿਆ ਕਿ ਇਹਨਾਂ 'ਤੇ ਦਬਾਅ ਬਣਿਆ ਰਹੇ। ਪੂਰੇ ਭਾਰਤ ਦੇ ਵਿੱਚ ਇੱਕ ਪੰਜਾਬ ਆ ਜਿਹਦੀ ਰਾਜਧਾਨੀ ਜਾਣ ਬੁੱਝ ਕੇ ਹਰਿਆਣੇ ਨਾਲ ਸਾਂਝੀ ਰੱਖੀ ਗਈ, ਜਦ ਕਿ ਪੰਜਾਬ ਦੇ 28 ਪਿੰਡ ਉਜਾੜ ਕੇ ਇਹ ਰਾਜਧਾਨੀ ਬਣਾਈ ਗਈ ਸੀ। ਜੇ ਤਾਂ ਸੀ ਸਾਡੇ ਭਰਾ, ਇੱਕ ਬੇਨਤੀ ਹੈ ਜੀ, PB07 AW 0472 ਨੰਬਰ ਗੱਡੀ ਹੈ, ਉਹ ਸਾਈਡ ਤੇ ਕਰ ਲਓ, ਗੱਡੀਆਂ ਅੱਗੇ ਫਸੀਆਂ ਹੋਈਆਂ ਨੇ। ਦੂਜੀ ਬੇਨਤੀ ਹੈ PB07 BU 2139, ਉਹ ਵੀ ਗੱਡੀ ਮੇਰਾ ਵੀਰ ਜਿਹਦੀ ਵੀ ਹੈਗੀ ਸਾਈਡ ਤੇ ਕਰ ਲਓ। ਸੋ ਆਪਾਂ ਗੱਲ ਸ਼ੁਰੂ ਕਰੀਏ ਉੱਥੋਂ ਹੀ, ਭਈ ਪੰਜਾਬ ਦੇ 28 ਪਿੰਡ ਉਜਾੜ ਕੇ ਰਾਜਧਾਨੀ ਬਣਾਈ ਗਈ ਸੀ। ਨਿੱਤ ਕਲੇਸ਼ ਸਾਡਾ ਇਹੀ ਪਿਆ ਰਹਿੰਦਾ ਇਹਨਾਂ ਨਾਲ। ਫਿਰ ਉਸ ਤੋਂ ਅੱਗੇ ਹੋਰ ਵਿਤਕਰਾ ਦੇਖੋ ਕੀ ਆ, ਰਪੇਰੀਅਨ ਲਾਅ ਨੂੰ ਛਿੱਕੇ ਟੰਗਦੇ ਹੋਏ ਪੰਜਾਬ ਦੇ ਪਾਣੀਆਂ ਦਾ ਹੱਕ ਜਿਹੜਾ ਸਾਡੇ ਤੋਂ ਧੱਕੇ ਨਾਲ ਖੋਇਆ ਗਿਆ। ਰਪੇਰੀਅਨ ਲਾਅ ਵਰਲਡ ਦਾ ਇੱਕ ਲਾਅ ਆ ਵੀ ਜਿਸ ਕੁਦਰਤੀ ਸੂਬੇ ਦੇ ਕੋਲ ਕੋਈ ਕੁਦਰਤੀ ਸੋਮਾ ਹੈ, ਜਿਵੇਂ ਰਾਜਸਥਾਨ ਦੇ ਕੋਲ ਪੱਥਰ ਹੈ, ਜੇ ਪੰਜਾਬ ਨੇ ਪੱਥਰ ਲਿਆਉਣਾ ਤਾਂ ਟੈਕਸ ਦੇ ਕੇ ਲਿਆਉਣਾ। ਝਾਰਖੰਡ ਜਿਹੜਾ ਬਿਹਾਰ ਦੇ ਵਿੱਚ ਸੀ ਪਹਿਲੇ, ਝਾਰਖੰਡ, ਉੱਥੋਂ ਜੇ ਕੋਲਾ ਲਿਆਉਣਾ, ਜਿਹੜੀ ਮਹਿੰਗੀ ਬਿਜਲੀ ਸਾਨੂੰ 6.5 ਰੁਪਏ ਦਿੱਤੀ ਜਾਂਦੀ ਆ, ਜੇ ਕੋਲਾ ਪੰਜਾਬ ਨੇ ਲੈਣਾ ਤਾਂ ਉੱਥੇ ਖਾਨਾਂ ਖਰੀਦੀਆਂ ਹੋਈਆਂ ਆ, ਉਹ ਜਿਹੜਾ ਆ ਮੁੱਲ ਲੈਣਾ ਟੈਕਸ ਦੇ ਕੇ। ਇੱਕ ਸਾਡਾ ਪਾਣੀ ਆ ਜਿਹੜਾ ਆਜ਼ਾਦੀ ਤੋਂ ਪਹਿਲਾਂ 47 ਤੋਂ ਪਹਿਲਾਂ ਬੀਕਾਨੇਰ ਨੂੰ ਜਾਂਦਾ ਸੀ ਤੇ ਉਹਦਾ ਮੁਆਵਜ਼ਾ ਪੰਜਾਬ ਨੂੰ ਮਿਲਦਾ ਸੀ। ਉਸ ਤੋਂ ਅੱਗੇ ਚੱਲੀਏ, ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਾਲ ਇਹ ਸਿੰਘਾਂ ਦਾ ਮੁੱਦਾ ਜੁੜਿਆ ਹੋਇਆ, ਜਿਹੜਾ ਸਾਕਾ 78 ਦੇ ਵਿੱਚ ਵਾਪਰਿਆ ਸੀ, ਉਹ ਵਾਪਰਾਇਆ ਗਿਆ ਸੀ। ਆਪਾਂ ਨੂੰ ਪਤਾ ਕਿਹਨੇ ਵਾਪਰਾਇਆ ਸਾਰਾ ਕੁਝ। ਇਜਾਜ਼ਤ ਨਹੀਂ ਹੈ ਜ਼ਿਆਦਾ ਸਮੇਂ ਦੀ, ਮੈਂ ਆਪਣੀ ਗੱਲ ਜਲਦੀ ਪੂਰੀ ਕਰਾਂਗਾ। ਉਸ ਤੋਂ ਬਾਅਦ ਸੰਤ ਜਰਨੈਲ ਸਿੰਘ ਜੀ ਪ੍ਰਗਟ ਹੁੰਦੇ ਆ, ਉੱਭਰ ਕੇ ਜਦੋਂ ਸਾਹਮਣੇ ਆਉਂਦੇ ਆ, ਫਿਰ ਸਰਕਾਰ 84 ਜਿਹੜੀ ਆ ਵਰਤਾਉਂਦੀ ਆ। ਇਹ ਵੀ ਪਹਿਲੀ ਵਾਰ ਹੋਇਆ ਸਾਡੇ ਨਾਲ। ਇਸ ਆਜ਼ਾਦੀ ਦੇ ਵਿੱਚੋਂ ਅਸੀਂ ਖੱਟਿਆ ਕੀ ਤੇ ਗਵਾਇਆ ਕਿੰਨਾ ਜ਼ਿਆਦਾ ਗਵਾ ਚੁੱਕੇ ਹਾਂ, ਖੱਟਿਆ ਕੁਝ ਵੀ ਨਹੀਂ। 84 ਦੇ ਵਿੱਚ ਜਦੋਂ ਦਰਬਾਰ ਸਾਹਿਬ ਦੇ ਉੱਤੇ ਅਟੈਕ ਹੋਇਆ, ਇਹ ਵੀ ਪਹਿਲੀ ਵਾਰ ਸੀ ਕਿ ਉਸ ਅਟੈਕ ਦੇ ਵਿੱਚ ਸਿੱਖ ਵੀ ਸ਼ਾਮਲ ਸੀ ਫੌਜਾਂ ਦੇ ਵਿੱਚ ਅਟੈਕ ਕਰਨ ਦੇ ਲਈ। ਇਹ ਭਾਰਤ ਦੀ ਪ੍ਰਾਪਤੀ ਆ। ਸਾਡੀ ਇਹ ਤਰਾਸ਼ਦੀ ਆ ਕਿ ਅਸੀਂ ਆਪਣੇ ਬੱਚਿਆਂ ਨੂੰ ਨਹੀਂ ਸਮਝਾ ਸਕੇ। ਸੋ ਬੀਬੀਓ, ਭੈਣੋ, ਭਰਾਵੋ, ਇੱਥੇ ਤੁਸੀਂ ਬੈਠੇ ਹੋ, ਅਸੀਂ ਅੱਗੇ ਤੋਂ ਇੰਨਾ ਖਿਆਲ ਤਾਂ ਰੱਖੀਏ ਵੀ ਜੇ ਕੋਈ ਚਾਹੇ ਮੁਗਲਾਂ ਨਾਲ ਲੜੇ, ਚਾਹੇ ਅੰਗਰੇਜ਼ਾਂ ਨਾਲ ਲੜੇ, ਪਰ ਕਿਸੇ ਸਿੱਖ ਨੇ ਗੁਰੂ ਘਰ 'ਤੇ ਅਟੈਕ ਦੇ ਵਿੱਚ ਸ਼ਾਮਲ ਨਹੀਂ ਸੀ ਕੋਈ ਹੋਇਆ। ਇਹ ਵੀ ਪਹਿਲੀ ਵਾਰੀ ਅਸੀਂ ਆਪਣੇ ਬੱਚਿਆਂ ਨੂੰ ਇਹ ਗੱਲ ਸਮਝਾਉਣੀ ਆ ਵੀ ਅੱਗੇ ਤੋਂ, ਕਿਉਂਕਿ ਹਟਣਾ ਹਕੂਮਤ ਨੇ ਵੀ ਨਹੀਂ ਤੇ ਆਪਣੇ ਹੱਕ ਲੈਣ ਤੋਂ ਪਿੱਛੇ ਅਸੀਂ ਵੀ ਨਹੀਂ ਹਟਣਾ। ਇਹ ਦੁਬਾਰਾ ਵੀ ਨਾ ਸੋਚੀਏ ਵੀ ਨਹੀਂ ਹੋ ਸਕਦਾ, ਕਦੀ ਵੀ ਹੋ ਸਕਦਾ। ਸਾਨੂੰ ਇਹਦੇ ਲਈ ਤਿਆਰ ਰਹਿਣਾ ਚਾਹੀਦਾ। ਉਸ ਤੋਂ ਅੱਗੇ 84 ਵਾਪਰ ਗਈ ਤੇ ਹਕੂਮਤ ਨੇ ਇਹ ਸੋਚਿਆ ਸੀ ਕਿ ਅਸੀਂ ਹੁਣ ਜਿਹੜਾ ਇਹਨਾਂ ਦੇ ਉੱਤੇ ਤਸ਼ੱਦਦ ਕੀਤਾ ਹੈ, ਹੁਣ ਇਹ ਘੱਟੋ ਘੱਟ ਸਿੱਖਾਂ ਦੀਆਂ 3 ਪੀੜ੍ਹੀਆਂ ਜਿਹੜੀਆਂ ਆ ਸਾਡੇ ਸਾਹਮਣੇ ਅੱਖ ਨਹੀਂ ਚੱਕਣਗੀਆਂ। ਪਰ ਉਹਦਾ ਜਵਾਬ ਸਾਡੇ ਯੋਧਿਆਂ ਨੇ ਦਿੱਤਾ। ਇੰਦਰਾ ਰਾਣੀ ਜਿਹੜੀ ਆ ਮੁਲਕ ਦੀ ਝਟਕਾਈ। ਫਿਰ 10 ਸਾਲ ਸੰਘਰਸ਼ ਲੜਿਆ। ਮੈਂ ਸਮਾਪਤੀ ਵਾਲੇ ਪਾਸੇ ਨੂੰ ਵਧਾਂ। 10 ਸਾਲ ਸੰਘਰਸ਼ ਲੜਿਆ ਇਹਨਾਂ ਯੋਧਿਆਂ ਨੇ,
ਕਿਉਂ ਲੜਿਆ? ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਲਈ ਲੜਿਆ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਸਾਨੂੰ ਕਿਉਂ ਨਹੀਂ ਮਿਲ ਰਿਹਾ ਤੇ ਕਿਉਂ ਨਹੀਂ ਮਿਲਣਾ? ਇਹਦਾ ਕਾਰਨ ਬਹੁਤ ਵੱਡਾ ਇਹ ਹੈ ਕਿ ਜਿਸ ਮੁਲਕ ਦੇ ਨਾਲ ਸਾਡਾ ਨਾਤਾ ਜੁੜਿਆ ਹੈ ਉਹ ਗੁਰੂ ਗ੍ਰੰਥ ਸਾਹਿਬ ਨੂੰ ਇੱਕ ਕਿਤਾਬ ਤੋਂ ਵੱਧ ਹੋਰ ਕੁਝ ਵੀ ਮੰਨਣ ਨੂੰ ਤਿਆਰ ਨਹੀਂ। ਇਹ ਗੱਲ ਅਸੀਂ ਦੇਖਣੀ ਹੈ, ਇਨਸਾਫ ਕਿੱਦਾਂ ਲੈਣਾ, ਕਿਉਂ ਨਹੀਂ ਤਿਆਰ? ਹੁਣ ਤੁਸੀਂ ਦੇਖੋ, ਇੱਕ ਇਨਸਾਫ ਸਾਨੂੰ ਜੇ ਮਿਲਿਆ ਹੋਵੇ 47 ਤੋਂ ਲੈ ਕੇ ਤਾਂ ਦੱਸ ਦਿਓ, 84 ਤਾਂ ਬਹੁਤ ਨੇੜੇ ਆ, ਕੋਈ ਮਿਲਿਆ ਹੋਵੇ ਦੱਸ ਦਿਓ। ਨਹੀਂ ਮਿਲਿਆ। ਦੂਜੀ ਗੱਲ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਤੇ ਧਾਰਾ ਕਿਹੜੀ ਲੱਗਦੀ ਆ? 295A, ਜਿਹਦੀ ਜ਼ਮਾਨਤ ਸ਼ਾਮ ਨੂੰ ਥਾਣੇ 'ਚ ਹੋ ਜਾਂਦੀ ਆ। ਇੱਥੇ ਦੇਖੋ ਸਾਡੀ ਤਰਾਸ਼ਦੀ, ਕਿਸ ਸੰਵਿਧਾਨ ਦੇ ਅੰਡਰ ਸਾਨੂੰ ਧੱਕਿਆ ਜਾ ਰਿਹਾ? ਗਾਂ ਮਰ ਜਾਏ ਤੇ ਕਤਲ ਦਾ ਕੇਸ, ਸਾਡੇ ਗੁਰੂ ਦੀ ਬੇਹੁਰਮਤੀ ਹੁੰਦੀ ਹੈ ਤੇ ਕੋਈ ਸਜ਼ਾ ਨਹੀਂ, 295 ਲਈ ਥਾਣੇ 'ਚੋਂ ਜ਼ਮਾਨਤ। ਸੋ ਸਾਡੇ ਜਿਹੜੇ ਯੋਧੇ ਆ, ਬੰਦੀ ਸਿੰਘ ਜੇਲ੍ਹਾਂ ਵਿੱਚ ਡੱਕੇ ਹੋਏ ਆ, ਸਾਨੂੰ ਇਹਨਾਂ ਤੇ ਮਾਣ ਹੈ। ਅਸੀਂ ਇਹ ਗੱਲ ਕੋਈ ਭੀਖ ਨਹੀਂ ਮੰਗਦੇ ਇੰਡੀਆ ਤੋਂ। ਕਿਉਂ ਨਹੀਂ? ਕਿਉਂਕਿ ਅਸੀਂ ਜੋ ਤੁਸੀਂ ਤੁਹਾਡੇ ਸੰਵਿਧਾਨ ਦੇ ਅਨੁਸਾਰ ਬਣਦੀ ਸਜ਼ਾ ਸੀ ਇਹਨਾਂ ਦੀ, ਇਹ ਪੂਰੀ ਕਰ ਚੁੱਕੇ ਆ। ਅੰਗਰੇਜ਼ ਹਕੂਮਤ ਵੇਲੇ ਵੀ ਤੁਸੀਂ ਤਾਂ ਉਹਨਾਂ ਨਾਲ ਵੀ ਗਏ ਗੁਜ਼ਰੇ। ਅੰਗਰੇਜ਼ ਹਕੂਮਤ ਵੇਲੇ ਜਿਹੜੀ ਸਿੰਘ ਸਜ਼ਾ ਪੂਰੀ ਕਰ ਲੈਂਦੇ ਸੀ, ਚਾਹੇ ਉਹ ਕਾਲੇ ਪਾਣੀ ਦੀ ਸੀ, ਪਰ ਸਜ਼ਾ ਪੂਰੀ ਕਰਨ ਤੋਂ ਬਾਅਦ ਛੱਡ ਦਿੱਤਾ ਜਾਂਦਾ ਸੀ। ਭਾਵੇਂ ਕਿ ਉਹ ਤਸ਼ੱਦਦ ਬਹੁਤ ਜ਼ਿਆਦਾ ਕਰਦੇ ਸੀ, ਪਰ ਸਜ਼ਾ ਪੂਰੀ ਕਰਨ ਤੋਂ ਬਾਅਦ ਛੱਡ ਦਿੱਤਾ ਜਾਂਦਾ ਸੀ। ਇਹ ਤਾਂ ਉਹਨਾਂ ਤੋਂ ਵੀ ਗਏ ਗੁਜ਼ਰੇ ਆ। ਬੰਦੀ ਸਿੰਘ ਸਾਡੇ 32 ਸਾਲ ਹੋ ਗਏ ਨੇ, 90 ਤੋਂ ਲੈ ਕੇ ਕੋਈ 92 ਤੇ ਕੋਈ 93 ਤੋਂ ਜੇਲ੍ਹਾਂ ਦੇ ਵਿੱਚ ਅੰਦਰ ਨੇ। ਅਸੀਂ ਇਹਨਾਂ ਕੋਲ ਕੋਈ ਭੀਖ ਨਹੀਂ ਮੰਗਦੇ। ਸਾਡੇ ਤੇ ਇਹਨਾਂ ਦਾ ਦੋਹਰਾ ਮਾਪਦੰਡ ਆ, ਘੱਟ ਗਿਣਤੀ ਲਈ ਇਹਨਾਂ ਦੇ ਕਾਨੂੰਨ ਹੋਰ ਆ। ਇੱਥੇ ਪੁੱਛਿਆ ਜਾਂਦਾ ਕੌਮ ਕਿਹੜੀ ਆ, ਮੈਂ ਫਿਰ ਸਟੇਟ ਕਹਿੰਦੀ ਮੈਂ ਦੱਸਣਾ ਧਾਰਾ ਕਿਹੜੀ ਲੱਗਣੀ ਆ। ਪਾਰਲੀਮੈਂਟ ਦੇ ਵਿੱਚ ਪ੍ਰਗਿਆ ਸਾਧਵੀ, ਉਹਨੂੰ ਪਾਰਲੀਮੈਂਟ ਮੈਂਬਰ ਬਣਾਇਆ ਗਿਆ ਤੇ ਸਾਡੇ ਯੋਧੇ ਜਿਹੜੇ ਆ ਉਹ ਜੇਲ੍ਹਾਂ ਦੇ ਵਿੱਚ 25 ਸਾਲ ਤੋਂ। ਬਲਾਤਕਾਰ ਦੀ ਚਲੋ ਗੱਲ ਨਾ ਕਹਿੰਦੇ, ਨਾਂ ਨਹੀਂ ਲੈਣਾ ਚਾਹੀਦਾ, ਪਰ ਉਦਾਹਰਨ ਆ ਕਿ ਉਹਦਾ ਕੋਈ ਬਲਾਤਕਾਰੀ ਜਿਹੜਾ ਉਹਦਾ ਕਰੈਕਟਰ ਸਹੀ ਹੋ ਸਕਦਾ ਜੀ? ਦੱਸੋ, ਹੋ ਸਕਦਾ? ਚਾਲ ਚੱਲਣ ਉਹਦਾ ਠੀਕ ਹੋ ਸਕਦਾ? ਪਰ ਨਹੀਂ, ਇਸ ਆਧਾਰ 'ਤੇ ਪਰਮਾਨੈਂਟ ਪੈਰੋਲ ਦਿੱਤੀ ਗਈ ਹੈ ਕਿ ਉਹਦਾ ਚਾਲ ਚੱਲਣ ਜਿਹੜਾ ਉਹ ਠੀਕ ਹੋ ਗਿਆ। ਕਿਉਂ? ਕਿਉਂਕਿ ਸਭ ਕੁਝ ਆਪ ਹੀ ਆ, ਜੁਡੀਸ਼ਰੀ ਵੀ ਆਪਣੇ ਕੋਲ ਆ, ਹੁਕਮ ਵੀ ਆਪ ਹੀ ਸੁਣਾਉਣਾ, ਫੈਸਲੇ ਵੀ ਆਪ ਹੀ ਦੇਣੇ ਆ। ਸਾਡੇ ਬੰਦੀ ਸਿੰਘ ਕਿਉਂ ਨਹੀਂ ਰਿਹਾ ਕੀਤੇ ਜਾ ਰਹੇ? ਕਿਉਂਕਿ ਦੋਹਰਾ ਮਾਪਦੰਡ, ਦੋਗਲੀ ਨੀਤੀ ਜਿਹੜੀ ਇੱਥੇ ਸਾਡੇ 'ਤੇ ਅਪਣਾਈ ਜਾਣੀ ਆ। ਸਾਡਾ ਤੁਸੀਂ ਦੇਖੋ ਤਰਾਸ਼ਦੀ ਹੋਰ, ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ 'ਤੇ ਜੇ ਸੈਂਟਰ ਨੇ ਐਲਾਨ ਕੀਤਾ ਕਿ ਅਸੀਂ 6 ਬੰਦੀ ਸਿੰਘ ਜਿਹੜੇ ਆ ਉਹ ਰਿਹਾ ਕਰ ਰਹੇ ਹਾਂ, ਤਾਂ ਉਹ ਐਲਾਨ ਉਹਨਾਂ ਨੇ ਐਵੇਂ ਨਹੀਂ ਕੀਤਾ ਸੀ ਜੀ, ਉਹ ਸਲਾਹ ਕਰਕੇ ਕੀਤਾ ਸੀ। ਸਲਾਹ ਕੀ ਸੀ? ਅਸੀਂ ਐਲਾਨ ਕਰਦੇ ਹਾਂ ਬੰਦੀ ਸਿੰਘ ਛੱਡਣ ਦਾ, ਤੇ ਇੱਧਰੋਂ ਦਿੱਲੀ ਦੇ ਵਿੱਚ ਕੇਜਰੀਵਾਲ ਜਿਹੜਾ ਸੁਪਰੀਮੋ ਆਪ ਦਾ, ਉਹਨੂੰ ਇਹ ਹਦਾਇਤਾਂ ਸੀ ਕਿ ਜਿਹੜਾ ਅਸੀਂ LG ਦੇ ਥਰੂ ਰਿਪੋਰਟ ਜਿਹੜੀ ਤੈਨੂੰ ਦੇਵਾਂਗੇ, ਸਾਈਨ ਤੂੰ ਨਹੀਂ ਕਰਨੇ। LG ਨੇ ਰਿਪੋਰਟ ਜੇ ਅੱਗੇ ਰੱਖੀ ਹੈ ਕੇਜਰੀਵਾਲ ਦੇ, ਉਹਨੇ ਅੱਜ ਤੱਕ ਸਾਈਨ ਨਹੀਂ ਕੀਤੇ। ਹੁਣ ਮੇਰਾ ਇੱਕ ਰਾਏ ਆ, ਬਾਕੀ ਜੋ ਫੈਸਲਾ ਆਖਰੀ ਫੈਸਲਾ ਇੱਥੋਂ ਹੋਣਾ ਆ ਉਹ ਸਟੇਜ ਨੇ ਕਰਨਾ ਹੈ। ਬਾਪੂ ਗੁਰਚਰਨ ਸਿੰਘ ਹੋਣਾ ਦੀ ਅਗਵਾਈ ਵਿੱਚ ਸਾਰਾ ਕੁਝ ਚੱਲ ਰਿਹਾ, ਫੈਸਲਾ ਉਹਨਾਂ ਨੇ ਕਰਨਾ ਹੈ। ਮੇਰੀ ਰਾਏ ਹੈ ਕਿ ਜੇ ਦਿੱਲੀ ਦੇ ਵਿੱਚ ਕੇਜਰੀਵਾਲ ਬੈਠਾ ਹੈ, ਸੁਪਰੀਮੋ ਆ, ਪਰ ਪੰਜਾਬ ਦੇ ਵਿੱਚ ਉਹਦਾ ਭਾਈਵਾਲ 92 ਲਈ ਬੈਠਾ ਹੈ, ਤੇ ਸਾਨੂੰ ਇਹ 92 ਨੂੰ ਤਾੜ ਨਾ ਦੇਣੀ ਚਾਹੀਦੀ ਹੈ ਵੀ ਜੇ BJP ਵਾਲੇ ਘਰਾਂ 'ਚੋਂ ਨਿਕਲਣ ਤੋਂ ਡਰਦੇ ਸੀ ਨਾ ਕਿਸਾਨੀ ਅੰਦੋਲਨ ਵੇਲੇ ਦਿੱਲੀ ਤੋਂ, ਤਾਂ ਆਪਾਂ ਇਹਨਾਂ ਦਾ ਵੀ ਨਿਕਲਣਾ ਜ਼ਰੂਰ ਬੰਦ ਕਰੀਏ। ਇਹ ਚੀਕਾਂ ਪੈਣਗੀਆਂ ਤਾਂ ਇਹ ਉੱਥੇ ਦਿੱਲੀ ਪਹੁੰਚਣਗੀਆਂ। ਅਸੀਂ ਕਿਉਂ ਕਹੀਏ ਫਿਰ ਇਹ ਕਹਿਣ ਵੀ ਬੰਦੀ ਸਿੰਘ ਰਿਹਾ ਕਰੋ, ਨਹੀਂ ਤੇ ਅਸੀਂ ਵੀ ਘਰਾਂ ਵਿੱਚ ਜੇਲ੍ਹ ਲਵਾਂਗੇ, ਜ਼ਿੰਦਗੀ ਜਿਵਾਂਗੇ, ਇਹ ਕਹਿਣ। ਸੋ ਇੱਕ ਮੇਰੀ ਸੈਂਟਰਲ ਹਕੂਮਤ ਨੂੰ ਵੀ ਇਹ ਹਦਾਇਤ ਹੈ, ਪੰਜਾਬ ਨੂੰ ਤਾਂ ਹੈ ਹੀ ਹੈ, ਕਿ ਪਿਛਲੀਆਂ ਜੋ ਹਕੂਮਤਾਂ, ਚਾਹੇ ਉਹ ਅਕਾਲੀ ਦਲ ਗਈ ਹੈ ਪੰਜਾਬ ਦੀ, ਚਾਹੇ ਉਹ ਕਾਂਗਰਸ ਗਈ ਹੈ, ਉਹਨਾਂ ਨੇ ਜੋ ਵਾਅਦੇ ਸਿੱਖ ਨਾਲ, ਕੌਮ ਨਾਲ ਕੀਤੇ ਸੀ ਜਾਂ ਪੰਜਾਬ ਨਾਲ ਕੀਤੇ ਸੀ, ਨਹੀਂ ਨਿਭਾਏ ਤਾਂ ਉਹਨਾਂ ਨੂੰ ਖਮਿਆਜਾ ਭੁਗਤਣਾ ਪਿਆ। ਹਾਲਾਂਕਿ ਅਸੀਂ ਇਹ ਗੱਲ ਚੰਗੀ ਤਰ੍ਹਾਂ ਸਮਝਦੇ ਹਾਂ ਕਿ ਪੰਜਾਬ ਵਿੱਚ ਜਿਹੜੀ ਵੀ ਪਾਰਟੀ ਸੱਤਾ ਵਿੱਚ ਆਏਗੀ ਉਹ ਸੈਂਟਰ ਦੀ ਪਰਖ ਨਾਲੀ 'ਚੋਂ ਲੰਘ ਕੇ ਹੀ ਆਏਗੀ, ਉੱਦਾਂ ਨਹੀਂ ਆਉਣ ਲੱਗੀ। ਪਰ ਅਸੀਂ ਇਹ ਸਮਝਾਉਣਾ ਚਾਹੁੰਦੇ ਹਾਂ ਮਾਨ ਸਾਹਿਬ ਨੂੰ ਕਿ ਤੁਹਾਨੂੰ ਜੇ ਪੰਜਾਬ ਨੇ ਚੁਣਿਆ ਤਾਂ ਤੁਸੀਂ ਆਪਣੇ ਵਾਅਦਿਆਂ ਦੇ ਉੱਤੇ ਖਰੇ ਉਤਰੋ, ਨਹੀਂ ਤਾਂ ਤੁਹਾਡਾ ਹਸ਼ਰ ਜਿਹੜਾ ਆ ਉਹਨਾਂ ਵਾਲਾ ਹੀ ਹੋਣਾ। ਤੇ ਇੱਕ ਲਾਸਟ ਰਾਏ ਮੇਰੀ ਸੈਂਟਰ ਨੂੰ ਇਹ ਹੈ, ਇਹ ਨਾ ਸਮਝਿਓ ਮੋਦੀ ਜੀ
ਕਿ ਤੁਸੀਂ ਆਪਣਾ ਹਕੂਮਤ ਦਾ ਨਸ਼ੇ ਦੇ ਵਿੱਚ ਇੱਥੇ ਸਾਡੀ ਕੌਮ ਦੇ ਨਾਲ ਕੁਝ ਵੀ ਕਰੋ, ਯਾਦ ਕਰਵਾਉਣਾ ਚਾਹੁੰਦੇ ਆ 700 ਸਾਲ ਮੁਗਲਾਂ ਦੇ ਰਾਜ ਦੀ ਜੜ ਪੱਟੀ ਆ ਤਾਂ ਇਸੇ ਕੌਮ ਨੇ ਪੱਟੀ ਆ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਓਟ ਹਾਸਾ ਲੈ ਕੇ। ਅੰਗਰੇਜ਼ ਹਕੂਮਤ ਦੀ ਜੜ ਪੱਟੀ ਹੈ ਤਾਂ ਇਸੇ ਕੌਮ ਨੇ ਪੱਟੀ ਆ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦਾ ਓਟ ਹਾਸਾ ਲੈ ਕੇ। ਇੰਦਰਾ ਦੀ ਜੜ ਪੱਟੀ ਹੈ ਤਾਂ ਇਸੇ ਕੌਮ ਨੇ ਪੱਟੀ ਹੈ। ਹੁਣ ਤੁਹਾਨੂੰ ਇਹ ਰਾਏ ਆ ਵੀ ਜੇ ਤੁਸੀਂ ਬੰਦੀ ਸਿੰਘ ਰਿਹਾ ਕਰਦੇ ਹੋ, ਅਸੀਂ ਕੋਈ ਭੀਖ ਨਹੀਂ ਮੰਗਦੇ, ਤੇ ਜੜ ਇਸ ਕੌਮ ਨੇ ਕਿਸੇ ਹੋਰ ਦੀ ਵੀ ਨਹੀਂ ਰਹਿਣ ਦੇਣੀ। ਅੱਗੇ ਤੁਸੀਂ ਆਪ ਸਿਆਣੇ ਹੋ। ਬਾਕੀ ਮੈਂ ਇੱਕ ਜ਼ਰੂਰੀ ਬੇਨਤੀ ਕਰਨੀ ਚਾਹੁੰਦਾ ਵੀਰਾਂ ਨੂੰ, ਲਾਸਟ ਬੇਨਤੀ ਹੈ ਵੀਰ ਜੀ, 2 ਮਿੰਟ ਲਾਂਗਾ। ਅਸੀਂ ਹੁਸ਼ਿਆਰਪੁਰ ਦੇ ਵਿੱਚ, ਜੋ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬ ਦੇ ਪਾਣੀ ਧੱਕੇ ਨਾਲ ਖੋਏ ਤਾਂ ਗਏ ਆ, ਉਲਟਾ ਹਕੂਮਤ ਜਿਹੜੀ ਪੰਜਾਬ ਦੀ ਹਕੂਮਤ ਦੀ ਮੈਂ ਗੱਲ ਕਰਨ ਲੱਗਾ, ਉਹਨਾਂ ਨੇ ਇਹ ਨਾਦਰਸ਼ਾਹੀ ਫਰਮਾਨ ਜਾਰੀ ਕਰ ਦਿੱਤਾ ਹੈ ਕਿ ਪੰਜਾਬ ਦੇ ਵਿੱਚ ਕਿਊਸਕ ਮੀਟਰ ਜਿਹੜੇ ਲੱਗਣਗੇ, ਪੰਜਾਬ ਦੇ ਵਿੱਚ ਪਾਣੀ ਦਾ ਬਿੱਲ ਆਏਗਾ। ਅਸੀਂ ਇਹ ਬੇਨਤੀ ਕਰਨੀ ਚਾਹੁੰਦੇ, ਜੇ ਤਾਂ ਰਾਜਸਥਾਨ ਤੋਂ ਹਰਿਆਣੇ ਤੋਂ ਪਾਣੀ ਦਾ ਬਿੱਲ ਲੈਂਦੇ ਹੋ ਫਿਰ ਤਾਂ ਤੁਸੀਂ ਲਾ ਸਕਦੇ ਹੋ, ਜੇ ਉਹਨਾਂ ਤੋਂ ਲੈਣਾ ਤਾਂ ਸਾਡੇ ਤੇ ਕਿਉਂ? ਕਿਉਂਕਿ ਰੁਪਏ ਦੀਆਂ ਲਾ ਮੁਤਾਬਕ ਜਿਹੜਾ ਆ ਹੱਕ ਸਾਡਾ। ਤੇ ਅਸੀਂ ਪਿਛਲੇ 4 ਮਹੀਨਿਆਂ ਤੋਂ ਲੱਗੇ ਹੋਏ ਹਾਂ ਹੁਸ਼ਿਆਰਪੁਰ ਦੇ ਵਿੱਚ। ਅਸੀਂ ਇਹ ਡਾਟਾ ਇਕੱਠਾ ਕੀਤਾ ਹੈ, ਪੰਜਾਬ ਹੁਸ਼ਿਆਰਪੁਰ ਦੇ ਵਿੱਚ ਕਿੰਨੀਆਂ ਨਹਿਰਾਂ ਆ ਤੇ ਉਹਨਾਂ ਦੇ ਵਿੱਚ ਕਿੰਨਾ ਪਾਣੀ ਆ। ਜਿੰਨੀਆਂ ਨਹਿਰਾਂ ਮਤਲਬ ਜੇ ਆਪਣੇ ਕੰਢੀ ਕੈਨਾਲ ਆ ਉਹਦਾ 600 ਕਿਊਸਕ ਪਾਣੀ ਆ ਤਾਂ 300 ਛੱਡਿਆ ਜਾ ਰਿਹਾ, ਜਿਹੜੀ ਫੀਡਰ 1 ਆ ਉਹਦਾ 356 ਤੇ 170 ਆ ਰਿਹਾ, ਜਿਹੜੀ 225 ਹੈ ਫੀਡਰ 2 ਉਹਦਾ 100 ਤੇ 40 ਕਿਊਸਕ ਪਾਣੀ ਜਿਹੜਾ ਛੱਡਿਆ ਜਾ ਰਿਹਾ। ਜੇ ਇਹ ਪਾਣੀ ਪੂਰਾ ਕਰਕੇ ਸਾਨੂੰ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ ਪਿੰਡਾਂ ਦੇ ਵਿੱਚ ਪੀਣ ਦੇ ਲਈ, ਸ਼ਹਿਰਾਂ ਦੇ ਵਿੱਚ ਪੀਣ ਦੇ ਲਈ ਤੇ ਖੇਤੀ ਦੇ ਲਈ ਨਹਿਰੀ ਪਾਣੀ ਸਾਨੂੰ ਜਿਹੜਾ ਦਿੱਤਾ ਜਾਵੇ, ਉਹਦੇ ਲਈ ਅਸੀਂ ਮੁਹਿੰਮ ਵਿੱਢਣ ਜਾ ਰਹੇ ਹਾਂ। ਪਿੰਡਾਂ ਦੀਆਂ ਪੰਚਾਇਤਾਂ ਤੋਂ ਮਤੇ ਪਵਾ ਰਹੇ ਹਾਂ, ਉਹ ਵੀ ਸਾਰਾ ਕੁਝ ਤਿਆਰ ਆ। ਜੋ ਗੱਲਾਂ ਬਾਤਾਂ ਹੋਣੀਆਂ, ਸਾਡੇ ਵੀਰ ਬਹੁਤ ਹੀ ਸਤਿਕਾਰਯੋਗ ਇੱਥੇ ਵੀਰ ਜੁਝਾਰ ਸਿੰਘ ਜੀ ਬੈਠੇ ਆ, ਭਾਰਤੀ ਕਿਸਾਨ ਯੂਨੀਅਨ ਗੜ੍ਹਦੀਵਾਲ ਤੋਂ, ਇਹਨਾਂ ਨੇ ਬਹੁਤ ਮਿਹਨਤ ਸਾਡੇ ਨਾਲ ਕੀਤੀ ਆ। ਹੁਸ਼ਿਆਰਪੁਰ ਦੀਆਂ ਤਕਰੀਬਨ ਸਾਰੀਆਂ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਨਾਲ ਅਸੀਂ ਰਾਬਤਾ ਬਹੁਤ ਜ਼ਿਆਦਾ ਨਾਲ ਕੀਤਾ। ਜੇ ਕਿਸੇ ਨਾਲ ਰਹਿ ਗਿਆ ਤਾਂ ਉਹ ਵੀ ਆਪਾਂ ਅੱਗੇ ਤੋਂ ਕਰਾਂਗੇ। ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਇਹ ਸ਼ੁਰੂ ਕਰਨ ਜਾ ਰਹੇ ਹਾਂ, ਮਤੇ ਪਵਾਵਾਂਗੇ ਪਿੰਡਾਂ ਤੋਂ, ਤਾਂ ਕਿ ਲੀਗਲ ਪੇਪਰ ਵਰਕ ਪੂਰਾ ਕਰਕੇ ਸਰਕਾਰ ਨੂੰ ਘੇਰ ਸਕੀਏ। ਉਹਦੇ ਲਈ ਜੇ ਵੀ ਕੋਈ ਵੀ ਪਿੰਡਾਂ ਦੇ ਵਿੱਚ ਪੰਚਾਇਤਾਂ ਦੇ ਮਤੇ ਪਾਉਣ ਲਈ ਅੱਗੇ ਆਉਣਾ ਚਾਹੁੰਦਾ, ਉਹ ਸਾਡੇ ਨਾਲ ਸਾਡਾ ਖੁੱਲ੍ਹਾ ਸੱਦਾ ਵਰਕ ਕਰਨ ਦੇ ਲਈ ਸਾਡਾ ਸਾਥ ਦਿਓ, ਤਾਂ ਕਿ ਅਸੀਂ ਆਉਣ ਵਾਲੇ 15 ਸਾਲਾਂ 'ਚ ਪੰਜਾਬ ਦੇ ਹੇਠੋਂ ਪਾਣੀ ਮੁੱਕ ਰਿਹਾ ਤਾਂ ਉਸ ਤੋਂ ਪਹਿਲਾਂ ਹੀ ਉਹਦਾ ਹੱਲ ਕਰੀਏ, ਨਹਿਰੀ ਪਾਣੀ ਲਈਏ ਜੋ ਸਾਡਾ ਸੰਵਿਧਾਨਕ ਹੱਕ ਆ। ਸੋ ਜ਼ਿਆਦਾ ਗੱਲਾਂ ਨਾ ਕਰਦੇ ਹੋਏ ਮੈਂ ਖਿਮਾ ਚਾਹੁੰਦਾ ਹਾਂ, ਇੱਥੇ ਆਪਣੀ ਗੱਲ ਦੀ ਸਮਾਪਤੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਗੁਰਪ੍ਰੀਤ ਸਿੰਘ ਜੀ ਖੁੱਡਾ, ਸਮਾਜ ਸੇਵੀ, ਜ਼ਿਲ੍ਹਾ ਹੁਸ਼ਿਆਰਪੁਰ ਤੋਂ, ਜਿਨ੍ਹਾਂ ਨੇ ਕਿ ਬਹੁਤ ਹੀ ਸੂਝਵਾਨਤਾ ਦੇ ਨਾਲ ਜੋ ਕੌਮ ਦੀ ਸੇਵਾ ਕਰ ਰਹੇ ਹੈਗੇ, ਉਹ ਆਪ ਦੇ ਸਾਹਮਣੇ ਰੱਖਿਆ ਕਿ ਸਾਨੂੰ ਕਿਸ ਤਰ੍ਹਾਂ ਸਰਕਾਰਾਂ ਨੂੰ ਘੇਰਨਾ ਚਾਹੀਦਾ ਹੈਗਾ। MLA ਨੂੰ ਜਿਹੜੇ ਸਾਡੇ 92 MLA ਆਪਾਂ ਜਿਤਾ ਕੇ ਭੇਜੇ ਹੈ, ਕਾਹਦੇ ਵਾਸਤੇ ਭੇਜੇ ਹੈ? ਘਰੇ ਬੈਠਣ ਵਾਸਤੇ, ਐਸ਼ਪ੍ਰਸਤੀ ਕਰਨ ਵਾਸਤੇ। ਤੇ ਉਹਨਾਂ ਨੂੰ ਆਪਾਂ ਘੇਰੀਏ ਤਾਂ ਕਿ ਉਹ ਜਿਹੜੇ ਕਿਸੇ ਵੀ ਧਰਮ ਦੀ ਜਿਹੜੀ ਹੈ ਬੇਅਦਬੀ ਨਾ ਹੋਵੇ। ਇਹ ਮਤਾ ਪਾ ਸਕਦੇ ਹੈਗੇ ਇਹ, ਤੇ ਉਹ ਮਤਾ ਪਾਉਣ, ਨਹੀਂ ਤਾਂ ਫਿਰ ਉਹਨਾਂ ਨੂੰ ਵੀ ਜਿਹੜਾ ਘੇਰਿਆ ਜਾਵੇਗਾ। ਸੋ ਪਾਣੀ ਬਾਰੇ ਵੀ ਦੱਸਿਆ ਇਹਨਾਂ ਨੇ ਵੀ ਕਿਵੇਂ ਸਾਡੀ ਜਿਹੜੀ ਲੁੱਟ ਹੋ ਰਹੀ ਹੈਗੀ। ਸੋ ਅਸੀਂ ਵੀਰ ਜੀ ਦੇ ਬਹੁਤ ਬਹੁਤ ਧੰਨਵਾਦੀ ਹਾਂ। ਅਤੇ ਹੁਣ ਭਾਈ ਭਰਪੂਰ ਸਿੰਘ ਜੀ ਖਾਲਸਾ, ਉਹ 2 ਮਿੰਟ ਲਈ ਆਪਣੇ ਵਿਚਾਰ ਰੱਖਣਗੇ, ਜਿਹੜੇ ਕਿ ਪਹਿਲੇ ਦਿਨ ਤੋਂ ਇੱਥੇ ਸੇਵਾਵਾਂ ਨਿਭਾ ਰਹੇ ਹੈਗੇ। ਅਤੇ ਇਹਨਾਂ ਤੋਂ ਬਾਅਦ ਬਾਬਾ ਗੁਰਮੇਜ ਸਿੰਘ ਜੀ ਢੋਟੀ ਕਲਾਂ, ਢੋਟੀ ਕਾਰ ਸੇਵਾ ਵਾਲੇ ਤਰਨਤਾਰਨ ਤੋਂ ਇੱਥੇ ਪਹੁੰਚੇ ਹੈਗੇ, ਪੂਰਾ ਜਥਾ ਲੈ ਕੇ, ਸੰਗਤਾਂ ਲੈ ਕੇ, ਸਰਪੰਚ ਸਾਹਿਬਾਂ ਨੂੰ ਲੈ ਕੇ, ਅਤੇ ਉਹਨਾਂ ਦੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਤੇ ਇਹਨਾਂ ਤੋਂ ਬਾਅਦ ਉਹ ਆਪ ਜੀ ਸਾਹਮਣੇ ਵਿੱਚ ਆਪਣੇ ਵਿਚਾਰ ਰੱਖਣਗੇ। ਅਤੇ ਇੱਕ ਗੱਡੀ PV 3B0150 ਚਿੱਟੇ ਰੰਗ ਦੀ ਗੱਡੀ ਰਸਤੇ 'ਚ ਖੜੀ ਹੈ, ਉਹ ਸਾਈਡ 'ਤੇ ਕਰਨ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਜੀ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਸੰਗਤੀ ਨਿਗਮਾਨ ਦੀ ਹੋਈ। ਸਾਰੇ ਜਣਾਂ ਦੇ ਦੱਬ ਕੇ ਬੋਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਕਈ ਗੱਲਾਂ ਕਰਨ ਨੂੰ ਜੀ ਕਰਦਾ ਸੀ। ਪਰਸੋਂ ਕਿੱਥੇ ਸਾਡਾ ਖਾਸਾ ਰੌਲਾ ਪਿਆ, ਇੱਕ ਨੇ ਪ੍ਰੈਸ ਕਾਨਫਰੰਸ ਕਰ ਲਈ, ਬਾਪੂ ਜੀ ਨੂੰ ਮਾਫੀ ਮੰਗਣੀ ਪਈ ਸਾਰਿਆਂ ਤੋਂ।
ਉਹਨਾਂ ਦੇ ਪਤਾ ਨਹੀਂ ਕਿੰਨੀ ਬੀਤੀ ਹੋਊ, ਉਹ ਰੋਏ ਵੀ। ਅੱਜ ਤੋਂ ਬਾਅਦ ਬਾਪੂ ਜੀ ਤੋਂ ਬਿਨਾਂ ਕਿਸੇ ਨੇ ਭਾਈ ਕਾਨਫਰੰਸ ਨਹੀਂ ਕਰਨੀ ਕਿਸੇ ਦੀ ਵੀ। ਦੂਜੀ ਸੀਗੀ ਇੱਥੇ ਇੱਕ ਬੰਦਾ ਕਹਿੰਦਾ ਆਪਾਂ ਛੇਤੀ ਚੱਲੀਏ, ਜਿਹੜਾ ਕੁਛ ਮੂਰਤਾ ਹਵਾਰੇ ਦੇ ਅੰਡਰ ਲੱਗਿਆ ਵਾ ਉਦੋਂ ਕਹਿੰਦੇ ਬਾਪੂ ਜੀ ਚਲਾ ਰਹੇ ਆ, ਜਿਵੇਂ ਹੌਲੀ ਹੌਲੀ ਚੱਲਾਂਗੇ ਆਪਾਂ ਸ਼ਹੇ ਵਾਂਗੂ ਚੱਲਣਾ, ਕੱਛੂ ਵਾਂਗੂ ਚੱਲਣਾ। ਉਹ ਸ਼ਹੇ ਵਾਲੀ ਚਾਲ ਮਾਰਦਾ ਸੀ। ਦੂਜੀ ਗੱਲ ਹੈ, ਕਹੀਂ ਝੰਡਾ ਲਾਇਆ ਸੀ ਭਾਈ, ਸਾਡੇ ਪਿਓ ਦਾਦੇ ਤੋਂ ਕਿਸਾਨ ਨੇ, ਉਹਨਾਂ ਨੇ ਗੁਰਦੁਆਰੇ ਵੀ ਬਣਾਏ ਨੇ, ਬਾਪੂ ਜੀ ਨੇ ਬਾਬਾ ਜੀ ਨੇ ਰੌਲਾਂ ਵੀ ਲਾਈਆਂ, ਪਰ ਅਸੀਂ ਇਹ ਝੰਡਾ ਲਾ ਲਿਆ, ਪਰ ਅਸੀਂ ਸਾਡੇ ਅੰਦਰੋਂ ਕੌਣ ਕਿਸਾਨੀ ਧੋ ਦੂ। ਇੱਥੇ ਹੁਣ ਕਿਸਾਨ ਹੀ ਫੇਰ ਵੱਧ ਬੈਠੇ ਆ। ਦੱਸੋ ਅਸੀਂ ਗੁਰੂ ਸਾਹਿਬ ਤੋਂ ਮੰਨਦੇ ਨਹੀਂ ਹੈਗੇ। ਸਾਨੂੰ ਬਸ ਇਹੀ ਬੇਨਤੀ ਆ ਵੀ ਸਾਨੂੰ ਝੰਡੇ ਕਿਉਂ ਲਾਉਣੋਂ ਹਟਾਉਂਦੇ ਹੋ? ਕਿਸਾਨ ਹੀ ਵੱਧ ਆ ਰਹੇ ਆ ਜਾਂ ਸਾਡੇ ਕੋਲ ਨਿਹੰਗ ਵੱਧ ਨੇ। ਬਾਕੀ ਤਾਂ ਹੁਣ ਤੈਨੂੰ ਪਤਾ ਹੀ ਆ, ਬੇੜੇ ਬੂੜੇ ਵਾਲੇ ਥੋੜ੍ਹੇ ਬਹੁਤੇ ਆਉਂਦੇ ਹੋਣਗੇ, ਤੁਸੀਂ ਜਾਣਦੇ ਹੀ ਹੋ, ਉਹ ਤਾਂ ਪ੍ਰੇਮੀਆਂ ਦੇ ਨੇ। ਮੈਂ ਤਾਂ ਬਸ ਇੰਨੀਆਂ ਗੱਲਾਂ ਕਹੂੰਗਾ। ਇੱਕ ਕਹਿੰਦੇ ਮੋੜ 'ਤੇ ਰਹਿ ਗਿਆ, ਮੋੜ ਤਾਂ ਸਾਡਾ ਪੱਕਾ ਲੱਗਿਆ ਵਾ, ਜਿੱਤ ਕੇ ਜਾਵਾਂਗੇ, ਭਾਈਆਂ ਨੂੰ ਇੱਥੇ ਲਿਆਵਾਂਗੇ। ਬਸ ਇੰਨਾ ਕਹਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਡੇ ਕੋਲ ਬਾਬਾ ਗੁਰਮੇਜ ਸਿੰਘ ਜੀ ਪਹੁੰਚੇ, ਜਿਹੜੇ ਕਿ ਸੰਪਰਦਾ ਸੰਤ ਬਾਬਾ ਤਾਰਾ ਸਿੰਘ ਜੀ, ਸੰਤ ਬਾਬਾ ਚਰਨ ਸਿੰਘ ਜੀ, ਸੰਪਰਦਾ ਕਾਰ ਸੇਵਾ ਸਰਹਾਲੀ ਵਾਲੇ ਉਹ ਜਥੇ ਦੇ ਸਮੇਤ ਇੱਥੇ ਪਹੁੰਚੇ ਹਨ। ਉਹਨਾਂ ਦੇ ਨਾਲ ਬਾਬਾ ਰਣਜੀਤ ਸਿੰਘ ਜੀ, ਸਰਪੰਚ ਮੇਜਰ ਸਿੰਘ, ਸਰਪੰਚ ਗੁਰਮੀਤ ਸਿੰਘ। ਬਾਬਾ ਜੀ ਕਹਿੰਦੇ 2 ਮਿੰਟ ਪਹਿਲਾਂ ਮੇਜਰ ਸਿੰਘ ਸਰਪੰਚ, ਮੈਂ ਇਹਨੂੰ ਤੇ ਲਾਓ। ਠੀਕ ਹੈ। ਸਰਪੰਚ ਮਨਦੀਪ ਸਿੰਘ, ਸਰਪੰਚ ਗੁਰਰੂਪ ਸਿੰਘ, ਇਲਾਕੇ ਦੀਆਂ ਸੰਗਤਾਂ ਨੂੰ ਇਹ ਲੈ ਕੇ ਇੱਥੇ ਪਹੁੰਚੇ ਹੈਗੇ। ਗੁਰਦੁਆਰਾ ਸਾਹਿਬ ਆਜਪੁਰ ਤੋਂ ਤਰਨਤਾਰਨ ਸਾਹਿਬ ਤੋਂ 4 ਗੱਡੀਆਂ ਲੈ ਕੇ ਇੱਥੇ ਪਹੁੰਚੇ ਹੈ। ਇਹਦਾ ਪਹੁੰਚਣ ਤੇ ਇੱਥੇ ਜੀ ਆਇਆ, ਧੰਨਵਾਦ ਜੀ। ਤੇ ਹੁਣ ਤੁਹਾਡੇ ਸਾਹਮਣੇ ਬਾਬਾ ਸੰਤ ਬਾਬਾ ਮੇਜਰ ਸਿੰਘ ਸਰਪੰਚ ਸਾਹਿਬ, ਉਹ ਤੁਹਾਨੂੰ ਵਿਚਾਰਾ ਸਰਵਰ ਕਰਾਉਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜੁੜ ਬੈਠੀ ਗੁਰੂ ਪਿਆਰੇ ਸਾਧ ਸੰਗਤ ਜੀ, ਪਹਿਲਾਂ ਦਸ਼ਮੇਸ਼ ਪਿਤਾ ਨੇ ਜਿਹੜੀ ਆਪਾਂ ਨੂੰ ਫਤਿਹ ਦਿੱਤੀ ਆ, ਉਹ ਸਾਰੇ ਜਣੇ ਆਪਾਂ ਗਜਾਈਏ। ਸਾਰੇ ਗੱਜ ਕੇ ਆਖਿਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿੰਨੀਆਂ ਵੀ ਸੰਗਤਾਂ ਬੈਠੀਆਂ ਵਾ, ਜਾਂ ਜਿਸ ਤਰ੍ਹਾਂ ਸਾਡੇ ਆਗੂਆਂ ਨੇ ਇਹ ਮੋਰਚਾ ਲਾਇਆ ਵਾ, ਮੈਂ ਉਹਨਾਂ ਤੋਂ ਪਹਿਲਾਂ ਮਾਫੀ ਮੰਗ ਲਵਾਂ, ਕਿਉਂ ਬੋਲਦਿਆਂ ਤੋਂ ਕਈ ਵਾਰੀ ਆਂਦੇ ਆ ਜੋਸ਼ ਦੇ ਵਿੱਚ ਹੋਸ਼ ਕਾਇਮ ਰੱਖਣੀ ਪੈਂਦੀ ਆ, ਵੀ ਕਈ ਵਾਰੀ ਜੋਸ਼ ਦੇ ਵਿੱਚ ਹੋਸ਼ ਕਾਇਮ ਨਹੀਂ ਰਹਿੰਦੀ। ਮੈਂ ਇਸ ਕਰਕੇ ਪਹਿਲਾਂ ਸਾਧ ਸੰਗਤ ਨੂੰ ਕਹਿਣਾ ਵਾ ਵੀ ਸੰਗਤ ਜਿਹੜੀ ਇਹ ਬਖਸ਼ਣਯੋਗ ਹੁੰਦੀ ਆ। ਜੇ ਮੈਥੋਂ ਕੋਈ ਮੈਂ ਪੜ੍ਹਿਆ ਲਿਖਿਆ ਨਹੀਂ ਗਾ ਬਹੁਤਾ, ਤੇ ਸੰਗਤ ਮਾਫ ਕਰਨ ਯੋਗ ਆ। ਪਹਿਲੀ ਮੇਰੀ ਬੇਨਤੀ ਇਹ ਆ ਸਾਧ ਸੰਗਤ ਨੂੰ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ। ਜਿੱਥੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਚਰਨ ਪਾ ਦਿੰਦੇ ਆ, ਉਹ ਸਦਾ ਹੀ ਜਗ੍ਹਾ ਜਿਹੜੀ ਆ ਉਹ ਪੂਜਣਯੋਗ ਹੋ ਜਾਂਦੀ ਆ। ਤੇ ਮੇਰੀ ਸੰਗਤਾਂ ਨੂੰ ਬੇਨਤੀ ਆ ਕਿ ਪਹਿਲਾਂ ਦੇ ਸਭ ਤੋਂ ਵਧੀਆ ਪਲੰਘ ਇੱਥੇ ਸਜਾਇਆ ਜਾਵੇ ਮਹਾਰਾਜ ਵਾਸਤੇ, ਤੇ ਸੋਹਣੇ ਸੋਹਣੇ ਕੰਬਲ ਲਿਆਈਏ। ਅਸੀਂ ਵੀ ਜਿੰਨੀ ਸੰਗਤ ਆਏ ਆ, ਭਾਵੇਂ 1000 2000 5000 ਅਸੀਂ ਵੀ ਦੇ ਕੇ ਜਾਵਾਂਗੇ। ਮਹਾਰਾਜ ਵਾਸਤੇ ਇਹੋ ਜਿਹੇ ਕੰਬਲ ਸੋਹਣੇ ਵਿਛਾਈਏ ਥੱਲੇ ਕਿ ਸਾਨੂੰ ਆਪਦੇ ਪਿਤਾ ਨੂੰ ਮੱਥਾ ਟੇਕਣ ਲੱਗਿਆਂ ਸ਼ਰਮ ਨਾ ਜਿਹੜੀ ਆਵੇ। ਦੂਸਰੀ ਬੇਨਤੀ ਮੇਰੀ ਇਹ ਆ ਸਾਧ ਸੰਗਤ ਜੀ, ਮੈਂ ਨਾ ਜਾਣਦਾ ਹੋਇਆ ਜ਼ਿਆਦੇ ਨਾ, ਪਰ ਮੈਂ ਗੱਲਾਂ ਦੇ ਭੈਣਾਂ ਭਰਾਵਾਂ ਦੀਆਂ ਸੁਣਦਾ ਰਹਿਣਾ ਨਾ। ਸਾਧ ਸੰਗਤ ਜੀ, ਸਾਨੂੰ ਕੋਈ ਦਬਾਉਣ ਵਾਲਾ ਅਜੇ ਤਾਂ ਜੰਮਿਆ ਨਹੀਂ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹੋ ਜਿਹਾ ਪੰਥ ਬਣਾਇਆ ਵਾ, ਇਹਦੇ ਗਾੜੀ ਕੋਈ ਅਟਕ ਨਹੀਂ ਸਕਦਾ। ਪਰ ਕਿੱਥੋਂ ਫਰਕ ਪੈ ਗਿਆ, ਕੀ ਹੋ ਗਿਆ? ਸਾਡਾ ਆਪਣਾ ਪੱਠਾ ਬਹਿ ਗਿਆ,
ਅਸੀਂ ਗਦਾਰ ਬਣ ਗਏ ਜਿਹੜੇ, ਅਸੀਂ ਰਲਣ ਡੈ ਪਏ ਨਾਲ। ਕੀ ਗੱਲ ਜੇ ਸਾਡੇ ਉੱਤੇ ਰਾਜ ਬਹੁਜਨ ਆਪਣਾ ਇਹ ਮੋਦੀ ਦਾ ਵਾ, ਤੇ ਮੋਦੀ ਦੇ ਵਿੱਚ ਆਪਣੇ ਕਿਤੇ ਸਿੱਖ ਨਹੀਂ ਗਏ। ਆ ਹੁਣ ਕੀ ਬਣ ਡਿਆ ਵਾ, ਕਦੀ ਫਲਾਨਾ ਜਾ ਰਲਿਆ ਜੀ, ਕਦੀ ਫਲਾਨਾ ਜਾ ਰਲਿਆ ਜੀ। ਇਹਨਾਂ ਨੂੰ ਰਲਣ ਤੋਂ ਪਹਿਲਾਂ ਇਹ ਸ਼ਰਮ ਨਹੀਂ ਆਉਂਦੀ ਵੀ ਸਾਡੇ ਭਰਾ ਕਦੋਂ ਦੇ ਅੰਦਰ ਆ, ਤੇ ਇਹਨਾਂ ਬਾਰੇ ਮੋਦੀ ਨਾਲ ਗੱਲ ਕਰੀਏ ਵੀ ਕਿਉਂ ਨਹੀਂ ਤੂੰ ਸਾਡੇ ਸਿੰਘਾਂ ਨੂੰ ਅੰਦਰੋਂ ਕੱਢਦਾ, ਫਿਰ ਉਹਦੇ ਨਾਲ ਰਲੋ ਜੇ ਉਹ ਸਾਡੀ ਮੰਨਦਾ। ਤੇ ਜਿਹੜਾ 84 ਦੇ ਵਿੱਚ ਜੋ ਸਾਡੇ ਨਾਲ ਹੋਇਆ, ਉਹ ਸਿਰਫ ਤੇ ਸਿਰਫ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਨੂੰ ਕੱਢਣ ਵਾਸਤੇ ਹੋਇਆ। ਤੇ ਉਹ ਕਿੰਨੇ ਕਰਾਇਆ, ਕਿੰਨੇ ਅਟੈਕ ਕਰਾਏ ਆ? ਆਹ ਸਿੱਖਾਂ ਨੇ ਕਰਾਏ ਆ। ਸਿੱਖਾਂ ਨੇ ਲੈ ਕੇ ਦਿੱਤਾ ਸਭ ਕੁਝ। ਪਹਿਲਾਂ ਇਹਨਾਂ ਨੂੰ ਤਾਂ ਸੁਧਾਰ ਲਈਏ, ਸਾਥੋਂ ਦੇ ਇਹੋ ਹੀ ਨਹੀਂ ਸੁਧਰਦੇ। ਅਸੀਂ ਫੇਰ ਅੱਧਿਓਂ ਜ਼ਿਆਦਾ ਇਹਨਾਂ ਦੇ ਨਾਲ ਕਾਂਗਰਸ ਨਾਲ ਤੁਰੇ ਫਿਰਦੇ ਆ, ਕਾਲੀਆਂ ਨਾਲ ਤੁਰੇ ਫਿਰਦੇ ਆ। ਜੇ ਬਾਦਲਾਂ ਨੂੰ ਪਾਸੇ ਕੀਤਾ ਵੀ ਉਹਨਾਂ ਬੇਅਦਬੀ ਕਰਾਈ ਸਾਡੇ ਪਿਤਾ ਦੀ, ਉਹਨਾਂ ਨਸ਼ੇ ਵੇਚੇ, ਤੇ ਕੈਪਟਨ ਨੂੰ ਲਿਆਂਦਾ ਸਾਰੇ ਪੰਜਾਬ ਨੇ, ਤੇ ਕੈਪਟਨ ਨੇ ਕੀ ਚੰਦ ਚਾੜੇ? ਉਹ ਚਾਚਾ ਭਤੀਆ ਬਣ ਕੇ ਬਹਿ ਗਏ। ਉਹਨੇ 5 ਸਾਲ ਕਿਸੇ ਨੂੰ ਆਵਾਜ਼ ਨਹੀਂ ਦਿੱਤੀ। ਤੇ ਆ ਜਿਹੜਾ ਹੁਣ ਆਪਾਂ ਬਦਲਾ ਲਿਆਉਣਾ ਸੀ, ਆ ਨਾਚਾ ਬਾ ਲਿਆ। ਨਾਚੇ ਨੇ ਕੀ ਕੀਤਾ? ਇਹ ਵੀ ਖਰੀਦਿਆ ਗਿਆ। ਇਹ ਜੋ ਕੇਜਰੀਵਾਲਾਂ ਦਾ ਉਹ ਹੋਣਾ। ਜੇ ਕੇਜਰੀਵਾਲ ਨੇ ਪਹਿਲਾਂ ਨਹੀਂ ਸਾਈਨ ਕੀਤੇ ਇਹਨਾਂ ਨੂੰ ਰਿਹਾ ਕਰਨ ਵਾਸਤੇ, ਤੇ ਹੁਣ ਇਹ ਕਿੱਥੋਂ ਕਰ ਦੂਗਾ? ਇਹ ਆਂਦੇ ਮੈਂ 2 ਮਹੀਨੇ 'ਚ ਤੁਹਾਨੂੰ ਨਿਆਂ ਦਵਾ ਦੂੰਗਾ। ਸਾਲ ਹੋ ਗਿਆ। ਇਹਨਾਂ ਦਾ ਇੱਕੋ ਜਿਹੜਾ ਆਪਣਾ ਉਹ ਸਪੀਕਰ ਆ, ਜਿਹਨੇ ਬੁਲਾਉਣਾ ਹੁੰਦਾ ਸਾਰਿਆਂ ਨੂੰ, ਉਹ ਉੱਥੇ ਬਗਰਾੜੀ ਜਾ ਕੇ ਕਹਿ ਗਿਆ ਸੀ ਮੈਂ ਇਨਸਾਫ ਮਹੀਨੇ ਦੇ ਵਿੱਚ ਦਵਾ ਦੂੰਗਾ। ਉਹ ਵੀ ਭੱਜ ਗਿਆ ਉਹਦੀ ਜ਼ੁਬਾਨ ਤੋਂ। ਖਾਲਸਾ ਜੀ, ਅਸੀਂ ਮਾੜੇ ਆ। ਮੈਂ ਨਹੀਂ ਆਂਦਾ ਵੀ ਮੈਂ ਬੜਾ ਚੰਗਾ। ਇਹ ਜਿਹਨੂੰ ਮਾਇਆ ਕਲਯੁੱਗ ਦੀ ਪਤਾ ਨਹੀਂ ਕਿੰਨੀ ਕੁ ਮਾਇਆ ਪਿਆਰੀ ਹੋ ਗਈ ਆ, ਜਿਹਦੇ ਗਾੜੀ ਮਾਇਆ ਦੀ ਢੇਰੀ ਲੱਗਦੀ ਆ ਉਹ ਗਰਕ ਹੋ ਜਾਂਦਾ। ਉਹ ਸਾਧ ਸੰਗਤ ਜੀ, ਜੇ ਤੁਹਾਂ ਇਹ ਮੋਰਚਾ ਲਾਇਆ, ਇਹ ਪੰਥ, ਇਹ ਕੌਮ ਤੁਹਾਡੇ ਤੇ ਸਿਰ ਵਾਰ ਦੂਗੀ, ਤੁਹਾਤੋਂ ਪਿੱਛੇ ਨਹੀਂ ਹਟੂਗੀ। ਪਰ ਤੁਸੀਂ ਆਪਣਾ ਪ੍ਰੋਗਰਾਮ ਇਹੋ ਜਿਹਾ ਬਣਾਓ ਕਿ ਵੀ ਅਸੀਂ ਲੈ ਕੇ ਹਟਣਾ, ਅਸੀਂ ਬੰਦੀ ਸਿੰਘਾਂ ਨੂੰ ਛਡਾ ਕੇ ਹਟਣਾ, ਫਿਰ ਸਭ ਕੁਝ ਹੋ ਜਾਊਗਾ। ਜੇ ਕਦੇ ਆਪਾਂ ਪਿੱਛੇ ਭੜੇ ਪੈ ਗਏ ਤੇ ਕੌਮ ਦੇ ਕੋਈ ਵਸ ਨਹੀਂ ਜੀ, ਇਹ ਪੰਥ ਦੇ ਕੋਈ ਵਸ ਨਹੀਂ ਜੀ। ਅਸੀਂ ਤਾਂ ਸਿੱਧੇ ਸਾਦੇ ਲੋਕ ਆ। ਅੱਜ ਜਿੱਥੇ ਡਿਊਟੀਆਂ ਲਾ ਦਿਓਗੇ ਲਾਵਾਂਗੇ, ਜੇ ਉੱਥੋਂ ਹਿੱਲਾਂਗੇ ਤੇ ਫੇਰ ਆਖਿਓ ਉੱਥੇ ਬੋਲਦਾ ਕੀ ਹਾਂ ਓਏ ਮਹਾਰਾਜ ਦੀ ਝੂਰੀ ਦੇ ਵਿੱਚ। ਇਹ ਸਾਡੇ ਨਾਲ ਜਿਹੜੇ ਬਾਬਾ ਜੀ ਆਏ ਆ, ਬਾਬਾ ਗੁਰਮੇਜ ਸਿੰਘ ਜੀ, ਇਹਨਾਂ ਨੇ 1 ਸਾਲ ਉੱਥੇ ਲੰਗਰ ਲਾਇਆ ਤੇ ਸਾਰੇ ਕਾਰਨਾਮੇ ਵੇਖਦੇ ਰਹੇ ਆ। ਸਭ ਤੋਂ ਅੱਗੇ ਇਹਨਾਂ ਦਾ ਲੰਗਰ ਹੀ। ਇਹਨਾਂ ਨੇ ਜਿੱਦਣ ਝੰਡਾ ਚੜਾਇਆ, ਉਹ ਸਾਡੇ ਇਲਾਕੇ ਦਾ ਹੀ ਮੁੰਡਾ ਵਾਂ ਦਾ। ਇਹ ਨਾਲ ਜਾ ਕੇ ਜੇ ਕਿਤੇ ਉਦੋਂ ਸਾਰੇ ਕਿਸਾਨ ਸੰਘਰਸ਼ ਕਮੇਟੀ ਵਾਲੇ ਕਹਿ ਦਿੰਦੇ ਵੀ ਅਸੀਂ ਇਹਨਾਂ ਦੇ ਨਾਲ ਆ, ਤੇ ਕੋਈ ਪਰਚਾ ਨਹੀਂ ਹੋਣਾ, ਕੋਈ ਕੁਛ ਨਹੀਂ ਹੋਣਾ। ਇਹਨਾਂ ਜਦੋਂ ਉੱਥੇ ਬੋਲਤਾ ਵੀ ਇਹ ਮੰਡੀਰ ਗਈ ਆ ਸਾਡਾ ਨਾਲ, ਅਸੀਂ ਇਹਨਾਂ ਦੇ ਨਾਲ ਨਹੀਂ ਗਏ, ਫਿਰ ਸਰਕਾਰ ਨੇ ਪਰਚੇ ਕੀਤੇ। ਅਸੀਂ ਆਪ ਮਰ ਜੰਨੇ ਆ। ਉਹ ਜੇ ਮੁੰਡਿਆਂ ਨੇ ਗਲਤੀ ਕੀਤੀ, ਚੜਾਈ ਆਏ, ਤੇ ਤੁਸੀਂ ਪਿੱਛੋਂ ਕਿਉਂ ਅੜੇ? ਇਹ ਕਿਉਂ ਕਿਹਾ ਵੀ ਅਸੀਂ ਨਾਲ ਨਹੀਂ? ਇੱਥੋਂ ਆ ਕੇ ਫਰਕ ਪੈਂਦਾ ਸਾਧ ਸੰਗਤ ਜੀ। ਮੇਥੋਂ ਬਹੁਤ ਪੜ੍ਹੇ ਲਿਖੇ ਦੇ ਸਿਆਣੇ ਮਹਾਂਪੁਰਸ਼ ਬੈਠੇ ਆ ਇੱਥੇ, ਮੈਂ ਇਹਨਾਂ ਦੇ ਚਰਨਾਂ ਦੀ ਖਾ ਗਿਆ। ਪਰ ਮੈਂ ਇਹਨਾਂ ਨੂੰ ਬੇਨਤੀ ਕਰੂੰਗਾ ਵੀ ਇਹ ਪੰਥ ਨੂੰ ਜਿੱਥੇ ਮਰਜ਼ੀ ਸੱਦ ਲਓ, ਇਹ ਕੌਮ ਨੂੰ ਜਿੱਥੇ ਮਰਜ਼ੀ ਸੱਦ ਲਓ, ਇਹ ਦਸ਼ਮੇਸ਼ ਪਿਤਾ ਦੀ ਸਾਜੀ ਆ। ਇਹ ਤੁਹਾਤੋਂ ਪਿੱਛਾ ਨਹੀਂ ਤੁਹਾਨੂੰ ਦੇਣਗੇ। ਤੇ ਗਦਾਰਾਂ ਤੋਂ ਬਚ ਕੇ ਆਪਣਾ ਕੰਮ ਲਓ। ਤੇ ਐਤਕੀ ਇਹ ਮੋਰਚਾ ਉਹ ਨਜ਼ਰ ਛੱਡੋ ਨਾ, ਜਿੰਨਾ ਚਿਰ ਜਿਤਨਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਮਤਾ ਚੰਡੀਗੜ੍ਹ ਦਾ ਲੈਣਾ ਕੀਤਾ ਸੀ, ਉਹ ਪਿੱਛੇ ਨਹੀਂ ਹਟੇ। ਬਾਕੀ ਸਾਰੇ ਮਰ ਜਾਂਦੇ ਸੀ। ਬਾਦਲ ਹੋਣੇ ਮਰ ਗਏ, ਟੌੜੇ ਹੋਣੇ ਮਰ ਗਏ, ਕਾਂਗਰਸੀ ਜਿੰਨੇ ਸਾਰੇ ਵੀ ਇਹ ਸਲਾਹ ਕਰਕੇ ਇਹਨਾਂ ਨੂੰ ਕੱਢ ਗਏ ਤੇ ਕੱਢਣ ਦੀ ਸਲਾਹ ਕਰ ਲਈ। ਸਾਧ ਸੰਗਤ ਜੀ, ਦ੍ਰਿੜਤਾ ਨਾਲ ਬਹਿ ਜਾਓ। ਜਿੰਨੀ ਦੁਨੀਆ ਆਖੋਗੇ ਤੁਹਾਡੇ ਮਗਰ ਇੱਥੇ ਬਹਿ ਜਾਊਗੀ।
ਤੁਹਾਨੂੰ ਪਿੱਛਾ ਨਹੀਂ ਦਊਗੀ। ਇਹ ਬੰਦੀ ਸਿੰਘਾਂ ਨੂੰ ਛਡਾ ਕੇ ਤੇ ਹੋਰ ਵੀ ਜਿਹੜੇ ਕੋਈ ਮਸਲੇ ਰੱਖਣ ਵਾਲੇ ਆ ਰੱਖ ਕੇ ਫਿਰ ਇੱਥੋਂ ਉੱਠਣ ਦੀ ਕਿਰਪਾਲਤਾ ਕਰਿਓ ਜੇ। ਮੈਂ ਜ਼ਿਆਦਾ ਦੂਰ ਨਾ ਜਾਵਾਂ, ਇਕੱਲਾ ਹੀ ਨਾ ਟਾਈਮ ਲਈ ਜਾਵਾਂ। ਮੈਨੂੰ ਅੱਜ ਪਤਾ ਹੁੰਦਾ ਮੈਂ ਇੱਥੇ ਆਉਣਾ ਸੰਤਾਂ ਦੇ ਨਾਲ। ਮੈਂ ਕੋਈ ਨਾ ਕੋਈ ਪ੍ਰੋਗਰਾਮ ਕਿਸੇ ਭਰਾ ਸਿਆਣੇ ਤੋਂ ਸਾਰੀਆਂ ਗੱਲਾਂ ਲਿਖਾ ਕੇ ਸੋਹਣਿਆਂ ਵਿਸਤਾਰ ਨਾਲ ਬੋਲ ਕੇ ਜਾਣਾ ਸੀ, ਕਿਉਂ ਮੈਂ ਬਹੁਤਾ ਪੜ੍ਹਿਆ ਨਹੀਂ, ਮੈਨੂੰ ਨਾਂ ਨੂੰ ਨਹੀਂ ਆਉਂਦੇ ਵੀ ਫਲਾਨਾ ਐਂ ਹੋ ਰਿਹਾ, ਢਿੰਗੜਾ ਐਂ ਹੋ ਰਿਹਾ। ਤੇ ਸੰਤ ਜਰਨੈਲ ਸਿੰਘ ਵਰਗੇ ਜੰਮਣੇ ਨਹੀਂ। ਜੇ ਦੀਪ ਵੀ ਤੁਰਿਆ ਸੀ ਠੀਕ ਆ, ਉਹ ਇੱਕ ਰਹਿ ਗਿਆ ਮਹਾਰਾਜ ਦੇ ਰੋਮਾਂ ਦੀ ਬੇਅਦਬੀ ਤੋਂ। ਨਹੀਂ ਤੇ ਜਿੰਨਾ ਉਹ ਪੜ੍ਹਿਆ ਲਿਖਿਆ ਤੇ ਸਿਆਣਾ ਸੀ, ਜਿੰਨੀ ਉਹ ਕੌਮ ਦੀ ਗੱਲ ਕਰਦਾ ਸੀ, ਇੰਨੀ ਹਾਰੀ ਸਾਰੀ ਦੇ ਵੱਸ ਨਹੀਂ ਗੱਲ ਕਰਨੀ। ਉਹ ਯੋਧਾ ਸੀ ਪਰ ਉਹਨੂੰ ਵੀ ਇਹਨਾਂ ਨੇ ਮਰਾਤਾ। ਸਾਧ ਸੰਗਤ ਜੀ, ਮੇਥੋਂ ਜੇ ਕੋਈ ਗਲਤੀ ਹੋ ਗਈ ਮਹਾਰਾਜ ਦੇ ਹਜ਼ੂਰੀ ਦੇ ਵਿੱਚ ਤੇ ਤੁਸੀਂ ਬਖਸ਼ਣਯੋਗ ਜੇ। ਮੈਂ ਆਪਣੇ ਪਿਤਾ ਤੋਂ ਵੀ ਮਾਫੀ ਮੰਗਦਾ। ਇਹਨਾਂ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚ ਗਿਆ ਤੇ ਮੈਂ ਫਿਰ ਵੀ ਕਿਸੇ ਦਿਨ ਟਾਈਮ ਲਊਂਗਾ, ਇੱਥੇ ਹਾਜ਼ਰੀ ਵੀ ਭਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਨੀ ਕੁ ਮੇਰੀ ਬੇਨਤੀ ਆ ਸਾਧ ਸੰਗਤ ਨੂੰ ਵੀ ਮਹਾਰਾਜ ਤੇ ਸੋਹਣੇ ਤੋਂ ਸੋਹਣੇ ਕੰਬਲ ਲਿਆ ਕੇ ਵਿਛਾਈਏ। ਇਹ ਪਿਤਾ ਦਾ ਦਿੱਤਾ ਹੀ ਆਪਾਂ ਖਾਂਦੇ ਆ ਤੇ ਇਹ ਥੋੜ ਵੀ ਨਹੀਂ ਆਉਣ ਦਿੰਦਾ। ਇਹਦੇ ਆਸਰੇ ਨਾਲ ਜਿੱਥੇ ਮਰਜ਼ੀ ਬਹਿ ਜਾਓ, ਕੋਈ ਥੋੜ ਨਹੀਂ ਆਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਮੇਜਰ ਸਿੰਘ ਜੀ ਸਰਪੰਚ ਤਰਨਤਾਰਨ ਤੋਂ, ਮਹਾਂਪੁਰਸ਼ਾਂ ਦੇ ਨਾਲ ਆਏ ਹੈਗੇ। ਸੋ ਇਹਨਾਂ ਸਾਰਿਆਂ ਦਾ, ਸਾਰੇ ਜਥੇ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਕਿ ਆਪਾਂ ਨੂੰ ਦੱਸਿਆ ਕਿ ਸਮੇਂ-ਸਮੇਂ ਸਰਕਾਰਾਂ ਤੇ ਸਾਡੇ ਜਿਹੜੇ ਪੰਥਕ ਸੀਗੇ ਉਹਨਾਂ ਨੇ ਹੀ ਸਾਡਾ ਜਿਹੜਾ ਸਭ ਤੋਂ ਵੱਧ ਨੁਕਸਾਨ ਕੀਤਾ ਹੈਗਾ। ਹੱਥ ਖੜੇ ਕਰਕੇ ਦਰਬਾਰ ਸਾਹਿਬ ਚੋਂ ਨਿਕਲੇ ਉੱਥੋਂ, ਤੇ ਉਸ ਤੋਂ ਬਾਅਦ ਸਾਰੇ ਪੰਜਾਬ ਦਾ ਤੇ ਸਿੱਖ ਕੌਮ ਦਾ ਜਿਹੜਾ ਸਭ ਤੋਂ ਵੱਧ ਨੁਕਸਾਨ ਕੀਤਾ ਹੈ ਤਾਂ ਬਾਦਲ ਪਰਿਵਾਰ ਨੇ ਕੀਤਾ ਹੈਗਾ। ਸੋ ਇਸ ਕਰਕੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਕਿ ਆ ਕੇ ਇੱਥੇ ਸੰਗਤਾਂ ਨਾਲ ਆਪਣੇ ਵਿਚਾਰ ਸਾਂਝੇ ਕੀਤੇ। ਤੇ ਆਸ ਕਰਦੇ ਹਾਂ ਕਿ ਅਗਾਂਹ ਵਾਸਤੇ ਵੀ ਬਾਬਾ ਜੀ ਵੱਧ ਤੋਂ ਵੱਧ ਸੰਗਤਾਂ ਨੂੰ ਲੈ ਕੇ ਇੱਥੇ ਪਹੁੰਚਣਗੇ ਤੇ ਇਸ ਤਰ੍ਹਾਂ ਜਿਥੇ ਜਿਹੜਾ ਮੋਰਚੇ ਨੂੰ ਸਮਰਪਿਤ ਹੋਣਗੇ। ਹੁਣ ਬਾਬਾ ਜੀ ਜਿਹੜੇ ਆਪ 2 ਮਿੰਟ ਲਈ ਆਪਣੇ ਵਿਚਾਰ ਆਪ ਵੀ ਸੰਗਤਾਂ ਦੇ ਨਾਲ ਰੱਖਣਗੇ। ਬਾਬਾ ਗੁਰਮੇਜ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਗੁਰੂ ਮਹਾਰਾਜ ਦੀ ਨਗਰੀ 'ਚ ਹਾਜ਼ਰੀ ਲਵਾਓ, ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਵੱਡੀ ਮਹਾਰਾਜ ਕਿਰਪਾ ਕਰੇ। ਵੱਡੀ ਜਿੱਤ ਦੀ ਨਿਸ਼ਾਨੀ ਇਹ ਆ ਵੀ ਉੱਥੇ ਜ਼ਿਆਦਾ ਟਾਈਮ ਤਾਂ ਲੱਗਾ ਕਿ ਆਪਾਂ ਨੂੰ ਆਹ ਘਾਟ ਰਹੀ ਉੱਥੇ ਮਹਾਰਾਜ ਦੀ। ਆਹ ਜਿਹੜੀ ਮਹਾਰਾਜ ਦੀ ਅਗਵਾਈ ਦੇ ਵਿੱਚ ਆਪਾਂ ਬੈਠੇ ਆ ਨਾ, ਇਹ ਆਪਣੀ ਜਿੱਤ ਹੀ ਜਿੱਤ ਆ। ਮਹਾਰਾਜ ਚੜ੍ਹਦੀ ਕਲਾ ਕਰੇ। ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਆ ਨਾ ਜਿਹੜੀ, ਇਹ ਬਹੁਤ ਵੱਡੀ ਗੱਲ ਆ। ਉੱਥੇ ਥੋੜ੍ਹਾ ਜਿਹਾ ਸਾਡੇ ਸਿਆਸੀ ਤੇ ਸਾਡੇ ਲਾਗੂਆਂ ਦੇ ਲਾ ਲਓ ਜ਼ਿਆਦਾ ਡੌਲਿਆਂ ਅਤੇ ਹੰਕਾਰ ਵਾਲੀ ਗੱਲ ਜ਼ਿਆਦਾ ਸੀ ਤੇ ਮਹਾਰਾਜ ਤੇ ਓਟ ਅਸਰਾ ਘੱਟ ਰਿਹਾ ਜਾਂਦਾ ਸੀ। ਤੇ ਮਹਾਰਾਜ ਕਿਰਪਾ ਕਰੇ, ਇੱਥੇ ਮਹਾਰਾਜ ਦਾ ਓਟ ਅਸਰਾ ਲਿਆ ਵਾ ਸੰਗਤ ਨੇ ਤੇ ਮਹਾਰਾਜ ਨੇ ਕਾਮਯਾਬੀ ਕਰਨੀ ਆ। ਇਹ ਸਿੰਘ ਵਰਿਆ ਹੋ ਜਾਣੇ ਆ, ਮਹਾਰਾਜ ਨੇ ਕਿਰਪਾ ਕਰ ਦੇਣੀ ਆ। ਸਾਰੇ ਕਾਰਜ ਸੌਰ ਜਾਣੇ ਆ। ਜਿਹੜੀ ਮਹਾਰਾਜ ਦੀ ਬਿਪਦੀ ਬਾਰੇ ਗੱਲ ਆ, ਇਹ ਵੀ ਨਿਆਂ ਲੈ ਜਾਣੇ ਆ। ਸਾਧ ਸੰਗਤ ਜੀ, ਸੰਗਤ ਇੱਕ ਤੋਂ ਇੱਕ ਸਹਿਯੋਗ ਕਰੂਗੀ ਸੰਗਤ ਆਗੂਆਂ ਦੇ ਮਗਰ। ਆਗੂਆਂ ਨੂੰ ਬੇਨਤੀ ਆ ਵੀ ਜਿੱਦਾਂ ਉੱਥੇ ਕੋਈ ਦਿੱਲੀ ਢਿੱਲ ਮੱਠ ਆਈ ਆ, ਉਹ ਢਿੱਲ ਮੱਠ ਇੱਥੇ ਨਾ ਆਵੇ। ਵੀ ਆਗੂਆਂ ਕੋਲੋਂ ਕਈ ਗੱਲਾਂ ਦੀ ਢਿੱਲ ਮੱਠ ਉੱਥੇ ਆਈ ਆ। ਜਿੱਦਾਂ 26 ਜਨਵਰੀ ਨੂੰ ਆਪਾਂ ਸੱਦ ਲਿਆ ਤੇ ਮੁੜ ਕੇ ਜਨਤਾ ਨੂੰ ਝੱਲਿਆ ਨਹੀਂ ਗਿਆ ਤੇ ਮੁੜ ਕੇ ਮੁੰਡੇ ਵਿੱਚ ਦਿੱਲੀ ਦੇ ਵਿੱਚ ਗਏ ਤੇ ਟਰੈਕਟਰਾਂ ਲੈ ਕੇ ਮੁੜ ਕੇ ਆਗੂਆਂ ਸਾਡਿਆਂ ਨੇ ਵਾਰਾ ਕਰਤੇ ਤੇ ਉਹ ਟਰੈਕਟਰ ਥਾਣਿਆਂ ਦੇ ਵਿੱਚ ਘੇਰੇ ਗਏ, ਥਾਣਿਆਂ 'ਚ ਪਰਚੇ ਹੋ ਗਏ। ਅਗਲੇ ਦਿਨ ਲੋਕਾਂ ਨੇ ਬੋਲ ਘੱਤਿਆ, ਜਿਹੜਾ ਸਰਪੰਚ ਸਾਹਿਬ ਨੇ ਤੁਹਾਨੂੰ ਦੱਸ ਹੀ ਘੱਤਿਆ ਵੀ ਜਥੇਬੰਦੀਆਂ ਨੇ ਬੋਲ ਘੱਤਿਆ, ਜੇ ਇਹਨਾਂ ਮੁੰਡਿਆਂ ਨੇ ਕੀਤੀ ਆ ਤੇ ਭੁਗਤਣ। ਇਹ ਕਿਤੇ ਟਾਈਮ ਤਰੀਕ ਵੇਖੀ ਜਾਵੇ ਤੇ ਉੱਥੇ ਪਰਚੇ ਆਪਣੀ ਸਰਕਾਰ ਨੇ ਆਪਣੀ ਲੌਸਮੈਂਟਾਂ ਸੁਣ ਕੇ ਬਾਅਦ 'ਚ ਕੀਤੇ ਆ। ਨਹੀਂ ਤੇ ਜਿੰਨੀ ਜਨਤਾ ਬੈਠੀ ਸੀ ਉੱਥੇ ਕਿਸੇ ਦੀ ਜ਼ਰੂਰਤ ਨਹੀਂ ਪਰਚਾ ਕਰ ਜਾਣ ਦੀ। ਜਨਤਾ ਗਾੜੀ ਸਾਧ ਸੰਗਤ ਜੀ ਕਹਿਣ ਦਾ ਭਾਵ ਕੋਈ ਕੰਮ ਨਹੀਂ ਅੜਦਾ। ਜੇ ਇੱਥੇ ਮੋਰਚਾ ਲਾਤਾ ਵਾ, ਮਹਾਰਾਜ ਚੜ੍ਹਦੀ ਕਲਾ ਕਰੂਗਾ, ਕਿਰਪਾ ਕਰੂਗਾ। ਬਾਕੀ ਅਸੀਂ ਉੱਥੇ ਵੀ ਸਾਲ ਲੰਗਰ ਲਾ ਛੱਡਿਆ ਵਾ। ਅਸੀਂ ਇਹ ਸੰਗਤ ਗਾੜੀ ਬੇਨਤੀ ਕਰਨ ਵਾਸਤੇ ਆਏ ਹਾਂ, ਸੰਯੋਗ ਵਾਸਤੇ ਇੱਥੇ ਆਏ ਹਾਂ ਵੀ ਸੰਗਤ ਜੋ ਡਿਊਟੀ ਲਾਊਗੀ ਸਾਡੀ
ਇੱਥੇ ਕੋਈ ਰਗੜਿਆਂ ਦਾ ਲੰਗਰ ਲਾਉਣਾ, ਪ੍ਰਸ਼ਾਦੇ ਦਾ ਲੰਗਰ ਲਾਉਣਾ। ਸਾਧ ਸੰਗਤ ਜੀ ਤਿਆਰ ਆ ਹਰ ਗੱਲੋਂ, ਹਰ ਗੱਲ ਦਾ ਸਹਿਯੋਗ ਕਰਾਂਗੇ। ਗੱਡੀ ਘੋੜਾ ਲੈ ਕੇ ਆਵਾਂਗੇ, ਸੰਗਤ ਲੈ ਕੇ ਆਵਾਂਗੇ। ਇੰਨੀਆਂ ਬੇਨਤੀਆਂ ਕਰਦੇ ਹੋਏ ਖਿਮਾਂ ਦੇ ਜਾਜਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਇਹ ਸਨ ਬਾਬਾ ਗੁਰਮੇਜ ਸਿੰਘ ਜੀ ਟੋਚੀ ਵਾਲੇ, ਜਿਨ੍ਹਾਂ ਨੇ ਕਿ ਪੂਰਨ ਵਿਸ਼ਵਾਸਨ ਦਵਾਇਆ ਕਿ ਅਸੀਂ ਹਰ ਪੱਖੋਂ ਮੋਰਚੇ ਦੇ ਨਾਲ ਖੜੇ ਹਾਂ। ਅਤੇ ਬਿਲਕੁਲ ਸਹੀ ਗੱਲ ਹੈ ਵੀ ਜਿਹੜਾ ਇੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਇਆ ਇਹਦੇ ਕਰਕੇ ਤੇ ਮੋਰਚਾ ਫਤਿਹ ਹੀ ਹੋਣਾ ਹੈ। ਹਾਂ, ਹੋਣਾ ਹੈਗਾ। ਸੋ ਇਸ ਕਰਕੇ ਕਿਉਂਕਿ ਉੱਥੇ ਇਹ ਕਮੀ ਵੇਖੀ ਗਈ ਹੈ, ਕਿਉਂਕਿ ਅਸੀਂ ਵੀ ਉੱਥੇ ਮੋਰਚੇ 'ਤੇ ਪਕੌੜਾ ਚੌਂਕ ਸੀਗਾ, ਉੱਥੇ ਮੋਰਚਾ ਲਾਇਆ ਸੀ ਅਤੇ ਅਸੀਂ ਉੱਥੇ ਡਿਸਪੈਂਸਰੀ ਖੋਲ੍ਹੀ ਹੋਈ ਸੀਗੀ। ਅਸੀਂ 2-3 ਵਾਰ ਉੱਥੇ ਗਏ ਹੈਗੇ ਅਤੇ ਉੱਥੇ ਸੇਵਾਵਾਂ ਨਿਭਾਉਂਦੇ ਰਹੇ ਹਾਂ। ਉੱਥੇ ਨਿਸ਼ਾਨ ਸਾਹਿਬ ਲਾਉਣ ਤੋਂ ਵੀ ਉਹਨਾਂ ਨੂੰ ਐਲਰਜੀ ਸੀਗੀ। ਸਾਨੂੰ ਉੱਥੇ ਬੋਲਣ ਵੀ ਨਹੀਂ ਸੀ ਦਿੱਤਾ ਜਾਂਦਾ, ਨਾ ਕਿ ਉੱਥੇ ਜੈਕਾਰਾ ਬੋਲਿਆ ਜਾਂਦਾ ਸੀ। ਪਰ ਇੱਥੇ ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਹੋ ਰਹੀ ਹੈ, ਕਿਉਂਕਿ ਜਿਹੜੇ 5 ਪਿਆਰੇ ਦਰਬਾਰ ਸਾਹਿਬ ਤੋਂ, ਜਿਨ੍ਹਾਂ ਨੇ ਕਿ ਸਰਸੇ ਵਾਲੇ ਸਾਧ ਨੂੰ ਜਿਹਨਾਂ ਨੇ ਮਾਫੀ ਦਿੱਤੀ ਸੀ, ਅਤੇ ਉਹਨਾਂ 5 ਪਿਆਰਿਆਂ ਨੂੰ ਅਤੇ 5 ਪਿਆਰਿਆਂ ਨੇ ਉਹਨਾਂ ਨੂੰ ਜਿਹੜਾ ਤਨਖਾਹੀਆ ਕਰਾਰ ਦੇ ਕੇ ਅਤੇ ਉੱਥੋਂ ਬਰਖਾਸਤ ਕੀਤਾ ਸੀਗਾ। ਇਸ ਕਰਕੇ ਉਹਨਾਂ ਉੱਥੋਂ ਕੱਢ ਦਿੱਤਾ ਸੀ। ਸੋ ਉਹਨਾਂ ਨੇ ਅਗਵਾਈ ਕਰਕੇ, ਅਰਦਾਸ ਕਰਕੇ ਇਹ ਮੋਰਚਾ ਸ਼ੁਰੂ ਕਰਾਇਆ। ਸੰਤ ਬਾਬਾ ਸੇਵਾ ਸਿੰਘ ਜੀ ਅਤੇ ਹੋਰ ਸਾਰੇ ਮਹਾਂਪੁਰਸ਼ਾਂ ਨੇ ਅਰਦਾਸਾਂ ਕਰਕੇ ਇਹ ਜਿਹੜਾ ਮੋਰਚਾ ਇੱਥੇ ਲਗਾਇਆ ਹੈਗਾ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਲੱਗਿਆ। ਸਾਰੇ ਮਹਾਂਪੁਰਸ਼, ਸੰਪਰਦਾਵਾਂ ਅਤੇ ਲੰਗਰਾਂ ਵਾਲੇ ਬਾਬੇ ਅਤੇ ਜਿੰਨੀਆਂ ਵੀ ਜਥੇਬੰਦੀਆਂ ਸਾਰੀਆਂ ਇੱਥੇ ਆ ਰਹੀਆਂ, ਕਿਸਾਨ ਜਥੇਬੰਦੀਆਂ ਵੀ ਸਾਰੀਆਂ ਆ ਰਹੀਆਂ। ਉਹਨਾਂ ਨੇ ਵੀ ਇਹੀ ਕਿਹਾ ਹੈਗਾ ਕਿ ਅਸੀਂ ਪਹਿਲਾਂ ਸਿੱਖ ਪਹਿਲਾਂ ਆਏਂਗੇ ਅਤੇ ਜਿਹੜੇ ਕਿਸਾਨ ਬਾਅਦ ਦੇ ਵਿੱਚ ਆਏਂਗੇ। ਸੋ ਇਸ ਕਰਕੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹੜੇ ਸਾਰੇ ਕਿਸਾਨ ਜਥੇਬੰਦੀਆਂ ਇੱਥੇ ਜਿਹੜੀਆਂ ਪਹੁੰਚ ਰਹੀਆਂ ਹੈਗੀਆਂ। ਅਤੇ ਮੈਂ ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਕਿ ਇੱਥੇ ਪਹੁੰਚ ਕੇ ਸੰਗਤਾਂ ਦੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਹੈਗੇ। ਅਤੇ ਸਾਡੇ ਕੋਲ ਇੱਕ ਵੀਰ ਦੀ ਬੇਨਤੀ ਆਈ ਹੈ, ਭਾਈ ਅਮਰੀਕ ਸਿੰਘ ਪੁੱਤਰ ਮੁਕੰਦ ਸਿੰਘ ਬਟੌਰ ਤੋਂ ਇੱਥੇ ਆਇਆ ਹੋਇਆ ਗਾ, ਅਤੇ ਉਹਦੇ ਘਰੇ ਕੋਈ ਪ੍ਰੋਬਲਮ ਹੈ, ਸੋ ਛੇਤੀ ਇੱਥੇ ਪੰਡਾਲ ਦੇ ਪਿੱਛੇ ਪਹੁੰਚਣ ਦੀ ਕਿਰਪਾਲਤਾ ਕਰੇ। ਭਾਈ ਅਮਰੀਕ ਸਿੰਘ ਪੁੱਤਰ ਮੁਕੰਦ ਸਿੰਘ ਬਟੌਰ ਤੋਂ ਉਹ ਸਟੇਜ ਦੇ ਪਿੱਛੇ ਆਉਣ ਦੀ ਕਿਰਪਾਲਤਾ ਕਰੇ। ਅਤੇ ਇੱਕ ਸਾਡੇ ਕੋਲ ਕਵਿਸ਼ਰੀ ਜਥਾ ਆਇਆ ਗਾ, ਬਾਬਾ ਬਲਜਿੰਦਰ ਸਿੰਘ ਸਾਧਕ ਫਰੀਦਕੋਟ ਤੋਂ ਕਵਿਸ਼ਰੀ ਜਥਾ। ਜੇ ਕਿਤੇ ਉੱਧਰ ਗਿਆ ਹੈ ਭਾਈ, ਉਹਨੂੰ ਬੇਨਤੀ ਹੈ ਕਿ ਸਟੇਜ 'ਤੇ ਆਉਣ ਦੀ ਕਿਰਪਾਲਤਾ ਕਰੇ। ਬਾਬਾ ਬਲਜਿੰਦਰ ਸਿੰਘ ਜੀ ਸਾਧਕ ਫਰੀਦਕੋਟ ਤੋਂ ਕਵਿਸ਼ਰੀ ਜਥਾ। ਅਤੇ ਪਿੱਛੇ ਜਿਹੜਾ ਸ਼ੈੱਡ ਬਣ ਰਿਹਾ ਹੈ ਪੱਕਾ, ਅਤੇ ਉਹਦੇ ਵਿੱਚ ਜਿਹੜੇ ਨੌਜਵਾਨ ਵੀਰਾਂ ਦੀ ਲੋੜ ਹੈਗੀ। ਨੌਜਵਾਨ ਵੀਰ ਜਿੱਥੇ ਆਸੇ ਪਾਸੇ ਖੜ੍ਹੇ ਹੈਗੇ, ਉਹਨਾਂ ਨੂੰ ਬੇਨਤੀ ਹੈ ਕਿ ਪਿੱਛੇ ਜਾਣ ਦੀ ਕਿਰਪਾਲਤਾ ਕਰੋ, ਤਾਂ ਕਿ ਜੋ ਲੋੜ ਹੈਗੀ ਉਹਨਾਂ ਵੀਰਾਂ ਨੂੰ ਉੱਪਰ ਚੱਕਣ ਦੀ ਸ਼ੈੱਡ ਪਾਉਣਾ ਹੈਗਾ। ਸੋ ਉੱਥੇ ਮਦਦ ਕਰਨ ਦੀ ਕਿਰਪਾਲਤਾ ਕਰੋ ਜੀ। ਮਹਾਰਾਜ ਵਾਸਤੇ ਪਾਉਣਾ ਜੀ? ਹਾਂਜੀ, ਆ ਬੈਠ ਸਟੇਜ ਬਣਨੀ ਜਾਂ ਸਟੇਜ ਜਿਹੜੀ ਸਾਰੀ ਸਟੇਜ ਹੈ, ਇਹ ਸਾਰੇ ਵਿੱਚ ਸ਼ੈੱਡ ਪੈ ਜਾਣਾ ਹੈਗਾ, ਤਾਂ ਕਿ ਮੀਂਹ ਸਰਦੀ ਗਾਹ ਧੁੱਪ ਆਉਣੀ ਹੈ, ਗਰਮੀ ਆਉਣੀ ਹੈ। ਸਾਧ ਸੰਗਤ ਜੀ ਭਾਵੇਂ ਕੋਈ ਹਾਥੀ ਲਾ ਕੇ ਚੱਲ ਜੇ, ਭਾਵੇਂ 10 ਰੁਪਏ ਪਾ ਕੇ ਚੱਲ ਜੇ, ਪਹਿਲਾਂ ਸਭ ਤੋਂ ਸ਼ੁਰੂਆਤ ਅਸੀਂ ਕਰਦੇ ਹਾਂ। ਮਹਾਰਾਜ ਪੂਰੀ ਫੁੱਲਾਂ ਦੀ ਤਿਆਰੀ ਪ੍ਰਤਿਆਰੀ ਦੇ ਵਿੱਚ ਰੋਜ਼ ਮਹਾਰਾਜ ਹਾਜ਼ਰ ਹੋਣ। ਇੱਥੇ ਮਹਾਰਾਜ ਵਾਸਤੇ ਤਰ੍ਹਾਂ ਦੀਆਂ ਚੀਜ਼ਾਂ ਲਿਆਂਦੀਆਂ ਜਾਣ। ਇੱਥੇ ਸਾਰੀ ਸੰਗਤ ਆ ਕੇ ਹਿੱਸਾ ਪਾ ਕੇ ਜਾਓ, ਭਾਵੇਂ ਕੋਈ 10, 5, 100 ਜੋ ਪਾ ਸਕਦਾ ਕੋਈ। ਬੋਲੇ ਸੋ ਨਿਹਾਲ। ਸੋ ਕਵਿਸ਼ਰੀ ਜਥੇ ਨੂੰ ਬੇਨਤੀ ਹੈ ਕਿ ਉਹ ਸਟੇਜ 'ਤੇ ਆਉਣ ਦੀ ਕਿਰਪਾਲਤਾ ਕਰੇ ਜੀ। ਆਜੋ ਕੋਈ ਸਿੰਘ ਰਹਿ ਨਾ ਜਾਵੇ। ਇਹਦੇ ਪ੍ਰਬੰਧਕ ਵੱਖਰਾ ਖਰਚਾ ਕਰਨਗੇ, ਜਿਹੜੇ ਜ਼ਿੰਮੇਵਾਰ 2-4 ਸਿੰਘ ਹੋਣਗੇ ਇਹ ਸਾਰਾ ਮਹਾਰਾਜ ਵਾਸਤੇ ਵੱਖਰਾ ਖਰਚਾ ਕਰਨਗੇ। ਇਹਦਾ ਇਹ ਪਿਆ ਕਿ ਇਹ ਫੰਡ ਜੀ ਨਹੀਂ ਵਰਤਿਆ ਜਾਊਗਾ, ਇਹ ਮਹਾਰਾਜ ਵਾਸਤੇ ਵਰਤਿਆ ਜਾਊਗਾ। ਇਹ 2000 ਆ, 10000 ਆ, 15000 ਆ, ਇਹ ਮਹਾਰਾਜ ਵਾਸਤੇ ਹੀ। ਸਾਡੇ ਮਹਾਰਾਜ ਪੂਰੀ ਐ ਫੁੱਲਾਂ ਦੇ ਵਿੱਚ ਆ ਕੇ ਬਹਿਣ, ਚੰਗੇ ਰੁਮਾਲੇ, ਚੰਗੀ ਹਰ ਇੱਕ ਚੀਜ਼ ਹੋਵੇ ਇਹਨਾਂ ਦੇ ਉੱਤੇ, ਬਸਤਰ ਚੰਗੇ ਹੋਣ। ਬਾਕੀ ਸਾਧ ਸੰਗਤ ਨੂੰ ਇਹ ਵੀ ਬੇਨਤੀ ਕਰਦੇ ਆ, ਜਿਹੜੇ ਘੋੜੇ ਦਲ ਪੰਥ ਆਏ ਆ, ਇੱਥੇ ਨਿਹੰਗ ਸਿੰਘ ਆਏ ਆ, ਵੇਖੋ ਜੀ ਵੱਧ ਚੜ ਕੇ ਇਹਨਾਂ ਦਾ ਸੰਯੋਗ ਕਰਿਆ ਕਰੋ। ਇਹ ਨਿਹੰਗ ਸਿੰਘ ਫੌਜਾਂ ਜਿਹੜੀਆਂ ਵਾ ਇਹ ਸੰਗਤ ਸਿਰ 'ਤੇ ਹੁੰਦੀਆਂ ਵਾ, ਇਹਨਾਂ ਦਾ ਘਰ ਘਾਟ ਇਹੋ ਹੀ ਹੁੰਦਾ ਵਾ। ਇਹ ਪੜਾਈ ਇੱਥੋਂ ਗਾਂਹ ਤੇ ਇੱਥੋਂ ਗਾਂਹ ਦੀ ਗਾਂਹ ਤੁਰੇ ਜਾਣਾ। ਇਹਨਾਂ ਨੂੰ ਜਿੱਥੇ ਸੱਦੋ, ਇਹ ਜੰਗ ਲੜਨ ਵਾਸਤੇ ਮਰਨ ਵਾਸਤੇ ਫੌਜ ਪਿੱਛੇ ਨਹੀਂ ਹਟਦੀ। ਇਹਨਾਂ ਦਿੱਲੀ ਵੀ ਬੜਾ ਮੋਰਚਾ ਜਿੱਤਿਆ ਵਾ, ਦਿੱਲੀ ਵੀ ਪਿੱਛੇ ਨਹੀਂ ਹਟੇ ਕਿਸੇ ਗੱਲ ਤੋਂ। ਇੱਥੇ ਵੀ ਨਾ ਆ ਕੇ ਮੋਰਚਾ ਲਾਇਆ ਵਾ। ਹੋਰ ਕੋਈ ਘੋੜਿਆਂ ਵਾਸਤੇ ਰਸਤਾ ਬਸਤਾਂ ਤਗੜੇ ਹੋ ਕੇ ਸਹਿਯੋਗ ਕਰਿਆ ਕਰੋ।
ਘੋੜਿਆਂ ਵਾਸਤੇ, ਨਿਹੰਗਾਂ ਵਾਸਤੇ, ਦਲ ਪੰਥਾਂ ਵਾਸਤੇ, ਸਿੰਘਾਂ ਵਾਸਤੇ ਤਗੜੇ ਹੋ ਕੇ ਸਹਿਯੋਗ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਕੋਈ ਰਹਿ ਨਾ ਜਾਵੇ, ਕੋਈ ਸਿੰਘ ਇਹੋ ਜਿਹਾ ਨਾ ਹੋਵੇ ਜਿਹਦਾ ਕੋਈ ਹਿੱਸਾ ਨਾ ਪਵੇ, ਭਾਵੇਂ ਉਹ ਆ ਕੇ ਖਾਲੀ ਹੱਥੀ ਭਾਜ ਲਾ ਜੇ। ਮਹਾਰਾਜ ਦੇ ਆ ਕੇ ਸਹਿਯੋਗ ਜ਼ਰੂਰ ਪਾਵੇ। ਇਹ ਮਹਾਰਾਜ ਦੇ ਵਾਸਤੇ ਆਪਾਂ ਕੀ ਕਰ ਸਕਦੇ ਹਾਂ? ਮਹਾਰਾਜ ਨੇ ਤੇ ਆਪਾਂ ਨੂੰ ਦੇਣਾ ਵਾ, ਪਰਮੇਸ਼ਰ ਨੇ ਤੇ ਆਪਾਂ ਨੂੰ ਦੇਣਾ ਵਾ, ਆਪਾਂ ਕੀ ਦੇ ਸਕਦੇ ਹਾਂ? ਅਸੀਂ ਮਹਾਰਾਜ ਦੇ ਬਸਤਰ ਬਣਾਉਣ ਵਾਲੇ ਕੌਣ ਆ? ਬਾਕੀ ਇੱਕ ਮਨ ਦੀ ਗੱਲ ਆ ਕਿ ਮਹਾਰਾਜ ਦੀ ਆਪਾਂ ਵਾਰ-ਵਾਰ ਕਹਿੰਦੇ ਹਾਂ ਇੱਥੇ, ਮਹਾਰਾਜ ਦੀ ਵਾਰ-ਵਾਰ ਬਿਪਦੀ ਨਾ ਕਿਆ ਕਰੀਏ। ਮਹਾਰਾਜ ਦੀ ਬਿਪਦੀ ਕੌਣ ਕਰ ਸਕਦਾ? ਉਹ ਮਹਾਰਾਜ ਦੇ ਪਰਮੇਸ਼ਰ ਦੇ ਸਾਡਾ ਰਾਖਾ ਵਾ। ਸਾਡੇ ਪਰਮੇਸ਼ਰ ਤੇ ਪਰਮੇਸ਼ਰ ਦੀ ਰਾਖੀ ਕੌਣ ਕਰ ਸਕਦਾ? ਪਰਮੇਸ਼ਰ ਤੇ ਸਾਡਾ ਰਾਖਾ ਵਾ। ਇਹ ਸਾਡੇ ਸਿਆਸੀਆਂ ਲੋਕਾਂ ਨੇ ਹੱਥ 'ਚ ਮੁੱਦਾ ਲੈ ਲਿਆ ਵਾ ਇੱਕ, ਵੀ ਇਹਦੇ ਨਾਂ 'ਤੇ ਬੋਲੀ ਜਾਓ ਤੇ ਵੋਟਾਂ ਇੱਧਰ ਕਰ ਲਓ, ਕਦੀ ਇੱਧਰ ਕਰ ਲਓ। ਸਰਕਾਰਾਂ ਸਾਰੀਆਂ ਹੀ ਆਈਆਂ ਵਾ, ਕਿਹਦੇ ਹੁੰਦਿਆਂ ਨਹੀਂ ਹੋਇਆ। ਤੇ ਕਿਸੇ ਨੇ ਕਿਹਾ ਵਾ ਗਾਓਗੇ ਨਾ, ਇਹ ਕੋਈ ਨਹੀਂ ਜੇ ਮਹਾਰਾਜ ਦੀ ਗੱਲ ਕਰ ਸਕਦਾ, ਤੇ ਨਾ ਮਹਾਰਾਜ ਨੂੰ ਕੁਛ ਹੈ ਹੀ ਆ। ਉਹ ਆਪ ਪਰਮੇਸ਼ਰ ਆ, ਉਹਦੇ ਵਾਸਤੇ ਕੁਛ ਨਹੀਂ ਹੋ ਸਕਦਾ, ਕੋਈ ਬਿਪਦੀ ਨਹੀਂ ਹੋ ਸਕਦੀ। ਇਹ ਸਿਆਸੀ ਲੋਕਾਂ ਵਾਸਤੇ ਇੱਕ ਮੁੱਦਾ ਵਾ, ਸਾਡੀਆਂ ਵੋਟਾਂ ਪਟੋਰਨ ਵਾਸਤੇ, ਹੋਰ ਕੋਈ ਗੱਲ ਨਹੀਂ ਹੈਗੀ। ਇਹ ਅਸੀਂ ਜਿੱਥੇ ਕੋਈ ਗੱਲ ਹੁੰਦੀ ਆ, ਸਾਡੇ ਘਰ 'ਚ ਕੋਈ ਗੱਲ ਹੋਵੇ ਰਾਤ ਨੂੰ, ਅਸੀਂ ਰਾਤੋਂ ਰਾਤ ਢੱਕ ਲੈਂਦੇ ਹਾਂ। ਤੇ ਸਾਡੇ ਮਹਾਰਾਜ ਦੀ ਗੱਲ ਕਿਤੇ ਹੋਵੇ ਤੇ ਦਬਦਾ ਮੂਵੀਆਂ ਬਣਾ ਕੇ ਤੇ ਅਸੀਂ ਵਰਲਡ ਤੱਕ ਡਾਉਨੇ ਆ ਵੀ ਇੱਥੇ ਆਹ ਗੱਲ ਹੋ ਗਈ ਜੇ, ਇੱਥੇ ਰਮਾਲਾ ਸੜ ਗਿਆ ਜੇ। ਕੀ ਹੋ ਗਿਆ ਯਾਰ? ਕੀ ਹੋ ਗਿਆ ਜੀ? ਬੱਤੀ ਕਿਤੇ ਤਾਰ ਸ਼ਾਰਟ ਹੋ ਗਈ ਆ, ਚਾਹੇ ਗ੍ਰੰਥੀ ਤੋਂ ਗਲਤੀ ਹੋ ਗਈ ਆ। ਜਿਹੜਾ ਦਿਨ ਰਾਤ ਸੇਵਾ ਕਰਦਾ ਵਾ, ਕੀ ਗੱਲ ਉਹ ਗਲਤ ਆ? ਉਹ ਮਹਾਰਾਜ ਵਾਸਤੇ ਗਲਤੀ ਕਰ ਸਕਦਾ ਵਾ? ਸਾਡੇ ਜਦੋਂ ਦੇ ਅਸੀਂ ਰਾਖੇ ਬਣ ਗਏ ਆ, ਜਦੋਂ ਦੇ ਮਹਾਰਾਜ ਦੇ ਅਸੀਂ ਬਣ ਗਏ ਆ ਦਾਅਵੇਦਾਰ, ਉਦੋਂ ਦੀਆਂ ਇਹ ਗੱਲਾਂ ਹੋਣ ਡੈ ਪਈਆਂ। ਪਹਿਲਾਂ ਕਿਤੇ ਬਿਪਦੀ ਸੁਣੀ ਸੀ ਤੁਸੀਂ, ਹੁਣ ਇਹ ਮਹਾਰਾਜ ਦੇ ਰਾਖੇ ਜ਼ਿਆਦੇ ਬਣ ਗਏ ਆ ਤੇ ਚੋਰੀ ਹੋਣ ਡੈ ਪਈ ਆ। ਕੋਈ ਗੱਲ ਨਹੀਂ, ਜੇ ਮਹਾਰਾਜ ਦੀ ਅਸੀਂ ਰਾਖੀ ਨਹੀਂ ਰੱਖ ਸਕਦੇ। ਮਹਾਰਾਜ ਸਾਡਾ ਰਾਖਾ ਪਰਮੇਸ਼ਰ, ਉਹ ਪਰਮੇਸ਼ਰ ਦੇ ਕੀ ਕਹੀ ਕਰ ਸਕਦੇ? ਪਰਮੇਸ਼ਰ ਦੇ ਰੰਗ ਵਿਖਾਏ ਸਾਨੂੰ। ਪਰਮੇਸ਼ਰ ਨੇ ਵਿਖਾਤਾ ਧੀ ਦਾ ਪਿਓ ਨਹੀਂ ਜੇ, ਪਿਓ ਦਾ ਪੁੱਤ ਨਹੀਂ ਜੇ। ਆਹ ਲਾਕਡਾਊਨ 'ਚ ਕੀ ਹੋਇਆ ਵਾ? ਕਿਸੇ ਨੇ ਜਿੰਨੀ ਮਰਜ਼ੀ ਕਿਸੇ ਨੇ ਜਾਇਦਾਦ ਬਣਾਈ ਆ, ਕਿਸੇ ਪੁੱਤ ਨੇ ਗਾਂਹ ਹੋ ਕੇ ਪਿਓ ਨੂੰ ਨਹੀਂ ਜੀ ਫੜਿਆ, ਕਿਸੇ ਨੇ ਗਾਂਹ ਹੋ ਕੇ ਸੰਸਕਾਰ ਨਹੀਂ ਕੀਤਾ। ਮੈਂ ਹੱਥ ਨਹੀਂ ਲਾਉਣਾ, ਇਹ ਤੁਸੀਂ ਕਰ ਜਿਓ ਆਪਦੇ ਹੱਥੀਂ। ਇਹਦਾ ਕੀ ਮਤਲਬ ਸੀ? ਮਹਾਰਾਜ ਨੇ ਤੁਹਾਨੂੰ ਵਿਖਾਤਾ ਵੀ ਇੱਥੇ ਧੀ ਨਹੀਂ ਜੇ, ਇੱਥੇ ਪੁੱਤ ਨਹੀਂ ਜੇ, ਲੇਖਾ ਆਪੋ ਆਪਣਾ ਦੇਣਾ ਪੈਣਾ। ਮੂੰਹ ਬੰਦ ਕਰਾਤੇ, ਮੂੰਹ ਨੂੰ ਛਿੱਕੇ ਲਵਾਤੇ। ਅਸੀਂ ਮਹਾਰਾਜ ਦੀ ਬਿਪਦੀ ਕਰੇ ਗਲੀਆਂ 'ਚ ਕੀ ਖਿਲਾਰਨਾ ਵਾ? ਸਾਨੂੰ ਇੱਕ ਨਹੀਂ ਐ, ਸਾਰੇ ਵਰਲਡ ਨੂੰ ਲਾਤਾ ਮਹਾਰਾਜ ਨੇ, ਜੇ ਅਸੀਂ ਸਮਝੀਏ ਤੇ। ਸਾਡੇ ਸਿਰ 'ਚ ਸੋਚ ਇਹ ਹੁੰਦੀ ਆ, ਲਓ ਜੀ ਜੇ ਇਹ ਆ ਗਿਆ ਕਰੋਨਾ ਆਈ ਹੈ ਤੇ ਟੀਕਾ ਆਏ ਨਾ ਕੱਲ੍ਹ ਨੂੰ। ਨਾ, ਇਹ ਗੱਲ ਨਹੀਂ ਸੋਚਣੀ ਚਾਹੀਦੀ। ਸਾਨੂੰ ਇਹ ਸੋਚਣਾ ਚਾਹੀਦਾ, ਸਾਨੂੰ ਰੱਬ ਤੋਂ ਡਰਨਾ ਚਾਹੀਦਾ ਵਾ, ਰੱਬ ਦੇ ਭੈ 'ਚ ਹੋਣਾ ਚਾਹੀਦਾ ਵਾ। ਸਾਰਾ ਕੁਝ ਮਾਇਆ ਨਹੀਂ ਗੀ, ਪਰ ਹੁਣ ਸਾਡੀ ਦੌੜ ਹੋ ਗਈ ਆ ਮਾਇਆ ਦੇ ਮਗਰ। ਜਿਹੜੇ ਸਾਡੇ ਆਗੂ ਆ, ਅਸੀਂ ਵੀ ਆਗੂ ਆ ਨੇ ਜਿਹੜੇ, ਸਾਨੂੰ ਵਿਸ਼ਵਾਸ ਨਹੀਂ, ਜਨਤਾ ਨੂੰ ਵਿਸ਼ਵਾਸ ਆ। ਜਨਤਾ ਵਿਚਾਰੀ ਹਲਵਾ ਕੇ ਤੇ ਕਿਰਤ ਕਰਕੇ ਰੋਟੀ ਖਾਂਦੀ ਆ। ਜਿਹੜੇ ਸਾਡੇ ਆਗੂ ਆ, ਇਹ ਇੱਧਰ ਪੈਸਾ ਵਾਧੂ ਜਮ੍ਹਾਂ ਹੋ ਗਿਆ ਤੇ ਬਾਹਰਲੇ ਮੁਲਕਾਂ 'ਚ ਜਾ ਕੇ ਕਾਲਾ ਧਨ ਜਮ੍ਹਾਂ ਕਰਾਈ ਜਾਂਦੇ ਆ ਵੀ ਉੱਧਰ ਵੀ ਜਮ੍ਹਾਂ ਕਰ ਲਈਏ, ਕਿਤੇ ਸਾਡੇ ਜੀ ਨਾ ਭੁੱਖੇ ਮਰ ਜਾਣ, ਸਾਡੇ ਬੱਚੇ ਨਾ ਐਵੇਂ ਰਹਿ ਜਾਣ। ਸਾਡੇ ਬੱਚਿਆਂ ਗਰੀਬਾਂ ਵਾਸਤੇ ਕਹਿੰਦੇ ਆ, ਉਹ ਵੇਖਿਓ ਪੰਜਾਬ ਵੇਲਾ ਹੋ ਚੱਲਿਆ ਜੇ, ਪੰਜਾਬ 'ਚੋਂ ਬੱਚੇ ਨਿਕਲ ਚੱਲੇ ਜੇ। ਇਹਨਾਂ ਦੇ ਬੱਚੇ ਕਿੱਥੇ ਆ? ਸਾਰੇ ਬਾਹਰ। ਕੀ ਖਿਆਲ ਆ? ਸਾਡਾ ਬੱਚਾ ਜੇ ਗਰੀਬ ਦਾ ਕੋਈ ਚਲ ਜੂ ਰੋਟੀ ਕਮਾਉਣ, ਉਹਨਾਂ ਵਾਸਤੇ ਤਾਂ ਪੰਜਾਬ ਵੇਲਾ ਹੋ ਚੱਲਿਆ। ਇਹਨਾਂ ਕੋਈ ਨਹੀਂ ਜਾਇਦਾਦ ਹੋਵੇ, ਇਹਨਾਂ ਦੇ ਬੱਚੇ ਇੱਥੇ ਟਰੈਕਟਰ ਵਾਹੁਣ, ਇੱਥੇ ਵਾਹੀ ਕਰਨ ਤੇ ਸਾਡੇ ਬੱਚੇ ਵੇਖਣ। ਜੱਤਾਂ ਵੀਰ ਸਿੱਧੂ ਨੇ ਸੇਧ ਦਿੱਤੀ ਲੋਕਾਂ ਨੂੰ, ਸਿੱਧੂ ਨੇ ਸੇਧ ਦਿੱਤੀ ਲੋਕਾਂ ਨੂੰ ਵੀ ਪੰਜਾਬ 'ਚ ਸਾਡੇ ਕੀ ਨਹੀਂ ਹੋ ਸਕਦਾ। ਤੇ ਸਾਡੇ ਜਿਹੜਾ ਸਾਫ ਸੁਥਰਾ ਵੀਰ ਸਿੱਧੂ ਤੇ ਦੀਪ ਸਿੱਧੂ ਵੀਰ, ਇਹੋ ਜਿਹੇ ਚੰਗੇ ਬੰਦੇ ਸਾਫ ਸੁਥਰੇ, ਇਹ ਸਾਡੀ ਕੌਮ ਜਿਹੜੇ ਗੰਦ ਜ਼ਿਆਦਾ ਰਲਿਆ ਵਾ, ਉਹ ਰਹਿਣ ਨਹੀਂ ਦਿੰਦੇ। ਉਹਨਾਂ ਵੇਖਿਆ ਕੀ ਕੀਤਾ, ਉਹਨੂੰ ਵਿਚਾਰੇ ਨੂੰ ਮਰਾਤਾ ਤੇ ਦੂਜਾ ਵੀ ਨਹੀਂ ਰਹਿਣ ਦਿੱਤਾ। ਇਹ ਗੱਲ ਆ, ਜਿਹੜਾ ਗੰਦ ਜ਼ਿਆਦਾ ਰਲ ਚੁੱਕਾ ਵਾ ਤੇ ਜ਼ੋਰ ਪੈਣਾ ਵਾ ਸਹਿ ਤੇ ਜ਼ੋਰ ਸੰਗਤ ਨੇ ਪਾਉਣਾ ਵਾ। ਸੰਗਤ ਰੱਬ ਰੂਪ ਆ। ਆਹ ਦਿੱਲੀ ਜਿਹੜਾ ਮੋਰਚਾ ਜਿੱਤਿਆ ਜੇ, ਸੰਗਤ ਨੇ ਜਿੱਤਿਆ ਜੇ, ਕਿਸੇ ਨਹੀਂ ਜਿੱਤਿਆ। ਕਿਸੇ ਨੂੰ ਵਡਿਆਈ ਮਿਲੀ ਆ? ਮੋਦੀ ਨੂੰ ਰੱਬ ਨੇ ਘੇਰਿਆ, ਗੁਰੂ ਨਾਨਕ ਸਾਹਿਬ ਨੇ ਧੌਣ ਨੱਪੀ ਉਹਦੀ ਜਾ ਕੇ, ਤੇ ਵੇਖੋ ਉਹਨੇ ਆਪੇ ਬੋਲਤਾ, ਲਓ ਮਾਫ। ਨਹੀਂ ਤੇ ਕਿੱਥੇ ਅਸੀਂ ਸਰਕਾਰਾਂ ਮੰਨੀ ਫਿਰਦੇ ਹਾਂ ਵੀ ਆਪਦੀ ਸਰਕਾਰ ਬਣਾ ਲੇ, ਉਹਨੂੰ ਕੁਛ ਨਹੀਂ ਸੁੱਝਿਆ। ਉਹਨੇ ਆ ਕੇ ਸਟੇਜ 'ਤੇ ਬੋਲਤਾ ਜੀ ਸਾਰੇ ਇਹ ਜਿਹੜੇ ਬਣਾਏ ਆ ਕਾਨੂੰਨ ਮਾਫ ਕੀਤੇ ਜਾਣ। ਧੌਣ ਤੇ ਹੁਣ ਵੇਖਿਓ ਤੁਸੀਂ, ਆਹ ਸੰਗਤ ਨੇ ਤੁਸੀਂ ਸਾਰਾ ਕੁਝ ਕਰ ਲੈਣਾ। ਅਸੀਂ ਇੱਥੇ ਇਹੋ ਬੇਨਤੀ ਜ਼ਿਆਦਾਤਰ ਕਰਦੇ ਹਾਂ, ਆਗੂ ਵੀਰ ਜਿੰਨੇ ਵੀ ਆ ਸਾਫ ਸੁਥਰੇ ਰਹਿਣ। ਇੱਥੇ ਬੜਾ ਕੁਛ ਲੋਕਾਂ ਨੇ ਚੜਾਉਣਾ ਵਾ, ਪੈਸਾ ਵੀ ਆਉਣਾ, ਚੀਜ਼ਾਂ ਮਨਸੂਨੀਆਂ ਆਉਣੀਆਂ ਵਾ। ਇਹ ਵੀਰੋ ਕੋਈ ਚੀਜ਼ ਨਹੀਂ ਗੀ, ਐਂ ਥਿਆਲੀ 'ਤੇ ਰੱਖ ਕੇ ਵਰਤੋ। ਅਸੀਂ ਦਿੱਲੀ ਲੰਗਰ ਲਾਇਆ, ਅਸੀਂ 70-80 ਹਜ਼ਾਰ ਦਾ ਸੌਦਾ ਲੈ ਕੇ ਗਏ 10 ਚੱਕੀ ਵੱਡੀ ਗੱਡੀ 'ਚ, ਤੇ ਸਾਲ ਲੰਗਰ ਚੱਲਿਆ ਵਾ ਉੱਥੇ। ਇੱਥੇ ਤੁਹਾਡੇ ਵਿੱਚ ਸਿੰਘ ਹੋਣਗੇ ਦੱਸਣ ਵਾਲੇ, ਜਿਹੜੀ ਸਾਲ ਜਲੇਬਾਂ ਦੀ ਉੱਥੇ ਕੜਾਹੀ ਬੰਦ ਨਹੀਂ ਹੋਈ। ਸਾਲ ਲੰਗਰ ਚੱਲਿਆ ਤੇ ਅਸੀਂ ਆਉਣ ਲੱਗਿਆਂ ਕੀ ਲੱਦ ਕੇ ਲਿਆਏ ਆ? 4-5 ਲੱਖ ਦਾ ਸੌਦਾ।
ਵੇਖੋ ਗੁਰੂ ਨਾਨਕ ਸਾਹਿਬ ਦੇ ਲੰਗਰ ਦੀਆਂ ਬਖਸ਼ਾਂ ਕੀ ਆ। ਜਿਹੜਾ ਅਸੀਂ ਜਾਂਦਿਆਂ ਲੰਗਰ ਤਾ ਲਿਆ ਪਹਿਲੇ ਦਿਨ, ਉਹ ਲੰਗਰ ਤਾਉਣ ਤੋਂ ਬਾਅਦ 'ਚ ਸਾਡਾ ਸੌਦਾ ਥੱਲੇ ਹੀ ਦੱਪਿਆ ਗਿਆ, ਲੋਕਾਂ ਨੇ ਉੱਤੇ ਲਿਆ ਨਾਲ ਸੁੱਟ ਘੱਤਿਆ। ਉਹ ਸਾਡੇ ਉਹ ਰੱਬ ਤੇ ਭਰੋਸਾ ਤੇ ਰੱਖੋ ਲੋਕੋ, ਸਾਰੇ ਨਿਆਂ ਹੀ ਆਪ ਹੀ ਲੈਣ ਡੈ ਪਏ ਆ। ਰੱਬ ਦੇ ਨਿਆਂ ਤੇ ਅਸੀਂ ਰਹਿ ਹੀ ਨਹੀਂ ਗਏ। ਜਿਹੜਾ ਕੋਈ ਗੱਲ ਕਰਦਾ ਮੋਬਾਈਲ ਤੇ ਸਤਿ ਸ੍ਰੀ ਅਕਾਲ, ਸਾਰੇ ਨਿਆਂ ਹੀ ਆਪ ਹੀ ਲੈਣ ਡੈ ਪਏ ਆ। ਅੱਜ ਕੋਈ ਗੱਲ ਕਰਦਾ ਮੋਬਾਈਲ ਤੇ, ਅਗਲੇ ਦਿਨ ਉਹਦਾ ਜਵਾਬ ਹੁੰਦਾ। ਉਹ ਕੋਈ ਰੱਬ ਤੇ ਵੀ ਰਹਿਣ ਦਿਓ, ਜੇ ਕੋਈ ਗਲਤੀ ਕਰੂ ਰੱਬ ਨਾ ਉਹਨੂੰ ਸਜ਼ਾ ਦਊਗਾ, ਰੱਬ ਵੀ ਤਾਂ ਸਜ਼ਾ ਦਊ। ਜੇ ਸਾਡੀ ਤਖਤਾਂ ਤੇ ਸ਼ਰਧਾ ਵਾ, ਸਾਡੀ ਮਹਾਰਾਜ ਤੇ ਸ਼ਰਧਾ ਵਾ, ਉਹ ਸਾਡੇ ਜਿਹੜੇ ਨਵੇਂ ਕੁਰਸੀਆਂ ਲੈਣ ਵਾਲੇ ਆ ਉਹ ਢਾਈ ਜਾਂਦੇ ਸਾਡੀ ਸ਼ਰਧਾ। ਉਹ ਆਖੀ ਜਾਂਦੇ ਇਹਨਾਂ ਨੂੰ ਮਸੰਦਾਂ ਨੂੰ ਬਾਹਰ ਕੱਢੀਏ, ਫਲਾਣ ਕਰੀਏ। ਮੈਂ ਕੋਈ ਕਾਲੀਆਂ ਦੇ ਹੱਕ 'ਚ ਨਹੀਂ, ਮੈਂ ਕੋਈ ਇਹ ਨਾ ਕੋਈ ਕਵੇ ਵੀ ਬਾਬਾ ਹੁਣੀ ਕਾਲੀ ਹੋਊਗਾ ਤਾਂ ਕਰਕੇ ਗੱਲ ਕਰਦਾ ਨਾ। ਅਸੀਂ ਯਾਰ ਜਿਹੜੇ ਤਖਤਾਂ ਦੇ ਉੱਤੇ ਇਹੋ ਜਿਹੇ ਡਿਊਟੀ ਕਰਦੇ, ਸਤਿਕਾਰ ਤੇ ਕਰਨਾ ਬਣਦਾ ਨਾ ਸਾਡਾ। ਤਖਤੇ ਉੱਪਰ ਸੋਈ ਬਹਿ ਜੋ ਤਖਤੇ ਕੇ ਲੈ ਗਏ। ਇਹ ਮਹਾਰਾਜ ਨੇ ਤਖਤਾਂ ਤੇ ਉਹਨਾਂ ਨੂੰ ਭਾਇਆ ਵਾ ਜਿਨ੍ਹਾਂ ਨੇ ਕਿਸੇ ਬੰਦਗੀਆਂ ਭਗਤੀਆਂ ਕੀਤੀਆਂ ਵਾ, ਉਹ ਸੇਵਾ ਕਰਨ ਡਏ ਆ। ਤੇ ਜੇ ਥੱਲੇ ਮੁਲਾਜ਼ਮ ਰੋਟੀ ਖਾਣ ਦੇ, ਉਹ ਵੀ ਸਾਡੇ ਵੀਰ, ਸਾਡੇ ਪੁੱਤ ਭਰਾ ਬਜ਼ੁਰਗ, ਸਾਡੇ ਲੱਖਾਂ ਹੀ ਆਦਮੀ ਆ ਜਿਹੜਾ ਡਿਊਟੀ ਕਰਨ ਡਿਆ ਸ਼੍ਰੋਮਣੀ ਕਮੇਟੀ 'ਚ, ਕਰਨ ਦਿਆ ਨਾ ਕਰਨ ਦਿਆ। ਤੇ ਸਾਡਾ ਜਿੱਥੇ ਵੀ ਕਿਤੇ ਤਾਂ ਬਹਿ ਕੇ ਮੋਰਚਾ ਲੱਗ ਜਾਂਦਾ। ਆਪਾਂ ਮਸੰਦ ਕਦੋਂ ਕੱਢਣੇ ਬਾਹਰ? ਇਹ ਵੀਰੇ ਮਸੰਦ ਕਿਉਂ ਕਹਿੰਦੇ ਅਸੀਂ? ਉਹ ਤਾਂ ਜੋ ਸਿਸਟਮ ਬਦਲਣਾ ਚੇਂਜ ਕਰ ਲਓ, ਕੋਈ ਡਰ ਨਹੀਂ। ਕੱਲ੍ਹ ਨੂੰ ਵੋਟਾਂ ਆਉਣੀਆਂ ਵਾ, ਮੈਂਬਰ ਨਵੇਂ ਬਦਲ ਲਓ, ਨਵੇਂ ਮੈਂਬਰਾਂ ਦੇ ਹੱਥ ਸਿਸਟਮ ਦੇ ਦਿਓ, ਨਵੇਂ ਮੈਂਬਰ ਚੰਗਾ ਚਲਾ ਦੇਣ। ਬਾਬਾ ਜੀ ਵੋਟਾਂ ਆਉਣ ਨਹੀਂ ਦਿੰਦੇ, ਮਸੰਦ ਹੀ ਬੈਠੇ ਆ ਤਾਂ ਹੀ ਆਂਦੇ ਲੋਕ। ਉਹ ਚਲੋ ਬਾਬਾ ਜੀ ਮਾਫ ਕਰਨਾ, ਜੋ ਵੋਟਾਂ ਨਾ ਬਦਲ ਲਓ, ਸਾਡਾ ਇਹ ਨਹੀਂ ਫਰਜ਼ ਬਣਦਾ, ਮਾੜਾ ਨਹੀਂ ਕਹਿਣਾ ਬਣਦਾ। ਇੱਥੇ ਸਿੰਘ ਸਾਹਿਬ ਆ ਸਕਦਾ, ਇੱਥੇ ਪ੍ਰਧਾਨ ਸਾਹਿਬ ਵੀ ਆ ਸਕਦੇ ਆ। ਵੇਖੋ ਜਿੱਦਾਂ ਇੱਥੇ ਉਦੋਂ ਪ੍ਰਧਾਨ ਜੀ ਆਏ ਆ, ਗਲਤ ਗੱਲ ਆ। ਅਸੀਂ ਰੋੜੇ ਮਾਰ ਕੇ ਗੱਡੀ ਭੰਨੀਏ, ਗਲਤ ਗੱਲ ਬਿਲਕੁਲ। ਸਿਆਣੇ ਬਿਆਣੇ ਸਿੱਖ ਆਪਾਂ ਭਰਾ ਵਾ ਸਾਰੇ ਆਪਸ ਵਿੱਚ। ਕੋਈ ਮੁਸਲਮਾਨ ਬਾਹਰੋਂ ਆਉਂਦਾ ਵਾ ਵੀ ਜਿਹਨੂੰ ਅਸੀਂ ਭਜਾਉਣਾ ਵਾ। ਆਪਾਂ ਨੂੰ ਇੱਕ ਦੂਜੇ ਨੂੰ ਆਪਾਂ ਨਵਾਉਣ ਕਰਕੇ ਥੋੜ੍ਹਾ ਟਾਈਮ ਲੰਮਾ ਪੈ ਜਾਂਦਾ ਵਾ ਆਪਣਾ ਕੋਈ ਮੋਰਚਾ ਜਿੱਤਣ ਵਾਸਤੇ। ਜੇ ਕਿਤੇ ਆਪਾਂ ਸਿੱਖ ਕੌਮ ਇੱਕ ਦੂਜੇ ਨੂੰ ਨਵਾਉਣ ਵਾਸਤੇ ਨਾ ਇੱਕ ਹੋ ਕੇ ਕਰੀਏ ਨਾ ਮੋਰਚਾ, ਸਾਰੇ ਜਿੱਤੇ ਆ। ਇਹ ਕਿਤੇ ਕਿੱਡੀ ਗੱਲ ਆ। ਵੇਖੋ ਤੁਸੀਂ ਆਉਂਦੇ ਸਿੰਘ ਬਾਹਰ, ਇੱਕਦਮ ਆਸ ਜਨਤਾ ਬਹਿ ਲੈਂਦੇ ਹੋ, ਆ ਕੇ ਤੁਸੀਂ ਚੀਕਾਂ ਵੱਜ ਜਾਣੀਆਂ ਸਰਕਾਰਾਂ ਦੀਆਂ। ਵੱਜੀਆਂ ਨਹੀਂ ਦਿੱਲੀ, ਇੱਥੇ ਵੱਜ ਜਾਣੀਆਂ। ਇਹ ਗੱਲ ਆ, ਮਹਾਰਾਜ ਦੀ ਕਿਰਪਾ ਹੋ ਜਾਣੀ ਆ, ਚੜ੍ਹਦੀ ਕਲਾ ਜਿਹੜੀ ਆ। ਵਿਸ਼ਵਾਸ ਰੱਖੋ ਰੱਬ ਤੇ ਤਗੜੇ ਹੋ ਕੇ ਰੱਬ ਕਰੋ। ਜਿਹੜਾ ਕੋਈ ਇੱਥੇ ਆਇਆ ਵਾ, ਕੋਈ ਬਾਣੀ ਪੜ੍ਹਨ ਵਾਲਾ ਬਾਣੀ ਪੜ੍ਹੇ, ਵਾਹਿਗੁਰੂ ਕਰਨ ਵਾਲਾ ਵਾਹਿਗੁਰੂ ਕਰੇ। ਇੱਥੇ ਕੋਈ ਆ ਕੇ ਨਸ਼ਾ ਨਾ ਕਰੇ, ਦਾਰੂ ਨਾ ਪੀਵੇ, ਇੱਥੇ ਰੱਬ ਕਰੇ। ਉਹ ਬੰਦਗੀ ਕੰਮ ਹੋਣੀ ਆ। ਜਿਹੜਾ ਰੱਬ ਕਰੂਗਾ, ਜਿਹੜੇ ਅੰਦਰ ਉਹਨਾਂ ਕੀਤੀ ਆ, ਤੇ ਆਹ ਵੇਖੋ ਆ ਜਾਗੀ ਆ ਉਹਨਾਂ ਦੀ, ਜਿਹੜੇ ਅੰਦਰ ਬਹਿ ਕੇ ਬਾਣੀ ਪੜ੍ਹਨ ਡਏ ਆ, ਵੀਰ ਵਾਰੇ ਵਰਗੇ ਨਿਤਨੇਮ ਕਰਦੇ 2 ਵਜੇ ਉੱਠ ਕੇ, ਤੇ ਮਹਾਰਾਜ ਨੇ ਵੇਖੋ ਜਗਾਇਆ ਨਾ ਤੁਹਾਨੂੰ। ਇਹ ਵੀਰੋ ਇਸ ਤਰ੍ਹਾਂ ਹੀ ਸਾਰਾ ਕੁਝ ਪਰਮੇਸ਼ਰ ਹੀ ਕਰਵਾਉਂਦਾ, ਇਹ ਸਾਡੀ ਬਾਣੀ ਹੀ ਕਰਵਾਉਂਦੀ ਆ। ਇਹ ਗੱਲ ਆ। ਬਾਕੀ ਨੌਜਵਾਨ ਵੀਰ ਨੂੰ ਜਗਾਉਣ ਲਈ ਸ਼ਾਬਾਸ਼ੇ ਦੀਪ ਵੀਰ ਕੇ ਰਹਿ ਜਾਂਦਾ ਸਾਲ 2 ਸਾਲ ਹੋਰ, ਤੇ ਬੜੀ ਗੱਲ ਬਣਨੀ। ਚਲੋ ਮਹਾਰਾਜ ਨੇ ਹੁਣ ਅੰਮ੍ਰਿਤ ਛਕਾਉਣ ਵਾਸਤੇ ਵੀਰ ਅੰਮ੍ਰਿਤਪਾਲ ਦੀ ਡਿਊਟੀ ਲਾਈ ਆ। ਮਹਾਰਾਜ ਇਹਨਾਂ ਦੀ ਚੜ੍ਹਦੀ ਕਲਾ ਰੱਖੇ, ਇੱਦਾਂ ਹੀ ਅਗਵਾਈ ਕਰਦੇ ਰਹਿਣ, ਲੋਕਾਂ ਨੂੰ ਨਸ਼ੇ ਛਡਾਉਣ ਤੇ ਅੰਮ੍ਰਿਤ ਛਕਾਉਣ। ਬਹੁਤ ਵਧੀਆ ਗੱਲ ਆ, ਚੜ੍ਹਦੀ ਕਲਾ ਵਾ। ਤਗੜੇ ਹੋ ਕੇ ਸੰਗਤ ਨੂੰ ਸਹਿਯੋਗ ਦੇਣਾ ਚਾਹੀਦਾ ਵਾ। ਪਰ ਕਈਆਂ ਨੇ ਲੱਤਾਂ ਖਿੱਚਣੀਆਂ ਵਾ ਇਹ ਚੰਗੇ ਕੰਮ ਦੀਆਂ, ਕਈ ਕੁਛ ਹੁੰਦਾ ਵਾ। ਚਲੋ ਉਹਨਾਂ ਦੀ ਵੀ ਡਿਊਟੀ ਆ, ਆਪਣਾ ਫਰਜ਼ ਬਣਦਾ ਵਾ। ਸਿੱਧੇ ਬੰਨੇ ਹਰ ਇੱਕ ਦੇ ਮਗਰ ਹੰਗਾਰਾ ਭਰਨਾ, ਚੰਗੇ ਕੰਮ ਦੀ ਕਹਿੰਦੇ ਕਹਿ ਦਈਏ ਨਾ ਵੀ ਹੋ ਜਾਣਾ ਚਾਹੀਦਾ, ਉਹਦੇ ਜਿੱਦਾਂ ਕਹਿੰਦੇ ਪੁੰਨ ਹੀ ਕੋਈ ਨਹੀਂ ਗਾ। ਤੇ ਚੰਗੇ ਕੰਮ ਨੂੰ ਹੋਣ ਨੂੰ ਰੋਕ ਦਈਏ ਨਾ, ਦੇਣਾ ਲੈਣਾ ਕੱਖ ਨਹੀਂ, ਕਹਿ ਦਈਏ ਵੀ ਨਹੀਂ ਹੋਣਾ ਚਾਹੀਦਾ, ਕਹਿੰਦੇ ਇਹਦੇ ਜਿੱਦਾਂ ਪਾਪ ਹੀ ਕੋਈ ਨਹੀਂ ਗਾ। ਵੇਖੋ ਕਿੱਡੀ ਵੱਡੀ ਗੱਲ ਆ, ਜ਼ੁਬਾਨ ਹੀ ਲਾਉਣੀ ਆ। ਇਹ ਗੱਲ ਆ, ਮਹਾਰਾਜ ਦੀ ਕਿਰਪਾ ਦੇ ਨਾਲ ਆਪਾਂ ਨੂੰ ਸਹਿਯੋਗ ਦੇਣ ਵਾਸਤੇ ਹਰ ਇੱਕ ਨੂੰ ਇੱਥੇ ਹਾਜ਼ਰੀ ਭਰਨੀ ਚਾਹੀਦੀ ਆ। ਇਹ ਬੜੀ ਤਗੜੀ ਗੱਲ ਆ। ਜੇ ਸਿੱਖ ਕੌਮ ਵਾਸਤੇ ਵੀਰਾਂ ਨੇ ਕੀਤਾ ਜੋ ਕੀਤਾ, ਕਿਤੇ ਘਰ ਵਾਸਤੇ ਨਹੀਂ ਕੀਤਾ। ਹਵਾਰੇ ਦਾ ਵੀਰ ਦਾ ਕਹਿੰਦੇ ਕਿੱਡਾ ਵੱਡਾ ਘਰ ਆ ਤੇ ਕਿੰਨੀ ਜ਼ਮੀਨ ਉਹਦੇ ਕੋਲ, ਉਹ ਕੱਲਾ ਜੱਟ ਹੁੰਦਾ ਤੇ ਅੱਜ ਫੋਰਚੂਨਰ ਤੇ ਘੁੰਮਦਾ ਘਰ। ਕੁਰਬਾਨੀ ਕਰਕੇ ਅੰਦਰ ਆ ਨਾ, ਤੇ ਕੁਰਬਾਨੀ ਦਾ ਮੁੱਲ ਕਿਹਨੇ ਪਾਉਣਾ? ਸਾਡੀ ਜਨਤਾ ਨੇ। ਜੇ ਉਹ ਨਾ ਇਹ ਕੰਮ ਕਰਦੇ ਤੇ ਕਿੱਧਰ ਨੂੰ ਨਹੀਂ ਜਾਣ ਡਿਆ ਸੀ ਵੀਰੇ। ਇਹਨੇ ਨੌਜਵਾਨ ਫੜ ਕੇ ਚੱਲਣ ਦੇ, ਸਵੇਰੇ ਪਤਾ ਲੱਗਦਾ ਉਹ ਪੁਲ ਤੇ 2 ਮੁੰਡੇ ਪਏ ਆ, ਉਹ ਨਹਿਰ ਤੇ 4 ਪਏ ਆ, ਮੁਕਾਬਲਾ ਬਣਾ ਕੇ ਰਾਹ ਨੂੰ ਢੇਰੀ ਕਰਦੇ ਸੀ। ਤੇ ਸਾਡੇ ਵਾਸਤੇ ਉਹ ਕੁਰਬਾਨੀ ਕਰਕੇ ਘਰ ਨਹੀਂ ਵੇਖੇ ਉਹਨਾਂ ਨੇ, ਆਪਦੇ ਉਹਨਾਂ ਸੁੱਖ ਨਹੀਂ ਵੇਖੇ, ਮਾਂ ਪਿਓ ਨਹੀਂ ਵੇਖੇ ਉਹਨਾਂ ਨੇ। ਅੱਜ ਸਾਡਾ ਫਰਜ਼ ਬਣਦਾ ਅੱਲਾ ਮਾਰਨ ਦਾ। ਇੰਨੀਆਂ ਬੇਨਤੀਆਂ ਕਰਦਾ ਹੈ, ਕੋਈ ਗਲਤੀ ਵੱਧ ਘੱਟ ਬੋਲਿਆ ਗਿਆ ਹੋਵੇ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਤਿ ਸ੍ਰੀ ਅਕਾਲ। ਇਹ ਸਨ ਬਾਬਾ ਗੁਰਮੇਜ ਸਿੰਘ ਜੀ, ਜਿਨ੍ਹਾਂ ਨੇ ਕਿ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਤਿਕਾਰ ਬਾਰੇ ਕਿਹਾ ਕਿ ਆਪਾਂ ਗੁਰੂ ਸਾਹਿਬ ਦਾ ਸਤਿਕਾਰ ਵੱਧ ਤੋਂ ਵੱਧ ਕਰਨਾ ਹੈਗਾ। ਤੇ ਸਾਡੇ ਪਿੱਛੇ ਜਿਹੜਾ ਸ਼ੈੱਡ ਪੈ ਰਿਹਾ ਹੈਗਾ,
ਉੱਥੇ ਜਿਹੜਾ ਹੈ ਪਹਿਲਾਂ ਪ੍ਰਕਾਸ਼ ਹੁੰਦਾ ਸੀਗਾ ਮਹਾਰਾਜ ਦੀ ਹਜ਼ੂਰੀ ਦੇ ਵਿੱਚ, ਬਕਾਇਦਾ ਫੁੱਲ ਸਜਾਏ ਜਾਂਦੇ ਸੀਗੇ। ਅਤੇ ਇਸ ਕਰਕੇ ਆਹ ਜਿਹੜਾ ਹੈ ਅੱਗੇ ਜਿਹੜਾ ਹੈ ਪੰਡਾਲ, ਛੋਟੇ ਪੰਡਾਲ ਦੇ ਵਿੱਚ ਅੱਜ ਪ੍ਰਕਾਸ਼ ਕੀਤਾ ਗਿਆ ਹੈ। ਸੋ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ। ਅਤੇ ਵੀਰਾਂ ਨੂੰ ਬੇਨਤੀ ਹੈ, ਜਿਹੜੇ ਵੀਰ ਭਾਈ ਬਲਜਿੰਦਰ ਸਿੰਘ ਜੀ ਸਾਦਕ ਫਰੀਦਕੋਟ ਤੋਂ ਕਵਿਸੀ ਜਥਾ ਆਇਆ ਹੈ, ਉਹ ਪਹੁੰਚਣ ਦੀ ਕਿਰਪਾਲਤਾ ਕਰਨ। ਅਤੇ ਪਿੰਡ ਬਾਦਲ ਤੋਂ ਸੰਗਤ ਆਈ ਹੈ 10 ਬੰਦੇ ਲੈ ਕੇ, ਅਤੇ ਇੱਥੇ ਪੱਕੇ ਤੌਰ 'ਤੇ ਉਹਨਾਂ ਨੇ ਟਰਾਲੀ ਲਗਾ ਦਿੱਤੀ ਹੈ। ਪਿੰਡ ਬਾਦਲ ਤੋਂ 10 ਬੰਦੇ ਜਿਹੜੇ ਹੈ ਪੱਕੇ ਤੌਰ 'ਤੇ ਇੱਥੇ ਰਹਿਣ ਵਾਸਤੇ ਆਏ ਹੈਗੇ। ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਤੇ ਦੂਜਾ ਪਿੰਡ ਅੱਕਾਂ ਵਾਲੀ ਮਾਨਸਾ ਜ਼ਿਲ੍ਹੇ ਤੋਂ ਸੰਗਤ ਲੈ ਕੇ ਆਏ ਹੈਗੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਅਤੇ ਇੱਕ ਸੰਗਤਾਂ ਨੂੰ ਬੇਨਤੀ ਕਰਦੀ ਕਿ 31 ਸਿੰਘਾਂ ਦਾ ਜਥਾ ਜਿਹੜਾ ਕਿ ਅੱਜ ਚੰਡੀਗੜ੍ਹ ਗਿਆ ਸੀਗਾ, ਉਹ ਵਾਪਸ ਆਉਣ ਵਾਲਾ ਹੈਗਾ, ਅਤੇ ਸਾਰਿਆਂ ਨੇ ਆਪਾਂ ਉਹਨਾਂ ਦਾ ਵੀ ਸਵਾਗਤ ਕਰਨਾ ਹੈਗਾ। ਅਤੇ ਉਹ ਥੋੜ੍ਹੀ ਦੇਰ ਦੇ ਵਿੱਚ ਸਾਡੇ ਕੋਲ ਪਹੁੰਚਣ ਵਾਲਾ ਹੈਗਾ। ਅਤੇ ਹੁਣ ਥੋੜ੍ਹੀ ਦੇਰ ਵਾਸਤੇ ਜਿਹੜਾ ਹੈ ਸਟੇਜ ਦੀ ਜਿਹੜੀ ਹੈ ਸਮਾਪਤੀ ਕੀਤੀ ਜਾਣੀ ਹੈ, ਅਤੇ ਉਸ ਤੋਂ ਬਾਅਦ ਫਿਰ ਰਹਿਰਾ ਸਾਹਿਬ ਹੋਏਗਾ ਅਤੇ ਕੀਰਤਨ ਹੋਵੇਗਾ। ਸੋ ਸੰਗਤਾਂ ਨੂੰ ਬੇਨਤੀ ਕਿ ਚਾਹ ਪਾਣੀ ਛਕ ਕੇ ਅਤੇ ਫਿਰ ਦੁਬਾਰੇ ਪੰਡਾਲ ਦੇ ਵਿੱਚ ਆਉਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਜਿਨ੍ਹਾਂ ਵੀਰਾਂ ਨੇ ਸੇਵਾਵਾਂ ਕੀਤੀਆਂ ਗਈਆਂ ਉਹਨਾਂ ਦੇ ਨਾਂ ਇਸ ਤਰ੍ਹਾਂ ਹੈ। ਗੁਪਤ ਸੇਵਾ 1000 ਰੁਪਏ, ਗੁਪਤ ਸੇਵਾ 100 ਰੁਪਏ, ਜਰਮਨ ਤੋਂ ਗੁਪਤ ਸੇਵਾ 500 ਰੁਪਏ, ਗੁਪਤ ਸੇਵਾ 500 ਰੁਪਏ, ਸੁਖਪਾਲ ਸਿੰਘ 100 ਰੁਪਏ, ਅਮਰਜੀਤ ਸਿੰਘ ਬਜਹੇੜੀ 200 ਰੁਪਏ, ਬਜਹੇੜੀ ਤੋਂ ਗੁਪਤ ਸੇਵਾ 200 ਰੁਪਏ, ਗੁਪਤ ਸੇਵਾ 500 ਰੁਪਏ, ਗੁਪਤ ਸੇਵਾ 1100 ਰੁਪਏ। ਪਿੰਡ ਰੰਗੀਆਂ ਤੋਂ ਸੰਗਤ ਆਈ ਹੈ 1200 ਰੁਪਏ, ਭਗਵਾਨ ਸਿੰਘ 200 ਰੁਪਏ। ਪਿੰਡ ਰੰਗੀਆਂ ਤੋਂ ਸੰਗਤ 300 ਰੁਪਏ, ਸੁੱਚਾ ਸਿੰਘ 200 ਰੁਪਏ, ਗੁਪਤ ਸੇਵਾ 100 ਰੁਪਏ। ਅਤੇ ਮਾਨਕਪੁਰ ਕੱਲਰ ਤੋਂ ਸੰਗਤ ਆਈ ਹੈ ਸੋ 250 ਰੁਪਏ। ਇਹ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਅਤੇ ਹੋਰ ਗੁਪਤ ਸੇਵਾ 100 ਰੁਪਏ, ਗੁਰਪਿੰਦਰ ਸਿੰਘ 500 ਰੁਪਏ, ਗੁਪਤ ਸੇਵਾ 500 ਰੁਪਏ, ਗੁਪਤ ਸੇਵਾ 500 ਰੁਪਏ। ਤੋਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਗੁਰੂ ਸਾਹਿਬ ਕਿਰਪਾ ਕਰਨ, ਹੋਰ ਚੜ੍ਹਦੀ ਕਲਾ ਵਾਲਾ ਗੁਰਸਿੱਖੀ ਜੀਵਨ ਬਾਣੀ ਨਾਲ ਜੋੜਨ। ਅਤੇ ਆਪਾਂ ਜਿੱਥੇ ਸੇਵਾਵਾਂ ਨਿਭਾਉਣੀਆਂ ਉੱਥੇ ਨਾਲ ਦੀ ਨਾਲ ਆਪਾਂ ਭਾਈ ਬਾਣੀ ਵੀ ਪੜ੍ਹਨੀ ਹੈ, ਨਾਮ ਜਪਣਾ ਹੈ, ਗੁਰੂ ਵਾਲੇ ਬਣਨਾ ਹੈ। ਇਹ ਬਹੁਤ ਜ਼ਰੂਰੀ ਹੈ ਤਾਂ ਕਿ ਆਪਾਂ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕੀਏ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੇ ਭਾਈ ਚਮਕੌਰ ਸਿੰਘ ਜੀ ਯੂਥ ਵੱਲੋਂ ਆਏ ਹੈਗੇ, ਸੋ ਉਹ 5 ਮਿੰਟ ਲਈ ਆਪਣੇ ਵਿਚਾਰ ਰੱਖਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਖਤ ਚਵਰ ਛਤਰ ਦੀ ਮਾਲਕ, ਹਾਜ਼ਰਾ ਹਜੂਰ ਜ਼ਾਹਰਾ ਜਹੂਰ, ਸਰਬ ਕਲਾ ਭਰਪੂਰ, ਸਦੀਵੀ ਸੁੱਖਾਂ ਦੇ ਦਾਤੇ, ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਕ ਮੁਕੱਦਸ ਹਜ਼ੂਰੀ ਅੰਦਰ ਸੁਭਾਈਮਾਨ ਗੁਰੂ ਦਾ ਖਾਸ ਰੂਪ, ਗੁਰੂ ਪਿਆਰੀ ਸਵਾਰੀ ਸਾਧ ਸੰਗਤ ਜੀਓ, ਦੋਵੇਂ ਹੱਥ ਜੋੜ ਕੇ ਗੱਜ ਵੱਜ ਕੇ ਫਤਿਹ ਬੁਲਾਈਏ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮੀ ਇਨਸਾਫ ਮੋਰਚੇ ਦੇ ਵਿੱਚ ਆਪਾਂ ਸਾਰੇ ਬੜੇ ਪਿਆਰ ਦੇ ਨਾਲ ਹਾਜ਼ਰੀ ਭਰ ਰਹੇ ਹਾਂ।
ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਤੇ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਇਨਸਾਫ ਵਾਸਤੇ, ਬੇਅਦਬੀਆਂ ਦੇ ਇਨਸਾਫ ਵਾਸਤੇ ਬੈਠੇ ਹੋਏ ਹਾਂ। ਇਹ ਸਾਨੂੰ ਸਮਝਣਾ ਪਵੇਗਾ ਕਿ ਸਾਡੀ ਮਾਨਸਿਕਤਾ ਕਿੰਨੀ ਗੁਲਾਮ ਹੋ ਚੁੱਕੀ ਹੈ। ਸੰਨ 47 ਤੋਂ ਲੈ ਕੇ ਅੱਜ ਤੱਕ ਅਸੀਂ ਉਹ ਗੁਲਾਮੀ ਦਾ ਫੰਦਾ ਹੰਢਾ ਰਹੇ ਹਾਂ। ਇਹ ਮਤਾ ਸਮਝਣਾ ਅੰਗਰੇਜ਼ਾਂ ਤੋਂ ਬਾਅਦ ਦੇ ਵਿੱਚ ਅਸੀਂ ਆਜ਼ਾਦ ਹੋ ਗਏ। ਉਹ ਗੁਲਾਮੀ ਅੱਜ ਸਾਡੇ ਸਿਰ ਉਸੇ ਤਰ੍ਹਾਂ ਅੱਜ ਵੀ ਮੌਜੂਦ ਹੈ। ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ, ਭਾਈ ਪਰਮਜੀਤ ਸਿੰਘ ਭਿਓਰਾ, ਭਾਈ ਜਗਤਾਰ ਸਿੰਘ ਤਾਰਾ ਆਦਿਕ ਹੋਰ ਜਿਹੜੇ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਕੈਦ ਹਨ, ਉਹ ਜਿਹੜੇ ਮਕਸਦ ਵਾਸਤੇ ਜੇਲ੍ਹ ਦੇ ਵਿੱਚ ਗਏ, ਉਹ ਮਕਸਦ ਸੀ ਖਾਲਸਾ ਰਾਜ। ਖਾਲਸੇ ਰਾਜ ਦੀ ਪ੍ਰਾਪਤੀ ਕਰਨ ਵਾਸਤੇ ਉਹਨਾਂ ਯੋਧਿਆਂ ਨੇ ਕੌਮ ਵਾਸਤੇ ਵੱਡਾ ਸੰਘਰਸ਼ ਕੀਤਾ। ਆਪਣੇ ਜੀਵਨ ਦੇ ਵਿੱਚ ਘਰਾਂ ਦੇ ਸੁੱਖਾਂ ਆਰਾਮਾਂ ਨੂੰ ਛੱਡ ਕਰਕੇ ਕੌਮ ਵਾਸਤੇ ਉਹਨਾਂ ਨੇ ਲੰਬਾ ਚੌੜਾ ਸੰਘਰਸ਼ ਕੀਤਾ ਹੈ। ਜੇਕਰ ਅੱਜ ਵੀ ਸਾਨੂੰ ਇਹ ਗੁਲਾਮੀ ਮਹਿਸੂਸ ਨਹੀਂ ਹੁੰਦੀ, ਫਿਰ ਮੈਂ ਸਮਝਾਂਗਾ ਸਾਡੀ ਇਹ ਨਮਰਦੀ ਹੈ। ਸਾਨੂੰ ਹਰੇਕ ਨੂੰ ਸਮਝਣਾ ਪਵੇਗਾ, ਕਿਉਂਕਿ ਆਜ਼ਾਦੀ ਦੇ ਪੈੜਿਆਂ 'ਤੇ ਫਿਰ ਤੁਰਿਆ ਜਾਂਦਾ ਹੈ ਜੇਕਰ ਗੁਲਾਮੀ ਨੂੰ ਮਹਿਸੂਸ ਕੀਤਾ ਜਾਵੇ। ਪੱਕੇ ਤੌਰ 'ਤੇ ਜਿਹੜਾ ਮਨੁੱਖ ਸਮਝ ਲਵੇ ਕਿ ਸਾਡਾ ਕੌਮੀ ਘਰ ਬਣਨਾ ਚਾਹੀਦਾ ਹੈ। ਇਸ ਭਾਰਤ ਸਟੇਟ ਨੇ ਸਾਨੂੰ ਸਮੇਂ-ਸਮੇਂ ਸਿਰ ਕੁਚਲਿਆ ਹੈ। ਆਵਾਜ਼ ਘਟਾ। ਵਾਹਿਗੁਰੂ ਵਾਹਿਗੁਰੂ। ਇਸ ਇੰਡੀਅਨ ਸਟੇਟ ਨੇ ਸਾਨੂੰ ਸਮੇਂ-ਸਮੇਂ ਸਿਰ ਕੁਚਲਿਆ। ਕਿਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਸੰਨ 78 ਤੋਂ ਲੈ ਕੇ 1984 ਤੱਕ ਇਹਨਾਂ ਨੇ ਸਾਡਾ ਕਤਲੇਆਮ ਕੀਤਾ। 84 ਤੋਂ ਲੈ ਕੇ 92 93 ਤੱਕ ਸਾਨੂੰ ਬੇਅੰਤ ਤਸ਼ੱਦਦ ਦਿੱਤੇ। ਜੇਕਰ ਆਪਾਂ ਖਾੜਕੂ ਸੰਘਰਸ਼ ਦਾ ਇਤਿਹਾਸ ਪੜ੍ਹੀਏ ਨਾ, ਤੇ ਫਿਰ ਸਾਨੂੰ ਪਤਾ ਲੱਗੇਗਾ ਕਿ ਸਾਡੀ ਕੌਮ ਦੇ ਉੱਪਰ ਕਿੰਨੇ ਤਸ਼ੱਦਦ ਹੋਏ ਹਨ। ਜਦੋਂ 2-4 ਦਿਨ ਪਹਿਲਾਂ 4 ਫਰਵਰੀ ਲੰਘ ਕੇ ਗਈ ਹੈ, ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ 4 ਫਰਵਰੀ 1986 ਵਾਲੇ ਦਿਨ, ਉਦੋਂ ਵੀ 2 ਫਰਵਰੀ 1986 ਨੂੰ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬੇਅਦਬੀ ਹੋਈ। ਜਿਹੜੇ ਸ਼ਿਵ ਸੈਨਾ ਵਾਲੇ ਲੋਕ ਸਨ, ਨਕੋਦਰ ਦੀ ਧਰਤੀ 'ਤੇ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਦੇ ਨਾਮ 'ਤੇ ਬਣਿਆ ਹੋਇਆ ਇੱਕ ਗੁਰਦੁਆਰਾ ਹੈ। ਉੱਥੇ ਅੰਦਰ ਵੜ ਕੇ ਉਹਨਾਂ ਨੇ 5 ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਸਰੂਪਾਂ ਨੂੰ ਅੱਗ ਲਾ ਕੇ ਸਾੜ ਕੇ ਸੁਆਹ ਕਰਕੇ ਰੱਖ ਦਿੱਤਾ। 3 ਫਰਵਰੀ ਨੂੰ ਸ਼ਿਵ ਸੈਨਾ ਦੇ ਆਗੂਆਂ ਨੇ ਜਿਹੜੇ ਨਕੋਦਰ ਦੇ ਸਨ, ਉਹਨਾਂ ਨੇ ਪੂਰੇ ਨਕੋਦਰ ਦੀਆਂ ਗਲੀਆਂ ਦੇ ਵਿੱਚ, ਸੜਕਾਂ ਦੇ ਵਿੱਚ ਹਥਿਆਰ ਹੱਥਾਂ ਦੇ ਵਿੱਚ ਫੜ ਕੇ ਮੁਜ਼ਾਹਰੇ ਕੀਤੇ। ਕਿਸੇ ਸਰਕਾਰ ਨੇ ਰੋਕਿਆ ਨਹੀਂ। ਇੱਕ ਪਾਸੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬੇਅਦਬੀ ਕੀਤੀ, ਦੂਸਰੇ ਪਾਸੇ ਉਹਨਾਂ ਨੇ ਕੀ ਕੀਤਾ, ਹਥਿਆਰਾਂ ਦੇ ਨਾਲ ਆਪਣਾ ਤਾਮਝਾਮ ਨਾਲ ਲੈ ਕੇ ਉਹ ਸਾਰਾ ਕੁਝ ਕਰਦੇ ਰਹੇ। ਕਿਸੇ ਸਰਕਾਰ ਨੇ ਰੋਕਿਆ ਨਹੀਂ। ਉਸ ਸਮੇਂ ਸਰਕਾਰ ਸੀ ਸੁਰਜੀਤ ਸਿੰਘ ਬਡਾਲੇ ਦੀ। ਸੁਰਜੀਤ ਸਿੰਘ ਬਡਾਲਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਸ ਸਮੇਂ ਦਾ ਪੰਜਾਬ ਦਾ ਮੌਜੂਦਾ ਮੁੱਖ ਮੰਤਰੀ ਸੀ। ਜੇਕਰ 4 ਫਰਵਰੀ ਨੂੰ ਸਿੱਖਾਂ ਨੇ ਇਕੱਠ ਰੱਖ ਕੇ ਨਕੋਦਰ ਦੀ ਧਰਤੀ 'ਤੇ ਚਾਹਿਆ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਆਦੜ ਸੜੇ ਸਰੂਪ ਗੋਇੰਦਵਾਲ ਸਾਹਿਬ ਜੀ ਦੀ ਧਰਤੀ 'ਤੇ ਲਿਜਾ ਕੇ ਉਹਨਾਂ ਦਾ ਸੰਸਕਾਰ ਕਰ ਦਈਏ, ਸਿੱਖਾਂ ਦਾ ਇਕੱਠ ਹੋਇਆ ਨਕੋਦਰ ਦੀ ਧਰਤੀ 'ਤੇ 1986 4 ਫਰਵਰੀ ਵਾਲੇ ਦਿਨ 4 ਨੌਜਵਾਨ ਤੇ ਬੇਅੰਤ ਸੰਗਤਾਂ 'ਤੇ ਗੋਲੀਆਂ ਦੀ ਵਰਖਾ ਕੀਤੀ। 4 ਨੌਜਵਾਨਾਂ ਦੀ ਸ਼ਹੀਦੀ ਹੋਈ। ਉਹਨਾਂ ਸਮਿਆਂ ਦੇ ਵਿੱਚ ਇੱਕ ਸਵਰਨ ਸਿੰਘ ਘੋਟਣਾ ਸੀ, ਜਿਹਨੂੰ ਸਵਰਨ ਘੋਟਣਾ ਕਰਕੇ ਵੀ ਜਾਣਦੇ ਹਨ। ਉਹਨੇ ਭਾਈ ਹਰਮਿੰਦਰ ਸਿੰਘ ਨੌਜਵਾਨ ਨੂੰ ਪੂਰੀ ਸੰਗਤ ਦੇ ਵਿੱਚੋਂ ਕੇਸਾਂ ਤੋਂ ਫੜਿਆ, ਧੂ ਕਰਕੇ ਕੇਸਾਂ ਤੋਂ, ਤੇ ਜਿਹੜਾ ਜਸਕੀਰਤ ਸਿੰਘ ਨਾਮ ਦਾ ਇੰਸਪੈਕਟਰ ਸੀ
ਉਹਨੇ ਭਾਈ ਹਰਮਿੰਦਰ ਸਿੰਘ ਦੇ ਮੂੰਹ ਦੇ ਵਿੱਚ ਗੋਲੀਆਂ ਮਾਰੀਆਂ, ਸ਼ਹੀਦ ਕਰ ਦਿੱਤਾ। ਤੇ ਜੇਕਰ ਪਰਿਵਾਰਾਂ ਵਾਲਿਆਂ ਨੇ 4 ਨੌਜਵਾਨਾਂ ਦੀਆਂ ਲਾਸ਼ਾਂ ਮੰਗੀਆਂ ਵੀ ਅਸੀਂ ਇਹਨਾਂ ਦਾ ਸੰਸਕਾਰ ਕਰ ਦਈਏ, ਉਹਨਾਂ 4 ਨੌਜਵਾਨਾਂ ਦੀਆਂ ਲਾਸ਼ਾਂ ਦਿੱਤੀਆਂ ਨਹੀਂ ਗਈਆਂ। ਤੇਲ ਪਾ ਕੇ ਉਹਨਾਂ ਨੂੰ ਲੂਹ ਦਿੱਤਾ ਗਿਆ ਤੇ ਪਰਿਵਾਰ ਅੱਜ ਵੀ ਕਹਿ ਰਿਹਾ ਸਾਨੂੰ ਇਨਸਾਫ ਦਿਓ। ਉਦੋਂ ਵੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬੇਅਦਬੀ ਦਾ ਇਨਸਾਫ ਮੰਗ ਰਹੇ। 4 ਨੌਜਵਾਨ ਸ਼ਹੀਦ ਕੀਤੇ, ਬੇਅੰਤਾਂ ਨੂੰ ਗੋਲੀਆਂ ਮਾਰੀਆਂ ਤੇ ਅਸੀਂ ਅੱਜ ਵੀ ਇਨਸਾਫ ਵਾਸਤੇ ਲੇਲੜੀਆਂ ਕੱਢਦੇ ਫਿਰਦੇ ਹਾਂ। ਕੀ ਗੱਲ ਸਾਨੂੰ ਅਜੇ ਤੱਕ ਗੁਲਾਮੀ ਦਾ ਅਹਿਸਾਸ ਨਹੀਂ ਹੋਇਆ? ਤੁਸੀਂ ਧੀਆਂ ਦੀ ਬੇਪਤੀ ਕਰਵਾ ਕੇ ਵੇਖ ਲਈ, ਤੁਸੀਂ ਆਪਣਾ ਅਕਾਲ ਤਖਤ ਢਠਿਆ ਵੀ ਵੇਖ ਲਿਆ, ਤੁਸੀਂ ਸਾਰਾ ਕੁਝ ਕਰਵਾ ਕੇ ਵੇਖ ਲਿਆ। ਅਜੇ ਵੀ ਆਪਾਂ ਰਾਜ ਭਾਗ ਦੀ ਗੱਲ ਕਰਨ ਤੋਂ ਡਰਦੇ ਹਾਂ। ਰਾਜ ਭਾਗ ਦੀ ਗੱਲ ਕਰਨ ਲੱਗਿਆਂ ਸਾਨੂੰ ਬਿਛੂ ਪੈ ਜਾਂਦੇ ਨੇ ਸਿੱਧੇ ਲਫ਼ਜ਼ਾਂ ਦੇ ਵਿੱਚ। ਕੀ ਗੱਲ, ਜਿਹੜੀ ਕੌਮ ਨੇ, ਜਿਹੜੇ ਪੰਥ ਨੇ ਰਾਜ ਭਾਗ ਮਾਣਿਆ ਹੋਵੇ, 40 ਸਾਲ ਦਾ ਰਾਜ ਕੱਢ ਕੇ ਵੇਖ ਲਓ। 40 ਸਾਲ ਦੇ ਰਾਜ ਦੇ ਵਿੱਚ ਕਿਸੇ ਦਾ ਕਤਲ ਨਹੀਂ ਕੀਤਾ ਗਿਆ। 40 ਸਾਲ ਦੇ ਰਾਜ ਦੇ ਵਿੱਚ ਕਿਸੇ ਨੂੰ ਨਜਾਇਜ਼ ਜੇਲ੍ਹਾਂ ਦਾ ਤਸ਼ੱਦਦ ਨਹੀਂ ਦਿੱਤਾ ਗਿਆ। 40 ਸਾਲ ਦੇ ਰਾਜ ਦੇ ਵਿੱਚ ਕਿਤੇ ਮੰਦਰ ਮਸਜਿਦਾਂ ਨਹੀਂ ਢਾਈਆਂ ਗਈਆਂ। 40 ਸਾਲ ਦਾ ਇੰਨਾ ਪਾਕ ਪਵਿੱਤਰ ਰਾਜ ਸੀ। ਅੱਜ ਵੀ ਜਦੋਂ ਦੁਨੀਆ ਭਰ ਦੇ ਪ੍ਰੋਫੈਸਰ ਇਕੱਠੇ ਹੁੰਦੇ ਨੇ, ਉਹ ਸਵਾਲ ਕਰਦੇ ਨੇ ਕਿ ਦੁਨੀਆ ਦਾ ਸਭ ਤੋਂ ਬੈਸਟ ਰਾਜ ਕਿਹੜਾ ਹੈ, ਉੱਥੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ ਹੁੰਦੀ ਹੈ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਇਆ, ਹਿੰਦੂਆਂ ਨੇ ਆਪਣੇ ਮੰਦਰਾਂ ਦੇ ਵਿੱਚ ਜਾ ਕੇ ਪੂਜਾ ਕਰਕੇ ਇਹ ਗੱਲ ਕਹੀ ਕਿ ਰਾਜ ਹੋਵੇ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਹੋਵੇ। ਮੁਸਲਮਾਨਾਂ ਨੇ ਆਪਣੀਆਂ ਮਸਜਿਦਾਂ ਦੇ ਵਿੱਚ ਆਪਣੇ ਅੱਲਾ ਦਾ ਸ਼ੁਕਰਾਨਾ ਕੀਤਾ ਕਿ ਰਾਜ ਹੋਵੇ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਹੋਵੇ। ਸਾਰੇ ਧਰਮਾਂ ਨੇ ਸਤਿਕਾਰ ਕੀਤਾ ਕਿ ਮਹਾਰਾਜਾ ਰਣਜੀਤ ਸਿੰਘ ਦਾ ਇੰਨਾ ਪਾਕ ਰਾਜ ਹੈ ਵੀ ਇੱਥੇ ਕਿਸੇ ਨੂੰ ਖਤਰਾ ਨਹੀਂ। ਇਸੇ ਸਾਰੇ ਆਪਣੀ ਆਜ਼ਾਦੀ ਦਾ ਨਿੱਘ ਮਾਣ ਸਕਦੇ ਹਨ। ਅਸੀਂ ਉਸ ਰਾਜ ਦੇ ਵਾਰਸ ਹਾਂ ਜਿਸ ਰਾਜ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਮੰਦਰਾਂ ਦੇ ਨਾਮ ਤੇ ਵੀ ਜ਼ਮੀਨਾਂ ਲਗਾਈਆਂ, ਜਿਸ ਰਾਜ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਮਸਜਿਦਾਂ ਦੇ ਨਾਮ ਦੇ ਉੱਪਰ ਜ਼ਮੀਨਾਂ ਲਵਾਈਆਂ, ਇਕੱਲਾ ਗੁਰਦੁਆਰਿਆਂ ਦੇ ਨਾਮ ਤੇ ਨਹੀਂ। ਜੇਕਰ ਉਸ ਰਾਜ ਦੀ ਗੱਲ ਕਰਨ ਵਾਲੇ ਬੰਦੇ ਦੇ ਉੱਪਰ ਜੂਏ ਪੀਏ ਲਾ ਦਿੱਤੀ ਜਾਂਦੀ ਹੈ, ਉਸ ਬੰਦੇ ਦਾ ਰਾਜ ਕਰਨ ਵਾਲੇ ਦੇ ਉੱਪਰ ਕਈ ਤਰ੍ਹਾਂ ਦੇ ਜਿਹੜੇ ਪਰਚੇ ਨਹੀਂ ਬਣਦੇ ਉਹ ਵੀ ਕਰ ਦਿੱਤੇ ਜਾਂਦੇ ਹਨ। ਕੀ ਉਹ ਰਾਜ ਕਰਨ ਦੀ ਗੱਲ ਮਾੜੀ ਹੈ? ਕਿਉਂ ਸਾਨੂੰ ਰਾਜ ਕਰਨ ਦੀ ਗੱਲ ਮਾੜੀ ਲੱਗਦੀ ਹੈ? ਭਾਈ ਦੀਪ ਸਿੱਧੂ ਦੇ ਨਾਲ ਅਸੀਂ ਉਹਦੇ ਭਾਸ਼ਣ ਸੁਣੇ, ਉਹਦੀਆਂ ਸਪੀਚਾਂ ਸੁਣੀਆਂ। ਇੰਨੀ ਪਾਕ ਰੂਹ ਸੀ, ਇੰਨਾ ਸਾਫ਼ ਦਿਲ ਬੰਦਾ ਸੀ। ਮੇਰੇ ਹਿਸਾਬ ਦੇ ਨਾਲ ਆਪਾਂ ਅੱਜ ਲੱਖਾਂ ਤੁਰੇ ਫਿਰਦੇ ਹਾਂ, ਪਰ ਉਹ ਸੱਚਾ ਸੁੱਚਾ ਬੰਦਾ ਸੀ, ਸਾਫ਼ ਦਿਲ ਬੰਦਾ ਸੀ ਤੇ ਸਿੱਧੀ ਸਟੇਟ ਦੇ ਨਾਲ ਟੱਕਰ ਲੈਣ ਦੇ ਕਾਬਲ ਸੀ ਉਹ ਬੰਦਾ। ਇੰਨਾ ਐਜੂਕੇਟ ਤੇ ਪੜ੍ਹਿਆ ਲਿਖਿਆ ਬੰਦਾ ਸੀ। ਕੀ ਗੱਲ, ਅਸੀਂ ਅੱਜ ਦੀਪ ਸਿੱਧੂ ਦੀ ਸੋਚ ਤੋਂ ਕਿਉਂ ਮੁਨਕਰ ਹੋ ਰਹੇ ਹਾਂ? ਉਸ ਪੜ੍ਹੇ ਲਿਖੇ ਬੰਦੇ ਨੇ ਤੁਹਾਨੂੰ ਇਹ ਗੱਲ ਦੱਸ ਦਿੱਤੀ ਸੀ ਕਿ ਸਿਰੋਂ ਗੁਲਾਮੀ ਲਾਉਣੀ ਪੈਣੀ ਹੈ। ਅੱਜ ਲਾ ਲਓ, ਕੱਲ੍ਹ ਲਾ ਲਓ ਜਾਂ ਫਿਰ ਕਿਤੇ ਲਾ ਲਿਓ। ਇਹ ਉਹਨਾਂ ਸ਼ਹੀਦਾਂ ਦੀਆਂ ਕਹੀਆਂ ਹੋਈਆਂ ਗੱਲਾਂ ਸੱਚ ਹੁੰਦੀਆਂ ਨੇ। ਦੀਪ ਸਿੱਧੂ ਕੌਮੀ ਯੋਧਾ ਹੈ ਤੇ ਕੌਮੀ ਯੋਧਾ ਸਾਡੇ ਵਿੱਚ ਗੱਲ ਕਰ ਗਿਆ। ਸੰਤ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਜਿਨ੍ਹਾਂ ਨੇ ਇਹ ਬਚਨ ਕਿਹਾ ਸੀ ਸ਼ਹੀਦਾਂ ਦੇ ਬਚਨਾਂ ਤੋਂ ਮੁਨਕਰ ਨਾ ਹੋਇਆ ਕਰੋ। ਜੇਕਰ ਸ਼ਹੀਦਾਂ ਦੇ ਬਚਨਾਂ ਤੋਂ ਮੁਨਕਰ ਹੋਵਾਂਗੇ ਤੇ ਆਪਾਂ ਕਿਤੇ ਨਾ ਕਿਤੇ ਘਾਟਾ ਖਾਵਾਂਗੇ ਜ਼ਰੂਰ। ਸ਼ਹੀਦ ਦੇ ਹਿਰਦੇ ਦੇ ਵਿੱਚੋਂ ਨਿਕਲਿਆ ਹੋਇਆ ਬਚਨ ਸੱਚਾ ਸੁੱਚਾ ਬਚਨ ਹੁੰਦਾ। ਸੰਤਾਂ ਨੇ ਕਿਹਾ ਸੀ ਕਿ ਜਿਸ ਦਿਨ ਭਾਰਤ ਸਟੇਟ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਉੱਪਰ ਹਮਲਾ ਕੀਤਾ, ਉਸ ਦਿਨ ਖਾਲਿਸਤਾਨ ਦੀ ਨੀਂਹ ਰੱਖੀ ਜਾਵੇਗੀ। ਭਾਰਤ ਸਟੇਟ ਨੇ ਹਮਲਾ ਕੀਤਾ, ਖਾਲਿਸਤਾਨ ਦੀ ਨੀਂਹ ਰੱਖੀ ਗਈ। ਕੀ ਉਹ ਸੰਤ ਗਿਆਨੀ ਜਰਨੈਲ ਸਿੰਘ ਜੀ ਦਾ ਬਚਨ ਅਸੀਂ ਫਿੱਕਾ ਪਾ ਕੇ, ਉਸ ਬਚਨ ਨੂੰ ਝੂਠਿਆਂ ਪਾ ਕੇ ਕਿਹੜੇ ਦਾਅਵੇ ਕਰਦੇ ਫਿਰਦੇ ਹਾਂ
ਵੀ ਕਾਨੂੰਨ ਸਾਨੂੰ ਇਨਸਾਫ ਦੇਵੇਗਾ। ਜੇਕਰ ਤਾਂ ਸੰਤ ਜਰਨੈਲ ਸਿੰਘ ਦੇ ਫੈਨ ਹੋ, ਜੇਕਰ ਤਾਂ ਸੰਤ ਜਰਨੈਲ ਸਿੰਘ ਦੀ ਸੋਚ ਨੂੰ ਫਾਲੋ ਕਰਦੇ ਹੋ, ਤੇ ਫਿਰ ਇਹ ਕਹੋ ਖਾਲਿਸਤਾਨ ਦੀ ਨੀਂਹ ਰੱਖੀ ਗਈ। ਉਸ ਨੀਂਹ ਦੇ ਉੱਪਰ ਖਾੜਕੂ ਸੰਘਰਸ਼ ਨੇ ਇੱਟਾਂ ਲਾਈਆਂ, ਉਸ ਨੀਂਹ ਦੇ ਉੱਪਰ ਦੀਪ ਸਿੱਧੂ ਇੱਟਾਂ ਲਾ ਕੇ ਗਿਆ ਹੈ। ਫਿਰ ਇਹ ਗੱਲ ਕਹੋ ਉਸ ਨੀਂਹ ਦੇ ਉੱਪਰ ਮਹਿਲ ਅਸੀਂ ਉਸਾਰਾਂਗੇ। ਜੇਕਰ ਸੱਚਮੁੱਚ ਉਸ ਯੋਧੇ ਦੇ ਫੈਨ ਹੋ, ਗੱਲਾਂ ਕਰਨ ਵਾਲੇ ਨਹੀਂ, ਸਾਨੂੰ ਸੱਚਮੁੱਚ ਇਹ ਗੱਲ ਸਮਝਣੀ ਪਵੇਗੀ। ਜਿਹੜੀ ਕੌਮ ਆਪਣੇ ਰਾਜ ਭਾਗ ਵਾਸਤੇ ਜੂਝਦੀ ਹੋਵੇ ਉਹ ਅੱਤਵਾਦੀ ਨਹੀਂ ਹੁੰਦੇ, ਉਹ ਯੋਧੇ ਹੋਇਆ ਕਰਦੇ ਨੇ, ਉਹ ਸੂਰਬੀਰ ਹੋਇਆ ਕਰਦੇ ਹਨ। ਜਿਹੜੀ ਕੌਮ ਆਪਣੇ ਰਾਜ ਵਾਸਤੇ ਸੰਘਰਸ਼ ਕਰ ਰਹੀ ਹੋਵੇ, ਇਸ ਕਰਕੇ ਆਪਾਂ ਨੂੰ ਅੱਜ ਜ਼ਰੂਰਤ ਹੈ ਆਪਾਂ ਕੀ ਸਮਝ ਕੇ ਚੱਲਣਾ ਹੈ, ਕਿਹੜੀ ਸਟੇਟ ਦੇ ਨਾਲ। ਇਹ ਵੇਖੋ ਜੋ ਸਾਨੂੰ ਪਿਛਲੇ ਸਮਿਆਂ ਦੇ ਵਿੱਚ ਮੋਦੀ ਸਰਕਾਰ ਲਾਲਚ ਦੇ ਰਹੀ ਹੈ ਨਾ ਕਿ ਤੁਹਾਡਾ ਬਾਲ ਦਿਵਸ ਮਨਾਤਾ ਜੀ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ 400 ਸਾਲਾ ਮਨਾਤਾ। ਇਹਨਾਂ ਲਾਲਚ ਵਸ ਨਾ ਆਇਓ ਵੀ ਮੋਦੀ ਸਾਡੇ ਵਾਸਤੇ ਬਹੁਤ ਚੰਗਾ ਹੈ। ਅੰਦਰ ਜੋ ਖਿਚੜੀ ਘੁਲ ਰਹੀ ਹੈ ਉਹ ਸਾਨੂੰ ਪਤਾ ਨਹੀਂ, ਉਹ ਦੀਪ ਸਿੱਧੂ ਨੂੰ ਪਤਾ ਲੱਗ ਗਿਆ ਸੀ, ਕਿਉਂਕਿ ਉਹ ਬੀਜੇਪੀ ਦੀ ਅੰਦਰੋਂ ਪਲੈਨਿੰਗ ਸਮਝ ਕੇ ਆਇਆ ਸੀ। ਇਹ ਭਾਰਤ ਸਟੇਟ ਹਿੰਦੂ ਰਾਸ਼ਟਰ ਨੂੰ ਕਾਇਮ ਕਰਨ ਵਾਸਤੇ ਸਾਡਾ ਕੋਈ ਵੀ ਨੁਕਸਾਨ ਕਰ ਸਕਦੀ ਹੈ। ਦੀਪ ਸਿੱਧੂ ਇੱਕ ਗੱਲ ਕਹਿੰਦਾ ਸੀ, ਜਿਹੜੀ ਸਰਕਾਰ ਤੁਹਾਡਾ ਅਕਾਲ ਤਖਤ ਢਾ ਸਕਦੀ ਹੈ ਉਹ ਤੁਹਾਡੇ ਘਰ, ਤੁਹਾਡੇ ਜਵਾਕ, ਤੁਹਾਡੇ ਬੱਚੇ ਉਹਨਾਂ ਵਾਸਤੇ ਕੀ ਹਨ। ਇਸ ਕਰਕੇ ਮਤਾ ਸਮਝਿਓ। ਇਹ ਸਰਕਾਰਾਂ, ਭਗਵੰਤ ਮਾਨ ਦੀ ਸਰਕਾਰ ਆਈ, ਸਾਨੂੰ ਇੰਜ ਲੱਗਾ ਵੀ ਹੁਣ ਸਾਡੀ ਕੋਈ ਨਾ ਕਿਤੇ ਸੁਣਵਾਈ ਹੋਵੇਗੀ। ਭਗਵੰਤ ਮਾਨ ਦੇ ਹੱਥ ਵੱਸ ਦੇ ਵਿੱਚ ਕੁਝ ਨਹੀਂ ਹੈ। ਭਗਵੰਤ ਮਾਨ ਦਿੱਲੀ ਦਾ ਬਣਾਇਆ ਹੋਇਆ ਕੇਵਲ ਇੱਕ ਪੁਤਲਾ ਹੈ। ਜਿਸ ਤਰ੍ਹਾਂ ਦਿੱਲੀ ਇਸ਼ਾਰਾ ਕਰਦੀ ਹੈ ਉਸੇ ਤਰ੍ਹਾਂ ਉਹ ਪੁਤਲਾ ਨੱਚਦਾ ਏ। ਜਿਸ ਤਰ੍ਹਾਂ ਬਾਂਦਰ ਨੂੰ ਨਚਾਉਣ ਵਾਸਤੇ ਮਦਾਰੀ ਨਚਾਉਂਦਾ ਹੈ ਨਾ, ਉਸੇ ਤਰ੍ਹਾਂ ਇਹ ਪੁਤਲੇ ਹਨ। ਦੀਪ ਸਿੱਧੂ ਕਹਿੰਦਾ ਸੀ ਪੰਜਾਬ ਨੂੰ ਵੱਧ ਅਧਿਕਾਰ ਚਾਹੀਦੇ ਹਨ, ਪੰਜਾਬ ਕੋਲ ਆਪਣਾ ਫੈਸਲਾ ਕੁਨ ਹੋਵੇ, ਅਸੀਂ ਕਿਹੜੇ ਫੈਸਲੇ ਲੈਣੇ ਹਨ। ਅੱਜ ਸਾਨੂੰ ਸਟੇਟ, ਇੰਡੀਅਨ ਸਟੇਟ ਇਹ ਗੱਲ ਦੱਸਦੀ ਹੈ ਵੀ ਤੁਸੀਂ ਗੁਰਬਾਣੀ ਦੀ ਵਿਆਖਿਆ ਕਿਸ ਤਰ੍ਹਾਂ ਕਰਨੀ ਹੈ, ਤੁਸੀਂ ਆਪਣੇ ਇਤਿਹਾਸ ਨੂੰ ਕਿਸ ਤਰ੍ਹਾਂ ਪ੍ਰਚਾਰਨਾ ਹੈ। ਇੰਡੀਅਨ ਸਟੇਟ ਦੱਸਦੀ ਹੈ ਤੁਸੀਂ ਖਾਣਾ ਕੀ ਹੈ, ਤੁਸੀਂ ਪਹਿਨਣਾ ਕੀ ਹੈ, ਤੁਹਾਡੀਆਂ ਫਸਲਾਂ ਦੇ ਰੇਟ ਕੀ ਲਾਵਾਂਗੇ। ਉਹ ਦੀਪ ਸਿੱਧੂ ਗੱਲ ਕਰਦਾ ਸੀ ਵੀ ਸਾਨੂੰ ਸਮਝਣਾ ਪਵੇਗਾ ਕਿ ਇਹ ਗੁਲਾਮੀ ਹੈ, ਇਹ ਗੁਲਾਮੀ ਬਹੁਤ ਗਹਿਰੀ ਹੋ ਚੁੱਕੀ ਹੈ, ਅੱਜ ਦੀ ਗੁਲਾਮੀ ਨਹੀਂ। ਜਦੋਂ ਅੰਗਰੇਜ਼ ਰਾਜ ਆਇਆ ਸਨ 1849 ਦੇ ਵਿੱਚ, ਉਸ ਸਮੇਂ ਤੋਂ ਚੱਲਦੀ ਆ ਰਹੀ ਗੁਲਾਮੀ ਹੈ। ਜਿਹੜੀ ਗੁਲਾਮੀ ਗਹਿਰੀ ਹੋ ਜਾਵੇ ਉਸ ਗੁਲਾਮੀ ਨੂੰ ਆਪਣੀ ਮਾਨਸਿਕਤਾ ਦੇ ਵਿੱਚੋਂ ਖਤਮ ਕਰਨਾ ਪੈਂਦਾ ਏ। ਸਭ ਤੋਂ ਪਹਿਲਾਂ ਆਪਣੀ ਮਾਨਸਿਕਤਾ ਨੂੰ ਤਾਕਤਵਰ ਕਰਕੇ, ਮਾਨਸਿਕਤਾ ਨੂੰ ਬੁਲੰਦ ਕਰਕੇ ਉਸ ਗੁਲਾਮੀ ਨੂੰ ਆਪਣੇ ਧੁਰ ਅੰਦਰੋਂ ਖਤਮ ਕੀਤਾ ਜਾਵੇ। ਆਪਣੇ ਧੁਰ ਅੰਦਰ ਰਾਜ ਕਰੇਗਾ ਖਾਲਸੇ ਵਾਲੀ ਭਾਵਨਾ ਪੈਦਾ ਕੀਤੀ ਜਾਵੇ। ਆਪਣੇ ਅੰਦਰ ਹਮ ਰਾਖਤ ਪਾਤਸ਼ਾਹੀ ਦਾਅਵੇ ਵਾਲੀ ਭਾਵਨਾ ਪੈਦਾ ਕੀਤੀ ਜਾਵੇ। ਆਪਣੇ ਅੰਦਰ ਭਗਤ ਰਵਿਦਾਸ ਜੀ ਦਾ ਬਚਨ ਸਾਰੇ ਯਾਦ ਕਰ ਲਓ, ਲਿਖ ਕੇ ਆਪਣੇ ਜੇਬਾਂ ਦੇ ਵਿੱਚ ਰੱਖ ਲਓ। ਬੇਗਮਪੁਰਾ ਸ਼ਹਿਰ ਕਾ ਨਾਓ, ਉਸ ਤਰ੍ਹਾਂ ਦੇ ਰਾਜ ਦੀ ਸਿੱਖ ਮੰਗ ਕਰਦਾ ਹੈ। ਦੁਨੀਆ ਭਰ ਦੇ ਵਿੱਚ ਉਸ ਰਾਜ ਨਾਲ ਦੀ ਕੋਈ ਡੈਫੀਨੇਸ਼ਨ ਨਹੀਂ ਮਿਲਦੀ। ਉਹ ਸਭ ਤੋਂ ਪਾਕ ਰਾਜ ਹੈ, ਸਭ ਤੋਂ ਪਵਿੱਤਰ ਰਾਜ ਹੈ। ਉਸ ਰਾਜ ਦੀ ਅਸੀਂ ਗੱਲ ਕਰਦੇ ਹਾਂ, ਹਿੱਕ ਠੋਕ ਕੇ ਕਰਦੇ ਹਾਂ, ਕਰਦੇ ਰਹਾਂਗੇ। ਉਹਨੂੰ ਖਾਲਿਸਤਾਨ ਕਹਿ ਲਓ, ਉਹਨੂੰ ਬੇਗਮਪੁਰੇ ਵਾਲਾ ਰਾਜ ਕਹਿ ਲਓ, ਉਹਨੂੰ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਕਹਿ ਲਓ, ਉਹ ਤੁਹਾਡਾ ਆਪਣਾ ਫੈਸਲਾ ਹੈ। ਇਹ ਰਾਜ ਉਹ ਕੌਮਾਂ ਮੰਗਦੀਆਂ ਹਨ ਜਿਨ੍ਹਾਂ ਦੇ ਅੰਦਰ ਅਣਖ ਗੈਰਤ ਕਾਇਮ ਹੁੰਦੀ ਹੈ। ਆਪਾਂ ਯੋਧਿਆਂ ਦੇ ਪੁੱਤਰਾਂ, ਸੂਰਬੀਰਾਂ ਦੇ ਪੁੱਤਰਾਂ। ਇਸ ਕਰਕੇ ਸਾਨੂੰ ਉਸ ਗੁਲਾਮੀ ਨੂੰ ਮਹਿਸੂਸ ਕਰਕੇ
ਆਜ਼ਾਦੀ ਦੇ ਪੈਂਡਿਆਂ ਤੇ ਆਜ਼ਾਦੀ ਦੀ ਮੰਜ਼ਲ ਵੱਲ ਵਧਣਾ ਪਵੇਗਾ। ਭੁੱਲਾਂ ਚੁੱਕਾਂ ਦੀ ਖਿਮਾ, ਗੱਜ ਕੇ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਚਮਕੌਰ ਸਿੰਘ ਜੀ, ਜਿਨ੍ਹਾਂ ਨੇ ਕਿ ਆਪਣੇ ਮਨ ਦੇ ਅਤੇ ਪੰਥ ਕੌਮ ਲਈ ਚੜ੍ਹਦੀ ਕਲਾ ਦੇ ਵਚਨ ਆਪ ਜੀ ਸਰਵਣ ਕਰਾਏ ਕਿ ਸਾਨੂੰ ਹਲੇਮੀ ਰਾਜ, ਖਾਲਸਾ ਰਾਜ ਇਹ ਜ਼ਰੂਰ ਚਾਹੀਦਾ ਹੈ, ਤਾਂ ਹੀ ਸਾਡੀ ਜਿਹੜੀ ਹੈ ਇਹ ਸਿੱਖ ਕੌਮ ਜਿਹੜੀ ਹੈ ਚੜ੍ਹਦੀ ਕਲਾ ਦੇ ਵਿੱਚ ਜਾਏਗੀ। ਅਤੇ ਆਪਾਂ ਹਰ ਰੋਜ਼ ਕਹਿੰਦੇ ਰਾਜ ਕਰੇਗਾ ਖਾਲਸਾ, ਅਤੇ ਰਾਜ ਤਾਂ ਹੀ ਕਰੇਗਾ ਜੇ ਖਾਲਸਾ ਬਣੇਗਾ। ਸੋ ਭਾਈ ਸਾਨੂੰ ਲੋੜ ਹੈ ਆਪਾਂ ਖਾਲਸੇ ਬਣੀਏ, ਅੰਮ੍ਰਿਤਧਾਰੀ ਬਣੀਏ, ਰਹਿਤ ਮੈਲ ਦੇ ਪੱਕੇ ਰਹੀਏ। ਕਈ ਵਾਰ ਆਪਾਂ ਨੌਜਵਾਨ ਨੂੰ ਪੁੱਛਦੇ ਹੈਗੇ ਜਿਹੜੇ ਕਹਿੰਦੇ ਰਾਜ ਕਰੇਗਾ ਖਾਲਸਾ, ਨਾਅਰੇ ਤਾਂ ਲਾਈ ਜਾਂਦੇ ਆ, ਉਹਨੂੰ ਪੁੱਛਦਾ ਭਾਈ ਨਿਤਨੇਮ ਕਰਦੇ ਆ? ਨਹੀਂ ਜੀ, ਟਾਈਮ ਹੀ ਨਹੀਂ ਮਿਲਦਾ। ਸੋ ਇਸ ਕਰਕੇ ਭਾਈ ਨਿਤਨੇਮ ਜ਼ਰੂਰੀ ਹੈ। ਅੰਮ੍ਰਿਤ ਛਕਣ ਤੋਂ ਬਾਅਦ ਨਿਤਨੇਮ ਜ਼ਰੂਰੀ ਹੈ। ਜਦੋਂ ਤੱਕ ਆਪਾਂ ਨਿਤਨੇਮ ਕਰਦੇ ਤੇ ਖਾਲਸੇ ਕਾਹਦੇ ਰਹਿ ਗਏ? ਉਹਦਾ ਤਨਖਾਹੀਆ ਹੋ ਗਿਆ ਜਿਹੜਾ ਪੰਜਾਂ ਪਿਆਰਿਆਂ ਦਾ ਹੁਕਮ ਨਹੀਂ ਮੰਨਿਆ ਜਿਹਨੇ। ਸੋ ਇਸ ਕਰਕੇ ਰਹਿਤ ਮੈਲ ਦੇ ਪੱਕੇ ਹੋਈਏ, ਬਾਣੀ ਦੇ ਧਾਰਨੀ ਬਣੀਏ, ਖਾਲਸੇ ਬਣੀਏ, ਤਾਂ ਕਿ ਆਪਾਂ ਨੂੰ ਖਾਲਸ ਰਾਜ ਜਿਹੜਾ ਉਹ ਮਿਲ ਸਕੇ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਪ੍ਰਾਪਤ ਹੋ ਸਕੇ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਹੋਈਆਂ ਬੇਅੰਤ ਭੁੱਲਾਂ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।